ਦੇ ਵਿੱਚ ਸਟਾਰਟ ਕਰਦੇ ਆ। ਕੱਲ ਮੈਂ ਟਰੂ ਫਾਲਸ ਕਰਕੇ ਦਿਖਾਏ ਸੀਗੇ ਵੀ ਤੁਸੀਂ ਕਿੱਦਾਂ ਅਟੈਂਪਟ ਕਰ ਸਕਦੇ ਹੋ। ਸੋ ਪਹਿਲੇ 7 ਟਰੂ ਫਾਲਸ ਨੇ, ਠੀਕ ਹੈ। ਦੱਸੋ ਜੀ ਟਰੂ ਫਾਲਸ ਦੁਬਾਰਾ ਕਰਨੇ ਆ ਜਾਂ ਆਪਾਂ ਨੈਕਸਟ ਟਾਈਪ ਆਫ ਕੁਐਸਚਨਸ ਕਰੀਏ 8 to 14, ਜਿਹੜੇ ਕਿ ਆਪਾਂ ਨੇ ਕੁਐਸਚਨਸ ਨੂੰ ਪੈਰਾਗ੍ਰਾਫ ਦੇ ਨਾਲ ਮੈਚ ਕਰਨਾ ਹੁੰਦਾ। ਦੱਸੋ ਜੀ ਕਿਸ ਦੀ ਡਿਸਕਸ਼ਨ ਕੀਤੀ ਜਾਵੇ। ਟਰੂ ਫਾਲਸ ਵੈਸੇ ਕੱਲ ਕਰ ਲਏ ਸੀ, ਅਗਰ ਦੁਬਾਰਾ ਕਰਨਾ ਚਾਹੁੰਦੇ ਆਪਾਂ ਦੁਬਾਰਾ ਵੀ ਕਰ ਸਕਦੇ ਹਾਂ। ਦੱਸੋ। ਯੈਸ मैम 8 to 14 करा दो। 8 to 14 ਕਰ ਲਈਏ ਜੀ। ਫਿਰ ਦੇਖੋ 8 to 14 ਕੁਐਸਚਨ ਸਮਝਦੇ ਆ। A to 14 ਦੇਖੋ ਜੀ ਧਿਆਨ ਨਾਲ। A to 14 ਦੇ ਵਿੱਚ ਕੀ ਆਪਾਂ ਨੇ ਪੈਰਾਗ੍ਰਾਫ ਮੈਚ ਕਰਨਾ ਹੈ। ਪੈਰਾਗ੍ਰਾਫ ਮੈਚ ਦੇ ਵਿੱਚ ਆਪਾਂ ਨੂੰ ਕੀ ਇਨਫੋਰਮੇਸ਼ਨ ਦਿੱਤੀ ਗਈ ਆ। ਕਹਿੰਦੇ ਯੂ ਮੇ ਯੂਜ਼ ਐਨੀ ਲੈਟਰ ਮੋਰ ਦੈਨ ਵਨਸ। ਤੁਸੀਂ ਇੱਕ ਲੈਟਰ ਨੂੰ ਇੱਕ ਤੋਂ ਜ਼ਿਆਦਾ ਵਾਰੀ ਯੂਜ਼ ਕਰ ਸਕਦੇ ਹੋ। ਫਸਟ ਹੈ ਕਹਿੰਦੇ ਦਿਸ ਵੁੱਡ ਬੀ ਸੁਟੇਬਲ। ਹੁਣ ਜਦੋਂ ਆਪਾਂ ਨੂੰ ਪੈਰਾਗ੍ਰਾਫ ਮੈਚਿੰਗ ਵਾਲੇ ਕੁਐਸਚਨਸ ਹੁੰਦੇ ਆ ਤਾਂ ਆਪਾਂ ਨੇ ਕੀ ਕਰਨਾ ਹੁੰਦਾ, ਆਪਾਂ ਸਾਰੇ ਕੁਐਸਚਨਸ ਨੂੰ ਇੱਕ ਵਾਰੀ ਰੀਡ ਕਰ ਲੈਣਾ ਤੇ ਉਹਦੇ ਜਿਹੜੇ ਜਿਹੜੇ ਕੀਵਰਡਸ ਨਿਕਲਦੇ ਆ ਉਹਨਾਂ ਨੂੰ ਆਪਾਂ ਨੇ ਰਾਈਟ ਡਾਊਨ ਕਰਦੇ ਜਾਣਾ ਹੁੰਦਾ। ਹੁਣ ਜਿਵੇਂ ਕਿ ਪਹਿਲਾ ਕੁਐਸਚਨ ਹੈ ਮੇਰੇ ਕੋਲ। ਪਹਿਲਾ ਕੁਐਸਚਨ ਕੀ ਕਹਿ ਰਿਹਾ ਹੈ, ਪਹਿਲੇ ਕੁਐਸਚਨ 'ਚ ਕਿਹਾ ਕਹਿੰਦੇ ਦਿਸ ਵੁੱਡ ਬੀ ਸੁਟੇਬਲ ਐਂਡ ਨਾਟ ਟੂ ਐਕਸਪੈਂਸਿਵ ਫਸਟ ਵਾਚ ਫॉर ਅ ਰਨਰ। ਕਹਿੰਦੇ ਕੀ ਹੈ ਜੀ, ਇਹ ਜ਼ਿਆਦਾ ਮਹਿੰਗਾ ਨਹੀਂ ਹੋਊਗਾ, ਸੁਟੇਬਲ ਹੋਊਗਾ, ਠੀਕ ਹੈ, ਐਂਡ ਫਸਟ ਵਾਚ ਫॉर ਅ ਰਨਰ। ਉਹਨਾਂ ਨੇ ਹੁਣ ਆਪਣੇ ਵਿੱਚ ਇਹਦੇ ਵਿੱਚ ਕੀਵਰਡ ਕੀ ਦਿੱਤਾ ਹੈ ਵੀ ਇਹਦੇ ਵਿੱਚ ਗੱਲ ਹੋਊਗੀ ਵੀ ਜ਼ਿਆਦਾ ਮਹਿੰਗਾਈ ਦੀ ਗੱਲ ਨਹੀਂ ਹੋਊਗੀ, ਅਫੋਰਡੇਬਲ ਕਹਿ ਸਕਦੇ ਆ, ਠੀਕ ਹੈ। ਨੈਕਸਟ ਹੈ ਕੇਅਰ ਹੈਜ਼ ਬੀਨ ਟੇਕਨ ਟੂ ਮੇਕ ਦਿਸ ਵਾਚ ਵੈਰੀ ਅਟਰੈਕਟਿਵ ਟੂ ਲੁੱਕ ਐਟ। ਵਾਚ ਦੀ ਗੱਲ ਹੋ ਰਹੀ ਹੈ। ਕਹਿੰਦੇ ਜੇ ਇਹਦੀ ਕੇਅਰ ਕੀਤੀ ਜਾਂਦੀ ਹੈ ਤਾਂ ਇਹ ਬਹੁਤ ਜ਼ਿਆਦਾ ਕਹਿੰਦੇ ਕੀ ਹੋ ਜੂਗੀ, ਵਧੀਆ ਹੋ ਜੂਗੀ, ਅਟਰੈਕਟਿਵ ਹੋ ਜੂਗੀ, ਲੁੱਕ ਐਟ ਮਤਲਬ ਕਿ ਦੇਖਣ ਵਿੱਚ ਬਹੁਤ ਵਧੀਆ ਹੋਏਗੀ ਜੇ ਇਹਨੂੰ ਪ੍ਰੋਪਰ ਤਰੀਕੇ ਨਾਲ ਰੱਖਿਆ ਜਾਂਦਾ ਵਾਚ ਨੂੰ। Next, this watch can be programmed to let the runner know when it is time to get some refreshment. ਜਿਹੜੀ ਇਹ ਵਾਚ ਹੈ ਉਹ ਇਸ ਤਰ੍ਹਾਂ ਪ੍ਰੋਗਰਾਮ ਕੀਤੀ ਗਈ ਹੈ ਵੀ ਜਿਹੜਾ ਰਨਰ ਹੈ ਦੌੜ ਰਿਹਾ ਹੋਊਗਾ, ਸੋ ਕਹਿੰਦੇ ਉਹਨੂੰ ਕੀ ਪਤਾ ਲੱਗ ਜੂਗਾ ਇਹਦੇ ਨਾਲ, ਕਹਿੰਦੇ ਉਹਨੂੰ ਪਤਾ ਲੱਗ ਜੂਗਾ ਵੀ ਕਦੋਂ ਹੈ ਜਿਹੜਾ ਟਾਈਮ ਆ ਰਿਫਰੈਸ਼ਮੈਂਟ ਦਾ ਟਾਈਮ ਹੈ, ਠੀਕ ਹੈ ਜੀ। जी मैम रीडिंग केड़ी है? ਰੀਡਿੰਗ ਬੱਚੇ ਜਿਹੜੇ ਮੈਂ 2 ਟੈਸਟ ਸ਼ੇਅਰ ਕੀਤੇ ਸੀ ਇਹ ਉਹ ਹੈ, ਉਹ ਚੋਂ ਸੈਕਿੰਡ ਰੀਡਿੰਗ ਹੈ ਜਿਹੜਾ ਸਟੂਡੈਂਟ ਪੁੱਛ ਰਿਹਾ ਵੀ ਰੀਡਿੰਗ ਕਿਹੜੀ ਹੈ, ਠੀਕ ਹੈ ਜੀ। ਸੋ ਉਹਦੇ ਵਿੱਚੋਂ ਸੈਕਿੰਡ ਰੀਡਿੰਗ ਹੈ, ਉਹਦੇ 8 to 14 ਕੁਐਸਚਨ ਕਲਾਸ ਦੇ ਵਿੱਚ ਮੈਂ ਕਰਵਾ ਰਹੀ ਹਾਂ, ਸੋ ਧਿਆਨ ਨਾਲ ਸਮਝ ਲਓ। ਥਰਡ ਕੁਐਸਚਨ ਰੀਡ ਕਰ ਰਹੇ ਸੀ ਆਪਾਂ। ਕਹਿੰਦੇ ਜਿਹੜਾ ਰਨਰ ਹੈ ਹਨਾ, ਇਹ ਵਾਚ ਨੂੰ ਇਸ ਤਰ੍ਹਾਂ ਤਿਆਰ ਕੀਤਾ ਗਿਆ, ਪ੍ਰੋਗਰਾਮ ਕੀਤਾ ਗਿਆ, ਕਹਿੰਦੇ ਉਹਨੂੰ ਪਤਾ ਲੱਗ ਜੂਗਾ ਲਾਈਕ ਕਹਿੰਦੇ ਰਨਰ ਨੋ ਵੈਨ ਇਟ ਇਜ਼ ਟਾਈਮ, ਵੀ ਘੜੀ ਦੇ ਵਿੱਚ ਇੰਨੇ ਜ਼ਿਆਦਾ ਫੰਕਸ਼ਨਸ ਨੇ, ਉਹਨੂੰ ਪਤਾ ਲੱਗ ਜੂਗਾ ਵੀ ਉਹਨੂੰ ਰਿਫਰੈਸ਼ਮੈਂਟ ਦੀ ਕਦੋਂ ਜ਼ਰੂਰਤ ਆ। ਨੈਕਸਟ ਦਿਸ ਵਾਚ ਵਿਲ ਨੀਡ ਰਿਚਾਰਜਿੰਗ, ਸੋ ਕਹਿੰਦੇ ਐਟ ਫ੍ਰੀਕੁਐਂਟ ਇੰਟਰਵਲਸ। ਸੋ ਇਹ ਜਿਹੜੀ ਲਾਈਕ ਵਾਚ ਹੈ ਕਹਿੰਦੇ ਇਹਨੂੰ ਫ੍ਰੀਕੁਐਂਟ ਇੰਟਰਵਲਸ ਦੇ ਉੱਤੇ ਰਿਚਾਰਜ ਕਰਨ ਦੀ ਜ਼ਰੂਰਤ ਹੁੰਦੀ ਹੈ। both experienced and inexperienced runners will find this watch useful. experienced ਵੀ plus inexperienced ਵੀ ਕਹਿੰਦੇ ਉਹਨਾਂ ਨੂੰ ਇਹ ਜਿਹੜੀ ਵਾਚ ਆ ਉਹ ਕੀ ਲੱਗੂਗੀ, ਬਹੁਤ ਜ਼ਿਆਦਾ useful ਲੱਗੇਗੀ, ਹੋਏਗੀ ਉਹਨਾਂ ਦੇ ਲਈ। next runners will find all the features on this watch are useful.
Next, people who do most of their running in cities may find this watch is not appropriate for them. ਹੁਣ ਆਪਾਂ ਨੇ ਸਾਰੇ ਕੁਐਸਚਨਸ ਰੀਡ ਕਰ ਲਏ, ਸਾਰਿਆਂ ਦੇ ਵਿੱਚੋਂ ਆਪਾਂ ਨੇ ਕੀਵਰਡਸ ਫਾਈਂਡ ਆਊਟ ਕਰ ਲਏ। ਹੁਣ ਆਪਾਂ ਨੇ ਕੀ ਕਰਨਾ, ਇਹ ਪੈਰਾਗ੍ਰਾਫ, ਇਹ ਆਨਸਰਸ ਕਦੇ ਵੀ ਲਾਈਨ ਵਾਈਜ਼ ਨਹੀਂ ਮਿਲਦੇ ਹੁੰਦੇ। ਹੁਣ 8 to 14 ਚੋਂ ਆਪਾਂ ਨੂੰ ਕੋਈ ਵੀ ਕੁਐਸਚਨ ਪਹਿਲਾਂ ਮਿਲ ਸਕਦਾ ਹੈ ਤੇ ਬਾਅਦ ਚ ਮਿਲ ਸਕਦਾ। ਹੁਣ ਆਪਾਂ ਨੇ ਪਹਿਲਾਂ ਇਹ ਪੈਰਾਗ੍ਰਾਫ ਰੀਡ ਕਰਨਾ ਹੈ ਐਂਡ ਇਹ ਪੈਰਾਗ੍ਰਾਫ ਰੀਡ ਕਰਕੇ ਫਿਰ ਆਪਾਂ ਨੇ ਇਨਫੋਰਮੇਸ਼ਨ ਫਾਈਂਡ ਕਰਨੀ ਹੈ ਕਿ ਆਪਣਾ ਆਨਸਰ ਕਿਹੜਾ ਲੱਗੇਗਾ। ਸੋ ਦੇਖੋ ਜੀ, ਹੁਣ ਆਪਾਂ ਅਗਰ ਪਹਿਲਾਂ ਇਹ ਪੈਰਾਗ੍ਰਾਫ ਰੀਡ ਕਰੀਏ, ਇਹ ਪੈਰਾਗ੍ਰਾਫ ਦੀਆਂ ਫਸਟ ਲਾਈਨਾਂ ਕੀ ਕਹਿ ਰਹੀਆਂ ਨੇ, ਕਹਿੰਦੇ ਸੋਲਸ ਫਿਟ ਵਾਚ ਦਾ ਹੋਇਆ ਕੋਈ ਮਾਡਲ ਹੈ ਨਾ, ਕੀ ਕਹਿ ਰਹੇ ਨੇ, ਜਾਂ ਕੋਈ ਕੰਪਨੀ ਹੈ, ਕਹਿੰਦੇ ਕਲੇਮਸ ਦਿਸ ਹੈਜ਼ एवरीथिंग ਯੂ ਨੀਡ ਐਂਡ ਨਥਿੰਗ ਯੂ ਡੋਂਟ, ਵਾਟਰ ਰੈਸਿਸਟੈਂਟ ਹੈ, ਠੀਕ ਹੈ, ਪਾਣੀ ਚ ਖਰਾਬ ਨਹੀਂ ਹੋਊਗੀ, ਟੂ 30 meter and with a built-in rechargeable battery. It's accurate at measuring speed, pace, distance and calories burnt. ਆਪਾਂ ਇਦਾਂ ਦਾ ਕੁਐਸਚਨ ਹੁਣੇ ਰੀਡ ਕਰਕੇ ਗਏ ਆ। ਸੋ ਕਹਿੰਦੇ ਇਹਦੇ ਵਿੱਚ ਉਹਨੇ ਕੀ ਕਿਹਾ ਹੋਇਆ ਆਪਾਂ ਨੂੰ ਵੀ ਬਹੁਤ ਸਾਰੇ ਫੀਚਰ ਦੱਸ ਰਿਹਾ ਹੈ, ਠੀਕ ਹੈ, ਇਹੀ ਦੱਸ ਰਿਹਾ ਨਾ, ਕਹਿੰਦੇ everything you need, nothing you don't। ਇਹਦਾ ਮਤਲਬ ਇਹਦੇ ਵਿੱਚ ਬਹੁਤ ਸਾਰੇ ਫੀਚਰਸ ਦੱਸੇ ਗਏ ਆ। ਸੋ ਜੇ ਫੀਚਰਸ ਦੱਸਣ, ਕੁਐਸਚਨ ਨੰਬਰ 13 ਮੈਚ ਹੋ ਜਾਊਗਾ। ਕਹਿੰਦੇ ਰਨਰਸ ਵਿਲ ਫਾਈਂਡ ਆਲ ਦਾ ਫੀਚਰ ਔਨ ਦਿਸ ਵਾਚ ਆਰ ਯੂਜ਼ਫੁਲ। ਸੋ ਬਹੁਤ ਸਾਰੇ ਕਹਿੰਦੇ ਉਹਨਾਂ ਨੂੰ ਕੀ ਨੇ, ਫੀਚਰਸ ਮਿਲ ਜਾਣਗੇ ਇਸ ਵਾਚ ਦੇ ਵਿੱਚ। ਹੁਣ ਇਸੇ ਤਰ੍ਹਾਂ ਬੀ ਪੈਰਾਗ੍ਰਾਫ ਰੀਡ ਕਰੋ। ਕਹਿੰਦੇ ਯੂ ਵਿਲ ਬੀ ਹਾਰਡ ਪੁਸ਼ਡ ਟੂ ਫਾਈਂਡ ਅ ਰਨਿੰਗ ਵਾਚ ਦੈਟ ਫਾਈਂਡਸ ਅ GPS ਸਿਗਨਲ ਕੁਇਕਰ ਦੈਨ ਦਿਸ। It will keep you updated on current location, distance covered, number of laps and calories burnt. ਹੁਣ ਇਹਦੇ ਵਿੱਚ ਦੇਖਦੇ ਆ ਜੀ, ਉਹਨੇ ਕੈਲੋਰੀਜ਼ ਬਰਨਡ ਦੀ ਗੱਲ ਕੀਤੀ ਆ ਵੀ ਆਪਾਂ ਨੂੰ ਕਿਸੇ ਦੇ ਵਿੱਚ ਇਦਾਂ ਦੀ ਇਨਫੋਰਮੇਸ਼ਨ ਸੀਗੀ, ਇਦਾਂ ਦੀ ਤਾਂ ਕੋਈ ਇਨਫੋਰਮੇਸ਼ਨ ਨਹੀਂ ਸੀ। GPS ਰਨਰ ਦੀ ਗੱਲ ਹੋਈ ਆ, ਬਟ ਇਹਦੇ ਵਿੱਚ ਐ ਤਾਂ ਕੋਈ ਕੈਲੋਰੀਜ਼ ਬਰਨਡ ਦੀ ਨਹੀਂ ਹੈਗੀ। ਉਹ ਤਾਂ ਉਹਨੇ ਐ ਕਿਹਾ ਸੀ ਵੀ ਤੁਹਾਨੂੰ ਘੜੀ ਹੀ ਦੱਸ ਦੂਗੀ ਤੁਹਾਨੂੰ ਰਿਫਰੈਸ਼ਮੈਂਟ ਦੀ ਕਦੋਂ ਜ਼ਰੂਰਤ ਆ। ਸੋ ਇਹ ਕੁਐਸਚਨ ਤਾਂ ਆਪਣਾ ਕਵਰ ਨਹੀਂ ਹੋਇਆ। ਦੈਨ ਇਹਦਾ ਮਤਲਬ ਐਕਸਟਰਾ ਪੈਰਾਗ੍ਰਾਫ ਵੀ ਹੋਣਗੇ ਤੇ ਇੱਕ ਪੈਰਾਗ੍ਰਾਫ ਦਾ ਆਨਸਰ ਜ਼ਿਆਦਾ ਵਾਰੀ ਵੀ ਚੂਜ਼ ਹੋ ਸਕਦਾ। ਹੁਣ ਆਪਾਂ ਨੈਕਸਟ ਪੈਰਾਗ੍ਰਾਫ ਰੀਡ ਕਰਦੇ ਹਾਂ। ਕਹਿੰਦੇ ਦਿਸ ਵਾਚ ਵਿਚ ਇਜ਼ small enough to wear at the office and is touch screen and is packed with impressive features although the battery life is limited। ਸੋ ਇਹ ਕਹਿੰਦੇ ਕੀ ਹੈ, ਬਹੁਤ ਛੋਟੀ ਹੈ, ਤੁਸੀਂ ਆਫਿਸ ਵੇਅਰ ਕਰ ਸਕਦੇ ਹੋ, ਟੱਚ ਸਕਰੀਨ ਹੈ, ਠੀਕ ਹੈ, ਇੰਪ੍ਰੈਸਿਵ ਫੀਚਰਸ ਨੇ, ਤੇ ਇਹਦੀ ਜਿਹੜੀ ਬੈਟਰੀ ਲਾਈਫ ਹੈ ਕਹਿੰਦੇ ਉਹ ਲਿਮਿਟਡ ਹੁੰਦੀ ਹੈ, ਭਾਵੇਂ ਕਿ ਕਹਿੰਦੀ। ਸੋ ਇਹਦਾ ਆਨਸਰ ਹੁਣ ਦੇਖਦੇ ਹਾਂ ਜੀ ਇਧਰੋਂ ਕਿਹੜੇ ਪੈਰਾਗ੍ਰਾਫ ਚ ਚੂਜ਼ ਹੋਏਗਾ। 11th ਬਿਲਕੁਲ ਸਹੀ ਹੈ ਜੀ। 11th ਆਨਸਰ ਆਏਗਾ ਕਿਉਂਕਿ ਉਹਦੇ ਵਿੱਚ ਕੀ ਦਿੱਤਾ, ਕਹਿੰਦੇ ਦਿਸ ਵਾਚ ਵਿਲ ਨੀਡ ਰਿਚਾਰਜਿੰਗ ਐਟ ਫ੍ਰੀਕੁਐਂਟ ਇੰਟਰਵਲਸ। ਫ੍ਰੀਕੁਐਂਟ ਇੰਟਰਵਲ ਦਾ ਮਤਲਬ ਵੀ ਬਾਰ-ਬਾਰ ਹੀ, ਫ੍ਰੀਕੁਐਂਟ ਹੁੰਦਾ ਲਗਾਤਾਰ, ਬਾਰ-ਬਾਰ ਤੁਹਾਨੂੰ ਚਾਰਜ ਕਰਨਾ ਪੈਣਾ ਹੈ। ਐਂਡ ਕਹਿੰਦੇ ਇੱਧਰ ਕਿਹਾ ਸੀ ਵੀ ਬੈਟਰੀ ਦਾ ਜਿਹੜਾ ਚਾਰਜਿੰਗ ਉਹ ਹੈ ਉਹ ਕੀ ਹੈ, ਲਿਮਿਟਡ ਆ। ਸੋ ਇਸ ਦਾ ਮਤਲਬ ਇਹ ਵੀ ਵਾਰੀ-ਵਾਰੀ ਚਾਰਜ ਕਰਨਾ ਪੈਣਾ। ਹੁਣ ਡੀ ਪੈਰਾਗ੍ਰਾਫ ਤੇ ਆ ਜਾਓ। ਕਹਿੰਦੇ this watch which the high res screen makes this a great watch for athletes at any level. The easy to use upgraded menu system makes monitoring pace, speed and distance child's play. Alerts remind you when it's time to hydrate or top up the nutrition. ਹੁਣ ਤਾਂ ਇੱਥੋਂ ਆਪਾਂ ਨੂੰ ਡਾਇਰੈਕਟਲੀ ਇੱਕ ਕੁਐਸਚਨ ਕਲੀਅਰ ਹੀ ਹੋ ਰਿਹਾ ਕਿ ਕਿਹੜਾ ਆਨਸਰ ਆ ਜਾਏਗਾ ਆਪਣਾ। 10 ਦਾ ਹਾਂਜੀ, 10 ਕਿਹੜਾ ਕੁਛ 10th ਆਏਗਾ। ਬਿਲਕੁਲ, ਸੋ 10th ਆ ਗਿਆ। ਹੋਰ ਦੇਖੋ ਜੀ, ਕੋਈ ਹੋਰ ਆਨਸਰ ਤਾਂ ਨਹੀਂ ਚੂਜ਼ ਹੋ ਰਿਹਾ। 12 ਇੱਕ 12th ਵੀ ਆਏਗਾ। ਕਹਿੰਦੇ both experienced and inexperienced runners 12th question ਵੀ ਬੱਚੇ ਇਹਦੇ ਵਿੱਚ ਆ ਜਾਊਗਾ। ਕਹਿੰਦੇ both experienced and inexperienced runners will find this watch useful। ਸੋ ਕਹਿੰਦੇ ਵੀ experience ਦੇ ਲਈ ਵੀ ਔਰ inexperience ਦੇ ਲਈ। ਉਹਨਾਂ ਨੇ ਇੱਥੇ ਤੁਹਾਨੂੰ ਇੱਕ ਪੁਆਇੰਟ ਦੇਤਾ, athletes at any level। at any level ਦਾ ਮਤਲਬ ਵੀ experience ਵੀ ਹੋ ਸਕਦੇ ਆ and inexperience ਵੀ ਹੋ ਸਕਦੇ ਆ। ਸੋ 2 ਕੁਐਸਚਨ ਕਵਰ ਹੋ ਗਏ। ਹਾਈਡਰੇਟ ਦਾ ਮਤਲਬ ਰਿਫਰੈਸ਼ਮੈਂਟ ਤੇ ਨਿਊਟ੍ਰੀਸ਼ਨ ਦਾ ਮਤਲਬ ਵੀ ਰਿਫਰੈਸ਼ਮੈਂਟ ਦੱਸ ਦੇਗੀ ਕਦੋਂ ਲੈਣੀ ਹੈ। ਇਹਦਾ ਮਤਲਬ 2 ਕੁਐਸਚਨ ਕਵਰ ਕਰਤੇ ਡੀ ਪੈਰਾਗ੍ਰਾਫ ਨੇ। ਹੁਣ ਈ ਦੀ ਗੱਲ ਕਰਦੇ ਹਾਂ। ਈ ਪੈਰਾਗ੍ਰਾਫ ਦੇ ਵਿੱਚੋਂ ਆਪਾਂ ਆਨਸਰ ਚੂਜ਼ ਕਰਦੇ ਹਾਂ ਜੀ। ਹੁਣ ਨੈਕਸਟ ਤੁਸੀਂ ਈ ਪੈਰਾਗ੍ਰਾਫ ਰੀਡ ਕਰੋ ਤੇ ਮੈਨੂੰ ਦੱਸੋ ਕਿਹੜਾ ਕੁਐਸਚਨ ਆ ਸਕਦਾ ਆਨਸਰ।
इधर था बैठना जरा हेलो ना छत तो बैठा क्वेश्चन सारे ना ਹਾਂਜੀ ਦੱਸੋ ਈ ਪੈਰਾਗ੍ਰਾਫ ਚ ਕਿਹੜਾ ਆਨਸਰ ਆ ਸਕਦਾ ਕਹਿੰਦੇ this is a well priced entry level watch that's 8 मैम मैम 8 ਕੁਐਸਚਨ ਨੰਬਰ ਤੁਸੀਂ ਕਹਿ ਰਹੇ ਹੋ ਕਿ ਈ ਪੈਰਾਗ੍ਰਾਫ ਦੇ ਵਿੱਚੋਂ 8 ਆਏਗਾ ਜੀ ਦੇਖਦੇ ਹਾਂ ਆਪਾਂ 8th ਆਨਸਰ ਦੀ ਕਲੀਅਰ ਹੋ ਰਿਹਾ ਬਿਲਕੁਲ 8th ਹੀ ਆਊਗਾ ਉਹਨੇ ਨੇ ਕੀ ਕਹਿਤਾ ਵੈਲ ਪ੍ਰਾਈਸਡ ਹੈ ਹਨਾ ਵੈਲ ਪ੍ਰਾਈਸ ਦਾ ਮਤਲਬ ਕੀ ਸੀਗਾ ਜੀ ਨਾਟ ਟੂ ਐਕਸਪੈਂਸਿਵ ਆ ਮਤਲਬ ਕਿ ਜਿਹੜੀ ਸੁਟੇਬਲ ਹੈ ਓਕੇ ਹੁਣ ਆਪਣਾ ਰਹਿ ਗਿਆ ਪੈਰਾਗ੍ਰਾਫ ਸਿਰਫ ਐਫ ਪੈਰਾਗ੍ਰਾਫ ਰੀਡ ਕਰਦੇ ਆ ਐਫ ਤੇ ਜੀ ਰਹਿ ਗਿਆ ਐਫ ਕੀ ਕਹਿ ਰਿਹਾ ਕਹਿੰਦੇ ਡਿਸਕ੍ਰਾਈਬਡ ਬਾय ਦ ਹੰਫਿੰਗਟਨ ਪੋਸਟ ਐਟ ਦ ਸਪੋਰਟਸ ਵਾਚ ਯੂ ਨੈਵਰ ਨਿਊ ਯੂ ਨੀਡਡ this soft touch and lightweight watch has been lovingly designed to appear more like a piece of futuristic jewelry than a running watch ਕਹਿੰਦੇ ਉਹ ਇੱਕ ਲਾਈਕ ਆਪਾਂ ਕਹਿ ਦਈਏ ਅਟਰੈਕਟਿਵ ਦੀ ਗੱਲ ਕਰ ਰਹੇ ਆ ਇੱਥੇ ਜੇ ਆਪਾਂ ਦੇਖੀਏ ਵੀ ਇੱਕ ਜੁਐਲਰੀ ਦੀ ਤਰ੍ਹਾਂ ਲੱਗਦੀ ਹੈ क्वेश्चन नंबर 9 यस क्योंकि 9 ਦੇ ਵਿੱਚ ਕੀ ਹੋਇਆ ਸੀ ਕਿ ਉਹ ਕੀ ਹੈ ਦੇਖਣ ਦੇ ਵਿੱਚ ਬਹੁਤ ਜ਼ਿਆਦਾ ਅਟਰੈਕਟਿਵ ਆ ਸੋ ਆਪਣਾ 9 ਆਨਸਰ ਇੱਥੋਂ ਕਲੀਅਰ ਹੋ ਗਿਆ ਹੁਣ ਇਸ ਤੋਂ ਬਾਅਦ ਆਪਾਂ ਦੇਖਣਾ ਹੈ ਕਿ ਇੱਕ ਆਪਣਾ ਕੁਐਸਚਨ ਹੋਰ ਰਹਿੰਦਾ ਹੈ ਨੈਕਸਟ ਪੈਰਾਗ੍ਰਾਫ ਰੀਡ ਕਰਦੇ ਆ ਫਿਰ ਨੈਕਸਟ ਚ ਕੀ ਕਿਹਾ ਹੋਇਆ ਐਫ ਤੋਂ ਬਾਅਦ ਜੀ ਵਾਲੇ ਚ ਕਹਿੰਦੇ ਦਿਸ ਇਜ਼ ਬੈਟਰ ਸੁited ਟੂ ਆਫ ਰੋਡਰਸ ਵੈਸੇ ਤੁਸੀਂ ਜੇ ਬਾਕੀਆਂ ਦੇ ਆਨਸਰ ਲਾ ਲਓਗੇ ਨਾ ਤੁਹਾਡੇ ਕੋਲ ਇੱਕੋ ਹੀ ਕੁਐਸਚਨ ਬਚਦਾ ਸਿਰਫ 14th ਬਚਦਾ ਇਹਨੂੰ ਰੀਡ ਕਰਨ ਦੀ ਵੀ ਜ਼ਰੂਰਤ ਨਹੀਂ ਸੀ ਜੇ ਤੁਸੀਂ ਹੁਣ ਨਾਲ ਦੇ ਨਾਲ ਆਨਸਰ ਲਗਾਈ ਜਾਂਦੇ ਹੋ ਹਨਾ 14 ਕੀ ਕਹਿ ਰਿਹਾ ਕਹਿੰਦੇ ਦਿਸ ਇਜ਼ ਬੈਟਰ ਸੁited ਟੂ ਆਫ ਰੋਡਰਸ rather than urban runners and although it's quite big and it has a functional design and is compatible with the thousands of Sunto apps available so ਇਹਦਾ ਮਤਲਬ ਕੀ ਸੀ 14 question ਸੀਗਾ ਕਹਿੰਦੇ people who do most of their running in cities may find this watch is not appropriate for them ਕਹਿੰਦੇ ਇਹ ਉਹਨਾਂ ਦੇ ਲਈ ਕੀ ਆ appropriate ਨਹੀਂ ਆ ਉਹਨਾਂ ਨੇ ਇੱਥੇ ਹੀ ਕਹਿਤਾ ਨਾ ਤੁਹਾਨੂੰ ਇਨਫੋਰਮੇਸ਼ਨ ਦੇਤੀ ਕਹਿੰਦੇ rather than urban runners ਦੇ ਮਤਲਬ ਕੀ ਆ ਇਹਦਾ ਮਤਲਬ ਉਹ ਕਹਿ ਰਿਹਾ ਵੀ ਸਿਟੀਜ਼ ਦੇ ਲਈ ਇਹ ਕਹਿੰਦੇ ਕੀ ਆ ਉਹਨਾਂ ਲਈ ਸੂਟਡ ਨਹੀਂ ਆ ਉਹਨੇ ਕਿਹਾ ਬੈਟਰ ਸੂਟਡ ਕਿਹਨਾਂ ਦੇ ਲਈ ਆ ਆਫ ਰੋਡਰਸ ਦੇ ਨਾਲ ਬਟ ਕਿਹਨਾਂ ਦੀ ਬਜਾਏ ਅਰਬਨ ਇੱਧਰ ਵੀ ਉਹੀ ਕਹਿ ਰਹੇ ਸੀ ਵੀ ਅਰਬਨ ਜਿਹੜੇ ਸਿਟੀ ਰਨਰਸ ਨੇ ਕਹਿੰਦੇ ਉਹਨਾਂ ਦੇ ਲਈ ਇਹ ਐਪਰੋਪ੍ਰੀਏਟ ਵਾਚ ਨਹੀਂ ਹੈ ਕਿਉਂਕਿ ਕਹਿੰਦੇ ਕੀ ਹੈ ਕਾਫੀ ਜ਼ਿਆਦਾ ਵੱਡੀ ਹੈ ਇਹ ਠੀਕ ਹੈ ਉਹਦਾ ਫੰਕਸ਼ਨਲ ਡਿਜ਼ਾਈਨ ਨਹੀਂ ਇੰਨਾ ਵਧੀਆ ਕੰਪੈਟੀਬਲ ਨਹੀਂ ਹੈ ਉਹਨਾਂ ਲਈ ਸੋ ਇਹ ਇਨਫੋਰਮੇਸ਼ਨ ਤੋਂ ਆਪਣਾ ਆਨਸਰ ਕਿਹੜਾ ਚੂਜ਼ ਹੋ ਜਾਊਗਾ 14 ਮੈਂ ਦੁਬਾਰਾ ਆਨਸਰ ਦੱਸ ਰਹੀ ਹਾਂ 8 to 14 ਜਿਹੜੇ ਸਟੂਡੈਂਟਸ ਨੇ ਲੇਟ ਕਲਾਸ ਜੁਆਇਨ ਕੀਤੀ ਆ ਸੋ 8 to 14 ਮੈਂ ਦੱਸਿਆ ਸੀ ਕੱਲ ਮੈਂ ਟਰੂ ਫਾਲਸ ਦੱਸਿਆ ਸੀ ਕਿੱਦਾਂ ਕਰਨੇ ਹੁੰਦੇ ਆ ਸੋ 8 to 14 ਦਾ ਆਨਸਰ ਦੁਬਾਰਾ ਚੈੱਕ ਕਰੋ 8th ਆਨਸਰ E ਆਏਗਾ 9 ਆਨਸਰ F 10th ਆਨਸਰ D for doctor 11 ਆਨਸਰ C 12th ਆਨਸਰ D for doctor 13 answer is A 14 answer is G answer ਆਊਗਾ ਜੀ 14th ਠੀਕ ਹੈ ਸੋ ਹੁਣ ਇਸ ਤੋਂ ਆਪਾਂ ਨੈਕਸਟ ਕੁਐਸਚਨ ਕਰਦੇ ਹਾਂ ਜਿਹੜੇ ਹੁਣ ਲੇਟ ਜੁਆਇਨ ਵਾਲੇ ਨੇ ਉਹ ਅਗਲੇ ਕੁਐਸਚਨਸ ਤੇ ਧਿਆਨ ਦਿਓ 15 to 22 ਮੈਂ ਕਲਾਸ ਦੇ ਵਿੱਚ ਕਰਵਾਉਣ ਲੱਗੀ ਹਾਂ ਕਿਉਂਕਿ ਤੁਸੀਂ ਕਹਿੰਦੇ ਹੁੰਦੇ ਹੋ ਸਾਨੂੰ ਫਿਲਿਪਸ ਦਾ ਨਹੀਂ ਪਤਾ ਲੱਗਦਾ ਕਿ ਸਾਡਾ ਆਨਸਰ ਅਸੀਂ ਉਹ ਲਗਾ ਦਿੰਦੇ ਆ ਜਿਹੜਾ ਆਨਸਰ ਨਹੀਂ ਲਾਉਣਾ ਹੁੰਦਾ ਸੋ ਧਿਆਨ ਨਾਲ ਦੇਖੋ ਹੁਣ ਫਿਲਿਪਸ ਨੂੰ ਤੁਸੀਂ ਕਿਵੇਂ ਕਰਨਾ ਹੈ ਵਨ ਵਰਡ ਕਿਹਾ ਉਹਨੇ ਪਹਿਲੀ ਗੱਲ ਤਾਂ ਇਸ ਨੂੰ ਦਿਮਾਗ 'ਚ ਰੱਖਣਾ ਹੈ ਵੀ ਇੱਕੋ ਹੀ ਸ਼ਬਦ ਆਨਸਰ ਲਗਾਉਣਾ ਹੈ ਜੇ ਦੋ ਲਗਾਤੇ ਤਾਂ ਆਨਸਰ ਆਟੋਮੈਟਿਕਲੀ ਹੀ ਰੋਂਗ ਹੋ ਜਾਣਾ ਕੀ ਫਿਲਿਪਸ ਦੇ ਉੱਤੇ ਧਿਆਨ ਦੇਣਾ ਹੈ ਉਹਨਾਂ ਨੇ EMPLOYEES ਦੇ ਰਾਈਟਸ ਦੀ ਗੱਲ ਕੀਤੀ ਆ EMPLOYEES ਦੇ ਹੱਕਾਂ ਦੀ ਗੱਲ ਕੀਤੀ ਹੈ ਕਹਿੰਦੇ ਕੀ ਆ ਆਰ ਐਸਟੈਬਲਿਸ਼ਡ ਬਾਏ ਹੁਣ ਇਹਦੇ ਇਨਫੋਰਮੇਸ਼ਨ ਕੀ ਦਿੱਤੀ ਗਈ ਹੈ ਕਹਿੰਦੇ ਐਸਟੈਬਲਿਸ਼ਡ ਬਾਏ ਡੈਸ਼ ਐਂਡ ਇਨਕਲੂਡ ਦਾ ਫੋਲੋਇੰਗ ਕਿਸ ਦੇ ਥਰੂ ਐਸਟੈਬਲਿਸ਼ ਕੀਤੀ ਗਈ ਆ ਹੁਣ ਬਾਏ ਦੀ ਜਗ੍ਹਾ ਤੁਹਾਨੂੰ ਦੂਸਰੀ ਸਾਈਡ ਤੇ ਥਰੂ ਵੀ ਮਿਲ ਸਕਦਾ ਹੈ ਨਾ ਜਾਂ ਤੁਹਾਨੂੰ ਦੱਸ ਸਕਦੇ ਆ ਵੀ ਕਿਹਦੇ ਦੁਆਰਾ ਇਹ ਸਥਾਪਿਤ ਕੀਤਾ ਗਿਆ ਐਸਟੈਬਲਿਸ਼ ਦਾ ਮਤਲਬ ਹੁੰਦਾ ਨਾ ਸਥਾਪਿਤ ਸੈਟ ਡਾਊਨ ਵਰਡ ਵੀ ਮਿਲ ਸਕਦਾ ਔਰ ਇਹਦੇ ਵਿੱਚ ਸੈਟ ਡਾਊਨ ਹੀ ਮਿਲਣਾ ਸੀਗਾ ਨੈਕਸਟ 16 ਕੁਐਸਚਨ ਹੈ ਕਹਿੰਦੇ employer should manage any potential dangers to their staff's health and safety any dash needed ਹੁਣ needed ਦੇ ਲਈ most of the time ਜਿਹੜਾ word ਮਿਲਦਾ ਹੈ ਨਾ required word ਹੀ ਮਿਲਦਾ ਹੁੰਦਾ needed ਦਾ ਮਤਲਬ ਹੁੰਦਾ ਵੀ ਕਿਸੇ ਚੀਜ਼ ਦੀ ਜ਼ਰੂਰਤ ਹੈ any dash needed so any dash ਕੀ ਜ਼ਰੂਰਤ ਹੈ ਉਹ ਤੁਹਾਨੂੰ any ਤੋਂ ਬਾਅਦ ਆਨਸਰ ਵੀ ਮਿਲ ਸਕਦਾ
बट हुण एनी तो बाद तुहानूं कन्फ्यूजन ये होगी कि ਅਸੀਂ ਇੱਕ वर्ड ਕਿਹੜਾ ਚੂਜ਼ ਕਰੀਏ। सो ਇੱਕ वर्ड ਆਪਾਂ ਨੇ ਉਹ ਚੂਜ਼ ਕਰਨਾ ਹੁੰਦਾ ਜਿਹੜਾ ਆਪਣੇ ਕੁਐਸਚਨ ਦੇ ਵਿੱਚ ਮੈਂਸ਼ਨ ਨਹੀਂ ਹੈਗਾ। ठीक है, इस चीज ਤੇ ਧਿਆਨ ਰੱਖਣਾ ਹੁੰਦਾ। ਹੁਣ ਮੈਂ 2 ਕੁਐਸਚਨ ਰੀਡ ਕੀਤੇ, ਫਿਲਅਪਸ ਵੀ ਆਪਾਂ ਨੂੰ ਲਾਈਨ ਵਾਈਜ਼ ਹੀ ਮਿਲਣਗੀਆਂ। ਮੈਂ ਪੈਰਾਗ੍ਰਾਫ ਦੀ ਸਟਾਰਟਿੰਗ ਤੇ ਆ ਗਈ ਬਿਲਕੁਲ। ਪੈਰਾਗ੍ਰਾਫ ਸਟਾਰਟ ਹੋ ਰਿਹਾ ਤੁਹਾਡਾ ਐਜ਼ ਐਨ EMPLOYE ਤੋਂ, ਹਨਾ। ਸੋ ਇੱਥੋਂ ਆਪਾਂ ਨੇ ਰੀਡ ਕਰਨਾ ਸਟਾਰਟ ਕਰਤਾ। ਕੀ ਲਿਖਿਆ ਹੋਇਆ ਉਹਨਾਂ ਨੇ, योर राइट्स ਤੋਂ ਪੜੋ ਕਿਉਂਕਿ ਕੁਐਸਚਨ ਆਪਣਾ ਰਾਈਟਸ ਵਾਲਾ ਹੀ ਪੁੱਛਿਆ ਗਿਆ ਹੈ। ਕਹਿੰਦੇ EMPLOYEES ਰਾਈਟਸ, ਉੱਪਰ ਤਾਂ 2 ਲਾਈਨਾਂ ਜਸਟ ਉਹਨੇ ਦੱਸੀਆਂ ਨੇ। ਹੁਣ ਕਹਿੰਦੇ योर राइट्स ਐਜ਼ ਐਨ EMPLOYE to work in a safe and healthy environment are set down। set down ਦਾ ਮਤਲਬ ਕੀ ਹੁੰਦਾ, are established। ਉਧਰ ਲਿਖਿਆ ਸੀ in law and generally can't be changed or removed by your employer। ਸੈਟ ਡਾਊਨ ਕਾਹਦੇ ਦੁਆਰਾ ਕੀਤੇ ਗਏ, ਕਾਨੂੰਨ ਦੇ ਦੁਆਰਾ ਕੀਤੇ ਗਏ ਆ। ਸੋ ਆਨਸਰ ਆਪਣਾ ਕੀ ਆਊਗਾ ਜੀ, ਲਾਅ। ਲਾਅ ਆਪਾਂ ਕਾਨੂੰਨ ਨਹੀਂ ਕਹਿੰਦੇ ਆ, ਤੇ ਉਹ ਕਹਿੰਦੇ ਚੇਂਜ ਨਹੀਂ ਹੋ ਸਕਦੇ। ਠੀਕ ਹੈ ਜੀ, ਪਹਿਲਾ ਆਨਸਰ ਆਪਣਾ ਆ ਗਿਆ ਲਾਅ। ਹੁਣ ਇਸੇ ਤਰ੍ਹਾਂ ਆਪਾਂ ਦੂਸਰਾ ਆਨਸਰ ਦੇਖਣਾ ਸੀ। ਦੂਸਰਾ ਕੁਐਸਚਨ ਕੀ ਕਹਿ ਰਹੇ ਸੀ, ਕਹਿੰਦੇ ਐਨੀ ਡੈਸ਼ ਨੀਡਡ ਫॉर EMPLOYEES ਟੂ ਵਰਕ ਸੇਫਲੀ ਸ਼ੁੱਡ ਬੀ ਫ੍ਰੀ। ਕਿਹੜੀ ਚੀਜ਼ ਜਿਹੜੀ ਫ੍ਰੀ ਆ, ਜਿਹੜੀ ਕਹਿੰਦੇ EMPLOYEES ਨੂੰ ਕੰਮ ਦੇ ਉੱਤੇ ਚਾਹੀਦੀ ਹੁੰਦੀ ਆ। ਸੋ ਦੇਖੋ ਜੀ ਅੱਗੇ ਰੀਡ ਕਰਦੇ ਆਪਾਂ ਅਗਲਾ ਹੀ ਪੈਰਾਗ੍ਰਾਫ ਜਿੱਥੇ ਉਹਨਾਂ ਨੇ ਨਾਲ ਹੀ ਦਿੱਤਾ ਹੋਇਆ ਟੂ ਬੀ ਗਿਵਨ ਐਨੀ ਪਰਸਨਲ ਪ੍ਰੋਟੈਕਟਿਵ। ਓਕੇ ਦੇਖੋ ਜੀ ਇੱਥੋਂ ਆਪਾਂ ਰੀਡ ਕਰ ਲੈਂਦੇ ਆ। ਇੱਥੇ ਤੱਕ ਰੀਡ ਕਰ ਲਿਆ। the most important of these rights are, most important rights ਕਿਹੜੇ ਨੇ, ਕਹਿੰਦੇ as far as possible to have any hazards to your health and safety properly controlled, to be given any personal protective and safety equipment without being charged for it। ਹੁਣ ਤੁਸੀਂ ਇੱਥੇ ਇਹ ਚੀਜ਼ ਸਮਝਣੀ ਹੈ ਕਿ ਉਧਰ ਉਹਨਾਂ ਨੇ ਕਿਹਾ ਕਿ ਤੁਹਾਨੂੰ ਫ੍ਰੀ ਮਿਲੂਗਾ, ਬਲਕਿ ਲੋਕੇਸ਼ਨ ਮੇਰੀ ਇੱਥੋਂ ਮਿਲਦੀ ਆ। ਉਹ ਕਹਿੰਦੇ ਤੁਹਾਨੂੰ ਕੋਈ ਚਾਰਜ ਨਹੀਂ ਲਗਾਇਆ ਜਾਊਗਾ। ਜੇ ਕੋਈ ਚਾਰਜ ਨਹੀਂ ਲਗਾਇਆ ਜਾਊਗਾ then ਆਪਣਾ ਆਨਸਰ ਕੀ ਹੋ ਗਿਆ, ਕਿਹੜੀ ਚੀਜ਼ ਫ੍ਰੀ ਮਿਲੂਗੀ। ਹੁਣ ਆਪਾਂ ਪ੍ਰੋਟੈਕਟਿਵ ਵਰਡ ਵੀ ਨਹੀਂ ਲਿਖ ਸਕਦੇ, ਨਾਲ ਸੇਫਟੀ ਵੀ ਨਹੀਂ ਲਿਖ ਸਕਦੇ, ਇਕਵਿਪਮੈਂਟ ਹੀ ਲਿਖਾਂਗੇ। ਇਕਵਿਪਮੈਂਟ ਹੀ ਹੋਣਗੇ ਵੀ ਜਿਹੜੇ ਤੁਸੀਂ ਉੱਥੇ ਫ੍ਰੀ ਚਾਰਜ ਹੋਊਗਾ, ਤੁਹਾਨੂੰ ਕੋਈ ਪੈਸਾ ਨਹੀਂ ਦੇਣਾ ਪਊਗਾ। ਤਾਂ ਆਪਣਾ ਆਨਸਰ ਕੀ ਆ ਜਾਊਗਾ ਜੀ, ਮੈਮ ਫਿਰ ਫਿਲਅਪਸ ਨੂੰ ਥੋੜਾ ਜਿਹਾ ਮਤਲਬ ਇੱਕ ਵਾਰੀ ਭਾਵੇਂ ਜਲਦੀ ਜਲਦੀ ਰੀਡ ਤਾਂ ਫੁੱਲ ਕਰਨਾ ਪਊਗਾ ਇਹ ਪੈਰਾ। ਹਾਂ ਬਿਲਕੁਲ, ਕਿਉਂਕਿ ਆਪਾਂ ਨੇ ਆਨਸਰ ਲੋਕੇਟ ਕਰਨਾ ਨਾ। ਹੁਣ ਇੱਥੇ ਚਾਰਜ ਦੀ ਗੱਲ ਇੱਥੇ ਹੋਈ ਆ ਕਿ ਜੇ ਆਪਾਂ ਉੱਪਰਲੇ ਚੋਂ ਸੇਫਟੀ ਦੇਖ ਕੇ ਆਨਸਰ ਲਗਾ ਦਿੰਦੇ ਤਾਂ ਫਿਰ ਰੋਂਗ ਹੋ ਜਾਣਾ ਸੀ। ਆਪਾਂ ਨੇ ਕੁਐਸਚਨ ਪੂਰਾ ਦੇਖਣਾ ਵੀ ਮੇਰੀ ਕੁਐਸਚਨ ਦੀ ਪੂਰੀ ਰਿਕੁਆਇਰਮੈਂਟ ਕਿੱਥੇ ਹੋ ਰਹੀ ਆ। ਹੁਣ ਉਹਨਾਂ ਨੇ ਕਿਹਾ ਸੀ ਸ਼ੁੱਡ ਬੀ ਫ੍ਰੀ ਆ, ਉਹ ਕਹਿੰਦੇ ਚਾਰਜ ਨਹੀਂ ਕੀਤਾ ਜਾ ਰਿਹਾ। ਬਟ ਚਾਰਜ ਕਿਸ ਚੀਜ਼ ਦੇ ਲਈ ਨਹੀਂ ਕੀਤਾ ਜਾ ਰਿਹਾ, ਉਹ ਇਕਵਿਪਮੈਂਟ ਦੇ ਲਈ ਨਹੀਂ ਕੀਤਾ ਜਾ ਰਿਹਾ। ਹੁਣ ਇਸੇ ਤਰ੍ਹਾਂ 17 ਤੇ 18 ਦੇਖੋ, ਕਹਿੰਦੇ EMPLOYEES may inform management of any dash they have relating to health and safety। management of any ਕਹਿੰਦੇ ਕੀ EMPLOYEES inform ਕਰ ਸਕਦੇ ਨੇ, ਕਹਿੰਦੇ management of any dash they have relating to health and safety। ਹੁਣ ਕਿਸ ਚੀਜ਼ ਦੀ ਮੈਨੇਜਮੈਂਟ ਦੀ ਗੱਲ ਕਰ ਰਹੇ ਨੇ, ਮੈਨੇਜਮੈਂਟ ਆਫ ਡੈਸ਼। ਸੋ ਆਪਾਂ ਨੇ ਹੁਣ ਇੱਥੇ ਪਹਿਲਾਂ ਇਨਫੋਰਮੇਸ਼ਨ ਫਾਈਂਡ ਕਰਨੀ ਆ। ਇੱਥੇ ਅਗਲਾ ਇੱਥੇ ਛੱਡਿਆ ਸੀ ਪੁਆਇੰਟ, ਇੱਥੋਂ ਰੀਡ ਕਰਨਾ ਸਟਾਰਟ ਕੀਤਾ। ਕਹਿੰਦੇ ਟੂ ਸਟਾਪ ਵਰਕ ਐਂਡ ਲੀਵ ਯੂਰ ਵਰਕ ਏਰੀਆ ਵਿਦਾਊਟ ਬੀਇੰਗ ਡਿਸਿਪਲਿਨ ਇਫ ਯੂ ਹੈਵ ਰੀਜ਼ਨੇਬਲ ਕੰਸਰਨਸ ਅਬਾਊਟ ਯੂਰ ਸੇਫਟੀ। ਰੀਜ਼ਨੇਬਲ ਕੰਸਰਨਸ, ਰੀਜ਼ਨੇਬਲ ਕੰਸਰਨਸ ਕਿਹਾ ਹੋਇਆ ਇੱਧਰ। ਠੀਕ ਹੈ, ਸੋ ਰੀਜ਼ਨੇਬਲ ਕੰਸਰਨ ਉਹਨੇ ਕਿਹਾ ਹੋਇਆ ਇਫ ਯੂ ਹੈਵ ਰੀਜ਼ਨੇਬਲ ਕੰਸਰਨਸ ਅਬਾਊਟ ਯੂਰ ਸੇਫਟੀ, ਜੇ ਤੁਹਾਨੂੰ ਕੋਈ ਵੀ ਕੰਸਰਨ ਨੇ। ਫਿਰ ਅੱਗੇ ਉਹਨੇ ਫੇਰ ਕਿਹਾ, ਕਹਿੰਦੇ ਟੂ ਟੈਲ ਯੂਰ EMPLOYER ਅਬਾਊਟ ਐਨੀ ਹੈਲਥ ਐਂਡ ਸੇਫਟੀ ਕੰਸਰਨਸ ਯੂ ਹੈਵ। ਸੋ ਕੰਸਰਨਸ ਦੀ ਮੇਨਲੀ ਗੱਲ ਹੋਈ ਹੈ, ਕਹਿੰਦੇ ਜੇ ਤੁਹਾਨੂੰ ਕੋਈ ਵੀ ਇਸ਼ੂ ਹੈ ਤਾਂ ਤੁਸੀਂ ਉਹ ਦੱਸ ਸਕਦੇ ਹੋ। ਇੱਧਰ ਕਿਹਾ ਹੈ, ਕਹਿੰਦੇ EMPLOYEES may inform, ਉੱਧਰ ਕਿਹਾ EMPLOYERS ਨੂੰ ਤੁਸੀਂ ਦੱਸ ਸਕਦੇ ਹੋ। ਇੱਧਰ ਕਹਿੰਦੇ EMPLOYEES ਕਹਿੰਦੇ ਇਨਫੋਰਮ ਕਰ ਸਕਦੇ ਮੈਨੇਜਮੈਂਟ। ਮੈਨੇਜਮੈਂਟ ਇੱਥੇ ਕਾਹਦੇ ਲਈ ਯੂਜ਼ ਕੀਤਾ ਹੋਇਆ, EMPLOYER ਦੇ ਲਈ। ਮੈਨੇਜਮੈਂਟ ਕੋਈ ਹਾਇਰ ਅਥਾਰਟੀ ਹੋਈ ਹੋਏਗੀ। ਸੋ ਕਹਿੰਦੇ ਕਿਸ ਚੀਜ਼ ਬਾਰੇ ਦੱਸ ਸਕਦੇ, ਜੇ ਕੋਈ ਵੀ ਤੁਹਾਨੂੰ ਰਿਗਾਰਡਿੰਗ ਤੁਹਾਡੀ ਹੈਲਥ ਔਰ ਸੇਫਟੀ ਦੇ ਰਿਗਾਰਡਿੰਗ ਕੋਈ ਵੀ ਕੰਸਰਨ ਹੁੰਦਾ ਹੈ। ਸੋ ਆਨਸਰ ਕੀ ਆ ਜਾਊਗਾ, ਐਨੀ ਕੰਸਰਨਸ। ਸਿਰਫ ਕੰਸਰਨਸ ਆਨਸਰ ਆ ਜਾਊਗਾ ਇੱਥੇ। ਤੁਹਾਨੂੰ ਘੁਮਾ ਕੇ ਫਿਲਅਪ ਦਿੱਤੀ ਹੁੰਦੀ ਹੈ, ਜਸਟ ਸਮਝਣਾ ਹੈ। ਉਹਨਾਂ ਨੇ ਇਹਦੇ ਬਾਰੇ ਬਾਅਦ ਚ ਗੱਲ ਕਰਤੀ ਹੈ, ਇਨਫੋਰਮੇਸ਼ਨ ਸੇਮ ਉਹੀ ਦਿੱਤੀ ਹੈ। ਮੈਨੇਜਮੈਂਟ ਨੂੰ ਉਹਨੇ EMPLOYER ਕਹਿਤਾ ਵੀ ਤੁਸੀਂ ਉਹਨੂੰ ਦੱਸ ਸਕਦੇ ਹੋ। ਨੈਕਸਟ ਹੁਣ ਏਦਾਂ ਹੀ ਕੁਐਸਚਨ ਹੈ, ਕਹਿੰਦੇ EMPLOYEES are entitled to some dash while they are working। ਸੋ ਕਹਿੰਦੇ ਕੀ ਇੰਟਾਈਟਲ ਹੋਣਾ ਚਾਹੀਦਾ ਹੈ,
ਮਤਲਬ ਕਿ ਕੀ ਪ੍ਰੋਵਾਈਡ, ਇੰਟਾਈਟਲ ਦਾ ਮਤਲਬ ਇੱਥੇ ਇਹੀ ਆ ਵੀ ਉਹਨਾਂ ਨੂੰ ਕੀ ਪ੍ਰੋਵਾਈਡ ਕੀਤਾ ਜਾਣਾ ਚਾਹੀਦਾ ਜਿਹੜੇ EMPLOYEES ਨੇ ਜਦੋਂ ਉਹ ਕੰਮ ਕਰਦੇ ਹੁੰਦੇ ਨੇ। ਸੋ ਦੇਖਦੇ ਆ ਉਹਨਾਂ ਨੇ ਕੀ ਇਨਫੋਰਮੇਸ਼ਨ ਦਿੱਤੀ ਹੈ, ਜਿੱਥੋਂ ਤੱਕ ਰੀਡ ਕਰ ਲਿਆ। ਓਕੇ, ਨੈਕਸਟ ਆ ਪੁਆਇੰਟ ਤੇ ਆ ਜਾਓ। ਕਹਿੰਦੇ ਟੂ ਹੈਵ ਬ੍ਰੇਕਸ ਡਿਊਰਿੰਗ ਦਾ ਟਾਈਮ ਯੂ ਆਰ ਐਟ ਵਰਕ। ਤੁਹਾਨੂੰ ਕੀ ਦੇਣਾ ਚਾਹੀਦਾ? ਉਧਰ ਇੰਟਾਈਟਲ ਵਰਡ ਯੂਜ਼ ਕੀਤਾ, ਇੱਧਰ ਉਹਨਾਂ ਨੇ ਕੀ ਵਰਡ ਯੂਜ਼ ਕਰਤਾ? ਕਹਿੰਦੇ ਬ੍ਰੇਕਸ ਦੇਣੀਆਂ ਚਾਹੀਦੀਆਂ ਨੇ ਜਦੋਂ EMPLOYEES ਵਰਕ ਤੇ ਹੋਣ। ਸੋ ਆਨਸਰ ਕੀ ਆ ਜਾਊਗਾ ਜੀ? ਬ੍ਰੇਕਸ। ਕੁਛ ਵੀ ਨਹੀਂ, ਸਿੰਪਲ ਕੁਐਸਚਨ ਨੇ। ਫਿਰ ਨੈਕਸਟ ਕੀ ਕਿਹਾ ਹੋਇਆ ਉਹਨਾਂ ਨੇ? ਕਹਿੰਦੇ EMPLOYEES ਰਿਸਪੌਂਸਿਬਿਲਿਟੀਜ਼ ਕੀ ਨੇ? ਪਹਿਲੀ ਰਿਸਪੌਂਸਿਬਿਲਿਟੀ ਦੱਸ ਦਿੱਤੀ। ਪਲੀਜ਼ ਮਿਊਟ ਕਰ ਲਓ ਜੀ, ਥੋੜੀ ਡਿਸਟਰਬੈਂਸ ਆ ਰਹੀ ਹੈ ਤੁਹਾਡੀ ਸਾਈਡ ਤੋਂ। ਇਹਨਾਂ ਨੇ ਕੀ ਕਿਹਾ? ਕਹਿੰਦੇ ਟੂ ਟੇਕ ਆਫ ਜਿਊਲਰੀ। EMPLOYEES ਕਹਿੰਦੇ ਆਪਣੀ ਜਿਊਲਰੀ ਘਰੇ ਛੱਡ ਕੇ ਆਉਣ, ਡਰੈਸ ਐਪਰੋਪ੍ਰੀਏਟਲੀ, ਪ੍ਰੋਪਰ ਤਰੀਕੇ ਨਾਲ ਡਰੈਸ ਆਉਣ ਪਰਟੀਕੁਲਰ ਵਰਕ ਦੇ ਲਈ। ਕਹਿੰਦੇ ਅਵੋਇਡ ਕੀ ਕਰਨ? ਅਵੋਇਡ ਪੁਟਿੰਗ ਕੋਲੀਗਸ ਐਂਡ ਅਦਰਸ ਐਟ। ਠੀਕ ਹੈ, ਕੀ ਅਵੋਇਡ ਕਰਨ? ਠੀਕ ਹੈ, ਇੱਕ ਤਾਂ ਆਪਣੇ ਆਪ ਨੂੰ ਤੇ ਆਪਣੇ ਜਿਹੜੇ ਨਾਲ ਕੰਮ ਕਰਦੇ ਨੇ ਉਹਨਾਂ ਨੂੰ ਕਹਿੰਦੇ ਕਿਸ ਤੋਂ ਅਵੋਇਡ ਕਰਨ। ਦੇਖਦੇ ਹਾਂ ਜੀ ਹੁਣ। ਰਿਸਪੌਂਸਿਬਿਲਿਟੀਜ਼ ਵਾਲਾ ਪੁਆਇੰਟ ਇਹ ਸੀ। ਕਹਿੰਦੇ ਟੂ ਟੇਕ ਰੀਜ਼ਨੇਬਲ ਕੇਅਰ ਆਫ ਯੂਰ ਓਨ ਹੈਲਥ ਐਂਡ ਸੇਫਟੀ। ਰਿਮੂਵ ਜਵੈਲਰੀ ਦੀ ਗੱਲ ਉਹਨੇ ਆਪਾਂ ਨੂੰ ਆਲਰੇਡੀ ਮੈਂਸ਼ਨ ਕੀਤੀ ਹੋਈ ਸੀ। ਨੈਕਸਟ ਹੈ ਕਹਿੰਦੇ ਇਫ ਯੂ ਹੈਵ ਲੌਂਗ ਹੇਅਰ ਔਰ ਵੇਅਰ ਅ ਹੈਡ ਸਕਾਰਫ ਮੇਕ ਸ਼ੋਰ ਇਟਸ ਟਕਡ ਆਊਟ ਆਫ ਦਾ ਵੇ as it could get caught in machinery। ਸੋ ਉਹਨੂੰ ਪ੍ਰੋਪਰਲੀ ਟਕਡ ਕਰਕੇ ਆਉਣ ਕਹਿੰਦੇ, ਕਿਉਂਕਿ ਉਹ ਮਸ਼ੀਨਰੀ 'ਚ ਆ ਸਕਦਾ। ਫਿਰ ਉਹਨੇ ਅੱਗੇ ਕਿਹਾ ਹੋਇਆ ਕਹਿੰਦੇ ਟੂ ਟੇਕ ਰੀਜ਼ਨੇਬਲ ਕੇਅਰ ਨਾਟ ਟੂ ਐਕਸਪੋਜ਼ ਫੈਲੋ EMPLOYEES। ਫੈਲੋ ਕਿਹੜੇ ਹੁੰਦੇ ਆ? ਕੋਲੀਗਸ, ਜਿਹੜੇ ਤੁਹਾਡੇ ਏਜਮੇਟਸ ਹੁੰਦੇ ਆ ਜਾਂ ਤੁਹਾਡੇ ਨਾਲ ਕੰਮ ਕਰਦੇ ਆ। ਐਂਡ ਮੈਂਬਰਸ ਆਫ ਦਾ ਪਬਲਿਕ ਟੂ ਰਿਸਕ ਬਾਏ ਵਟ ਯੂ ਡੂ ਔਰ ਡੋਂਟ ਡੂ ਇਨ ਦਾ ਕੋਰਸ ਆਫ ਯੂਰ ਵਰਕ। ਸੋ ਕਿਸ ਤੋਂ ਅਵੋਇਡ ਕਰਨ? ਕਹਿੰਦੇ ਰਿਸਕ ਤੋਂ, ਤਾਂ ਕਿ ਉਹਨਾਂ ਨੂੰ ਕੋਈ ਡੇਂਜਰ ਨਾ ਹੋਵੇ। ਸੋ ਆਪਣਾ ਇੱਥੇ ਆਨਸਰ ਕੀ ਆ ਜਾਊਗਾ ਫਿਰ? ਰਿਸਕ। ਕਹਿੰਦੇ ਆਪਣੇ EMPLOYEES ਜਿਹੜੇ ਤੁਹਾਡੇ ਨਾਲ ਫੈਲੋ EMPLOYEES ਨੇ ਉਹਨਾਂ ਨੂੰ ਕਿਸ ਤੋਂ ਬਚਾਓ, ਐਂਡ ਅਦਰਸ ਨੂੰ ਮੈਂਬਰਸ ਲਿਖਤਾ ਸੀ ਕਿਸ ਤੋਂ? ਐਟ ਰਿਸਕ ਤੋਂ। ਨੈਕਸਟ ਕੀ ਕਹਿ ਰਿਹਾ? ਟੂ ਡੂ ਐਨੀ ਡੈਸ਼ ਦੈਟ ਦਾ EMPLOYERS ਆਫਰਸ। ਟੂ ਡੂ ਐਨੀ ਡੈਸ਼, ਕੀ ਕੀਤਾ ਜਾਵੇ ਏਦਾਂ ਦਾ? ਹੁਣ ਇੱਥੋਂ ਹੀ ਅੱਗੇ ਰੀਡ ਕਰਦੇ ਆ। ਦੇਖੋ ਜੀ ਧਿਆਨ ਨਾਲ, ਅਗਲੀ ਲਾਈਨ 'ਚ ਕਹਿੰਦੇ ਟੂ ਕੋਆਪਰੇਟ ਵਿਦ ਯੂਰ EMPLOYER ਮੇਕਿੰਗ ਸ਼ੋਰ ਯੂ ਕੰਪਲੀਟ ਦਾ ਟ੍ਰੇਨਿੰਗ ਦੈਟ ਇਜ਼ ਪ੍ਰੋਵਾਈਡਡ and that you understand and follow the company's health and safety policies। ਉਹਨੇ ਇੱਧਰ ਕੀ ਲਿਖਤਾ? any training that employers offer। ਕਹਿੰਦੇ ਉਹ ਟ੍ਰੇਨਿੰਗ ਕਰੋ। ਕੰਪਲੀਟ, ਯੂ ਕੰਪਲੀਟ ਲਿਖਤਾ, ਉੱਧਰ ਡੂ ਲਿਖਤਾ। ਸਿੰਪਲ ਵਰਡਸ ਨੇ ਔਰ ਕੋਈ ਹਾਈ ਫਾਈ ਵਕੈਬ ਨਹੀਂ ਯੂਜ਼ ਕੀਤੀ ਹੁੰਦੀ ਜਦੋਂ ਆਨਸਰ ਮਿਲਦਾ। ਹੁਣ ਨੈਕਸਟ ਕੁਐਸਚਨ ਤੁਸੀਂ ਕਰਕੇ ਦੱਸੋ ਮੈਨੂੰ 21 ਐਂਡ 22। ਧਿਆਨ ਨਾਲ ਦੇਖੋ, 21 ਕੁਐਸਚਨ ਦੇਖ ਲੈਂਦੇ ਆਪਾਂ। ਦੋ ਹੀ ਕੁਐਸਚਨ ਰਹਿ ਗਏ, ਤੁਸੀਂ ਕਰੋਗੇ। ਕਹਿੰਦੇ ਟੂ ਇਨਫੋਰਮ ਦਾ EMPLOYER ਆਫ ਐਨੀ ਡੈਸ਼ ਰਿਸੀਵਡ ਵਾਈਲ ਵਰਕਿੰਗ। ਕਿਹੜੀ ਚੀਜ਼ ਬਾਰੇ ਦੱਸੋ ਜੇ ਤੁਸੀਂ ਕਹਿੰਦੇ ਕੀ ਰਿਸੀਵ ਕਰਦੇ ਹੋ ਕੰਮ ਕਰਦੇ ਹੋਏ। ਠੀਕ ਹੈ, ਦੂਸਰਾ ਕੁਐਸਚਨ ਹੈਗਾ ਟੂ ਮੇਕ ਸ਼ੋਰ ਦਾ EMPLOYER knows of any dash। ਕਹਿੰਦੇ EMPLOYERS ਨੂੰ ਪਤਾ ਹੋਣਾ ਚਾਹੀਦਾ ਹੈ। ਕਾਹਦੇ ਬਾਰੇ ਪਤਾ ਹੋਣਾ ਚਾਹੀਦਾ? ਯੂ ਆਰ ਟੇਕਿੰਗ ਦੈਟ ਮਾਈਟ ਅਫੈਕਟ ਪਰਫਾਰਮੈਂਸ, ਜਿਹਦੇ ਨਾਲ ਤੁਹਾਡੀ ਪਰਫਾਰਮੈਂਸ ਦੇ ਉੱਤੇ ਕੋਈ ਇਫੈਕਟ ਪੈ ਰਿਹਾ। ਹੁਣ ਇਹਦੇ ਲਈ ਤੁਸੀਂ ਖੁਦ ਇੱਥੋਂ ਰੀਡ ਕਰੋ ਜੀ ਧਿਆਨ ਨਾਲ। ਇੱਥੇ ਤੱਕ ਤਾਂ ਆਪਾਂ ਰੀਡ ਕਰ ਹੀ ਚੁੱਕੇ ਹਾਂ ਪੋਲਿਸੀਜ਼ ਤੱਕ। 2 ਪੁਆਇੰਟ ਨੇ। ਆਹ ਵਾਲੇ ਲਾਸਟ 2 ਪੁਆਇੰਟਾਂ ਦਾ ਆਨਸਰ ਹੈ ਜੀ। ਜਿਹਨੇ ਵੀ ਕਰ ਲਿਆ ਪਲੀਜ਼ ਉਹ ਮੈਨੂੰ ਦੱਸ ਦਿਓ। ਮੈਮ ਫਸਟ 21 ਦਾ ਹੋਗਾ ਇੰਜਰੀਜ਼ ਇੰਜਰੀਜ਼ ਠੀਕ ਹੈ ਜੀ। ਐਂਡ 22 ਦਾ ਹੋਗਾ ਮੈਡੀਕੇਸ਼ਨ। 22 ਦਾ ਆਏਗਾ ਮੈਡੀਕੇਸ਼ਨ। ਦੋਨੋਂ ਕਰੈਕਟ ਨੇ ਜੀ। ਉਹਨੇ ਕੀ ਕਿਹਾ? ਕਹਿੰਦੇ ਟੂ ਰਿਪੋਰਟ ਐਨੀ ਇੰਜਰੀਜ਼ ਯੂ ਸਫਰ ਐਜ਼ ਅ ਰਿਜ਼ਲਟ ਆਫ ਡੂਇੰਗ ਯੂਰ ਜੌਬ। ਜੌਬ ਦਾ ਮਤਲਬ ਕਿ ਜੇ ਤੁਸੀਂ ਕੰਮ ਤੇ ਯੂਰ EMPLOYER ਮੇ ਦੈਨ ਨੀਡ ਟੂ ਚੇਂਜ ਦਾ ਵੇ ਯੂ ਵਰਕ। ਤਾਂ ਕਹਿੰਦੇ ਤੁਹਾਡਾ EMPLOYER ਤੁਹਾਡਾ ਕੰਮ ਕਰਨ ਦਾ ਜਿਹੜਾ ਤਰੀਕਾ ਉਹਨੂੰ ਚੇਂਜ ਕਰ ਦੂਗਾ। ਸੋ ਰਿਪੋਰਟ ਦਾ ਮਤਲਬ ਇਨਫੋਰਮ। ਨੈਕਸਟ ਆਂਸਰ ਇਜ਼ ਮੈਡੀਕੇਸ਼ਨ, ਕਰੈਕਟ ਆ ਉਹ ਵੀ। ਕੀ ਕਿਹਾ ਸੀ? ਮੇਕ ਸ਼ੋਰ ਦਾ EMPLOYER ਨੋਜ਼ ਆਫ। ਕਹਿੰਦੇ ਮੈਡੀਕੇਸ਼ਨ ਦਾ ਪਤਾ ਹੋਣਾ ਚਾਹੀਦਾ। ਆਹ ਦੇਖੋ ਜੀ, ਕਹਿੰਦੇ you have a responsibility to tell your employer if you take medication that makes you feel sleepy। ਸੋ ਤੁਹਾਨੂੰ ਕਹਿੰਦੇ ਦੱਸਣਾ ਪਏਗਾ ਵੀ ਜਿਹੜੀ ਕੋਈ ਤੁਸੀਂ ਮੈਡੀਕੇਸ਼ਨ ਕੋਈ ਦਵਾਈ ਲੈਂਦੇ ਹੋ ਤੇ ਉਹਦੇ ਕਾਰਨ ਤੁਹਾਨੂੰ ਸਲੀਪੀ ਫੀਲ ਕਰਦੇ ਹੋ। ਸੋ ਆਂਸਰ ਇਜ਼ ਮੈਡੀਕੇਸ਼ਨ। ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਆਪਣੀਆਂ ਫਿਲਅਪਸ ਨੂੰ ਅਟੈਂਪਟ ਕਰਿਆ ਕਰੋ। ਹੁਣ ਨੈਕਸਟ ਦੇਖਦੇ ਹਾਂ। ਨੈਕਸਟ ਹੈਗਾ ਆਰ ਕੰਪਨੀ ਨੋਟਿਸਸ 23 to 27 ਨੇ।
ਇਹ ਵੀ ਕੀ ਨੇ ਪੈਰਾਗ੍ਰਾਫ ਮੈਚਿੰਗ ਨੇ ਇਹ ਮੈਂ ਹੁਣੇ ਦੱਸਿਆ ਵੀ ਪੈਰਾਗ੍ਰਾਫ ਮੈਚਿੰਗ ਵਾਲੇ ਕੁਐਸਚਨ ਤੁਸੀਂ ਕਿੱਦਾਂ ਕਰ ਸਕਦੇ ਹੋ 23 to 27 ਕੁਐਸਚਨ ਫਟਾਫਟ ਪਹਿਲਾਂ ਇੱਕ ਵਾਰੀ ਰੀਡ ਕਰੋ 23 ਕੁਐਸਚਨ ਕੀ ਕਹਿ ਰਿਹਾ ਕਹਿੰਦੇ ਸਟਾਫ ਆਰ ਨੀਡਡ ਟੂ ਵਰਕ ਔਨ ਇੰਟਰਨਲ ਕਮਿਊਨੀਕੇਸ਼ਨਸ ਸੋ ਇੰਟਰਨਲ ਕਮਿਊਨੀਕੇਸ਼ਨ ਤੇ ਕਹਿੰਦੇ ਕੰਮ ਕਰਨ ਦੀ ਜ਼ਰੂਰਤ ਹੈ ਨੈਕਸਟ ਉਹਨੇ ਕਿਹਾ ਹੋਇਆ ਟੀਚਰਸ ਨੂੰ ਵੀ ਦੱਸ ਦਿਓ ਨੈਕਸਟ ਹੈ ਪੀਪਲ ਆਰ ਨੀਡਡ ਟੂ ਹੈਲਪ ਇੰਪਰੂਵ ਐਨ ਇੰਟਰਨਲ ਸਿਸਟਮ ਲੋਕਾਂ ਨੂੰ ਕੀ ਜ਼ਰੂਰਤ ਹੈ ਇੰਟਰਨਲ ਸਿਸਟਮ ਨੂੰ ਇੰਪਰੂਵ ਕਰਨ ਦੀ ਜ਼ਰੂਰਤ ਹੈ ਹੈਲਪ ਕਰਨ ਦੀ ਜ਼ਰੂਰਤ ਹੈ ਨੈਕਸਟ ਹੈ ਸਟਾਫ ਆਰ ਆਸਕਡ ਇਫ ਦੇ ਵਾਂਟ ਟੂ ਟੇਕ ਪਾਰਟ ਇਨ ਐਨ ਇੰਟਰਨਲ ਕੰਪੀਟੀਸ਼ਨ ਸਟਾਫ ਨੂੰ ਕਹਿੰਦੇ ਪੁੱਛਿਆ ਜਾਊਗਾ ਜੇ ਉਹ ਪਾਰਟਿਸਿਪੇਟ ਕਰਨਾ ਚਾਹੁੰਦੇ ਆ ਇਸ ਕੰਪੀਟੀਸ਼ਨ 'ਚ ਨੈਕਸਟ ਹੈ ਵੋਲੰਟੀਅਰਸ ਕੌਣ ਹੁੰਦੇ ਆ ਜਿਨ੍ਹਾਂ ਨੂੰ ਕੋਈ ਵੀ ਏਦਾਂ ਨਾ ਹੋਵੇ ਕਿ ਰਿਟਰਨ ਦੇ ਵਿੱਚ ਉਹਨਾਂ ਨੂੰ ਕੁਝ ਵੀ ਪੇ ਵਗੈਰਾ ਮਿਲੂਗੀ ਜੋ ਫ੍ਰੀ ਆਫ ਕਾਸਟ ਕੰਮ ਕਰਦੇ ਆ ਸੋਸਾਇਟੀ ਦੀ ਭਲਾਈ ਵਾਸਤੇ ਕਹਿੰਦੇ ਵਲੰਟੀਅਰਸ ਆਰ ਆਸਕਡ ਟੂ ਵਰਕ ਓਵਰਟਾਈਮ ਫॉर ਅ ਲਿਮਿਟਡ ਪੀਰੀਅਡ ਤੇ ਉਹਨਾਂ ਨੂੰ ਵੀ ਪੁੱਛਿਆ ਜਾਊਗਾ ਵੀ ਉਹ ਓਵਰਟਾਈਮ ਕਰ ਸਕਦੇ ਆ ਕੁਝ ਕੁ ਸਮੇਂ ਦੇ ਲਈ ਲਿਮਿਟਡ ਪੀਰੀਅਡ ਦੇ ਲਈ ਨੈਕਸਟ ਸਟਾਫ ਵਿਲ ਬੀ ਟੋਲਡ ਵੇਅਰ ਟੂ ਵਰਕ ਟੈਂਪਰੇਰੀ ਸੋ ਸਟਾਫ ਨੂੰ ਦੱਸਿਆ ਜਾਊਗਾ ਕਹਿੰਦੇ ਵੀ ਉਹ ਕਿੱਥੇ ਕੰਮ ਕਰਨਗੇ ਟੈਂਪਰੇਰੀ ਪਰਮਾਨੈਂਟ ਨਹੀਂ ਟੈਂਪਰੇਰੀ ਸੋ ਇਹ ਤੁਹਾਡੇ ਕੋਲ 5 ਕੁਐਸਚਨ ਨੇ ਐਂਡ A to G ਤੁਹਾਡੇ ਕੋਲ ਪੈਰਾਗ੍ਰਾਫ ਨੇ ਸੇਮ ਟਾਈਪ ਆਫ ਕੁਐਸਚਨਸ ਮੈਂ ਹੁਣੇ ਦੱਸਿਆ ਕਿ ਕਿੱਦਾਂ ਕਰਨੇ ਆ ਸੋ ਤੁਹਾਡੇ ਸਾਰੇ ਸਟੂਡੈਂਟਸ ਕੋਲ 7 ਮਿੰਟਸ ਦਾ ਟਾਈਮ ਹੈ ਮੈਂ ਕਿਸੇ ਵੀ ਸਟੂਡੈਂਟ ਨੂੰ ਕੁਐਸਚਨ ਦਾ ਆਨਸਰ ਪੁੱਛ ਸਕਦੀ ਹਾਂ ਸੋ ਜਸਟ 7 ਮਿੰਟਸ ਨੇ ਤੁਹਾਡੇ ਕੋਲ ਇਹਨੂੰ ਅਟੈਂਪਟ ਕਰੋ ਜੀ 7 ਮਿੰਟਸ ਨੇ 7 ਮਿੰਟਸ ਦੇ ਵਿੱਚ ਇਹਨਾਂ ਨੂੰ ਅਟੈਂਪਟ ਕਰੋ ਕੋਈ ਵੀ ਆਨਸਰ ਤੁਹਾਨੂੰ ਕਦੋਂ ਵੀ ਪੁੱਛਿਆ ਜਾ ਸਕਦਾ ਹੈ
ਹਾਂਜੀ ਤੁਹਾਡਾ ਟਾਈਮ ਹੋ ਚੁੱਕਿਆ ਹਰਪ੍ਰੀਤ ਮੈਨੂੰ ਦੱਸੋ 23 ਆਨਸਰ ਕੀ ਲਗਾਇਆ ਤੁਸੀਂ ਮੈਮ ਮੈਨੂੰ 2 ਦੇ ਵਿੱਚ ਕਨਫਿਊਜ਼ਨ ਹੋ ਰਹੀ ਹੈ, ਬੀ ਤੇ ਐਫ ਦੇ ਵਿੱਚ। ਇੱਕ ਆਨਸਰ ਦੱਸੋ ਕੀ ਲਗਾਓਗੇ ਮੈਮ ਲੱਗ ਤਾਂ ਮੈਨੂੰ ਐਫ ਰਿਹਾ ਹੈਗਾ। ਫਿਰ ਐਫ ਹੀ ਆ ਲੱਗ ਕਿਉਂ ਰਿਹਾ ਐਫ ਹੀ ਆਣਾ ਸਟਾਫ ਆਰ ਨੀਡਡ ਟੂ ਵਰਕ ਔਨ ਇੰਟਰਨਲ ਕਮਿਊਨੀਕੇਸ਼ਨ ਉਧਰ ਤੁਹਾਨੂੰ ਐਫ ਪੈਰਾਗ੍ਰਾਫ ਦੇ ਵਿੱਚ ਇਨਫੋਰਮੇਸ਼ਨ ਦਿੱਤੀ ਹੋਈ ਹੈ ਸੇਮ ਤੁਹਾਨੂੰ ਸਕਰੀਨ ਤੇ ਸ਼ੇਅਰ ਹੋ ਰਿਹਾ ਸਾਰਿਆਂ ਨੂੰ ਉਹਨਾਂ ਨੇ ਕੀ ਕਿਹਾ ਹੋਇਆ ਕਹਿੰਦੇ ਉਹਨਾਂ ਨੇ ਲਿਖਿਆ ਡੇਵ ਪਟੇਲ will cease to be part-time content editor of the company intranet at the end of April as his new role in marketing leaves him no time for it. We are looking for 2 people to take over. If you are interested and can work an extra 3 or 4 hours a week for extra pay, of course, contact Maggie Campbell on 2146. ਸੋ ਇਹੀ ਸੀ ਸਟਾਫ ਦੀ ਕਹਿੰਦੇ ਸਾਨੂੰ ਜ਼ਰੂਰਤ ਹੈ ਇੰਟਰਨਲ ਕਮਿਊਨੀਕੇਸ਼ਨ ਦੇ ਲਈ ਸੋ ਉਹਨਾਂ ਨੇ ਕਿਹਾ ਤਾਂ ਸਾਨੂੰ ਕਹਿੰਦੇ ਕੀ ਹੈ ਜੇ ਤੁਸੀਂ ਇੰਟਰਸਟਿਡ ਹੋ ਉਹ ਸਟਾਫ ਦੀ ਹੀ ਗੱਲ ਕਰ ਰਿਹਾ 2 people to take over ਸੋ ਆਨਸਰ ਇਜ਼ ਐਫ ਹਾਂਜੀ ਨੈਕਸਟ ਮੈਮ ਜਸਪ੍ਰੀਤ ਮੈਮ ਇੱਕ ਵਾਰੀ ਬੀ ਵਾਲਾ ਵੀ ਕਲੀਅਰ ਕਰਿਓ ਮੈਮ ਇਹਦੇ ਚ ਉਹਨਾਂ ਨੇ ਜਦੋਂ ਫਾਈਨੈਂਸ਼ੀਅਲ ਸਿਸਟਮ ਦੀ ਗੱਲ ਕੀਤੀ ਤਾਂ ਉਹ ਇੰਟਰਨਲ ਹੋ ਗਿਆ ਫਿਰ ਉਹਨਾਂ ਨੇ ਅੱਗੇ ਗੱਲ ਕੀਤੀ ਸੀਗੀ ਕਿ ਆਨਸਰ ਕੁਐਰੀਜ਼ ਵਗੈਰਾ ਦਾ ਵੀ ਆਪਾਂ ਕਰਨਾ ਹੈਗਾ ਮੈਮ ਉਹ ਏਦਾਂ ਲੱਗ ਰਿਹਾ ਸਾਰੀ ਇੰਟਰਨਲ ਕਮਿਊਨੀਕੇਸ਼ਨ ਹੈਗੀ ਹੈ ਉਹਨਾਂ ਨੇ ਕਿਹਾ ਹੋਇਆ ਅਬਾਊਟ ਫਾਈਨੈਂਸ਼ੀਅਲ ਪ੍ਰੋਪਰਲੀ ਉਹਨਾਂ ਨੇ ਕਹਤਾ ਵੀ ਅਸੀਂ ਫਾਈਨੈਂਸ਼ੀਅਲ ਸਿਸਟਮ ਦੀ ਹੀ ਗੱਲ ਕਰ ਰਹੇ ਹਾਂ ਉਹਨਾਂ ਨੇ ਕੋਈ ਕਮਿਊਨੀਕੇਸ਼ਨ ਦੀ ਗੱਲ ਨਹੀਂ ਕੀਤੀ ਨਾ ਇੰਟਰਨਲ ਦੀ ਕੰਮ ਕੀਤੀ ਆ ਉਹਨਾਂ ਨੇ ਕਿਹਾ ਵੀ ਅਸੀਂ ਗੱਲ ਹੀ ਫਾਈਨੈਂਸ਼ੀਅਲ ਸਿਸਟਮ ਦੀ ਗੱਲ ਕਰ ਰਹੇ ਹਾਂ ਐਂਡ ਈਵਨ ਉਹਨਾਂ ਨੇ ਤੁਹਾਨੂੰ ਇੱਥੇ ਕਿਤੇ ਵੀ ਇਹ ਦੱਸਿਆ ਨਹੀਂ ਹੋਇਆ ਉਹ ਕਹਿੰਦੇ ਵਿਲ ਸ਼ਾਰਟਲੀ ਬੀ ਇੰਟਰੋਡਿਊਸ ਇਹ ਚੀਜ਼ ਹਲੇ ਕੀਤੀ ਜਾਊਗੀ ਜਲਦੀ ਹੀ ਆਪਣਾ ਕੁਐਸਚਨ ਇੱਥੇ ਇਹ ਕਹਿ ਠੀਕ ਹੈ ਰਿਹਾ ਮੈਮ ਵੀ ਤੁਹਾਨੂੰ ਸਟਾਫ ਦੀ ਜ਼ਰੂਰਤ ਆ ਰਿਕੁਆਇਰਡ ਨੀਡਡ ਆ ਉਹ ਕਹਿੰਦੇ ਵੀ ਨਹੀਂ ਇਹ ਚੀਜ਼ ਤਾਂ ਹਲੇ ਸ਼ਾਰਟਲੀ ਕੀਤੀ ਜਾਊਗੀ ਸੋ ਇਸ ਕਰਕੇ ਵੀ ਆਪਣਾ ਆਨਸਰ ਜਿਹੜਾ ਕੀ ਬਣ ਰਿਹਾ ਸੀ ਉਹਦਾ ਐਫ ਹੀ ਬਣ ਰਿਹਾ ਸੀ ਓਕੇ ਨੈਕਸਟ ਜਸਪ੍ਰੀਤ ਮੈਨੂੰ ਨੈਕਸਟ ਆਨਸਰ ਦੱਸੋ ਜੀ 24 ਦਾ ਕੀ ਲਗਾਇਆ ਤੁਸੀਂ ਹਾਂਜੀ ਹਾਂਜੀ ਅਰਸ਼ ਤੁਸੀਂ ਦੱਸੋ ਕੀ ਲਗਾਇਆ ਓਕੇ ਕਿਸੇ ਹੋਰ ਨੇ ਆਨਸਰ ਲਗਾਇਆ ਹੋਵੇ ਉਹ ਦੱਸ ਦਿਓ ਜੀ ਈ ਮੈਂ ਮੈਮ ਬੀ ਨਹੀਂ ਆਉਂਦਾ ਬੀ ਆਨਸਰ ਇਜ਼ 24th ਦਾ ਆਏਗਾ ਈ ਕਹਿੰਦੇ ਪੀਪਲ ਆਰ ਨੀਡਡ ਟੂ ਹੈਲਪ ਇੰਪਰੂਵ ਐਨ ਇੰਟਰਨਲ ਸਿਸਟਮ ਸੋ ਇਹ ਤੋਂ ਬਾਅਦ ਹੁਣ ਆਨਸਰ ਆਉਣਾ ਸੀ ਤੁਹਾਡਾ ਈ ਕਿਉਂ ਆਇਆ ਉਹਨਾਂ ਨੇ ਈ ਦੇ ਵਿੱਚ ਹੀ ਕੁਆਲਿਟੀ ਕੰਟਰੋਲ ਦੀ ਗੱਲ ਕੀਤੀ ਸੀ ਤੇ ਕੁਆਲਿਟੀ ਕੰਟਰੋਲ ਨਾਲ ਜਦੋਂ ਉਹਨੇ ਆਹ ਲਾਈਨ ਲਿਖੀ ਸੀ ਕਹਿੰਦੇ ਵੀ ਆਰ ਸੈਟਿੰਗ ਆਹ ਵਾਲੀ ਲਾਈਨ ਤੋਂ ਤੁਹਾਡਾ ਆਨਸਰ ਕਲੀਅਰ ਹੋ ਗਿਆ ਸੀ ਜਿੱਥੇ ਉਹਨਾਂ ਨੇ ਇਨਫੋਰਮੇਸ਼ਨ ਤੁਹਾਨੂੰ ਦਿੱਤੀ ਸੀਗੀ ਕਿ ਟੀਮ ਦੀ ਕੁਆਲਿਟੀ ਚੈੱਕ ਕੀਤੀ ਜਾਊਗੀ anyone is welcome to join the team we are setting up a team to consider ways of raising quality and making recommendation for changes so ਕਹਿੰਦੇ improvement ਇੱਧਰ ਕਿਹਾ ਸੀ to help improve ਦਾ ਮਤਲਬ ਇਹੀ ਸੀ raising quality ਦਾ ਮਤਲਬ ਵੀ ਕੁਆਲਿਟੀ ਵਧਾਈ ਜਾਊਗੀ ਇੰਪਰੂਵਮੈਂਟ ਕੀਤੀ ਜਾਊਗੀ recommendations for changes ਵੀ ਜਿਹੜੀਆਂ ਹੋਰ ਚੇਂਜਸ ਕਰਨੀਆਂ ਨੇ ਨੈਕਸਟ 25 ਆਨਸਰ ਦੱਸੋ ਜੀ ਕੀ ਲਗਾਇਆ ਜੀ ਮੈਮ G answer is correct. ਕਹਿੰਦੇ staff are asked if they want to take part in an internal competition. Staff ਨੂੰ ਪੁੱਛਿਆ ਜਾਊਗਾ ਸੋ ਉਹਨਾਂ ਨੇ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੋਈ ਸੀ G ਪੈਰਾਗ੍ਰਾਫ ਦੇ ਵਿੱਚ ਹੀ ਕਹਿੰਦੇ we hope to restart the company tennis championship we hasn't taken place for the last 3 years. If this is something for you, talk to Bill Sinclair on extension and you don't need to be a star player. So ਆਪਣਾ ਆਨਸਰ ਕੀ ਆ ਜਾਣਾ ਸੀ G ਕਿਉਂਕਿ ਉਹਨਾਂ ਨੇ ਕਿਹਾ ਸੀ ਸਟਾਫ ਨੂੰ ਕਹਿੰਦੇ if they want to staff ਹੀ ਸੀਗਾ ਇਹ talk to ਦਾ ਮਤਲਬ ਇਹੀ ਹੋ ਗਿਆ ask to next 26 ਦੱਸੋ ਜੀ ਕੀ ਆਨਸਰ ਲਗਾਇਆ ਹੈ ਡੀ ਮੈਮ 26th ਦਾ answer is D for doctor 26 ਦਾ D ਕਿਉਂ ਆਇਆ question ਸੀਗਾ volunteers are asked to work overtime for a limited period ਉਹਨਾਂ ਨੇ ਤੁਹਾਨੂੰ D ਪੈਰਾਗ੍ਰਾਫ ਦੇ ਵਿੱਚ ਕਲੀਅਰਲੀ ਦੇਤਾ ਸੀਗਾ ਕਿ ਤੁਹਾਨੂੰ ਇੱਕ ਟਾਈਮ ਪੀਰੀਅਡ ਦੱਸਤਾ ਸੀ ਕਹਿੰਦੇ we will need to run the production line for an additional 3 hours ਸਿਰਫ 3 ਘੰਟੇ ਐਡੀਸ਼ਨਲ ਚਾਹੀਦੇ ਆ each evening throughout the week beginning of 13 March ਸਿਰਫ 13 ਮਾਰਚ ਤੱਕ ਕਹਿੰਦੇ ਸੋ ਇੱਕ ਲਿਮਿਟਡ ਪੀਰੀਅਡ ਵੀ ਹੋ ਗਿਆ ਓਵਰਟਾਈਮ ਵੀ ਹੋ ਗਿਆ ਨੈਕਸਟ ਆਨਸਰ ਦੱਸੋ ਜੀ 27 A ਆਨਸਰ ਕਹਿੰਦੇ staff will be told where to work temporarily ਸੋ staff ਹੀ ਤੁਹਾਨੂੰ ਦੱਸੇਗਾ ਦੇਖੋ ਜੀ ਇਹ ਪੈਰਾਗ੍ਰਾਫ ਦੇ ਵਿੱਚ
ਇਨਫੋਰਮੇਸ਼ਨ ਦਿੱਤੀ ਸੀ ਨਾ, ਕਹਿੰਦੇ refurbishment of offices, refurbishment ਮਤਲਬ ਹੁੰਦਾ reconstruction of offices in the Perkins building will start on Monday 22 May and is expected to be completed by the end of June. Staff based in that building will be individually notified of where they will work for that time. On the previous Friday, facilities staff will move everything that needs to go to your new office. Before then, please make a list of what should be moved and another list of what can be stored. So staff ਵੀ ਕਹਿੰਦੇ ਤੁਹਾਨੂੰ ਦੱਸੂਗਾ ਵੀ ਕੀ changes ਕਰਨੀਆਂ ਨੇ। ਠੀਕ ਹੈ ਜੀ? So answers clear ਨੇ? Yes, ma'am. So mostly ਆਪਾਂ ਇਹ ਸਾਰੀ ਰੀਡਿੰਗ ਇੱਥੇ ਤੱਕ ਡਨ ਕਰ ਲਈ, ਕੰਪਲੀਟ ਕਰ ਲਈ ਤੇ ਰਹਿ ਗਏ ਹੁਣ ਇਹਦਾ ਲਾਸਟ ਪੈਸੇਜ। ਕਿਸੇ ਨੇ ਲਾਸਟ ਪੈਸੇਜ ਅਟੈਂਪਟ ਕੀਤਾ ਇਸ ਰੀਡਿੰਗ ਦਾ? ਫਿਰ ਤਾਂ ਮੈਂ ਆਨਸਰਸ ਸ਼ੇਅਰ ਕਰੂੰਗੀ। ਕੋਈ Yes, ma'am. ਇੰਨਾ ਇੰਟੈਲੀਜੈਂਟ ਜਿਹਨੇ ਕੀਤਾ ਹੋਵੇ, ਚਲੋ ਹਾਂਜੀ ਗੁੱਡ। ਮੈਮ ਹਾਂਜੀ ਮੈਮ ਕਰਿਆ। ਓਕੇ ਜੀ, ਸੋ ਕਰਦੇ ਆ ਇਹਦੇ ਵੀ ਆਨਸਰ ਸ਼ੇਅਰ। ਸੋ ਇਹਦੇ ਜਿਹੜੇ ਜਿਹੜੇ ਡਾਊਟਸ ਹੋਏ ਜਸਟ ਮੈਂ ਉਹ ਦੱਸ ਦੂੰਗੀ। ਆਨਸਰ ਜਿਹੜਾ ਨੇ ਨਹੀਂ ਕੀਤਾ ਉਹ ਪੈਸੇਜ ਨੂੰ ਕਰ ਲਿਓ। 28th ਆਨਸਰ ਆਣਾ ਸੀ ਜੀ C, 28th answer is C, 29 answer D for Doctor, Indonesia. Next 30th answer B for boy, Madagascar. 31 answer is A, Mexico. 32 answer is B for boy. The lack of most suitable pollinating insect. 33 answer A. 33 answer is A. 34 answer is C. 35 answer brown. 36th answer sunlight. 37 answer transpiration. 38 answer weight. 39 answer fingers. 40th answer moisture. Doubts ਦੱਸ ਦੋ ਕਿਹੜੇ ਕਿਹੜੇ ਨੇ ਲਾਸਟ ਪੈਸੇਜ ਚੋਂ? ਮੈਨੂੰ ਲੱਗਦਾ ਫਿਰ ਇਹ ਰੀਡਿੰਗ ਵੀ ਕੰਪਲੀਟ ਹੋ ਜੂਗੀ। ਦੱਸ ਦੋ ਜੀ। ਮੈਮ 32 ਇਸ ਤੋਂ ਇਲਾਵਾ 4 34 ਨੈਕਸਟ 35 ਵੀ ਓਕੇ। ਇਸ ਤੋਂ ਬਿਨਾ ਕੋਈ ਡਾਊਟ ਨਹੀਂ ਕਿਸੇ ਦਾ? ਸਾਰੇ ਠੀਕ ਨੇ? ਮੈਮ ਹਾਂਜੀ ਅਸੀਂ ਮੈਮ ਮੈਮ ਫੀਲਿੰਗ ਵੀ ਮੈਂ ਕੀਤੀ ਸੀਗੀ ਸਿਰਫ ਮਲਟੀਪਲ ਚੋਇਸ। ਠੀਕ ਹੈ ਜੀ, ਸੋ ਦੇਖ ਲੈਂਦੇ ਆ 32 ਕੁਐਸਚਨ ਦੇਖਦੇ ਆ ਜੇ ਈਜ਼ੀ ਸੀਗੇ, ਬਾਕੀ ਚਲੋ ਗੁੱਡ। ਸੋ ਦੇਖੋ 32 ਕੁਐਸਚਨ ਕੀ ਸੀ, ਕਹਿੰਦੇ what prevented countries, 32 ਕੁਐਸਚਨ ਮੈਂ ਸ਼ੇਅਰ ਕਰ ਰਹੀ ਹਾਂ। ਕਹਿੰਦੇ what prevented countries apart from Mexico, ਇਸ ਤੋਂ ਇਲਾਵਾ ਇਹ ਮੈਕਸੀਕੋ ਤੋਂ ਇਲਾਵਾ from growing vanilla in the 17th and 18th centuries. ਆਨਸਰ ਕੀ ਆਇਆ ਤੁਹਾਡਾ? B ਆਨਸਰ ਕੀ ਸੀਗਾ ਜੀ? lack of most suitable pollinating insect. ਸੋ ਦੇਖੋ ਜੀ ਇਹਦੀ ਜਿਹੜੀ ਲੋਕੇਸ਼ਨ ਮਿਲਣੀ ਸੀ ਤੁਹਾਨੂੰ ਜਿੱਥੇ 300 ਦੀ ਗੱਲ ਹੋਈ ਸੀ, ਦੇਖੋ ਮੈਮ ਪਹਿਲਾਂ ਤਾਂ ਇੱਕ ਕੁਐਸਚਨ ਦੇ ਵਿੱਚ ਇਹ ਕਲੀਅਰ ਕਰਨਾ ਸੀ ਵੀ ਮੈਕਸੀਕੋ ਨੂੰ ਛੱਡ ਕੇ ਬਾਕੀ ਛੱਡ ਤਿੰਨ ਕੇ। ਜਗ੍ਹਾ ਸਾਰੀ ਜਗ੍ਹਾ ਦੀ ਗੱਲ ਹਮ। ਕੀਤੀ ਹੈ, ਮਤਲਬ ਉਹ ਚੀਜ਼ ਸਾਰੀਆਂ ਜਗ੍ਹਾ ਤੇ ਹੀ ਹੋਣੀ ਚਾਹੀਦੀ ਹੈ। ਠੀਕ ਹੈ। ਦੇਖੋ ਜੀ, ਦੇਖੋ ਇਹਦੀ ਲੋਕੇਸ਼ਨ ਇੱਥੋਂ ਸੀਗੀ, ਹਾਊਐਵਰ ਤੋਂ ਇਹਨਾਂ ਨੇ ਇਨਫੋਰਮੇਸ਼ਨ ਦਿੱਤੀ ਸੀ। ਆਹ ਵਾਲੀ ਲਾਈਨ ਤੋਂ ਰੀਡ ਕਰਨਾ ਸੀ। ਕਹਿੰਦੇ however Mexico remained the sole grower of vanilla for another 300 years. The particular relationship between vanilla orchid and an indigenous bee called the melipone was crucial. It was responsible for pollinating the flowers, so resulting in fruit production. ਫਿਰ ਇਹਦਾ ਮਤਲਬ ਇਹੀ ਸੀਗਾ ਨਾ, ਕਹਿੰਦੇ ਮੈਕਸੀਕੋ remain the sole grower vanilla another 300 years. ਇਹਦਾ ਮਤਲਬ ਵੀ ਸੀ apart from Mexico ਹੀ ਹੋ ਗਿਆ ਸੀਗਾ from growing vanilla in that 17th or 18th century. ਇੱਥੋਂ clear ਹੋ ਗਿਆ। ਤੇ ਜਿਹੜਾ ਫਿਰ ਉਹਨੇ ਅੱਗੇ ਲਿਖਿਆ ਸੀਗਾ it was responsible for pollinating the flowers. ਇਹਦਾ ਮਤਲਬ ਇਹ ਸੀਗਾ ਕਹਿੰਦੇ ਜਿਹੜਾ ਮੈਲੀਪੋਨ ਸੀਗਾ, ਮੈਲੀਪੋਨ ਬੀ ਸੀ, ਮੱਖੀ ਸੀਗੀ, ਕਹਿੰਦੇ ਉਹ ਕਿੱਥੇ ਫਾਊਂਡ ਹੋਈ ਸੀ? ਮੈਕਸੀਕੋ ਚ। So this bee could not be found in other countries. ਇਹ ਹੋਰ ਕੰਟਰੀਜ਼ ਚ ਤਾਂ ਫਿਰ ਦਿੱਤੀ ਨਹੀਂ ਸੀ ਹੋਈ। ਤੇ ਇਹਦਾ ਮਤਲਬ ਇਹੀ ਸੀ ਵੀ lack of insect ਹੈ।
ਮੈਮ ਇਹਦੇ ਚ ਇਹ ਨਹੀਂ ਕਲੀਅਰ ਹੋ ਰਿਹਾ ਵੀ ਅਪਾਰਟ ਫਰੋਮ ਮੈਕਸੀਕੋ ਮਤਲਬ ਮੈਕਸੀਕੋ ਨੂੰ ਛੱਡ ਕੇ ਦੀ ਗੱਲ ਕਰ ਰਿਹਾ ਕਿ ਮਤਲਬ ਉਹਨੂੰ ਮੈਕਸੀਕੋ ਨੂੰ ਮਤਲਬ ਛੱਡ ਦੇਖਣਾ ਹੀ ਕੇ ਵੀ ਨਹੀਂ ਹੈ। ਹੋਰ ਕਿਸੇ ਕੰਟਰੀ, ਹਾਂਜੀ ਉਹਨੂੰ ਦੇਖਣਾ ਹੀ ਨਹੀਂ। ਉਹ ਕਹਿੰਦੇ ਵੀ ਆ ਜਿਹੜੀ ਮੱਖੀ ਸੀ, ਬੀ ਸੀਗੇ ਹਨਾ, ਉਹ ਸਿਰਫ ਇੱਥੇ ਹੀ ਸੀਗਾ ਐਜ਼ ਕੰਪੇਅਰ ਟੂ ਉਹਨੇ ਅਦਰਸ ਦੀ ਗੱਲ ਕਰਤੀ। ਆਪਣਾ ਹੁਣ ਜੇ ਆਪਸ਼ਨ ਚੂਜ਼ ਕਰਨ ਲੱਗੇ ਸੀ ਆਪਾਂ, ਜੇ ਆਪਾਂ ਪਹਿਲੇ ਦੀ ਗੱਲ ਕਰਤੇ ਐਕਸਪੋਰਟ ਦੀ ਗੱਲ ਨਹੀਂ ਪ੍ਰੋਪਰ ਦਿੱਤੀ। ਤੀਸਰਾ ਸੀ ਇਗਨੋਰੈਂਸ ਦੱਸੀ ਗਈ ਸੀ। ਨੈਕਸਟ ਸੀਗਾ ਕਹਿੰਦੇ ਪੂਅਰ ਕੰਡੀਸ਼ਨ ਆਫ ਵਨੀਲਾ ਪੋਰਟਸ ਦਾ ਕਾਟ ਇਜ਼ ਕਲੈਕਟਡ। ਸੋ ਆਪਾਂ ਨੇ ਸਿਰਫ ਇਹੀ ਦੇਖਣਾ ਸੀ ਵੀ ਜਿਹੜਾ ਪੋਲੀਨੇਟ ਇਨਸੈਕਟ, ਵੀ ਇਨਸੈਕਟ ਜਿਹੜਾ ਬੀ, ਇਨਸੈਕਟ ਕਿਹਨੂੰ ਕਿਹਾ ਸੀਗਾ, ਹੁਣ ਇੱਥੇ ਮੈਲੀਪੋਨ ਜਿਹੜੀ ਬੀ ਦਿੱਤੀ ਹੋਈ ਸੀ ਉਹ ਕੀ ਸੀ, ਕਹਿੰਦੇ ਲੈਕ ਸੀ, ਉਹਦੀ ਕਮੀ ਸੀ। ਸੋ ਉਹਨਾਂ ਨੇ ਵੀ ਇੱਥੇ ਇਹੀ ਕਿਹਾ ਸੀ ਵੀ ਜਿਹੜੀ ਇਹ ਮੱਖੀ ਸੀ ਸਿਰਫ ਮੈਕਸੀਕੋ 'ਚ ਫਾਈਂਡ ਹੋਈ ਸੀਗੀ, ਠੀਕ ਹੈ, ਹੋਰ ਕਿਤੇ ਇਹਦੀ ਉਹੀ ਨਹੀਂ ਸੀਗੀ ਕਿਤੇ ਦੱਸਿਆ ਹੋਇਆ। ਸੋ ਆਪਾਂ ਨੂੰ ਆਨਸਰ ਕਿਹੜਾ ਚੂਜ਼ ਕਰਨਾ ਸੀ ਫਿਰ ਬੀ। ਇਹ ਚੀਜ਼ ਦੇਖਣੀ ਸੀਗੀ ਕਿ ਕਮੀ ਕਿਸ ਦੀ ਦੱਸੀ ਹੋਈ ਆ। ਇਹਦਾ ਮਤਲਬ ਵੀ ਫਿਰ ਉਹ ਬੀ ਵੀ ਮੈਕਸੀਕੋ 'ਚ ਹੀ ਫਾਈਂਡ ਹੋਈ ਆ ਨਾ, ਉਹਨਾਂ ਨੇ ਕਿਹਾ ਵੀ ਉਹ ਸੋਲ ਗਰੋਰਰ ਰਿਹਾ। ਜੇ ਸੋਲ ਗਰੋਰਰ ਰਿਹਾ ਦੈਨ ਉਹ ਜਿਹੜੀ ਬੀ ਆ ਉਹ ਵੀ ਇੱਥੇ ਫਾਈਂਡ ਹੋਈ ਆ, ਦੈਨ ਫਿਰ ਇਹਦਾ ਮਤਲਬ ਕੀ ਸੀ, ਬਾਕੀ ਜਗ੍ਹਾ ਕੀ ਸੀਗਾ, ਲੈਕ ਸੀਗਾ। ਸੋ ਆਪਣਾ ਆਨਸਰ ਕੀ ਆ ਗਿਆ, 32 ਦਾ ਆਪਣਾ ਆਨਸਰ ਚੂਜ਼ ਹੋ ਜਾਊਗਾ ਜੀ, ਬੀ, ਬੀ ਫॉर ਬॉय। ਹੁਣ ਨੈਕਸਟ ਆਨਸਰ ਚੂਜ਼ ਕਰਨਾ ਸੀਗਾ 34 ਦਾ। ਦੇਖੋ 34 ਸੀਗਾ, ਕਹਿੰਦੇ the writer believes that Madagascar vanilla is so popular because ਜਿਹੜਾ ਮੈਡਾਸਕਾਰ ਹੈ ਕਹਿੰਦੇ ਉਹ ਇੰਨਾ ਜ਼ਿਆਦਾ ਪਪੂਲਰ ਕਿਉਂ ਆ, ਹਨਾ। ਸੋ 34 ਦਾ ਜਿਹੜਾ ਆਨਸਰ ਸੀਗਾ ਉਹ ਸੀ ਲੱਗਿਆ। ਸੀ ਕੀ ਸੀਗੀ ਆਪਸ਼ਨ, ਸੀ ਆਪਸ਼ਨ ਦਿੱਤੀ ਹੋਈ ਸੀ its taste is widely considered to be the standard taste of vanilla। ਸੋ ਇਹੀ ਚੀਜ਼ ਮੈਂਸ਼ਨ ਕੀਤੀ ਸੀ ਨਾ, ਜਿਹੜਾ ਇਹਦਾ ਟੇਸਟ ਹੈ ਹਨਾ ਉਹਨੂੰ ਕੀ ਕੰਸੀਡਰ ਕੀਤਾ ਗਿਆ, ਟੇਸਟ, ਸਟੈਂਡਰਡ ਟੇਸਟ ਆਫ ਵਨੀਲਾ ਲਾਈਕ ਵਾਈਡਲੀ ਕੰਸੀਡਰ ਕੀਤਾ ਗਿਆ। ਵਾਈਡਲੀ ਦਾ ਮਤਲਬ ਵੀ ਵਰਲਡ ਵਾਈਡ ਵੀ ਹੋ ਸਕਦਾ ਹੈ, ਇੱਕ ਦੋ ਹੋਰ ਕੰਟਰੀਜ਼ ਦੀ ਗੱਲ ਹੋ ਸਕਦੀ ਸੀ। ਸੋ ਇਹਦੀ ਲੋਕੇਸ਼ਨ ਤੁਹਾਨੂੰ ਦਿੱਤੀ ਹੋਈ ਸੀ ਜਿੱਥੇ ਮੈਡਾਸਕਾਰ ਦੀ ਗੱਲ ਹੋਈ ਆ, ਸੈਕਿੰਡ ਪੈਰਾਗ੍ਰਾਫ ਦੇ ਵਿੱਚ ਹੀ। ਦੇਖੋ ਮੈਡਾਸਕਾਰ ਦੀ ਇਨਫੋਰਮੇਸ਼ਨ ਦਿੱਤੀ ਹੋਈ ਸੀ, ਉਹਨਾਂ ਨੇ ਆਪਾਂ ਨੂੰ ਇੱਥੇ ਕੀ ਲਿਖਿਆ ਸੀ, ਅਸਿਸਟਡ ਬਾय द climate and rich soil, hand pollination by the country's skilled farmers has enabled Madagascar to become the world's top vanilla producer in quantity and many would argue quality। ਸੋ ਇਹਦਾ ਮਤਲਬ ਇਹ ਸੀ ਕਹਿੰਦੇ ਵਰਲਡ ਦੀ ਬੈਸਟ ਇੱਕ ਵਨੀਲਾ ਬਣ ਚੁੱਕੀ ਸੀ। ਵਰਲਡ ਦਾ ਮਤਲਬ ਗਲੋਬਲੀ। ਮੈਂ ਇਹੀ ਕਿਹਾ ਨਾ ਕਿ ਉਹਨਾਂ ਨੇ ਗਲੋਬ ਦੀ ਗੱਲ ਕੀਤੀ ਹੋਊ, ਵੀ ਵਰਲਡ ਵਾਈਡ ਦੀ ਗੱਲ ਕੀਤੀ ਹੋਊ, ਉਹਨਾਂ ਨੇ ਕਿਹਾ ਸੀ ਵਾਈਡਲੀ ਉਹਨੂੰ ਕੰਸੀਡਰ ਕੀਤਾ ਗਿਆ। ਸੋ ਇਸ ਕਰਕੇ ਆਪਣਾ ਜਿਹੜਾ ਆਨਸਰ ਸੀਗਾ ਉਹ C1 ਆ ਗਿਆ ਸੀਗਾ। ਵਾਈਡਲੀ ਕੰਸੀਡਰ ਦਾ ਮਤਲਬ ਹੁੰਦਾ ਹੈ ਕਿ ਜਿਹੜਾ ਵਰਲਡ ਵਾਈਡ ਜਿਹੜੀ ਚੀਜ਼ ਫੇਮਸ ਹੋਵੇ ਜਾਂ ਉਹਨੂੰ ਕੰਸੀਡਰ ਕੀਤਾ ਜਾਵੇ। ਸੋ ਆਨਸਰ ਕੀ ਆ ਗਿਆ ਸੀ। ਨੈਕਸਟ ਇੱਕ ਕੁਐਸਚਨ ਹੋਰ ਸੀ 35 ਚ ਕੀ ਡਾਊਟ ਸੀ ਜੀ, ਇਹ ਤਾਂ ਫਿਲਅਪ ਹੀ ਸੀਗੀ ਸਿੰਪਲ। 35 ਕੁਐਸਚਨ ਚ ਕੀ ਡਾਊਟ ਰਿਹਾ ਦੱਸੋ ਜੀ। ਹਾਂਜੀ ਆਨਸਰ ਕੀ ਆਏਗਾ, 35 ਦਾ ਆਨਸਰ ਸੀਗਾ ਟਰਨ ਬਰਾਊਨ। ਜਦੋਂ ਕਹਿੰਦੇ ਤਹੀਟੀਅਨ ਫਾਰਮਰ ਸਟਾਰਟ ਬਾय ਲੀਵਿੰਗ ਦਾ ਪੌਟਸ ਟੂ ਟਰਨ ਬਰਾਊਨ ਆਲ ਓਵਰ। ਸੋ ਜਦੋਂ ਤੱਕ ਕਹਿੰਦੇ ਉਹ ਬਰਾਊਨ ਨਹੀਂ ਹੋ ਜਾਂਦੇ। ਸੋ ਆਨਸਰ ਸੀਗਾ ਤੁਹਾਡਾ ਬਰਾਊਨ, ਐਂਡ ਇਹਦੀ ਲੋਕੇਸ਼ਨ ਤੁਹਾਨੂੰ ਦਿੱਤੀ ਹੋਈ ਸੀ ਤਹੀਟੀ ਵਾਲੇ ਪੈਰਾਗ੍ਰਾਫ ਦੇ ਵਿੱਚ ਹੀ। ਇਹ ਚ ਲਾਈਨ ਲਿਖੀ ਹੋਈ ਹੈ ਨਾ, ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੋਈ ਸੀ ਤਹੀਟੀਅਨ ਫਾਰਮਰਸ ਦੀ ਗੱਲ ਕੀਤੀ ਸੀ। ਕਹਿੰਦੇ ਮੈਚੁਰ ਪੌਟਸ ਆਰ ਫਰਸਟ ਸਟੈਗਡ ਇਨ ਅ ਕੂਲ ਪਲੇਸ ਅੰਟਿਲ ਦੇ ਆਰ ਕੰਪਲੀਟਲੀ ਬਰਾਊਨ 5 to 10 days। ਸੋ ਜਦੋਂ ਤੱਕ ਕਹਿੰਦੇ ਉਹ ਬਰਾਊਨ ਨਹੀਂ ਹੋ ਜਾਂਦੇ ਕਹਿੰਦੇ ਉਹਨੂੰ ਉੱਥੇ ਸਟੈਕ ਕੀਤਾ ਜਾਂਦਾ ਹੈ। ਮੈਮ ਹਾਂਜੀ ਦੱਸੋ। ਮੈਮ ਮੈਨੂੰ 7 ਨੰਬਰ ਕੁਐਸਚਨ ਕਲੀਅਰ ਕਰਾ ਦਿਓ ਜੀ, ਮੈਨੂੰ ਸਮਝ ਨਹੀਂ ਆ ਰਹੀ ਇਹਦੀ। 7th ਓਕੇ। Seven question है NYLSO gives advice on what instrument to purchase। ठीक है जी, answer is not given। ਮੈਮ ਬਟ ਇਹਦੇ ਚ ਇਹਨਾਂ ਨੇ ਇੰਸਟਰੂਮੈਂਟ ਦੀ ਗੱਲ ਤਾਂ ਕੀਤੀ ਹੋਈ ਹੈ। ਉਹਨਾਂ ਨੇ ਕਿਤੇ ਵੀ ਇਨਫੋਰਮੇਸ਼ਨ ਨਹੀਂ ਸੀ ਦਿੱਤੀ ਵੀ ਜਿਹੜਾ ਇਹ ਸੁਜੈਸ਼ਨ ਜਾਂ ਐਡਵਾਈਸ ਦਿੱਤੀ ਗਈ ਸੀਗੀ ਵੀ ਉਹ ਪਰਚੇਜ਼ ਕਰਨ ਦੀ ਦਿੱਤੀ ਗਈ ਸੀ। ਇੰਸਟਰੂਮੈਂਟ ਦੀ ਇਨਫੋਰਮੇਸ਼ਨ ਹੋਏਗੀ ਬਟ ਉਹਨਾਂ ਨੇ ਕਿਤੇ ਇਹ ਨਹੀਂ ਨਾ ਕਿਹਾ, ਉਹਨਾਂ ਦਾ ਸਿਰਫ ਐਂ ਕਿਹਾ ਸੀ ਇਟ ਇਜ਼ ਸੈਡ ਦੈਟ ਪਾਰਟਿਸਿਪੈਂਟਸ ਨੀਡ ਐਨ ਇੰਸਟਰੂਮੈਂਟ, ਪਾਰਟਿਸਿਪੈਂਟਸ ਨੂੰ ਇੰਸਟਰੂਮੈਂਟ ਦੀ ਜ਼ਰੂਰਤ ਆ। ਬਟ ਉਹਨਾਂ ਨੇ ਇਹ ਚੀਜ਼ ਕਿਤੇ ਵੀ ਮੈਂਸ਼ਨ ਨਹੀਂ ਕੀਤਾ ਵੀ ਪਰਚੇਜ਼ ਕਰਨ ਦੀ ਇਨਫੋਰਮੇਸ਼ਨ ਦਿੱਤੀ ਹੋਈ ਆ।
ਹਾਂਜੀ ਸਟੂਡੈਂਟਸ ਆਨਸਰ ਦੱਸੋ ਹੁਣ ਆਪਣੇ ਕਿੰਨੇ ਕਰੈਕਟ ਹੋਇਆ ਫੁੱਲ ਰੀਡਿੰਗ ਚੋਂ। ਜਿਹੜਿਆਂ ਨੇ ਫੁੱਲ ਰੀਡਿੰਗ ਅਟੈਂਪਟ ਕੀਤੇ ਆ ਕੁਐਸਚਨ 30 ਮੈਮ 30 30 35 ਮੈਮ 35 ਗੁੱਡ। ਬਾਕੀਆਂ ਨੇ ਕੀ ਗੱਲ ਅਟੈਂਪਟ ਨਹੀਂ ਕੀਤੀ ਰੀਡਿੰਗ, ਕਿਹੜੀ ਖੁਸ਼ੀ ਚ ਨਹੀਂ ਕੀਤੀ ਇਹ ਵੀ ਦੱਸ ਦਿਓ। ਕਿਸ ਚੀਜ਼ ਦੀ ਤੁਹਾਨੂੰ ਇੰਨੀ ਖੁਸ਼ੀ ਸੀ ਵੀ ਤੁਹਾਡਾ ਜੀ ਨਹੀਂ ਕੀਤਾ ਰੀਡਿੰਗ ਅਟੈਂਪਟ ਕਰਨ ਨੂੰ। ਮੈਂ ਅੱਜ ਹੋਰ ਰੀਡਿੰਗਸ ਸ਼ੇਅਰ ਕਰੂੰਗੀ ਇਦਾਂ ਹੀ ਤੁਹਾਡੇ ਨਾਲ, ਠੀਕ ਹੈ। ਸੋ ਉਹੀ ਰੀਡਿੰਗ ਜਿਹੜਾ ਉਹ ਚ ਫਸਟ ਰੀਡਿੰਗ ਹੋਊਗੀ ਉਹ ਤੁਸੀਂ ਅਟੈਂਪਟ ਕਰਨੀ ਹੋਊਗੀ ਕੱਲ ਦੇ ਲਈ ਫੁੱਲ, ਇਹੀ ਲੈਵਲ ਹੋਊਗਾ ਰੀਡਿੰਗ ਦਾ। ਐਂਡ ਐਗਜ਼ਾਮ ਚ ਵੀ ਤੁਹਾਨੂੰ ਇਹੀ ਲੈਵਲ ਦੀਆਂ ਰੀਡਿੰਗਸ ਆਉਣੀਆਂ ਨੇ। ਸੋ ਇਹਨੂੰ ਫੁੱਲ ਅਟੈਂਪਟ ਕਰ ਲਿਆ ਕਰੋ, ਤੁਹਾਡਾ ਹੀ ਫਾਇਦਾ। ਸਗੋਂ ਘੱਟ ਟਾਈਮ ਲੱਗੂ। ਹੁਣ ਅੱਜ ਮੈਂ ਰੀਡਿੰਗ ਕਰਾਈ ਆ ਤਾਂ ਦੇਖ ਲਓ 1 ਘੰਟਾ ਲੱਗ ਗਿਆ, ਅਦਰਵਾਈਜ਼ ਆਪਾਂ ਡਿਸਕਸ਼ਨ ਕਰਦੇ ਤੇ ਆਪਣਾ ਲੈਟਰ ਡਿਸਕਸ ਕਰ ਲੈਂਦੇ। ਹਾਂਜੀ ਦੱਸੋ। ਮੈਮ ਇੱਕ ਮੈਨੂੰ ਥੋੜਾ ਜਿਹਾ ਟਾਈਮ ਮੈਨੇਜ ਦਾ ਦੱਸਿਓ, ਜਿਵੇਂ ਕੱਲ ਵੀ ਮੇਰੇ 2 ਕੁਐਸਚਨ ਛੁੱਟ ਗਏ ਸੀਗੇ, ਅੱਜ ਵੀ ਮੇਰੇ 2 ਕੁਐਸਚਨ ਛੁੱਟ ਗਏ ਸੀਗੇ ਇਹਦੇ ਵਿੱਚ, ਤਾਂ ਮੈਮ ਉਹ 2 ਕੁਐਸਚਨ ਕਿੱਦਾਂ ਮੈਂ ਕਵਰ ਕਰਾਂ, ਮਤਲਬ ਵੀ ਦਿੱਕਤ ਤਾਂ ਹੈਗੀ ਹੈ ਦੇਖੋ ਟਾਈਮ ਦੇ ਵਿੱਚ। ਟਾਈਮ ਦੀ ਦਿੱਕਤ ਤਾਂ ਆਉਂਦੀ ਆ ਕਿਉਂਕਿ ਆਪਾਂ ਇੱਕ ਕੁਐਸਚਨ ਤੇ ਜਦੋਂ ਆਪਾਂ ਨੂੰ ਕੋਈ ਕੁਐਸਚਨ ਮਿਲ ਨਹੀਂ ਨਾ ਰਿਹਾ ਹੁੰਦਾ, ਜਦੋਂ ਆਪਾਂ ਸਟਕ ਹੋ ਜਾਂਦੇ ਆ ਉਹ ਤੇ 3-4 ਮਿੰਟ ਵੇਸਟ ਕਰ ਦਿੰਦੇ ਆ, ਤਾਂ ਆਪਣੇ ਕੋਲ ਟਾਈਮ ਦੀ ਦਿੱਕਤ ਆਉਂਦੀ ਆ, ਅਦਰਵਾਈਜ਼ ਨਹੀਂ ਆਉਂਦੀ। ਜੇ ਹੁਣ ਕੋਈ ਕੁਐਸਚਨ ਨਹੀਂ ਮਿਲ ਰਿਹਾ ਉਹਨੂੰ ਛੱਡਣਾ ਸਿੱਖੋ। ਜੇ ਇੱਕ ਕੁਐਸਚਨ ਜਾਂ 4 ਕੁਐਸਚਨ ਵੀ ਛੱਡ ਦਾਂਗੇ ਤਾਂ ਵੀ ਆਪਾਂ 7.5 ਤੱਕ ਸਕੋਰ ਕਰ ਸਕਦੇ ਆ। ਬਟ ਇਹ ਆਪਣਾ ਮਾਈਂਡ ਇੰਨਾ ਕਿ ਸਟਰੋਂਗ ਕਰੋ ਵੀ ਮੈਂ ਇਹ ਕੁਐਸਚਨ ਛੱਡਣਾ। ਹੁਣ ਤੁਹਾਡੀ ਵਧੀਆ ਚੱਲ ਰਹੀ ਹੈ ਰੀਡਿੰਗ, 30+ ਹੀ ਡੇਲੀ ਠੀਕ ਹੁੰਦੇ ਆ ਹਰਪ੍ਰੀਤ। ਵੀ ਇਹ ਨਾ ਹੋਵੇ ਵੀ ਕੋਈ ਕੁਐਸਚਨ ਤੇ ਤੁਸੀਂ ਸਟਕ ਹੋ ਰਹੇ ਹੋ। ਕਈ ਵਾਰ ਨਾ ਐਗਜ਼ਾਮ ਦੇ ਵਿੱਚ ਕੋਈ ਏਦਾਂ ਦੀ ਫਿਲਅਪ ਜਾਂ ਏਦਾਂ ਦਾ ਟਰੂ ਫਾਲਸ ਆ ਜਾਂਦਾ, ਕਈ ਵਾਰ ਸ਼ਫਲ ਕਰਕੇ ਦੇ ਦਿੰਦੇ ਆ, ਤਾਂ ਫਿਰ ਆਪਣਾ ਉੱਥੇ ਬਹੁਤ ਟਾਈਮ ਵੇਸਟ ਹੋ ਜਾਂਦਾ ਤੇ ਆਪਾਂ ਉਦਾਂ ਹੀ ਨਰਵਸ ਹੋਣਾ ਸਟਾਰਟ ਕਰ ਦਿੰਦੇ ਵੀ ਮੇਰੇ ਕੋਲ ਤਾਂ ਲਾਸਟ 15 ਮਿੰਟਸ ਰਹਿ ਗਏ ਤੇ ਮੇਰਾ ਇੱਕ ਪੈਸੇਜ ਵੀ ਪਿਆ। ਆਪਾਂ ਨੇ ਨਰਵਸ ਨਹੀਂ ਹੋਣਾ, ਜਿੰਨਾ ਟਾਈਮ ਆਪਣੇ ਕੋਲ ਹੈਗਾ ਉਹਨੂੰ ਵਧੀਆ ਤਰੀਕੇ ਨਾਲ ਯੂਟਿਲਾਈਜ਼ ਕਰੋ ਤੇ ਕਦੇ ਵੀ ਕਿਸੇ ਤੇ ਯਕੀਨ ਨਾ ਕਰਿਓ। ਬਸ ਮੈਂ ਬੱਚਿਆਂ ਨੂੰ ਇਹੀ ਸਮਝਾਉਂਦੀ ਹੁੰਦੀ ਆ, ਉੱਥੇ ਐਗਜ਼ਾਮ ਦੇ ਟਾਈਮ ਆਪਾਂ ਨੂੰ ਲਿਸਨਿੰਗ ਰੀਡਿੰਗ ਦੇ ਆਨਸਰ ਬਿਲਕੁਲ ਦੂਜਿਆਂ ਦੇ ਦਿਖ ਰਹੇ ਹੁੰਦੇ ਆ, ਬਟ ਆਪਣੇ ਆਪ ਤੇ ਭਰੋਸਾ ਰੱਖੋ ਵੀ ਜਿੰਨਾ ਟਾਈਮ ਆਪਾਂ ਹੁਣ ਮਿਹਨਤ ਕੀਤੀ ਆ ਆਪਾਂ ਸਹੀ ਸਕੋਰ ਲੈ ਰਹੇ ਹਾਂ, ਠੀਕ ਹੈ। ਕਿਉਂਕਿ ਆਪਾਂ ਨੂੰ ਨਹੀਂ ਪਤਾ ਕਿ ਉਹ ਸਟੂਡੈਂਟ 4 ਬੈਂਡ ਸਕੋਰ ਵਾਲਾ ਹੋ ਸਕਦਾ, 5 ਵਾਲਾ ਵੀ ਹੋ ਸਕਦਾ, 8 ਵਾਲਾ ਵੀ ਹੋ ਸਕਦਾ, ਬਟ ਕਿਸੇ ਤੇ ਵੀ ਕਦੇ ਵੀ ਕਿਸੇ ਤੇ ਆਨਸਰ ਨਾ ਵੀ ਉਮੀਦ ਰੱਖੋ ਵੀ ਜੇ ਮੇਰਾ ਟਾਈਮ, ਕਈ ਬਹੁਤ ਬੱਚੇ ਇਹ ਗਲਤੀ ਕਰਕੇ ਆਉਂਦੇ ਐਗਜ਼ਾਮ ਟਾਈਮ ਤੇ, ਉਹਨਾਂ ਨੂੰ ਲੱਗਦਾ ਵੀ ਮੇਰੇ ਕੋਲ ਤਾਂ ਹੁਣ 15 ਮਿੰਟ ਰਹਿ ਗਏ ਵੀ ਮੇਰੇ ਤੋਂ ਕੁਝ ਹੀ ਨਹੀਂ ਹੋਣਾ ਹੈਗਾ ਵੀ ਮੈਂ ਦੂਜੇ ਤੋਂ ਹੀ ਕਰ ਲੈਣਾ। ਬਟ ਉਹ ਦੂਜੇ ਤੋਂ ਕਰਨ ਵੇਲੇ ਸਾਰਾ ਆਪਣਾ ਤੁਸੀਂ ਇਹ ਸੋਚ ਕੇ ਚੱਲਿਓ ਵੀ ਅਸੀਂ ਇੰਨੀ ਫੀਸ ਦੇ ਕੇ ਪੇਪਰ 'ਚ ਬੈਠੇ ਆ, ਜੇ ਮੈਂ ਆਪਣਾ ਵੀ ਮੈਨੂੰ ਆਪਣੇ ਆਪ ਤੇ ਕੌਨਫੀਡੈਂਸ ਹੈਗਾ ਵੀ ਜਿੰਨਾ ਮੈਂ ਕਰੂੰਗਾ ਉਹ ਸਹੀ ਕਰੂੰਗਾ। ਤੇ ਨਾ ਐਗਜ਼ਾਮ 'ਚ ਜਦੋਂ ਤੁਸੀਂ ਐਗਜ਼ਾਮ ਦੇਣ ਜਾਂਦੇ ਹੋ ਕਦੇ ਕਿਸੇ ਨੂੰ ਐ ਨਾ ਪੁੱਛੋ ਵੀ ਤੁਹਾਨੂੰ ਕਿੰਨੀ ਕੁ ਤਿਆਰੀ ਆ ਜਾਂ ਤੁਹਾਨੂੰ ਕਿਹੜੇ ਟੌਪਿਕਸ ਉਹ ਆ, ਵੀ ਕੁਝ ਵੀ ਨਾ ਪੁੱਛੋ, ਜਸਟ ਚੁੱਪ ਕਰਕੇ ਜਾਓ, ਚੁੱਪ ਕਰਕੇ ਆਪਣਾ ਐਗਜ਼ਾਮ ਅਟੈਂਪਟ ਕਰਕੇ ਆਓ ਤੇ ਬਸ ਰਿਲੈਕਸ ਹੋ, ਵੀ ਟੈਨਸ਼ਨ ਲੈ ਕੇ ਕੋਈ ਚੀਜ਼ ਨਹੀਂ ਕਰਨੀ ਹੈਗੀ। ਮੈਮ ਇੱਕ ਮੈਨੂੰ ਨਾ ਘਰੇ ਏਦਾਂ ਹੁੰਦਾ, ਜਿੱਦਾਂ ਮੰਨ ਲਓ ਲਾਸਟ ਵਾਲਾ ਪੈਸੇਜ ਹੈ 3rd ਨੰਬਰ ਵਾਲਾ, ਅਗਰ ਮੈਨੂੰ ਟਾਈਮ ਦਿਸ ਜੇ ਕਿ ਇਹਦੇ 20 ਮਿੰਟਸ ਤੋਂ ਘੱਟ ਰਹਿ ਗਏ, ਮੰਨ ਲਓ 18 ਮਿੰਟ ਰਹਿ ਗਏ, ਤੇ ਬਸ ਮੈਨੂੰ ਉਹ ਹੋਣ ਲੱਗ ਪਹਿਲਾਂ ਹੀ ਉਹ ਜਾਂਦਾ ਹੋਣ ਲੱਗ ਜਾਂਦਾ। ਹਾਂ ਇਹੀ ਕਹਿ ਰਹੀ ਆ ਨਾ ਵੀ ਜੇ ਮੰਨ ਲਓ ਤੁਹਾਡੇ ਲਾਸਟ ਤੇ 15 ਮਿੰਟ ਵੀ ਰਹਿ ਗਏ ਨਾ ਤਾਂ ਵੀ ਆਪਾਂ ਬਹੁਤ ਕੁਝ ਕਰ ਸਕਦੇ ਹਾਂ, ਬਟ ਇਹ ਮਾਈਂਡ 'ਚ ਨਹੀਂ ਲਿਆਉਣਾ ਕਿ ਮੇਰੇ ਕੋਲ ਤਾਂ ਥੋੜਾ ਟਾਈਮ ਰਹਿ ਗਿਆ, ਮੇਰੇ ਤੋਂ ਹੋਣਾ ਨਹੀਂ ਹੈਗਾ। ਇਹੀ ਤਾਂ ਮੇਨ ਫੈਕਟ ਹੈ, ਇਹੀ ਤਾਂ ਆਪਣੇ ਦਿਮਾਗ ਨੂੰ ਖਰਾਬ ਕਰਦਾ ਕੰਮ, ਵੀ ਜਦੋਂ ਆਪਾਂ ਨੂੰ ਐ ਹੋ ਜਾਂਦਾ ਵੀ ਮੇਰੇ ਕੋਲ 15 ਮਿੰਟ ਰਹਿ ਗਏ, ਉਹ ਤੁਸੀਂ ਪੈਨਿਕ ਹੋਣਾ ਸਟਾਰਟ ਹੋ ਜਾਂਦੇ ਹੋ। ਪੈਨਿਕ ਨਹੀਂ ਹੋਣਾ, ਆਪਣੇ ਪੈਨਿਕ ਹੋ ਕੇ ਕੀ ਕਰਾਂਗੇ, ਜਿਹੜਾ ਟਾਈਮ ਹੈ ਉਹ ਵੀ ਆਪਾਂ ਖਰਾਬ ਕਰ ਲਾਂਗੇ। ਇਹਦਾ ਮਤਲਬ ਇਹ ਹੈ ਵੀ ਜਿਹੜੇ 15 ਮਿੰਟ ਆਪਾਂ ਉਹਨਾਂ ਨੂੰ ਸਹੀ ਤਰੀਕੇ ਨਾਲ ਯੂਟਿਲਾਈਜ਼ ਕਰ ਲਈਏ। ਬਹੁਤ ਕੁਝ ਹੋ ਸਕਦਾ ਹੁੰਦਾ 15 ਮਿੰਟ 'ਚ, ਕਈ ਵਾਰ ਆਨਸਰ ਆਪਾਂ ਨੂੰ ਛੇਤੀ ਵੀ ਮਿਲ ਜਾਂਦੇ ਆ। ਹਾਂਜੀ ਮੈਮ ਇਹ ਤਾਂ ਠੀਕ ਹੈਗਾ। ਹੈ। ਸੋ ਉਹ ਮੰਨ ਲਓ ਠੀਕ ਹੈ ਤੁਹਾਡੇ ਕੋਲ 15 ਜਾਂ 18 ਮਿੰਟ ਰਹਿ ਗਏ ਹਨਾ ਐਗਜ਼ਾਮ ਟਾਈਮ 'ਚ, ਤੇ ਤੁਹਾਡੇ ਕੋਲ ਤੀਜਾ ਪੈਸੇਜ ਸਾਰਾ ਪਿਆ, ਫਿਰ ਜੇ ਪੈਨਿਕ ਹੋ ਗਏ ਤਾਂ ਉਹ 15 ਮਿੰਟ ਵੀ ਕੋਈ ਖਰਾਬ ਹੀ ਜਾਣਗੇ ਤੇ ਤੀਜਾ ਪੈਸੇਜ ਵੀ ਸਹੀ ਨਹੀਂ ਅਟੈਂਪਟ ਹੋਣਾ। ਸੋ ਇਸ ਨੂੰ ਸਮਝਿਓ ਵੀ ਜੇ ਮੇਰੇ ਕੋਲ 15 ਮਿੰਟ ਵੀ ਨਹੀਂ, ਮੈਂ ਉਹਨੂੰ ਚੰਗੀ ਤਰ੍ਹਾਂ ਯੂਟਿਲਾਈਜ਼ ਕਰਨਾ। ਠੀਕ ਹੈ ਜੀ, ਜਸਟ ਹੁਣ ਵੇਟ ਕਰੋ, ਮੈਂ ਲੈਟਰ ਸ਼ੇਅਰ ਕਰ ਦਿੰਦੀ ਹਾਂ ਕਿਉਂਕਿ ਅੱਜ ਆਪਾਂ ਨੇ ਰੀਡਿੰਗ ਤੇ ਜ਼ਿਆਦਾ ਟਾਈਮ ਲਾਤਾ। ਤੁਸੀਂ ਜਸਟ ਲੈਟਰ ਨੂੰ ਖੁਦ ਅਟੈਂਪਟ ਕਰ ਲਓ ਇੱਕ ਵਾਰੀ। ਸਿੰਪਲ ਲੈਟਰ ਹੀ ਆ, ਕਹਿੰਦੇ ਯੂ ਨਾਰਮਲੀ ਗੋ ਸ਼ਾਪਿੰਗ ਇਨ ਦਾ ਏਰੀਆ ਵੇਅਰ ਯੂ ਲਿਵ। ਤੁਸੀਂ ਨਾਰਮਲੀ ਸ਼ਾਪਿੰਗ ਦੇ ਲਈ ਜਾਂਦੇ ਹੋ ਜਿੱਥੇ ਤੁਸੀਂ ਰਹਿੰਦੇ ਹੋ। ਹਾਊਐਵਰ ਯੂ ਥਿੰਕ ਸਮ ਆਫ ਦਾ ਫੈਸਿਲਿਟੀਜ਼ ਫॉर ਸ਼ਾਪਰਸ ਕੁਡ ਬੀ ਇੰਪਰੂਵਡ।
ਬਟ ਤੁਹਾਨੂੰ ਲੱਗਦਾ ਸੀ ਵੀ ਕੁਝ ਨਾ ਕੁਝ ਫੈਸਿਲਿਟੀਜ਼ ਜਿਹੜੀਆਂ ਇੰਪਰੂਵ ਹੋਣੀਆਂ ਚਾਹੀਦੀਆਂ ਸ਼ਾਪਰਸ ਦੇ ਲਈ, ਤਾਂ ਤੁਸੀਂ ਲੋਕਲ ਨਿਊਜ਼ਪੇਪਰ ਨੂੰ ਲੈਟਰ ਲਿਖਣੀ ਆ। ਤੁਸੀਂ ਉਹਨੂੰ ਕੀ ਦੱਸਣਾ ਹੈ ਜੀ, ਕਹਿੰਦੇ what you like about shopping in your area। ਦੈਨ ਉਸ ਤੋਂ ਬਾਅਦ ਉਹਨਾਂ ਨੇ ਕਿਹਾ ਸੇ what is wrong with the facilities। ਸੋ ਕਿਹੜੀਆਂ ਕਿਹੜੀਆਂ ਫੈਸਿਲਿਟੀਜ਼ ਦੇ wrong ਨੇ ਹਨਾ, ਕਹਿੰਦੇ suggest how they can be improved। ਸੋ ਉਹਨੂੰ ਐਕਸਪਲੇਨ ਕਰਨਾ ਤਿੰਨੇ ਕਿਊਜ਼ ਨੂੰ। ਸਿੰਪਲੀ ਤੁਸੀਂ ਦੱਸ ਦੋਗੇ ਕਿ ਤੁਸੀਂ ਲੈਟਰ ਕਿਉਂ ਲਿਖਣ ਜਾ ਰਹੇ ਹੋ, ਠੀਕ ਹੈ। ਆਮ ਰਾਈਟਿੰਗ ਟੂ ਐਕਸਪ੍ਰੈਸ ਬੋਥ ਮਾਈ ਗ੍ਰੈਟੀਟਿਊਡ, ਮੈਂ ਖੁਸ਼ ਵੀ ਹਾਂ, ਗ੍ਰੈਟੀਟਿਊਡ ਥੈਂਕਸ ਵੀ ਕਰਦਾ, ਪਲੱਸ ਮੇਰਾ ਕੰਸਰਨ ਵੀ ਹੈ। ਜਾਂ ਸਿੰਪਲੀ ਤੁਸੀਂ ਕੰਸਰਨ ਵੀ ਲਿਖ ਸਕਦੇ ਹੋ, ਆਮ ਰਾਈਟਿੰਗ ਟੂ ਐਕਸਪ੍ਰੈਸ ਮਾਈ ਡਿਸਸੈਟਿਸਫੈਕਸ਼ਨ ਜਾਂ ਮਾਈ ਕੰਸਰਨਸ ਅਬਾਊਟ ਦਾ ਸ਼ਾਪਿੰਗ ਐਕਸਪੀਰੀਅੰਸ ਇਨ ਆਰ ਲੋਕਲ ਏਰੀਆ। ਸੋ ਜਿਹੜਾ ਮੈਨੂੰ ਡਿਸਸੈਟਿਸਫੈਕਸ਼ਨ ਹੋਈ ਆ। Vibrant community ਹੈ ਕਹਿੰਦੇ and variety of shops have always made shopping here a pleasant endeavor। ਇਹ ਵੀ ਕਹਿੰਦੇ ਮੈਂ ਕਹਿਣਾ ਵੀ ਇੱਥੇ ਇੱਕ vibrant community ਆ, ਇੱਕ ਜਿਹੜੀ ਆਪਾਂ ਕਹਿੰਦੇ ਵੀ ਹਮੇਸ਼ਾ ਹੀ ਮਤਲਬ ਕਿ ਬਹੁਤ ਸਜਿਆ ਹੋਇਆ ਰਹੇ, ਸਜਾਵਟ ਹੋਵੇ ਹਮੇਸ਼ਾ ਹੀ। ਤੇ ਬਹੁਤ ਸਾਰੀਆਂ ਸ਼ਾਪਸ ਨੇ ਜੋ ਕਿ ਕਹਿੰਦੇ ਸ਼ਾਪਿੰਗ ਨੂੰ ਬਹੁਤ ਪਲੇਜ਼ੈਂਟ ਬਣਾ ਦਿੰਦੀਆਂ। ਪਲੇਜ਼ੈਂਟ endeavor ਇੱਕ ਬਹੁਤ ਵਧੀਆ ਐਕਸਪੀਰੀਅੰਸ ਦਿੰਦੀਆਂ। ਕਹਿੰਦੇ local markets unique charm and the friendly interactions with the shopkeepers contribute to a sense of belonging। ਸੋ ਇਹ ਵੀ ਕਹਿੰਦੇ ਕੀ ਆ, ਇੱਕ ਸੈਂਸ ਆਫ ਬਿਲੋਂਗਿੰਗ ਪ੍ਰੋਵਾਈਡ ਕਰਦਾ। ਹਾਊਐਵਰ ਪਹਿਲਾਂ ਥੋੜ੍ਹੀਆਂ ਫੈਸਿਲਿਟੀਜ਼ ਦੱਸਦੀਆਂ, ਫਿਰ ਉਸ ਤੋਂ ਬਾਅਦ ਦੱਸਦਾ ਕਹਿੰਦੇ ਮੈਨੂੰ ਕੀ ਇਸ਼ੂ ਆਇਆ। ਕਹਿੰਦੇ ਦੇयर ਆਰ ਨੋਟੇਬਲ ਇਸ਼ੂਜ਼ ਵਿਦ ਦਾ ਫੈਸਿਲਿਟੀਜ਼ ਦੈਟ ਹਿੰਡਰ ਮਤਲਬ ਹੁੰਦਾ ਸਟਾਪ, ਕਹਿੰਦੇ ਹਿੰਡਰ ਦਾ ਓਵਰਆਲ ਸ਼ਾਪਿੰਗ ਐਕਸਪੀਰੀਅੰਸ। ਕਹਿੰਦੇ ਵਨ ਸਿਗਨੀਫਿਕੈਂਟ ਡਰਾਬੈਕ ਕੀ ਸੀਗਾ, ਲਿਮਿਟਡ ਅਵੇਲੇਬਿਲਿਟੀ ਸੀਗੀ, ਪਬਲਿਕ ਸਿਟਿੰਗ ਏਰੀਆ ਪ੍ਰੋਪਰ ਨਹੀਂ ਸੀ ਉੱਥੇ। shoppers especially the elderly for those with the mobility challenges, ਜਿਹੜੇ disabled people ਸੀਗੇ like move ਨਹੀਂ ਹੋ ਸਕਦੇ ਇੱਕ ਜਗ੍ਹਾ ਤੋਂ, ਕਹਿੰਦੇ often face difficulty finding places to rest during their shopping trips। ਉਹਨਾਂ ਨੂੰ ਕਹਿੰਦੇ ਕੋਈ rest ਦੇ ਲਈ place ਨਹੀਂ ਬਣੀ ਹੋਈ। to address this ਕਹਿੰਦੇ I suggest the installation of more benches। ਕਹਿੰਦੇ ਇਸ ਪ੍ਰੋਬਲਮ ਨੂੰ solve ਕਰਨ ਦੇ ਲਈ ਮੈਨੂੰ ਲੱਗਦਾ ਵੀ ਕੀ ਇੰਸਟਾਲ ਕਰਨੇ ਚਾਹੀਦੇ ਆ, benches, sitting areas, strategic locations throughout the shopping district। Additionally ਕਹਿੰਦੇ the lack of recycling bins causes an environmental concern। ਪਹਿਲਾਂ ਇੱਕ ਪ੍ਰੋਬਲਮ ਦੱਸਦੀ ਉਹਦਾ ਹੀ ਨਾਲ ਸੋਲੂਸ਼ਨ ਦੱਸਦਾ, ਚਾਹੇ ਪਹਿਲਾਂ ਦੋ ਪ੍ਰੋਬਲਮਸ ਦੱਸ ਦੋ ਫਿਰ ਬਾਅਦ ਚ ਸੋਲੂਸ਼ਨ ਦੱਸ ਦੋ। ਕਹਿੰਦੇ lack of recycling bins causes an environmental concern। shoppers are left with no choice but to discard their waste improperly। ਸੋ waste ਨਹੀਂ ਕਹਿੰਦੇ properly ਸਿੱਟਦੇ, littering issues ਆਉਂਦਾ ਹੈ, ਗੰਦਗੀ ਫੈਲਾਉਂਦੇ ਨੇ। ਸੋ ਲਿਟਰਿੰਗ ਇਸ਼ੂਜ਼ ਆ ਰਹੇ ਨੇ, ਠੀਕ ਹੈ ਜੀ। ਇੰਪਲੀਮੈਂਟ ਕੀਤਾ ਜਾਵੇ, ਇਹ ਸੋਲੂਸ਼ਨ ਦਿੱਤਾ। ਇੰਪਲੀਮੈਂਟਿੰਗ ਅ ਕੰਪਰੀਹੈਂਸਿਵ ਰੀਸਾਈਕਲਿੰਗ ਪ੍ਰੋਗਰਾਮ ਵਿਦ ਕਲੀਅਰਲੀ ਮਾਰਕਡ ਬਿਨਸ ਪ੍ਰੋਵਾਈਡ ਕੀਤੇ ਜਾਣ ਜਿੱਥੇ ਲੋਕ ਕਹਿੰਦੇ ਵੇਸਟ ਨੂੰ ਲੈ ਕੇ ਡਿਸਪੋਜ਼ ਕਰਨ, ਠੀਕ ਹੈ। ਸੋ ਲਾਸਟ ਤੇ ਇਨ ਕਨਕਲੂਜਨ ਲਿਖਣ ਦੀ ਜ਼ਰੂਰਤ ਨਹੀਂ ਹੈ, ਤੁਸੀਂ ਡਾਇਰੈਕਟਲੀ ਦੱਸ ਸਕਦੇ ਹੋ ਇੱਥੇ ਲਿਖਣਾ, ਲਿਖ ਦੋਗੇ ਗਲਤ ਨਹੀਂ ਉਹ ਵੀ। ਕਹਿੰਦੇ ਵਾਈਲ ਆਰ ਲੋਕਲ ਸ਼ਾਪਿੰਗ ਏਰੀਆ ਹੈਜ਼ ਇਟਸ ਮੈਰਿਟਸ, so addressing these facilities related concern would undoubtedly enhance the overall experience for residents। ਜੇ ਕਹਿੰਦੇ ਇਹ ਪ੍ਰੋਬਲਮ ਸਾਰੀਆਂ ਸੋਲਵ ਕਰ ਦਿੱਤੀਆਂ ਜਾਂਦੀਆਂ ਨੇ ਤਾਂ ਇਹ ਬਹੁਤ ਜ਼ਿਆਦਾ ਵਧੀਆ ਹੋਊਗਾ। I hope that these suggestions are taken into consideration। consideration ਦਾ ਮਤਲਬ ਹੈ ਵੀ ਇਹਨੂੰ ਸੋਲਵ ਕਰਨ ਦੇ ਲਈ ਕੋਈ ਨਾ ਕੋਈ ਕਦਮ ਚੁੱਕੇ ਜਾਣ, ਕਾਹਦੇ ਲਈ, for the betterment of our community। so simple letter ਹੈ, ਇਹਨੂੰ ਜਸਟ ਤੁਸੀਂ ਇੱਕ ਵਾਰੀ ਲਿਖ ਕੇ ਭੇਜ ਦਿਓ। ਮੈਂ ਐਕਸਪਲੇਨ ਤਾਂ ਕਰਦਾ ਕਿ ਤੁਹਾਨੂੰ ਥੋੜਾ ਜਿਹਾ ਹਿੰਟ ਮਿਲ ਜਾਵੇ, ਠੀਕ ਹੈ ਜੀ। ਸਕਰੀਨਸ਼ਾਟ ਲਓ ਪਹਿਲਾਂ ਕੁਐਸਚਨ ਦਾ। ਕੱਲ ਨੂੰ ਮੈਂ ਜ਼ਿਆਦਾ ਟਾਈਮ ਲੈਟਰ ਤੇ ਲਗਾਉਂਗੀ, ਠੀਕ ਹੈ। ਲੈਟਰ ਦੀਆਂ ਟਾਈਪਸ ਤੁਹਾਨੂੰ ਦੁਬਾਰਾ ਇੱਕ ਵਾਰੀ ਰਿਕਾਲ ਕਰਵਾਉਂਗੀ। ਸੋ ਇਸ ਕਰਕੇ ਮੈਂ ਤਾਂ ਕਹਿ ਰਹੀ ਹਾਂ ਕਿ ਜਿਹੜੀ ਅੱਜ ਮੈਂ ਰੀਡਿੰਗ ਤੁਹਾਨੂੰ ਪ੍ਰੋਵਾਈਡ ਕਰੂੰਗੀ ਉਹਨੂੰ ਅਟੈਂਪਟ ਕਰ ਲਿਓ, ਉਹਨੂੰ ਸੋਲਵ ਜ਼ਰੂਰ ਕਰ ਲਿਓ ਤਾਂ ਕਿ ਰੀਡਿੰਗ ਤੇ ਆਪਾਂ ਨੂੰ ਘੱਟ ਟਾਈਮ ਲੱਗੇ ਤੇ ਲੈਟਰ ਤੇ ਜ਼ਿਆਦਾ ਟਾਈਮ ਲਗਾਇਆ ਜਾਵੇ। ਸੋ ਇਹਦਾ ਆਨਸਰ ਵੀ ਇੱਕ ਵਾਰੀ ਕਲਿੱਕ ਕਰ ਲਓ ਜੀ ਪਿਕਚਰ।
ਜਸਟ ਹੁਣ 2 ਮਿੰਟਸ ਵੇਟ ਕਰੋ, ਨੈਕਸਟ ਰਾਈਟਿੰਗ ਟਾਸਕ 2 ਸਟਾਰਟ ਕਰਦੇ ਹਾਂ ਆਪਾਂ। ਹਾਂਜੀ ਸਟੂਡੈਂਟਸ, ਕਲਾਸ ਸਟਾਰਟ ਕਰਦੇ ਹਾਂ। ਅੱਜ ਤੁਹਾਨੂੰ ਪਤਾ ਹੈ ਕਿ ਤੁਸੀਂ ਖੁਦ ਲਿਖਣਾ ਹੈ, ਬਟ ਉਸ ਤੋਂ ਪਹਿਲਾਂ ਡਿਸਕਸ਼ਨ ਪ੍ਰੋਪਰਲੀ ਹੋਏਗੀ, ਠੀਕ ਹੈ ਜੀ। ਸੋ ਟੌਪਿਕ ਦੇਖੋ ਅੱਜ ਦਾ ਕੀ ਹੈ। ਕੱਲ ਮੈਂ ਪੈਟਰਨ ਦੱਸਿਆ ਸੀ ਕਿ ਤੁਸੀਂ ਲਿਖਣਾ ਕਿੰਨਾ ਪੈਰਾਗ੍ਰਾਫ ਬਣਨਗੇ, 5 ਪੈਰਾਗ੍ਰਾਫ ਬਣਨਗੇ। ਪਹਿਲਾ ਪੈਰਾਗ੍ਰਾਫ BP1 ਉਹ ਬਣਾਓਗੇ ਜਿਸ ਸਾਈਡ ਤੁਸੀਂ ਨਹੀਂ ਆ, ਅਗਲੇ 2 BP ਉਹ ਬਣਾਓਗੇ ਜਿਸ ਸਾਈਡ ਤੁਸੀਂ ਜ਼ਿਆਦਾ ਸੋਚ ਰਹੇ ਹੋ। ਸੋ ਅੱਜ ਦੀ ਜਿਹੜੀ ਸਟੇਟਮੈਂਟ ਆ ਉਹ ਕੀ ਕਹਿ ਰਹੀ ਆ, ਕਹਿੰਦੇ many large supermarkets are being built today while the number of small shops is decreasing। ਅੱਜ ਕੱਲ ਕਹਿੰਦੇ ਬਹੁਤ ਸਾਰੀਆਂ ਲਾਰਜ ਸੁਪਰਮਾਰਕਟਸ ਬਣ ਰਹੀਆਂ ਨੇ, ਵੱਡੇ ਵੱਡੇ ਮਾਲ ਬਣ ਰਹੇ ਨੇ, ਹਨਾ, ਸੁਪਰਮਾਰਕਟਸ ਹੀ ਨੇ ਉਹ। ਸੋ ਉਹਦੇ ਨਾਲ ਕੀ ਹੋ ਰਿਹਾ, ਜਿਹੜੀਆਂ ਛੋਟੀਆਂ ਛੋਟੀਆਂ ਦੁਕਾਨਾਂ ਨੇ ਕਹਿੰਦੇ ਉਹ ਤਾਂ ਘਟ ਰਹੀਆਂ ਨੇ, ਸਮਾਲ ਸ਼ਾਪ। ਰਿਐਲਿਟੀ ਹੈ, ਪ੍ਰੈਕਟੀਕਲ ਹੈ ਇਹ। ਕਹਿੰਦੇ do the advantages of this outweigh the disadvantages। ਤੁਹਾਨੂੰ ਕੀ ਲੱਗਦਾ ਹੈ ਕਿ ਜ਼ਿਆਦਾ ਸੁਪਰਮਾਰਕਟਸ ਬਣ ਰਹੇ ਨੇ ਤਾਂ ਇਹਦੇ ਕਹਿੰਦੇ ਜ਼ਿਆਦਾ ਫਾਇਦੇ ਨੇ, ਔਰ ਜੇ ਇਹਦੇ ਜ਼ਿਆਦਾ ਫਾਇਦੇ ਨੇ ਤਾਂ ਉਹ ਇਹਦੇ ਨੁਕਸਾਨ ਨੂੰ ਕਹਿੰਦੇ ਕਵਰ ਕਰ ਲੈਣਗੇ। ਹਾਂਜੀ,
ਕੀ ਓਪੀਨੀਅਨ ਹੈ ਤੁਹਾਡਾ? ਜਸਟ 2 ਮਿੰਟ ਸੋਚੋ, ਕਿਸੇ ਨੇ ਐ ਨਹੀਂ ਦੱਸਣਾ। ਜਿਹੜੇ ਸਟੂਡੈਂਟ ਨੂੰ ਮੈਂ ਪੁੱਛੂੰਗੀ ਸਿਰਫ ਉਹਨੇ ਦੱਸਣਾ। ਇਹ ਨਹੀਂ ਕਿ ਸਟੇਟਮੈਂਟ ਰੀਡ ਕਰ ਲਈ। ਪਹਿਲਾਂ ਸੋਚੋ ਕਿ ਕਿਸ ਸਾਈਡ ਤੁਹਾਡੇ ਪੁਆਇੰਟਸ ਜ਼ਿਆਦਾ ਬਣਦੇ ਆ। ਆਪਣੀ ਕੋਈ ਪਰਸਨਲ ਥਿੰਕਿੰਗ ਨਹੀਂ ਰੱਖਣੀ, ਆਪਾਂ ਨੇ ਸਿਰਫ ਉੱਧਰ ਲਿਖਣਾ ਜਿੱਧਰ ਆਪਣੇ ਪੁਆਇੰਟਸ ਜ਼ਿਆਦਾ ਬਣਦੇ ਆ। ਹੁਣ ਮੈਂ 2 ਹੈਡਿੰਗ ਦੇ ਰਹੀ ਹਾਂ। ਇੱਕ ਦੇ ਰਹੀ ਹਾਂ ਸੁਪਰਮਾਰਕੀਟਸ ਦਾ, ਦੂਸਰਾ ਦੇ ਰਹੀ ਹਾਂ ਥੋੜਾ ਜਿਹਾ ਸਪੇਸ ਦੇ ਕੇ ਸਮਾਲ ਸ਼ਾਪਸ ਦਾ। ਹੁਣ ਜਿਹੜਾ ਬੱਚਾ ਜਿਸ ਸਾਈਡ ਪੁਆਇੰਟ ਦੇਈ ਜਾਏਗਾ ਮੈਂ ਉਹ ਪੁਆਇੰਟ ਦੇ ਜਾਵਾਂਗੇ। ਉਸ ਤੋਂ ਬਾਅਦ ਐਂਡ ਤੇ ਮੈਂ ਦੱਸੂਗੀ ਕਿ ਆਪਾਂ ਨੇ ਕਿਸ ਸਾਈਡ ਲਿਖਣਾ ਹੈ। ਠੀਕ ਹੈ ਜੀ। ਸੁਪਰਮਾਰਕੀਟ ਨੂੰ ਮॉल ਹੀ ਬੋਲਦੇ ਨਾ। ਸੁਪਰਮਾਰਕੀਟਸ, ਮੇਗਾ ਸਟੋਰਸ, ਕੁਝ ਵੀ ਕਹਿ ਸਕਦੇ ਹੋ ਜੀ ਤੁਸੀਂ। ਦੇ ਰਹੀ ਹਾਂ ਦੀਦੀ, 1 ਮਿੰਟ। ਹਾਂਜੀ ਬੱਚੇ, ਹੁਣ ਮੈਂ ਸਟੂਡੈਂਟ ਨੂੰ ਪੁੱਛੂੰ, ਤੁਹਾਨੂੰ 2 ਮਿੰਟ ਸੋਚਣ ਨੂੰ ਦਿੱਤੇ ਆ। ਸੋਚ ਲਓ, ਪੁਆਇੰਟਸ ਦੇਣੇ ਆ ਫਿਰ ਤੁਸੀਂ। ਸਭ ਤੋਂ ਪਹਿਲਾਂ ਪੁਆਇੰਟ ਦੇਣਾ ਅੱਜ ਕਲਾਸ ਦੇ ਵਿੱਚ ਗੁਰਲੀਨ ਨੇ। ਗੁਰਲੀਨ ਸੋਚ ਲਓ, 1 ਮਿੰਟ ਹੋਰ ਆ ਹਲੇ ਤੁਹਾਡੇ ਕੋਲ ਸੋਚਣ ਦੇ ਲਈ। ਓਪੀਨੀਅਨ ਵੀ ਦੱਸਣਾ ਆਪਣਾ ਨਾਲ, ਪਲੱਸ ਇਹ ਵੀ ਦੱਸਣਾ ਹੈ ਕਿ ਤੁਸੀਂ ਇਦਾਂ ਕਿਉਂ ਸੋਚਦੇ ਹੋ। ਠੀਕ ਹੈ ਜੀ। ਸੁਪਰਮਾਰਕੀਟਸ ਦੇ ਜ਼ਿਆਦਾ ਬੈਨੀਫਿਟਸ ਨੇ ਜਾਂ ਸਮਾਲ ਸ਼ਾਪਸ ਦੇ ਜ਼ਿਆਦਾ ਬੈਨੀਫਿਟਸ ਨੇ? ਕੁਐਸਚਨ ਇਹ ਪੁੱਛਿਆ ਗਿਆ ਕਹਿੰਦੇ ਮੈਨੀ ਲਾਰਜ ਸੁਪਰਮਾਰਕੀਟਸ ਆਰ ਬੀਇੰਗ ਬਿਲਟ ਟੁਡੇ। ਬਹੁਤ ਸਾਰੇ ਅੱਜ ਕੱਲ ਸੁਪਰ ਸਟੋਰਸ, ਸੁਪਰਮਾਰਕੀਟਸ ਬਣ ਰਹੇ ਨੇ, while the number of small shops is decreasing। ਜੇ ਸਮਾਲ ਸ਼ਾਪਸ ਘਟ ਰਹੀਆਂ ਨੇ, ਇਹਦੇ ਜ਼ਿਆਦਾ ਫਾਇਦੇ ਨੇ ਜਾਂ ਨੁਕਸਾਨ ਨੇ? ਜਸਟ ਇਹ ਦੱਸਣਾ ਤੁਸੀਂ। ਐਡਵਾਂਟੇजेस ਆਰ ਡਿਸਐਡਵਾਂਟੇजेस। ਕੰਫਿਊਜ਼ ਨਾ ਹੋਇਓ, ਜਸਟ ਐਡਵਾਂਟੇजेस ਡਿਸਐਡਵਾਂਟੇजेस ਲਿਖਦੇ ਆ ਆਪਾਂ ਵੀ ਸਮਾਲ ਸ਼ਾਪਸ ਘਟਣ ਦੇ ਫਾਇਦੇ ਜ਼ਿਆਦਾ ਨੇ ਜਾਂ ਨੁਕਸਾਨ ਜ਼ਿਆਦਾ ਨੇ। ਇਹ ਦੱਸਣਾ ਸਿਰਫ ਤੁਸੀਂ। ਅੱਜ ਦਾ ਟੌਪਿਕ ਸਿਰਫ ਇੰਨਾ ਕੀ ਆ ਕਿ ਜੇ ਸਮਾਲ ਸ਼ਾਪ ਜ਼ਿਆਦਾ ਸੁਪਰਮਾਰਕੀਟਸ ਬਣ ਰਹੀਆਂ ਨੇ, ਉਹਦੇ ਕਾਰਨ ਸਮਾਲ ਸ਼ਾਪਸ ਡਿਕਰੀਜ਼ ਹੋ ਰਹੀਆਂ ਨੇ, ਇਹਦੇ ਫਾਇਦੇ ਜ਼ਿਆਦਾ ਨੇ ਜਾਂ ਨੁਕਸਾਨ ਜ਼ਿਆਦਾ ਨੇ? ਹਾਂਜੀ ਗੁਰਲੀਨ ਦੱਸੋ ਬੱਚੇ, ਫਾਇਦੇ ਜ਼ਿਆਦਾ ਨੇ ਜਾਂ ਨੁਕਸਾਨ ਜ਼ਿਆਦਾ ਨੇ? ਮੈਮ ਐਡਵਾਂਟੇजेस ਜ਼ਿਆਦਾ ਹੈ। ਓਕੇ, ਐਡਵਾਂਟੇजेस ਜ਼ਿਆਦਾ ਨੇ। ਦੱਸੋ ਜੀ ਫਿਰ ਫਰਸਟ ਐਡਵਾਂਟੇਜ ਕੀ ਕਹਿ ਰਹੇ ਹੋ? ਮੈਮ ਜਿੱਦਾਂ ਜ਼ਿਆਦਾ ਸੁਪਰਮਾਰਕੀਟਸ ਬਣਨਗੇ ਤੇ ਉੱਥੇ ਜ਼ਿਆਦਾ ਸ਼ਾਪਸ ਬਣਨਗੀਆਂ ਤੇ EMPLOYMENT ਰੇਟ ਵੀ ਵਧੇਗਾ, ਜ਼ਿਆਦਾ ਉਹਨਾਂ ਨੂੰ ਮਿਲਣਗੀਆਂ ਜੌਬ ਓਪਰਚੁਨਿਟੀਜ਼। ਓਕੇ ਠੀਕ ਹੈ ਜੀ। ਹੋਰ ਸੈਕਿੰਡ ਪੁਆਇੰਟ, ਫਿਰ ਆਪਾਂ 2 ਪੁਆਇੰਟ ਐਡਵਾਂਟੇजेस ਚ ਲਿਖਾਂਗੇ। ਦੂਸਰਾ ਪੁਆਇੰਟ ਮੈਮ ਦੂਸਰਾ ਟੂਰਿਸਟ ਅਟਰੈਕਟ ਹੋਣਗੇ। ਮੈਂ ਬਾਕੀਆਂ ਨੂੰ ਸਾਰਿਆਂ ਨੂੰ ਮੌਕਾ ਦਿੱਤਾ ਜਾਊਗਾ, ਗੁਰਲੀਨ ਨੂੰ ਦੱਸਣ ਤੋਂ ਪਹਿਲਾਂ। ਗਗਨਦੀਪ ਥੋਤੋਂ ਵੀ ਪੁੱਛਿਆ ਜਾਊਗਾ ਬੱਚੇ। ਹਾਂਜੀ ਸੈਕਿੰਡ ਪੁਆਇੰਟ ਕਹਿ ਸਕਦੇ ਆ ਕਿ ਵੈਰਾਈਟੀ ਮਿਲਣਗੀ ਚੀਜ਼ਾਂ ਦੀ, ਜਿਹੜੀਆਂ ਸਾਨੂੰ ਸਮਾਲ ਸ਼ਾਪਸ ਤੇ ਨਹੀਂ ਮਿਲਦੀਆਂ, ਉਹ ਜ਼ਿਆਦਾਤਰ ਸੁਪਰਮਾਰਕੀਟ ਚ ਮਿਲ ਜਾਂਦੀਆਂ। ਓਕੇ ਮੀਨਸ ਵੀ ਆਲ ਮਟੀਰੀਅਲ ਆ ਜਿਹੜਾ ਇਕੱਠਾ ਮਿਲ ਜਾਂਦਾ ਸਮਾਲ ਮਾਰਕੀਟ ਦੇ ਵਿੱਚੋਂ। ਵੈਰਾਈਟੀ ਆਫ ਪ੍ਰੋਡਕਟਸ ਜਾਂ ਵੈਰਾਈਟੀ ਆਫ ਮਟੀਰੀਅਲ ਅੰਡਰ ਵਨ ਰੂਫ ਲਿਖ ਸਕਦੇ ਹੋ ਤੁਸੀਂ, ਯੈਸ। ਹਨਾ? ਓਕੇ। ਹੋਰ ਫਿਰ ਡਿਸਐਡਵਾਂਟੇਜ ਕੀ ਲਿਖੋਗੇ ਗੁਰਲੀਨ? ਇਹਦੇ ਵਿੱਚ ਫਿਰ ਇੱਕ ਡਿਸਐਡਵਾਂਟੇਜ ਕੀ ਲਿਖੋਗੇ? ਡਿਸਐਡਵਾਂਟੇਜ ਮੈਮ ਇਹ ਕਹਿ ਸਕਦੇ ਆ ਕਿ ਉਹਨਾਂ ਦੇ ਬੌਂਡਸ ਜਿਹੜੇ ਸਟਰੋਂਗ ਨਹੀਂ ਹੋਣਗੇ, ਕਿਉਂਕਿ ਜਿਹੜੇ ਸਮਾਲ ਸ਼ਾਪ ਹੈ ਉਹ ਕਨਵੀਨੀਅੰਟ ਹੁੰਦੇ ਆ ਤੇ ਲੋਕ ਉਹਨਾਂ ਦੇ ਨਾਲ ਕਸਟਮਰ ਦੇ ਨਾਲ ਬਣਾ ਲੈਂਦੇ ਆ ਬੌਂਡਸ ਉਹ ਵਧੀਆ। ਨਾ, ਇਹ ਪੁਆਇੰਟ ਨਹੀਂ ਸਹੀ ਹੈਗਾ।
ਮੈਮ ਏਦਾਂ ਕਹਿ ਚਲੋ ਸਕਦੇ ਕਿ ਉਹਨਾਂ ਦੀ ਠੀਕ ਹੈ ਠੀਕ ਹੈ ਠੀਕ ਹੈ, ਇੱਕ ਮਿੰਟ ਰੁਕੋ ਜੀ, ਇੱਕ ਮਿੰਟ ਰੁਕੋ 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 ਸਟਾਪ ਕਿਸੇ ਨੇ ਏਦਾਂ ਇੱਕ ਪੁਆਇੰਟ ਨਹੀਂ ਦੇਣੇ, ਮੈਂ ਫੁੱਲ ਐਸੇ ਹੀ ਸੁਣਨਾ ਅੱਜ ਸਾਰਿਆਂ ਤੋਂ, ਠੀਕ ਹੈ। ਗੁਰਲੀਨ ਦੇ ਇਹ 2 ਪੁਆਇੰਟ ਬਿਲਕੁਲ ਸਹੀ ਨੇ ਅਗਰ ਉਹ ਐਡਵਾਂਟੇਜਸ ਸਾਈਡ ਜਾਂਦੇ ਨੇ। ਹੁਣ ਜ਼ਰੂਰੀ ਨਹੀਂ ਤੁਸੀਂ ਗੁਰਲੀਨ ਦੇ ਮਗਰ ਸਾਰੇ ਲੱਗ ਜਾਓ ਵੀ ਜੇ ਉਹਨਾਂ ਨੇ ਕਿਹਾ ਵੀ ਮੈਂ ਐਡਵਾਂਟੇਜਸ ਲਿਖਣਾ, ਤੁਸੀਂ ਡਿਸਐਡਵਾਂਟੇਜਸ ਵੀ ਇਹਦੇ ਜ਼ਿਆਦਾ ਬਣਦੇ ਆ। ਸੋ ਵਿਸ਼ ਹੈ ਜਿਸ ਸਾਈਡ ਤੁਹਾਡੇ ਕੋਲ ਜ਼ਿਆਦਾ ਪੁਆਇੰਟ ਨੇ ਤੁਸੀਂ ਉਸ ਸਾਈਡ ਲਿਖ ਸਕਦੇ ਹੋ। ਹਾਂਜੀ ਨੈਕਸਟ ਸੋਨਿਕਾ, ਤੁਸੀਂ ਦੱਸੋ ਜੀ ਕੀ ਸੋਚਦੇ ਹੋ, ਤੁਹਾਡਾ ਕੀ ਓਪੀਨੀਅਨ ਹੈ? ਮੈਂ 10-15 ਮਿੰਟ ਅੱਜ ਪੁਆਇੰਟ ਹੀ ਪੁੱਛਣੇ ਆ। ਮੈਮ ਮੇਰੇ ਅਕੋਰਡਿੰਗ ਵੀ ਐਡਵਾਂਟੇਜਸ ਜ਼ਿਆਦਾ ਨੇ, ਜਿਵੇਂ ਓਕੇ ਕਿ ਸੁਪਰਮਾਰਕੀਟ ਵਿੱਚ ਆਪਾਂ ਅਗਰ ਇੱਕ ਟਾਈਮ ਤੇ ਅਸੀਂ ਸ਼ਾਪਿੰਗ ਕਰਨ ਜਾਂਦੇ ਆ, ਉਸੇ ਟਾਈਮ ਸਾਨੂੰ ਸਾਰੀ ਵੈਰਾਈਟੀ ਜੋ ਸਾਨੂੰ ਚਾਹੀਦਾ ਮਟੀਰੀਅਲ ਈਜ਼ੀਲੀ ਮਿਲ ਜਾਂਦਾ ਆ। ਬਟ ਜੇਕਰ ਅਸੀਂ ਸਮੌਲ ਸ਼ਾਪਸ ਤੇ ਜਾਂਦੇ ਆ, ਸਾਨੂੰ ਅਲੱਗ-ਅਲੱਗ ਸ਼ਾਪ ਤੇ ਜਾਣਾ ਪੈਂਦਾ, ਇੱਕ ਸਾਰਾ ਟਾਈਮ ਵੇਸਟ ਹੁੰਦਾ, ਉਤੋਂ ਸਾਨੂੰ ਹੈਡੇਕ ਵਗੈਰਾ ਵੀ, ਅਸੀਂ ਮਤਲਬ ਪੁਆਇੰਟ ਐਕਸਪਲੇਨ ਅੱਛੀ ਤਰ੍ਹਾਂ ਕਰਾਂਗੇ ਵਾਲਾ। ਇਸ ਓਕੇ ਕਰਕੇ ਐਡਵਾਂਟੇਜਸ ਜ਼ਿਆਦਾ, ਤੇ ਡਿਸਐਡਵਾਂਟੇਜ ਮੇਰੇ ਅਕੋਰਡਿੰਗ ਇਹ ਆ ਕਿ ਜਿਹੜੇ ਸਮੌਲ ਸ਼ਾਪਸ ਵਾਲੇ ਆ ਉਹਨਾਂ ਦਾ ਵਿਚਾਰਿਆਂ ਦਾ ਕੰਮ ਖਤਮ ਹੋ ਜਾਏਗਾ, ਮਤਲਬ ਉਹਨਾਂ ਦੀ ਇੰਨੀ ਸੇਲ ਨਹੀਂ ਹੋਵੇਗੀ। ਫਿਰ ਤਾਂ ਤੁਸੀਂ ਆਹ ਵਾਲੇ ਪੁਆਇੰਟ ਦੇ ਨਾਲ ਕੰਟਰਡਿਕਟ ਕਰ ਜਾਓਗੇ, ਇਹ ਤਾਂ ਨਹੀਂ ਲਿਖ ਸਕਦੇ ਫਿਰ। ਓਕੇ ਮੈਮ, ਮੈਂ ਆਪਣੀ ਸੈਕਿੰਡ ਪੁਆਇੰਟ ਨਹੀਂ ਇਹੀ ਤਾਂ ਪਲੈਨਿੰਗ ਹੈ ਐਸੇ ਦੀ, ਇਸੇ ਕਰਕੇ ਤੁਹਾਨੂੰ ਟਾਈਮ ਦਿੱਤਾ ਅੱਜ ਮੈਂ। ਜੇ ਤੁਸੀਂ ਐਂ ਕਹਤਾ ਵੀ ਉਹਨਾਂ ਦੀ ਜੌਬ ਲੂਜ਼ ਹੋ ਜੂਗੀ ਹਨਾ ਵੀ ਸਮੌਲ ਸ਼ਾਪਸ ਵਾਲੇ, ਫਿਰ ਤਾਂ ਤੁਸੀਂ ਆਪ ਪਰ ਪੁਆਇੰਟ ਦੇ ਕੇ ਦੂਸਰਾ ਪੁਆਇੰਟ ਕੰਟਰਡਿਕਟ ਕਰਤਾ। ਸੋ ਇਹ ਨਹੀਂ ਬਣੇਗਾ। ਓਕੇ ਸੋ ਨੈਕਸਟ ਟਰਨ ਹੈ ਗਗਨਦੀਪ ਕੌਰ ਦੀ। ਗਗਨਦੀਪ ਤੁਸੀਂ ਦੱਸੋ ਜੀ, ਤੁਸੀਂ ਪਹਿਲਾਂ ਪੁਆਇੰਟ ਦੇ ਰਹੇ ਸੀਗੇ, ਕੀ ਪੁਆਇੰਟ ਦੇ ਸਕਦੇ ਹੋ ਇਹਦੇ ਵਿੱਚ? ਮੈਮ ਐਡਵਾਂਟੇਜ 'ਚ ਆਪਾਂ ਇਹ ਦੇ ਸਕਦੇ ਹਾਂ ਕਿ ਮਤਲਬ ਅਗਰ ਸੁਪਰਮਾਰਕੀਟ ਜ਼ਿਆਦਾ ਹੋਣਗੀਆਂ ਸਿਟੀ ਦੇ ਵਿੱਚ, ਟੂਰਿਸਟ ਵੀ ਅਟਰੈਕਟ ਹੋਣਗੇ, ਕਾਫੀ ਵਧੀਆ ਡੈਕੋਰੇਸ਼ਨ ਹੋਊਗੀ। ਫਿਰ ਉਹਦੇ ਨਾਲ ਕੀ ਬੈਨੀਫਿਟ ਕੀ ਹੋਵੇ? ਇਕਨੋਮੀ ਬੂਸਟ ਅਪ ਹੋਗੀ। ਯੈਸ ਮੈਮ। ਠੀਕ ਹੈ ਜੀ, ਇਕਨੋਮੀ ਆਪਣੀ ਵੱਧ ਜੂਗੀ, ਇਕਨੋਮੀ ਤੇ ਤੁਸੀਂ ਪੁਆਇੰਟ ਦੇਤਾ। ਹੋਰ ਮੈਮ ਡਿਸਐਡਵਾਂਟੇਜ 'ਚ ਇਹ ਦੇ ਸਕਦੇ ਹਾਂ ਕਿ ਮਤਲਬ ਕਾਫੀ ਸਾਰੇ ਇੰਡੀਵਿਜੂਅਲਸ ਨੇ ਆਪਦੇ ਅਕੋਰਡਿੰਗ ਨਹੀਂ ਮਤਲਬ ਨੀਡ ਪਰਚੇਸ ਕਰ ਸਕਦੇ ਪ੍ਰੋਡਕਟ, ਬਿਕੋਜ਼ ਉਹਨਾਂ ਦੀ ਮੈਮ ਜਿਹੜੀ ਅਮਾਊਂਟ ਹੋਊਗੀ ਉਹ ਬਹੁਤ ਹਾਈ ਹੋਊਗੀ ਹਾਂ, ਸੁਪਰਮਾਰਕੀਟ ਇਹ ਦੇ ਵਿੱਚ। ਡਿਸਐਡਵਾਂਟੇਜ ਦਾ ਸਹੀ ਪੁਆਇੰਟ ਆਇਆ ਕਿ ਐਕਸਪੈਂਸਿਵ ਹੋਊਗਾ। ਹੁਣ ਸੁਪਰਮਾਰਕੀਟ ਐਕਸਪੈਂਸਿਵ ਹੋਊਗੀ ਐਜ਼ ਕੰਪੇਅਰ ਟੂ ਸਮਾਲ ਸ਼ਾਪਸ। ਇਹ ਪੁਆਇੰਟ ਤੁਸੀਂ ਦੇ ਸਕਦੇ ਹੋ ਕਿਉਂਕਿ ਇਹ ਕਿਤੇ ਵੀ ਕੰਟਰਡਿਕਟ ਨਹੀਂ ਕਰ ਰਿਹਾ। ਮੈਮ ਓਕੇ ਏਦਾਂ ਵੀ ਸੋ ਕਹਿ ਸਕਦੇ ਹਾਂ ਵੀ ਹਨਾ ਆਪਾਂ ਨੂੰ ਮਤਲਬ ਜਿਵੇਂ ਕੋਈ ਆਪਾਂ ਨਾ ਪ੍ਰੋਡਕਟ ਲੈਣਾ, ਆਪਾਂ ਜੇ ਹਨਾ ਮਤਲਬ ਸ਼ਾਪਸ ਹੋਣਗੀਆਂ ਨੇੜੇ ਤਾਂ ਆਪਾਂ ਈਜ਼ੀਲੀ ਲੈ ਲਾਂਗੇ, ਬਟ ਜੇ ਹਨਾ ਨਹੀਂ ਤਾਂ ਆਪਾਂ ਨੂੰ ਮਾਲਸ ਦੇ ਵਿੱਚ ਜਾਣਾ ਪੈਣਾ, ਉੱਥੇ ਜੇ ਆਪਾਂ ਇਕੱਠੇ ਪ੍ਰੋਡਕਟ ਲਵਾਂਗੇ ਉਹ ਖਰਾਬ ਵੀ ਹੋ ਸਕਦੇ ਆ। ਕਹਿ ਹਾਂਜੀ ਸਕਦੇ ਹੋ ਮੈਮ, ਫਿਰ ਕਈ ਵਾਰੀ ਨਾ ਕਨਵੀਨੀਅੰਟ। ਵੀ ਮੈਮ ਇਹ ਵੀ ਕਹਿ ਸਕਦੇ ਹਾਂ ਵੀ ਕਈ ਵਾਰੀ ਨਾ ਪਿੰਡਾਂ ਦੇ ਵਿੱਚ ਟਾਈਮ ਨਹੀਂ ਹੁੰਦਾ ਲੋਕਾਂ ਕੋਲ ਹਨਾ ਵੀ ਜਾਣ ਦਾ ਸੁਪਰਮਾਰਕੀਟ 'ਚ, ਫਿਰ ਉਹ ਦੁਕਾਨਾਂ ਤੋਂ ਹੀ ਲੈ ਸਕਦੇ ਨੇ ਹਾਂਜੀ ਚੀਜ਼ਾਂ। ਵੀ ਮਤਲਬ ਜਦੋਂ ਨੀਡ ਹੁੰਦੀ ਆ ਆਪਾਂ ਉਦੋਂ ਜਾ ਕੇ ਲੈ ਸਕਦੇ ਹਾਂ। ਹਾਂਜੀ ਮੈਮ ਏਦਾਂ ਹੀ। ਹੈਲੋ ਮੈਮ। ਠੀਕ ਹੈ ਜੀ, ਇਹਦੇ ਵਿੱਚ ਆਪਾਂ ਨੇ ਇਹੀ ਦੱਸਣਾ ਹੈ, ਧਿਆਨ ਨਾਲ ਸੁਣੋ ਸਾਰੇ। ਸੋ ਇਸ ਐਸੇ ਨੂੰ ਤੁਸੀਂ ਦੋਨੇ ਤਰੀਕੇ ਨਾਲ ਲਿਖ ਸਕਦੇ ਹੋ। ਜੇ ਤਾਂ ਬੱਚਿਆਂ ਨੇ ਲਿਖੇ ਕਿ ਫਾਇਦੇ ਜ਼ਿਆਦਾ ਨੇ ਤਾਂ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ 2 ਫਾਇਦੇ ਚੱਕ ਲਿਓ, 2 ਫਾਇਦਿਆਂ ਨੂੰ ਐਕਸਪਲੇਨ ਕਰੋਗੇ, ਬਟ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਲਿਖਣਾ ਪਊਗਾ ਸਮਾਲ ਸ਼ਾਪਸ ਦੇ ਉੱਤੇ ਪੁਆਇੰਟ। ਡਿਸਐਡਵਾਂਟੇਜਸ ਨਹੀਂ ਲਿਖਣੀਆਂ, ਸਮਾਲ ਸ਼ਾਪਸ ਦੇ ਵੀ ਆਪਾਂ ਨੇ ਫਾਇਦੇ ਹੀ ਲਿਖਣੇ ਹੁੰਦੇ ਆ। ਠੀਕ ਹੈ ਜੀ, ਆਵਾਜ਼ ਨਹੀਂ ਸਮਾਲ ਆ ਰਹੀ, ਸ਼ਾਪ ਦੁਬਾਰਾ ਰਿਪੀਟ ਕਰਿਓ। ਸਮਾਲ ਸ਼ਾਪਸ ਦੇ ਵੀ ਤੁਸੀਂ ਫਾਇਦੇ ਲਿਖਣੇ। ਬੱਚੇ ਪਹਿਲਾਂ ਸੁਣ ਲਓ ਪੁਆਇੰਟਸ ਫਿਰ ਦੱਸਿਓ, ਠੀਕ ਹੈ। ਮੇਰੇ ਕਹਿਣ ਦਾ ਮਤਲਬ ਇਹ ਆਪਾਂ ਨੇ ਦੋਨਾਂ ਦੇ ਹੀ ਫਾਇਦੇ ਦੱਸਣੇ ਆ, ਚਾਹੇ ਸੁਪਰਮਾਰਕੀਟਸ ਨੇ ਚਾਹੇ ਸਮਾਲ ਸ਼ਾਪ ਨੇ। ਹੁਣ ਸਾਰੇ ਬੱਚੇ ਮੋਸਟਲੀ ਕਹਿੰਦੇ ਕਿ ਜ਼ਿਆਦਾ ਫਾਇਦੇ ਹੀ ਨੇ, ਠੀਕ ਹੈ। ਕੋਈ ਆਪੋਜ਼ਿਟ ਸੋਚਦਾ ਮੈਨੂੰ ਜਸਟ ਇਹ ਦੱਸ ਦਿਓ, ਕੋਈ ਐ ਸੋਚਦਾ ਵੀ ਇਹਦੇ ਡਿਸਐਡਵਾਂਟੇਜਸ ਜ਼ਿਆਦਾ ਨੇ? ਕੋਈ ਨਹੀਂ ਸੋਚਦਾ। ਹਾਂਜੀ ਮੈਮ, ਡਿਸਐਡਵਾਂਟੇजेस ਹੋਣਗੇ ਸੁਪਰਮਾਰਕੀਟ ਦੇ ਕਿਉਂਕਿ ਕਈ ਇਹਨਾਂ ਦੀ ਜਿਹੜੀ ਸੈਲਰੀ ਇਨਕਮ ਹੁੰਦੀ ਬਹੁਤ ਲੋ ਹੁੰਦੀ, ਪਰ ਉਹ ਦੂਸਰੇ ਲੋਕਾਂ ਨੂੰ ਦੇਖ ਕੇ ਕਿ ਉਹ ਬ੍ਰਾਂਡ ਲੈਂਦੇ ਆ ਕੁਛ ਵੀ ਆ, ਤੇ ਉਹ ਉਹਨਾਂ ਦੇ ਹਿਸਾਬ ਨਾਲ ਪਰਚੇਜ਼ ਕਰਦੇ ਆ, ਜਿਹਦੇ ਨਾਲ ਕਿ ਉਹਨਾਂ ਦਾ ਐਕਸਪੈਂਸ ਵੱਧ ਜਾਂਦਾ ਆ। ਜਿਹੜਾ ਕਿ ਬੇਸਿਕਲੀ ਯੂਥ ਦੇ ਵਿੱਚ ਹੁੰਦਾ, ਉਹ ਐਕਸਪੈਂਸ ਵਧਣ ਕਰਕੇ ਉਹ ਫੈਮਿਲੀ ਕਨਫਲਿਕਟ ਦੇ ਵਿੱਚ ਚੇਂਜ ਹੋ ਜਾਂਦਾ ਬਾਅਦ ਵਿੱਚ। ਮੈਮ ਐਵੇਂ ਦੇਖੋ ਵੀ ਜੀ, ਕਹਿ ਸਕਦੇ ਹਾਂ ਹਾਂਜੀ ਦੱਸੋ। ਮੈਮ ਰਿਚ ਵਗੈਰਾ ਮਤਲਬ ਜਾ ਸਕਦੇ ਨੇ, ਬਟ ਜਿਹੜੇ ਪੂਅਰ ਤੇ ਐਫਲੂਐਂਟ ਲੋਕ ਨੇ ਮਤਲਬ ਉਹ ਅਫੋਰਡ ਨਹੀਂ ਕਰ ਸਕਦੇ ਸੁਪਰਮਾਰਕੀਟਸ ਨੂੰ। ਪੂਅਰ ਪੀਪਲ ਅਫੋਰਡ ਨਹੀਂ ਕਰ ਸਕਦੇ, ਠੀਕ ਆ ਜੀ। ਦੇਖੋ ਮੈਂ ਦੋਨੇ ਤਰੀਕੇ ਦੇ ਪੁਆਇੰਟ ਦੱਸ ਰਹੀ ਹਾਂ, ਧਿਆਨ ਨਾਲ ਸਮਝ ਲਓ। ਜਿਹੜਿਆਂ ਨੇ ਤਾਂ ਇਹ ਲਿਖਿਆ ਕਿ ਇਹਦੇ ਫਾਇਦੇ ਜ਼ਿਆਦਾ ਨੇ, ਠੀਕ ਹੈ, ਤਾਂ ਉਹ ਪਹਿਲਾਂ ਇੱਕ ਜਿਹੜਾ ਪੋਜ਼ਿਟਿਵ ਪੁਆਇੰਟ ਹੈ ਉਹ ਸਮਾਲ ਸ਼ਾਪਸ ਦਾ ਦੱਸ ਦੇਣਗੇ, ਠੀਕ ਹੈ, ਵੀ ਲੈਸ ਐਕਸਪੈਂਸਿਵ ਹੁੰਦੀਆਂ ਨੇ ਸਮਾਲ ਸ਼ਾਪਸ ਨੇ ਜਿਹੜੀਆਂ, ਠੀਕ ਹੈ। ਇੱਕੋ ਹੀ ਪੁਆਇੰਟ ਐਕਸਪਲੇਨ ਕਰਨਾ,
ਜੇ ਤੁਸੀਂ ਕਿਹਾ ਵੀ ਫਾਇਦੇ ਜ਼ਿਆਦਾ ਨੇ, ਜਾਂ ਤਾਂ ਲੈਸ ਐਕਸਪੈਂਸਿਵ ਕਹਿ ਦਿਓ, ਜਾਂ ਫਿਰ ਕਹਿ ਦਿਓ ਵੀ ਕਨਵੀਨੀਅੰਟ ਹੁੰਦੀਆਂ ਨੇ, ਜ਼ਿਆਦਾ ਟਾਈਮ ਲਾਈਕ ਵੇਸਟ ਨਹੀਂ ਹੁੰਦਾ, ਟਰੈਵਲਿੰਗ ਟਾਈਮ ਘੱਟ ਲੱਗਦਾ, ਕਿਉਂਕਿ ਆਪਣੇ ਬਿਲਕੁਲ ਘਰ ਦੇ ਨਾਲ ਹੀ ਹੁੰਦੀਆਂ ਨੇ ਜਿਹੜੀਆਂ ਸਮਾਲ ਸ਼ਾਪਸ ਹੁੰਦੀਆਂ ਨੇ। ਜਿਹੜੇ ਸਟੂਡੈਂਟਸ ਤਾਂ ਇਹ ਕਹਿ ਰਹੇ ਨੇ, ਠੀਕ ਹੈ, ਇਹ ਪੁਆਇੰਟਸ ਆ ਜਾਣਗੇ। ਹੁਣ ਜਿਹੜੇ ਕਹਿੰਦੇ ਆ ਕਿ ਨਹੀਂ ਡਿਸਐਡਵਾਂਟੇजेस ਜ਼ਿਆਦਾ ਨੇ, ਜੇ ਡਿਸਐਡਵਾਂਟੇजेस ਜ਼ਿਆਦਾ ਨੇ ਫਿਰ ਉਹਨਾਂ ਦੇ ਲਈ ਪਹਿਲਾ ਪੁਆਇੰਟ ਹੀ ਮੈਰਿਟਸ ਦਾ ਬਣੂਗਾ। ਸੋ ਮੈਰਿਟਸ ਦਾ ਅਗੇਨ ਫਿਰ ਉਹ ਕੀ ਲਿਖਣਗੇ, ਸਮਾਲ ਸ਼ਾਪਸ ਦਾ ਮੈਰਿਟ ਤਾਂ ਫਿਰ ਵੀ ਇਹੀ ਰਹੂਗਾ। ਜੇ ਉਹਨਾਂ ਨੇ ਕਿਹਾ ਕਿ ਇਹਦੇ ਜ਼ਿਆਦਾ ਡਰਾਬੈਕਸ ਨੇ ਤਾਂ ਡਰਾਬੈਕਸ ਦੇ ਲਈ ਵੀ ਉਹ ਪਹਿਲਾ ਪੁਆਇੰਟ ਦਾ ਕਨਵੀਨੀਅੰਟ ਵਾਲਾ ਹੀ ਲਿਖਣਗੇ। ਸੋ ਪਹਿਲਾ ਪੁਆਇੰਟ ਉਹਨਾਂ ਦਾ ਇਹ ਆ ਜਾਊਗਾ ਕਿ with the view to discuss why constructing big retail sector is beneficial, ਠੀਕ ਹੈ। ਸੋ ਮਤਲਬ ਕਿ ਇਹਦਾ ਇੱਕ ਫਾਇਦਾ ਦੱਸ ਦੋਗੇ, ਸੁਪਰ ਸਟੋਰ ਦਾ ਫਿਰ ਪਹਿਲਾ ਫਾਇਦਾ ਦੱਸੋਗੇ। ਸੁਪਰ ਸਟੋਰ ਦਾ ਪਹਿਲਾ ਫਾਇਦਾ ਕੀ ਹੋਊਗਾ? ਸੋ ਉਹਦੇ ਵਿੱਚ ਇਹ ਕਹਿ ਦੋਗੇ ਪਹਿਲੇ ਫਾਇਦਾ, ਜਿਹਨੇ ਸੁਪਰ ਸਟੋਰਸ ਦਾ ਇੱਕ ਫਾਇਦਾ ਲਿਖਣਾ ਉਹ ਸਿਰਫ ਇਹ ਲਿਖ ਸਕਦੇ ਆ ਕਿ ਜੇ ਸੁਪਰ ਸਟੋਰਸ ਹੁੰਦੇ ਆ ਤਾਂ ਉਹਨਾਂ ਨੂੰ ਵੈਰਾਈਟੀ ਆਫ ਪ੍ਰੋਡਕਟਸ ਨੇ ਜਿਹੜੇ ਇੱਕ ਰੂਫ ਦੇ ਅੰਡਰ ਹੀ ਮਿਲ ਜਾਂਦੇ ਆ, ਉਹਨਾਂ ਨੂੰ ਇੱਧਰ ਤੋਂ ਉੱਧਰ ਟਰੈਵਲ ਨਹੀਂ ਕਰਨਾ ਪੈਂਦਾ। ਸੋ ਟਾਈਮ ਸੇਵ ਵਾਲੇ ਪੁਆਇੰਟ ਨੂੰ ਇਲੈਬੋਰੇਟ ਕਰ ਦੋਗੇ ਜਿਹੜੇ ਕਹਿਣਗੇ ਕਿ ਇਹਦੇ ਡੀਮੈਰਿਟਸ ਜ਼ਿਆਦਾ ਨੇ, ਟਾਈਮ ਸੇਵਿੰਗ ਵਾਲਾ ਪੁਆਇੰਟ ਆ ਜਾਏਗਾ। ਕਿਉਂ ਬੈਨੀਫੀਸ਼ੀਅਲ ਨੇ ਜਿਹੜੇ ਬਿਗ ਸਟੋਰਸ ਨੇ, ਠੀਕ ਹੈ। ਵਾਈ ਬਿਗ ਰਿਟੇਲ ਸੈਕਟਰਸ ਇਜ਼ ਬੈਨੀਫੀਸ਼ੀਅਲ। ਸੋ ਪ੍ਰਾਈਮ ਰੀਜ਼ਨ ਬਾਕੀ ਕਹੋਗੇ ਇਟ ਸੇਵਸ ਟਾਈਮ ਆਫ ਕਸਟਮਰਸ। ਕਿੱਦਾਂ ਸੇਵ ਕਰਦਾ ਹੈ? ਕਹਿੰਦੇ majority of people have hectic schedule and they do not want to waste their time on doing shopping in distinct places. So shopping ਕਰਨਾ ਅਲੱਗ-ਅਲੱਗ ਜਗ੍ਹਾ ਤੇ ਪਸੰਦ ਨਹੀਂ ਕਰਦੇ। ਸੋ ਇਹਦੇ ਨਾਲ ਕੀ ਹੁੰਦਾ ਹੈ? ਕਹਿੰਦੇ however with the assistance of large malls ਦੇ ਵਿੱਚ ਜਿਵੇਂ ਤੁਸੀਂ ਸਾਰਿਆਂ ਨੇ ਪੁਆਇੰਟ ਦਿੱਤਾ ਬਟ ਤੁਸੀਂ ਉਹਨੂੰ elaborate ਚੰਗੀ ਤਰ੍ਹਾਂ ਕਰਨਾ ਹੈ। large malls ਦੇ ਵਿੱਚ ਕਹਿੰਦਾ ਹੁੰਦਾ individuals can buy distinct kind of products at a single area ਜਾਂ under one roof. As a result they can utilize their time on another purposes. For instance, most of people in India are able to save their time by doing shopping under one roof for different commodities. So thus it is quite fruitful for customers or ordinary people. ਬਲਕਿ ਟਾਈਮ ਸੇਵਿੰਗ ਦਾ ਪੁਆਇੰਟ ਦੇਣਾ ਪਊਗਾ ਜਿਹੜਿਆਂ ਨੇ ਕਿਹਾ ਕਿ ਬਹੁਤ ਜ਼ਿਆਦਾ ਇਹਦੇ ਡਿਸਐਡਵਾਂਟੇजेस ਨੇ ਤੇ ਬਿਗ ਸਟੋਰਸ ਦੇ ਫਾਇਦੇ ਨੇ। ਹੁਣ ਬਿਗ ਸਟੋਰ ਦਾ ਇੱਕ ਫਾਇਦਾ ਮੈਮ ਏਦਾਂ ਵੀ ਕਹਿ ਸਕਦੇ ਆ ਵੀ ਕੁਆਲਿਟੀ ਆਫ ਪ੍ਰੋਡਕਟਸ ਵੀ ਵਧੀਆ ਹੁੰਦੀ ਹੈ। ਹਾਂਜੀ ਬੱਚੇ ਉਹ ਤਾਂ ਜਿਵੇਂ ਮਰਜ਼ੀ ਬਟ ਟਾਈਮ ਸੇਵਿੰਗ ਦਾ ਹੀ ਮੇਨ ਪੁਆਇੰਟ ਬਣੂਗਾ। ਜੇ ਤੁਸੀਂ ਕਿਹਾ ਕਿ ਇਹਦੇ ਜ਼ਿਆਦਾ ਡਿਸਐਡਵਾਂਟੇजेस ਨੇ, ਫਸਟ ਫਿਰ ਬੈਨੀਫਿਟ ਤੁਹਾਨੂੰ ਕਿਹਦਾ ਲਿਖਣਾ ਪੈਣਾ? ਸੁਪਰ ਮਾਰਕੀਟ ਦਾ। ਸੋ ਸੁਪਰ ਮਾਰਕੀਟ ਦਾ ਇੱਕ ਫਾਇਦਾ ਦੇ ਕੇ ਬਾਕੀ ਸਾਰੇ ਤੁਸੀਂ ਕਿਹੜੇ ਦੇ ਦੋਗੇ? ਨੁਕਸਾਨ। ਹੁਣ ਨੁਕਸਾਨ ਜੇ ਇਹਦੇ ਆਪਾਂ ਡੀਮੈਰਿਟਸ ਦੀ ਗੱਲ ਕਰੀਏ ਕੀ ਹੋਊਗਾ? ਜੇ ਵੱਡੇ ਹੁਣ ਤੁਹਾਨੂੰ ਪਤਾ ਹੈ ਕਿ ਮਾਲਸ ਬਣ ਰਹੇ ਨੇ ਹਨਾ, ਤਾਂ ਇਹਦਾ ਆਪਾਂ ਨੁਕਸਾਨ ਇਹ ਵੀ ਪਾ ਸਕਦੇ ਹਾਂ ਵੀ ਅਨਇੰਪਲੋਇਮੈਂਟ ਰੇਟ ਜਨਰੇਟ ਕਰੂਗਾ। ਕਿਹਨਾਂ ਦੇ ਲਈ? ਜਿਹੜੇ ਸਮਾਲ ਸਟੋਰਸ ਨੇ ਹਨਾ, ਉਹਨਾਂ ਦੀ ਜਿਹੜੀਆਂ ਸ਼ਾਪਸ ਨੇ ਉਹ ਬੰਦ ਹੋ ਜਾਣਗੀਆਂ, ਉਹ ਆਪਣਾ ਕੰਮ ਖੋ ਦੇਣਗੇ। ਸੋ ਉਹਨਾਂ ਕੋਲ ਕੋਈ ਵੀ ਚਾਰਾ ਨਹੀਂ ਰਹੂਗਾ ਵੀ ਕੁਝ ਵੀ ਕਮਾਉਣ ਦਾ ਹਨਾ। ਸੋ ਇਹ ਆਪਾਂ ਅਨਇੰਪਲੋਇਮੈਂਟ ਵਾਲਾ ਇਹ 'ਚ ਪੁਆਇੰਟ ਪਾ ਦਾਂਗੇ। ਇਹਨੂੰ ਐਕਸਪਲੇਨ ਕਿੱਦਾਂ ਕਰ ਸਕਦੇ ਹੋ? ਅਨਇੰਪਲੋਇਮੈਂਟ ਨੂੰ majority of people cater their fundamental needs by opening small shops either in villages or cities ਹਨਾ। ਬਹੁਤ ਸਾਰੇ ਲੋਕ ਕਹਿੰਦੇ ਨਿਰਭਰ ਹੁੰਦੇ ਨੇ ਲਾਈਕ ਆਪਣੀਆਂ ਨੀਡਸ ਨੂੰ, ਜ਼ਰੂਰਤਾਂ ਨੂੰ ਪੂਰਾ ਕਰਨ ਦੇ ਲਈ ਵੀ ਸਮਾਲ ਸ਼ਾਪਸ ਦੇ ਉੱਤੇ। ਉਸ ਤੋਂ ਇਲਾਵਾ ਤੁਸੀਂ ਇਹਨੂੰ ਐਕਸਪਲੇਨ ਕਰ ਦੋਗੇ ਕਹਿੰਦੇ if demand of big shopping center is increasing every day then small businessmen might lose their job। ਜੇ ਇਸੇ ਤਰ੍ਹਾਂ ਕਹਿੰਦੇ ਵੀ ਵੱਡੇ ਸਟੋਰਸ ਬਣਦੇ ਰਹੇ ਤਾਂ ਜਿਹੜੇ ਛੋਟੇ ਸਮਾਲ ਸਟੋਰਸ ਦੇ ਓਨਰਸ ਹੋਣਗੇ ਹਨਾ, ਆਪਣਾ ਬਿਜ਼ਨਸ ਖੋ ਬੈਠਣਗੇ। ਦੈਨ ਉਹਦੇ ਨਾਲ ਕੀ ਹੋਊਗਾ? ਕਨਸੀਕੁਐਂਟਲੀ ਉਹੀ ਫੈਮਿਲੀ ਵਾਲਾ ਜਿਹੜਾ ਬੱਚੇ ਨੇ ਦੱਸਿਆ ਸੀ, ਫੈਮਿਲੀ ਡਿਸਪਿਊਟਸ ਹੋਣਗੇ, ਫੈਮਿਲੀ ਦੀ ਜਿਹੜੀ ਡਿਮਾਂਡ ਹੈ ਪੂਰੀ ਨਹੀਂ ਕਰ ਪਾਉਣਗੇ। ਦੈਨ ਇਹਦੇ ਨਾਲ ਜਿਹੜਾ ਓਨਰ ਹੋਊਗਾ ਉਹ ਕੀ ਹੋਊਗਾ? ਡਿਪਰੈਸ਼ਨ ਫੀਲ ਕਰੂਗਾ, ਆਈਸੋਲੇਟਡ ਫੀਲ ਕਰੂਗਾ। ਦੈਨ ਇਹ ਕੀ ਹੋਏਗਾ? ਰਿਜ਼ਲਟ ਪਏਗਾ ਨੈਗੇਟਿਵ ਪਏਗਾ। ਮਤਲਬ ਕਿ ਜਿਹੜੇ ਸਟੂਡੈਂਟਸ ਹੁਣ ਸੋਚ ਰਹੇ ਨੇ ਕਿ ਅਸੀਂ ਡਿਸਐਡਵਾਂਟੇजेस ਜ਼ਿਆਦਾ ਲਿਖਣੀ ਹੈ ਤਾਂ ਉਹ ਬਿਗ ਸਟੋਰ ਦਾ ਇੱਕ ਪਹਿਲਾ ਫਾਇਦਾ ਦੇ ਦੇਣਗੇ ਵਿਦ ਦਾ ਵਿਊ ਟੂ ਡਿਸਕਸ ਕਰਕੇ। ਫਿਰ ਅਗਲੇ ਦੋ ਬੀਪੀ ਜਿਹੜੇ ਆਪਾਂ ਬਣਾਉਂਦੇ ਆ ਡਿਸਪਾਈਟ ਦਾ ਅਫੋਰਮੈਂਸ਼ਨ ਵਿਊ देयर आर plethora of demerits of ਕਿਸ ਦੇ ਨੇ? ਸੁਪਰ ਸਟੋਰਸ ਦੇ। plethora of demerits ਨੇ ਸੁਪਰ ਸਟੋਰਸ ਦੇ। the paramount one is unemployment ਨੂੰ ਐਕਸਪਲੇਨ ਕਰ ਦੋਗੇ ਪ੍ਰੋਪਰਲੀ। ਫਿਰ ਉਸ ਤੋਂ ਬਾਅਦ ਡਿਫੋਰੈਸਟੇਸ਼ਨ ਵੀ ਪਾ ਸਕਦੇ ਆ ਨਾ? ਹਾਂ ਏਰੀਆ ਜਿਹੜਾ ਉਹ ਹੋ ਰਿਹਾ ਪਰ ਫਿਰ ਉਹ ਪੂਰਾ ਪੁਆਇੰਟ ਐਕਸਪਲੇਨ ਕਰਨਾ ਪੈਣਾ। ਇਹ ਨਹੀਂ ਵੀ ਥੋੜਾ ਜਿਹਾ ਦੱਸ। ਸਟੇਟਮੈਂਟ ਦਿਖਾਇਓ। ਸਟੇਟਮੈਂਟ ਜਿਹੜਾ ਦਿਖਾ ਦੇ ਦਿੰਦੇ ਆ ਲੋੜ। ਡੀਮੈਰਿਟਸ
ਡੀਮੈਰਿਟਸ ਇੱਕ ਇਹ ਵੀ ਆ ਸਕਦਾ ਨਾ ਕਿ ਜਿਵੇਂ ਜਿਹੜੇ ਲੋਕਲ ਸ਼ਾਪਸ ਹੁੰਦੀਆਂ ਉਹਦੇ ਵਿੱਚ ਕਈ ਆਪਣੇ ਸਕਿੱਲਸ ਵਗੈਰਾ ਤੋਂ ਚੀਜ਼ਾਂ ਬਣਾ ਕੇ ਵੇਚਦੇ ਆ, ਉਹਦੀ ਵੀ ਇਗਨੋਰੈਂਸ ਆਊਗੀ, ਉਹਨਾਂ ਦਾ ਕਲਚਰ ਵੀ ਮੈਂ ਨਹੀਂ ਅੱਗੇ ਦੱਸਦੀ ਹਾਂ ਜੀ, ਜਾਊਗਾ। ਮੇਨ ਡੀਮੈਰਿਟਸ ਦੂਸਰਾ ਹਾਇਰ ਪ੍ਰਾਈਸਿਸ ਦਾ ਆਊਗਾ। ਹੁਣ ਆਪਾਂ ਨੂੰ ਇਹ ਚੀਜ਼ ਪਤਾ ਹੈ ਨਾ, ਦੇਖੋ ਇਹ ਪਹਿਲਾ ਬੈਨੀਫਿਟ ਆਪਾਂ ਨੇ ਦੱਸਤਾ ਸੁਪਰ ਸਟੋਰ ਦਾ। ਸੁਪਰ ਸਟੋਰ ਦਾ ਪਹਿਲਾ ਫਾਇਦਾ ਦੱਸਤਾ ਕਿ ਟਾਈਮ ਸੇਵਿੰਗ ਆ। ਕਿਵੇਂ ਟਾਈਮ ਸੇਵਿੰਗ ਆ? ਕਿ ਸਾਰਾ ਕੁਝ ਤੁਹਾਨੂੰ, ਕਿਉਂਕਿ ਅੱਜ ਕੱਲ ਲੋਕਾਂ ਦਾ ਹੈਕਟਿਕ ਸਕੇਜੂਲ ਆ, ਸੋ ਉਹ ਨਹੀਂ ਚਾਹੁੰਦੇ ਕਿ ਉਹਨਾਂ ਨੂੰ ਅਲੱਗ-ਅਲੱਗ ਦੁਕਾਨਾਂ ਤੇ ਘੁੰਮਣਾ ਪਵੇ। ਅਲੱਗ-ਅਲੱਗ ਦੁਕਾਨਾਂ ਦੀ ਘੁੰਮਣ ਦੀ ਬਜਾਏ ਇੱਕ ਸ਼ਾਪ 'ਚ ਹੀ ਉਹਨਾਂ ਨੂੰ ਸਾਰਾ ਕੁਝ ਮਿਲ ਜਾਂਦਾ। ਠੀਕ ਹੈ ਜੀ, ਇਹਨੂੰ ਐਕਸਪਲੇਨ ਕਰਦਾ। ਫਿਰ ਡੀਮੈਰਿਟਸ ਕੀ ਨੇ? ਡੀਮੈਰਿਟਸ ਇੱਕ ਤਾਂ ਅਨਇੰਪਲੋਇਮੈਂਟ ਰੇਟ ਹੈ। ਅਨਇੰਪਲੋਇਮੈਂਟ ਰੇਟ ਕਿਉਂ ਹੈ? ਜੇ ਬਿਗ ਸਟੋਰਸ ਖੁੱਲਦੇ ਜਾਣਗੇ, ਜਿਹੜੇ ਛੋਟੇ ਦੁਕਾਨ ਮਾਲਕ ਨੇ ਉਹਨਾਂ ਦੇ ਕੋਲ ਸੇਲ ਨਹੀਂ ਹੋਏਗੀ, ਉਹਨਾਂ ਦਾ ਜਿਹੜਾ ਬਿਜ਼ਨਸ ਆ ਲੋਸਟ ਹੋ ਜਾਊਗਾ। ਜੇ ਉਹਨਾਂ ਦਾ ਬਿਜ਼ਨਸ ਜੌਬ ਖੋ ਬੈਠਣਗੇ ਦੈਨ ਉਹਦੇ ਨਾਲ ਕੀ ਹੋਊਗਾ? ਫੈਮਿਲੀ ਡਿਸਪਿਊਟਸ ਹੋਣਗੇ। ਕਿਉਂ ਹੋਣਗੇ? ਕੱਲ ਹੀ ਪੁਆਇੰਟ ਐਕਸਪਲੇਨ ਕੀਤਾ ਸੀ, ਕਿਉਂਕਿ ਆਪਣੀ ਫੈਮਿਲੀ ਦੀਆਂ ਜਿਹੜੀਆਂ ਡਿਮਾਂਡਸ ਨੇ ਉਹਨਾਂ ਨੂੰ ਫੁੱਲਫਿਲ ਨਹੀਂ ਕਰ ਪਾਉਣਗੇ। ਜੇ ਫੁੱਲਫਿਲ ਨਹੀਂ ਕਰ ਪਾਉਣਗੇ ਦੈਨ ਉਹ ਕੀ ਫੀਲ ਕਰਨਗੇ? ਆਈਸੋਲੇਟਡ। ਦੈਨ ਇਹ ਵੀ ਕੀ ਹੋਏਗਾ? ਇੱਕ ਬਹੁਤ ਵੱਡਾ ਨੁਕਸਾਨ ਹੋਏਗਾ ਜਾਂ ਡੀਮੈਰਿਟ ਹੋਊਗਾ। ਦੂਸਰਾ, ਹੁਣ ਤੁਹਾਨੂੰ ਸਭ ਨੂੰ ਪਤਾ ਜੇ ਆਪਾਂ ਇੱਕ ਲੋਕਲ ਸ਼ਾਪ ਤੇ ਜਾਂਦੇ ਹਾਂ ਤੇ ਇੱਕ ਵੱਡੇ ਉਹ ਤੇ ਜਾਂਦੇ ਹਾਂ ਸਟੋਰ ਤੇ, ਦੈਨ ਪ੍ਰਾਈਸ ਦਾ ਵੀ ਕੀ ਹੁੰਦਾ? ਬਹੁਤ ਜ਼ਿਆਦਾ ਡਿਫਰੈਂਸ ਹੁੰਦਾ। ਉੱਥੇ ਜਿਹੜਾ ਪ੍ਰਾਈਸ ਵੀ ਕੀ ਹੋਊਗਾ ਜੀ? ਬਹੁਤ ਜ਼ਿਆਦਾ ਹੋਏਗਾ। ਸੋ ਹਾਈ ਪ੍ਰਾਈਸਿਸ ਹੋਣਗੇ ਜਾਂ ਐਕਸਪੈਂਸਿਵ ਹੋਊਗਾ। ਦੇਖੋ ਦੋਨੇ ਤਰੀਕੇ ਨਾਲ ਲਿਖ ਸਕਦੇ, ਮੈਂ ਦੋਨਾਂ ਦੇ ਪੁਆਇੰਟ ਦੱਸਦੇ, ਚਾਹੇ ਜ਼ਿਆਦਾ ਐਡਵਾਂਟੇजेस ਲਿਖ ਦੋ ਚਾਹੇ ਡਿਸਐਡਵਾਂਟੇजेस, ਵੀ ਐਕਸਪਲੇਨ ਕਰਨ ਦਾ ਤਰੀਕਾ ਦੱਸਦਾ। ਹਾਈ ਪ੍ਰਾਈਸਿਸ ਹੋਣਗੇ। ਸਮਝਾਇਓ ਕਿਹੜਾ ਜੀ? ਮੈਮ ਇਕੋਨਮੀ ਵਾਲਾ ਜੋ ਥਰਡ ਪੁਆਇੰਟ ਐਡਵਾਂਟੇਜ ਤੁਸੀਂ ਉੱਪਰ ਬੱਚੇ ਲਿਖਿਆ ਉਹ ਹੈ। ਮੈਂ ਨਹੀਂ ਦੱਸਿਆ, ਸਟੂਡੈਂਟਸ ਨੇ ਦੱਸਿਆ ਉਹ ਪੁਆਇੰਟ, ਮੈਂ ਨਹੀਂ ਉਹ ਪੁਆਇੰਟ ਦਿੱਤਾ। ਉਹ ਜਿਹੜੇ ਸਟੂਡੈਂਟ ਨੇ ਦੱਸਿਆ ਉਹ ਉਹਨਾਂ ਨੇ ਸਿਰਫ ਐਂ ਕਿਹਾ ਸੀ ਵੀ ਜੇ ਇਹਦੇ ਫਾਇਦੇ ਇਹ ਆ ਵੀ ਸੁਪਰ ਸਟੋਰਸ ਦੇ, ਉਹਨਾਂ ਨੇ ਇਹ ਕਿਹਾ ਸੀਗਾ ਕਿ ਇਹਦੇ ਨਾਲ ਇਕੋਨਮੀ ਬੂਸਟ ਹੋਊਗੀ, ਸੇਲ ਵਧੇਗੀ, ਬਟ ਉਹ ਇੰਨਾ ਕੋਈ ਖਾਸ ਵਧੀਆ ਪੁਆਇੰਟ ਹੈ ਨਹੀਂਗਾ। ਓਕੇ ਮੈਮ। ਆ ਦੋ ਹੀ ਮੇਨ ਪੁਆਇੰਟ ਨੇ, ਉਹਨੂੰ ਤੀਜਾ ਨੰਬਰ ਮੈਂ ਤਾਂ ਹੀ ਦਿੱਤਾ ਸੀ ਵੀ ਉਹ ਠੀਕ ਜਿਹਾ ਪੁਆਇੰਟ ਆ ਇੱਕ। ਠੀਕ ਹੈ, ਸੋ ਹੁਣ ਇਹਦੇ ਨਾਲ ਕੀ ਹੋਊਗਾ? ਟਾਈਮ ਸੇਵਿੰਗ ਹੋਊਗੀ। ਠੀਕ ਹੈ, ਦੈਨ ਡੀਮੈਰਿਟਸ ਇੱਕ ਅਨਇੰਪਲੋਇਮੈਂਟ ਹੋਊ, ਇੱਕ ਹਾਈ ਪ੍ਰਾਈਸਿਸ ਤੇ ਚੀਜ਼ਾਂ ਮਿਲਣਗੀਆਂ। ਹਾਈ ਪ੍ਰਾਈਸਿਸ ਵਾਲੇ ਨੂੰ ਕਿੱਦਾਂ ਐਕਸਪਲੇਨ ਕਰ ਸਕਦੇ ਹੋ? ਤੁਸੀਂ ਕਹਿ ਸਕਦੇ ਹੋ ਡਿਊ ਟੂ ਹੈਵਿੰਗ ਲਾਰਜ ਨੰਬਰ ਆਫ ਕਸਟਮਰ ਸ਼ਾਪਕੀਪਰ ਰੇਜ਼ ਦਾ ਪ੍ਰਾਈਸਿਸ। ਜਿਹੜੇ ਸ਼ਾਪਕੀਪਰਸ ਹੋਣਗੇ ਪ੍ਰਾਈਸ ਵਧਾ ਦੇਣਗੇ। ਕਮੋਡਿਟੀਜ਼ ਐਟ देयर ਸੈਕਟਰ, ਕਾਮਨ ਇੰਡੀਵਿਜੂਅਲ ਨੂੰ ਕਹਿ ਸਕਦੇ ਹਾਂ, ਕਹਿੰਦੇ ਆਰ ਫੌਂਡ ਆਫ ਐਮੈਨਿਟੀਜ਼ ਪ੍ਰੋਵਾਈਡਡ ਇਨ ਬਿਗ ਰਿਟੇਲ। ਜਾਂ ਆਪਾਂ ਕਹਿ ਸਕਦੇ ਹਾਂ ਵੀ ਜਿਹੜੀ ਅੱਜ ਕੱਲ ਦੀ ਜਨਰੇਸ਼ਨ ਆ ਉਹ ਇਹੀ ਪ੍ਰੈਫਰ ਕਰਦੇ ਆ ਕਿ ਉਹਨਾਂ ਨੂੰ ਜ਼ਿਆਦਾ ਫੈਸਿਲਿਟੀਜ਼ ਦਿੱਤੀਆਂ ਜਾਣ। ਠੀਕ ਹੈ, such as parking zones ਹੋਣ, cafeterias ਹੋਣ, especially rich people, ਹਨਾ। So although ਕਹਿੰਦੇ they offer distinct quality stocks products, poor people might deprive from buying basic necessities। ਜਿਵੇਂ ਇੱਕ ਸਟੂਡੈਂਟ ਨੇ ਦੱਸਿਆ ਸੀ ਵੀ poor people ਉਹਨਾਂ ਨੂੰ ਅਫੋਰਡ ਨਹੀਂ ਕਰ ਪਾਉਣਗੇ। ਸੋ ਇਹ ਕੀ ਹੋਏਗਾ? ਕਹਿੰਦੇ ਇਹ ਕੀ ਹੋਏਗਾ? ਬਹੁਤ ਜ਼ਿਆਦਾ ਮਹਿੰਗਾ ਹੋਊ, ਬਿਕੋਜ਼ ਦੇ ਡੂ ਨਾਟ ਹੈਵ ਸਫੀਸ਼ੀਐਂਟ ਅਮਾਊਂਟ ਆਫ ਮਨੀ, ਕਿਉਂਕਿ ਉਹਨਾਂ ਕੋਲ ਇੰਨਾ ਪੈਸਾ ਨਹੀਂ ਹੋਊਗਾ ਵੀ ਉਹਨੂੰ ਅਫੋਰਡ ਕਰ ਸਕਣ। ਸੋ ਇਹ ਤੁਸੀਂ ਦੱਸ ਦੋਗੇ ਦੂਸਰਾ ਡੀਮੈਰਿਟ। ਮੈਮ ਫਿਰ ਆਪਾਂ ਇਹਨਾਂ ਦੇ ਵਿੱਚ ਆਪਾਂ ਸ਼ਾਪ ਦੀ ਗੱਲ ਕਰਨੀ ਹੋਣੀ ਹੈਗੀ, ਜੇ ਆਪਾਂ ਉਹਦੇ ਡੀਮੈਰਿਟ ਵੀ ਦਵਾਂਗੇ, ਐਡਵਾਂਟੇजेस ਵੀ ਆਪਾਂ ਉਹਦੇ ਸੁਪਰਮਾਰਕੀਟ ਦੀ ਦਵਾਂਗੇ। ਜੇ ਤਾਂ ਤੁਸੀਂ ਕਹਿਣਾ ਵੀ ਇਹਦੇ ਜ਼ਿਆਦਾ ਡੀਮੈਰਿਟਸ ਨੇ ਫਿਰ ਤਾਂ ਸਿਰਫ ਸੁਪਰ ਸਟੋਰਸ ਦਾ ਹੀ ਦੱਸਣਾ। ਜੇ ਤੁਸੀਂ ਕਹਤਾ ਕਿ ਨਹੀਂ ਮੈਰਿਟਸ ਨੇ ਫਿਰ ਆਪਾਂ ਉਹਦੇ ਨਾਲ ਕੰਪੈਰੀਜ਼ਨ। ਕਿਉਂ ਆਪਾਂ ਨੇ ਇਹਦੇ ਵਿੱਚ ਇੱਕ ਪੁਆਇੰਟ ਦਾ ਕੰਪੈਰੀਜ਼ਨ ਕੀਤਾ ਬੱਚੇ? ਟਾਈਮ ਸੇਵਿੰਗ ਵਾਲੇ ਚ ਕੰਪੈਰੀਜ਼ਨ ਵੀ ਕਰਤਾ ਤੇ ਇੰਪਲੋਇਮੈਂਟ ਉਹਦੇ ਵਿੱਚ ਵੀ ਕਰਤਾ। ਕੰਪੇਅਰ ਕਰਕੇ ਦੱਸਾਂਗੇ। ਹੁਣ ਦੁਬਾਰਾ ਸੁਣ ਲਓ, ਜਿਹੜੇ ਤਾਂ ਫਾਇਦੇ ਲਿਖਣਗੇ ਕਿ ਜ਼ਿਆਦਾ ਫਾਇਦੇ ਨੇ ਹਨਾ, ਉਹ ਇਹਨਾਂ ਪੁਆਇੰਟਸ ਨੂੰ ਇਲੈਬੋਰੇਟ ਕਰ ਦਿਓ। ਜਿਹੜੇ ਕਹਿਣਗੇ ਨਹੀਂ ਵੀ ਡਰਾਬੈਕਸ ਜ਼ਿਆਦਾ ਨੇ, ਉਹ ਦੋ ਡਰਾਬੈਕਸ ਤੇ ਇੱਕ ਜਿਹੜਾ ਕੀ ਹੈ ਸੁਪਰ ਸਟੋਰ ਦਾ ਫਾਇਦਾ ਲਿਖ ਦੇਣਗੇ। ਸਮਝ ਆ ਗਿਆ ਐਸੇ? ਹਾਂਜੀ ਮੈਮ ਇਹਦੇ ਸਿਨੋਨਿਮਸ ਲਿਖ ਦਿਓ ਸੁਪਰਮਾਰਕਟਸ ਤੇ ਸਮਾਲ ਮਾਰਕੀਟਸ ਤੇ। ਸੁਪਰਮਾਰਕਟਸ ਨੂੰ ਬੱਚੇ ਕੀ ਲਿਖ ਸਕਦੇ ਹੋ ਤੁਸੀਂ? ਬਿਗ ਸ਼ਾਪਸ ਲਿਖ ਸਕਦੇ ਹੋ, ਮੇਗਾ ਸਟੋਰਸ ਲਿਖ ਸਕਦੇ ਹੋ। ਠੀਕ ਹੈ, ਰਿਟੇਲ ਸਟੋਰਸ ਮੈਮ। ਹਾਂਜੀ ਰਿਟੇਲ ਸਟੋਰਸ। ਰਿਟੇਲ ਸਟੋਰਸ ਲਿਖ ਸਕਦੇ ਹੋ, ਬਿਲਕੁਲ ਬੱਚੇ। RETAIL ਰਿਟੇਲ ਸਟੋਰਸ, ਬਿਗ ਸਟੋਰਸ, ਮੇਗਾ ਮਾਰਕੀਟਸ। ਕਿਸਦੇ ਜੀ? ਮੈਮ ਮੇਗਾ। MEGA ਮੇਗਾ। ਮੇਗਾ ਸਟੋਰਸ ਤੁਸੀਂ ਲਿਖ ਸਕਦੇ ਹੋ। ਬਿਗ ਸ਼ਾਪਸ ਲਿਖ ਸਕਦੇ ਹੋ। ਠੀਕ ਹੈ, ਮੇਗਾ ਸਟੋਰ ਇਕੱਠਾ ਪਏਗਾ, ਮੇਗਾ ਸਟੋਰ। ਮੈਮ ਮਾਲਸ। ਮਾਲਸ ਲਿਖ ਸਕਦੇ ਹੋ, ਬਿਗ ਸਟੋਰਸ, ਲਾਰਜ ਮਾਲਸ। ਠੀਕ ਹੈ ਜੀ, ਇਸ ਤੋਂ ਇਲਾਵਾ ਹਾਂਜੀ ਮਾਲ ਸ਼ਾਪਸ ਨੂੰ ਕੀ ਕਹਿ ਸਕਦੇ? ਸਮਾਲ ਸ਼ਾਪਸ ਨੂੰ
ਸਮਾਲ ਸ਼ਾਪ ਹੀ ਲਿਖਣਾ ਪਊਗਾ, ਲੋਕਲ ਸ਼ਾਪਸ ਲਿਖ ਸਕਦੇ ਹੋ, ਠੀਕ ਹੈ, ਜਸਟ ਏਦਾਂ ਦੀ ਵਰਡਿੰਗ ਯੂਜ਼ ਕਰ ਸਕਦੇ ਹੋ, ਹੋਰ ਨਹੀਂ ਕਰ ਸਕਦੇ। ਠੀਕ ਹੈ, ਸੋ ਮੈਂ ਤਾਂ ਜੇ ਮੈਂ ਲਿਖਦੀ ਐਸੇ ਮੈਂ ਤਾਂ ਸਿਰਫ ਡਰਾਬੈਕਸ ਜ਼ਿਆਦਾ ਲਿਖਦੀ, ਇੱਕ ਬੈਨੀਫਿਟ ਲਿਖਦੀ। ਇੱਕ ਬੈਨੀਫਿਟ ਉਹੀ ਮੈਂ ਤੁਹਾਨੂੰ ਦੱਸਤਾ ਕਿ ਟਾਈਮ ਸੇਵਿੰਗ ਵਾਲਾ ਵੀ ਅੰਡਰ ਵਨ ਰੂਫ ਇਹ ਮਿਲ ਜਾਂਦਾ ਹੈ, ਤੇ ਮੈਂ 2 ਨੁਕਸਾਨ। ਇਹ ਹੁਣ ਤੁਹਾਡੇ ਤੇ ਤੁਹਾਡੀ ਮਰਜ਼ੀ ਹੈ, ਤੁਹਾਨੂੰ ਕੋਈ ਕੰਪਲਸ਼ਨ ਨਹੀਂ ਹੈ ਕਿ ਤੁਸੀਂ ਇੱਕ ਫਾਇਦਾ ਜਾਂ 2 ਨੁਕਸਾਨ ਲਿਖਣੇ ਜਾਂ 2 ਨੁਕਸਾਨ ਜਾਂ ਇੱਕ ਫਾਇਦਾ ਲਿਖਣਾ, ਠੀਕ ਹੈ, ਇਹ ਤੁਹਾਡੀ ਮਰਜ਼ੀ ਆ। ਹੁਣ ਤੁਸੀਂ ਇਹਨੂੰ ਪੂਰਾ ਅਟੈਂਪਟ ਕਰਨਾ ਐਸੇ ਨੂੰ। ਮੈਮ ਗੱਲ ਸੁਣਿਓ, ਥੋੜੀ ਹਾਂਜੀ ਕਨਫਿਊਜ਼ ਹੋ ਰਹੀ ਆ ਜਿੱਦਾਂ ਕਿ ਮੈਮ। ਡਰਾਬੈਕ ਤਾਂ ਲਿਖਾਂਗੇ ਮੈਂ ਅਨਇੰਪਲੋਇਮੈਂਟ ਲਿਖਣੇ ਨੇ ਇਹਦੇ ਸੁਪਰ ਮਾਰਕੀਟ, ਦੈਨ ਫਿਰ ਮੈਂ ਉਹਦੇ ਉੱਪਰ ਇਦਾਂ ਹੀ ਲਿਖੂੰਗੀ ਨਾ ਵੀ ਹਾਂ ਵੀ ਇਹਦੇ ਐਡਵਾਂਟੇजेस, ਇੱਕ ਐਡਵਾਂਟੇਜ ਹੋ ਗਿਆ ਤੇ ਦੈਨ ਬਾਕੀ ਵੀ ਡਰਾਬੈਕ ਵੀ ਉਹਦੇ ਨੇ ਸੁਪਰ ਮਾਰਕੀਟ ਦੇ। ਬਿਲਕੁਲ ਇੱਕੋ ਹੀ ਫਾਇਦਾ ਦੱਸਣਾ ਹੈ, ਦੈਨ ਸੁਪਰ ਮਾਰਕੀਟ ਦਾ 2 ਨੁਕਸਾਨ ਦੱਸਣੇ ਨੇ ਸੁਪਰ ਮਾਰਕੀਟ ਮੈਮ ਦੇ। ਫਿਰ ਆਪਾਂ ਇੰਟਰੋ ਚ ਇਦਾਂ ਹੀ ਲਿਖਾਂਗੇ ਨਾ, ਡਿਸਐਡਵਾਂਟੇजेस ਆਊਟਵੇ ਦੀ ਐਡਵਾਂਟੇजेस। ਹਾਂਜੀ ਬਿਲਕੁਲ ਇਹੀ ਲਿਖਾਂਗੇ, ਜਾਂ ਫਿਰ ਜਿਵੇਂ ਕੱਲ ਲਿਖੀ ਸੀ ਡਿਸਐਡਵਾਂਟੇजेस ਕੀ ਨੇ, ਆਰ ਫਾਰ ਮੋਰ। ਓਕੇ ਮੈਮ। ਮੈਰਿਟ ਸੇ ਪੁਆਇੰਟ ਵੀ ਤਾਂ ਆ ਸਕਦਾ ਡਿਲੀਵਰੀ ਵਾਲਾ, ਕਿ ਜਿਹੜੀ ਡਿਲੀਵਰੀ ਆ ਮੋਸਟਲੀ ਅਵੇਲੇਬਲ ਹੁੰਦੀ ਆ ਹਨਾ ਇਹਨਾਂ ਤੇ ਵੱਡੇ ਸਟੋਰਸ ਤੇ, ਜਿਹੜੇ ਲੋਕਲ ਸਟੋਰਸ ਨੇ ਉਹਨਾਂ ਤੇ ਨਹੀਂ ਹੁੰਦੀ ਬੱਚੇ ਉਹ ਤੁਸੀਂ ਲਿਖ ਡਿਲੀਵਰੀ ਸਕਦੇ ਦੀ ਹੋ, ਬਟ ਆਪਸ਼ਨ, ਉਹਨੂੰ ਮਤਲਬ ਕਿ ਦੇ ਸਕਦੇ ਹੋ। ਬਸ ਇਹ ਜਿਹੜਾ ਸੋਚਿਓ ਵੀ ਐਕਸਚੇਂਜ ਤੁਸੀਂ 3 BP ਬਣਾਉਣੇ ਆ, ਬਸ ਏਦਾਂ ਦਾ ਪੁਆਇੰਟ ਚੱਕਿਓ ਜਿਹਦੀ ਐਕਸਪਲੇਨੇਸ਼ਨ ਜ਼ਿਆਦਾ ਹੁੰਦੀ ਹੋਵੇ ਬਸ। ਠੀਕ ਹੈ, ਸੋ ਮੈਂ ਤੁਹਾਨੂੰ ਦੋਨੇ ਪੁਆਇੰਟਸ ਸ਼ੇਅਰ ਕਰਤੇ ਵੀ ਤੁਸੀਂ ਚਾਹੇ ਫਾਇਦੇ ਜ਼ਿਆਦਾ ਲਿਖ ਦਿਓ ਚਾਹੇ ਨੁਕਸਾਨ ਜ਼ਿਆਦਾ ਲਿਖ ਦਿਓ, ਪਰ ਉਹਨੂੰ ਸਹੀ ਤਰੀਕੇ ਨਾਲ ਲਿਖਣਾ, ਇਹ ਚੀਜ਼ ਧਿਆਨ ਰੱਖਣੀ ਹੈ। ਸੋ ਹੁਣ ਤੁਹਾਡਾ ਟਾਈਮ ਸਟਾਰਟ ਹੋ ਰਿਹਾ ਸਾਰੇ ਸਟੂਡੈਂਟਸ ਦਾ। ਮੈਮ ਇੱਕ ਗੱਲ ਪੁੱਛਣੀ ਸੀ। ਹਾਂਜੀ ਮੈਮ ਜੋ ਆਪਾਂ ਡਰਾਬੈਕਸ ਚ ਲਿਖਾਂਗੇ, ਇੱਕ ਤਾਂ ਅਨਇੰਪਲੋਇਮੈਂਟ ਵਾਲਾ ਹੋ ਗਿਆ, ਤੇ ਮੈਮ ਦੂਜਾ ਜੇ ਆਪਾਂ ਲਿਖਦੇ ਹਾਂ ਹਾਈ ਪ੍ਰਾਈਸਿਸ ਤੇ, ਬਟ ਉਹ ਆਪਾਂ ਮੈਰਿਟ ਲਿਖਦੇ ਹਾਂ ਵੀ ਅੰਡਰ ਵਨ ਰੂਪ ਆਪਾਂ ਕੁਝ ਵੀ ਪਰਚੇਜ਼ ਕਰ ਸਕਦੇ ਹਾਂ, ਬੱਚੇ ਫਿਰ ਉਹ ਪ੍ਰਾਈਸ ਨਾਲ ਨਹੀਂ ਨਾ ਕੰਟਰਡਿਕਟ ਕਰਿਆ, ਉਹ ਤਾਂ ਆਪਾਂ ਇਹ ਕਹਤਾ ਵੀ ਆਪਣੇ ਲਈ ਕਨਵੀਨੀਅੰਟ ਹੋ ਗਿਆ, ਆਪਣਾ ਸਮੇਂ ਨੂੰ ਬਚਾਉਂਦਾ। ਆਪਾਂ ਪ੍ਰਾਈਸ ਨਾਲ ਤਾਂ ਕੋਈ ਚੀਜ਼ ਨਹੀਂ ਕੀਤੀ, ਉਹ ਤਾਂ ਆਪਾਂ ਇਹ ਕਹਤਾ ਵੀ ਸਾਨੂੰ ਹੋਰ ਕਿਤੇ ਜਾਣਾ ਨਹੀਂ ਪੈਂਦਾ, ਸਾਡਾ ਟਰੈਵਲਿੰਗ ਟਾਈਮ ਬਚ ਜਾਂਦਾ। ਜੇ ਆਪਾਂ ਉੱਥੇ ਪ੍ਰਾਈਸ ਦੀ ਗੱਲ ਕਰਦੇ ਹਾਂ ਫਿਰ ਗਲਤ ਹੈ। ਓਕੇ ਮੈਮ, ਬਟ ਮੈਮ ਹਾਈ ਪ੍ਰਾਈਸ ਚ ਆਪਾਂ ਇਹ ਵੀ ਇਨਕਲੂਡ ਕਰ ਸਕਦੇ ਹਾਂ ਨਾ ਕਿ ਮਤਲਬ ਉੱਥੇ ਬਾਰਗੇਨਿੰਗ ਵੀ ਨਹੀਂ ਕਰ ਸਕਦੇ ਆਪਾਂ। ਹਾਂ ਇਹ ਸਮਾਲ ਸ਼ਾਪ ਦਾ ਥੋੜਾ ਜਿਹਾ ਦੇ ਦਿਓ ਵੀ ਸਮਾਲ ਸ਼ਾਪਸ ਚ ਬਾਰਗੇਨਿੰਗ ਦੀ ਆਪਸ਼ਨ ਹੁੰਦੀ ਹੈ, ਬਟ ਉੱਥੇ ਫਿਕਸ ਪ੍ਰਾਈਸ ਹੁੰਦੇ ਆ, ਉਹ ਨਹੀਂ ਤੁਸੀਂ ਕਰ ਸਕਦੇ। ਉਹ ਤਾਂ ਤੁਹਾਡੀ ਮਰਜ਼ੀ ਆ। ਹਾਂਜੀ ਮੈਮ ਮੈਂ ਕੱਲ ਰਿਕਾਰਡਡ ਲੈਕਚਰ ਮੰਗਿਆ ਸੀਗਾ, ਉਹ ਮੈਨੂੰ ਆਇਆ ਨਹੀਂ ਮੇਲ ਤੱਕ। ਸੋਨੀਕਾ ਪਤਾ ਨਹੀਂ ਤੁਹਾਨੂੰ ਤੁਸੀਂ ਮੇਲ ਆਈਡੀ ਤਾਂ ਨਹੀਂ ਆਪਣੀ ਚੇਂਜ ਕੀਤੀ? ਨਹੀਂ ਮੈਮ, ਨਹੀਂ ਮੈਨੂੰ 7196 ਪਹਿਲਾਂ ਮੈਨੂੰ ਤੁਹਾਡੀ ਆਈਡੀ ਵੀ ਯਾਦ ਹੋ ਗਈ, ਤੁਹਾਨੂੰ ਇੰਨੀ ਵਾਰੀ ਮੇਲ ਭੇਜੀ ਆ। ਮੈਮ ਪਤਾ ਕੀ 5 ਦਸੰਬਰ ਤੋਂ ਬਾਅਦ ਮੈਨੂੰ ਕੋਈ ਰਿਕਾਰਡਡ ਲੈਕਚਰ ਨਹੀਂ ਆਇਆ। 6 ਕੋਈ ਤੋਂ ਗੱਲ ਬਾਅਦ। ਨਹੀਂ, ਤੁਸੀਂ ਐਸੇ ਲਿਖੋ, ਮੈਂ ਉਹਨੇ ਨੂੰ ਦੇਖਦੀ ਹਾਂ, ਚੈੱਕ ਕਰਵਾਉਣੀ ਆ, ਠੀਕ ਹੈ। ਓਕੇ ਮੈਮ, ਮੈਮ ਮੈਂ ਵੀ ਤੁਹਾਨੂੰ ਭੇਜੀ ਸੀ ਆਈਡੀ। ਨੂਰ ਗਿੱਲ ਤੁਹਾਡੀ ਤਾਂ ਮੈਂ ਸ਼ੇਅਰ ਕਰਤੀ ਸੀ, ਤੁਹਾਨੂੰ ਮਿਲ ਜੂਗਾ, ਠੀਕ ਹੈ। ਓਕੇ ਹਾਂਜੀ ਮੈਮ। ਦੱਸੋ। ਮੈਮ ਹੈਲੋ ਮੈਂ ਵੀ ਗੁੱਡ ਮਾਰਨਿੰਗ ਮੰਗਿਆ ਮੈਮ। ਸੀਗਾ, ਮੈਂ ਮੈਸੇਜ ਕੀਤਾ ਸੀ ਤੁਹਾਨੂੰ ਕਿਸ ਦੇ ਰਿਗਾਰਡਿੰਗ ਹਰਪ੍ਰੀਤ? ਰਿਕਾਰਡਿੰਗ ਤੇ। ਮੈਂ ਨਾ ਐਕਚੁਅਲੀ ਸੈਟਰਡੇ ਨੂੰ ਵੀ ਨਹੀਂ ਲਗਾਈ ਸੀ, ਔਰ ਕੱਲ ਮੰਡੇ ਵੀ ਲਗਾਈ ਨਹੀਂ ਸੀ ਕਲਾਸ, ਮੈਂ ਤੁਹਾਨੂੰ ਮੈਸੇਜ ਕੀਤਾ ਸੀ। ਸੈਟਰਡੇ ਤਾਂ ਬੱਚੇ ਰਿਕਾਰਡ ਨਹੀਂ ਹੁੰਦਾ, ਠੀਕ ਹੈ, ਸੈਟਰਡੇ ਤਾਂ ਕਿਸੇ ਨੂੰ ਰਿਕਾਰਡ ਨਹੀਂ ਮਿਲਦਾ, ਜਸਟ ਮੰਡੇ ਕੱਲ ਦਾ ਲੈਕਚਰ ਤੁਹਾਨੂੰ ਮਿਲ ਜਾਏਗਾ। ਤੁਸੀਂ ਉਹ ਜਿਹੜੇ ਜੇ ਵੀ ਟਾਸਕ ਸਟੂਡੈਂਟਸ, ਕਰਵਾਇਆ, ਮੇਰੀ ਗੱਲ ਸੁਣੋ ਜੀ, ਜਿਹੜੇ ਵੀ ਸਟੂਡੈਂਟਸ ਨੂੰ ਨਾ ਰਿਕਾਰਡ ਚਾਹੀਦਾ ਹੈ, ਆਹ ਵਾਲਾ ਤਾਂ ਨੰਬਰ ਹੈ ਜੀ, ਰਾਈਟਿੰਗ ਸੈਂਡ ਕਰਨੀ ਹੈ, ਠੀਕ ਹੈ। ਹੁਣੇ ਤੁਸੀਂ ਇਸ ਨੰਬਰ ਤੇ ਮੈਸੇਜ ਕਰ ਦਿਓ ਜਿਨ੍ਹਾਂ ਨੂੰ ਰਿਕਾਰਡ ਚਾਹੀਦਾ। ਮੈਮ ਲਿਖਣਾ ਹੈ ਜੀ ਪੂਰਾ ਫੁੱਲ ਐਸੇ ਲਿਖਣਾ, ਔਰ ਇਹ ਨੰਬਰ ਤੇ ਤੁਸੀਂ ਰਾਈਟਿੰਗ ਸ਼ੇਅਰ ਕਰਨੀ ਹੈ ਜਿਸ ਤੇ ਮੈਂ ਰਾਈਟਿੰਗ ਪਾਇਆ 9815232198, ਐਂਡ ਤੁਹਾਡਾ ਟਾਈਮ ਸਟਾਰਟ ਹੋ ਚੁੱਕਿਆ, ਟਾਈਮਿੰਗ ਹੋ ਚੁੱਕੀ ਹੈ 10:30 ਐਗਜ਼ੈਕਟ। 11:10 ਤੱਕ ਤੁਹਾਨੂੰ 40 ਦੇ 40 ਮਿੰਟਸ ਦਿੱਤੇ ਜਾ ਰਹੇ ਆ, ਇਸ ਤੋਂ ਲੇਟ ਜਿਹੜਾ ਕੋਈ ਰਾਈਟਿੰਗ ਭੇਜੇਗਾ ਚੈੱਕ ਨਹੀਂ ਹੋਣੀ, ਮੈਂ ਪਹਿਲਾਂ ਦੱਸਦਾ। ਸੋ ਟਾਈਮ 10:30 to 11:10 ਹੈ। ਉਸ ਤੋਂ ਬਾਅਦ ਤੁਹਾਡੀ ਇਹ ਪੁਆਇੰਟਸ ਤੁਹਾਨੂੰ ਇਲੈਬੋਰੇਸ਼ਨ ਕਰਕੇ ਦਿਖਾ ਦਿੱਤੇ ਜਾਣਗੇ, ਠੀਕ ਹੈ ਜੀ। ਪੋਸਟ ਡਿਸਕਸ਼ਨ ਦੇ ਦਿੱਤੀ ਜਾਊਗੀ, ਵੈਸੇ ਸਾਰੇ ਪੁਆਇੰਟਸ ਮੈਂ ਦੱਸ ਹੀ ਦਿੱਤੇ ਆ। ਸੋ ਸਟਾਰਟ ਕਰ ਦੋ। ਹੈਲੋ ਗੁੱਡ ਕੋਈ ਮਾਰਨਿੰਗ। ਵੀ ਗੁੱਡ ਮਾਰਨਿੰਗ। ਹਾਂਜੀ ਗੁੱਡ ਮਾਰਨਿੰਗ ਮੈਮ, ਮੈਂ ਨਿਊ ਸਟੂਡੈਂਟ ਹਾਂ, ਮੈਨੂੰ ਕੋਈ ਨਹੀਂ ਪਤਾ ਹੈਗਾ, ਤੁਸੀਂ ਦੱਸ ਦਿਓ। ਪ੍ਰਵੀਨ, ਜਸਟ ਬੱਚੇ ਤੁਸੀਂ ਹਲੇ ਸਟਾਰਟ ਕਰੋ ਇਹਨੂੰ। ਦੇਖੋ
ਜਿੰਨਾ ਕੁ ਵੀ ਤੁਹਾਨੂੰ ਆਈਡੀਆਜ਼ ਆਉਂਦੇ ਆ, ਜਿਵੇਂ ਵੀ ਕੋਈ ਐ ਨਾ ਸੋਚੋ ਮੈਂ ਬੀਪੀ ਲਿਖਣੇ ਕੋਈ ਵੀ ਪੁਆਇੰਟ ਜਿੰਨਾ ਕੁ ਵੀ ਤੁਹਾਡੇ ਤੋਂ ਲਿਖਿਆ ਜਾਂਦਾ ਇਹਨਾਂ 40 ਮਿੰਟ ਤੋਂ ਬਾਅਦ ਤੁਹਾਨੂੰ ਪ੍ਰੋਪਰ ਡਿਸਕਸ਼ਨ ਦਿੱਤੀ ਜਾਊਗੀ। ਇੱਕ ਵਾਰੀ ਤੁਸੀਂ ਖੁਦ ਅਟੈਂਪਟ ਕਰੋ, ਦੈਨ ਉਸ ਤੋਂ ਓਕੇ ਬਾਅਦ ਮੈਮ ਤੁਹਾਨੂੰ ਪ੍ਰੋਪਰਲੀ ਐਕਸਪਲੇਨ ਕਰਵਾਇਆ ਜਾਊ। ਤੁਹਾਨੂੰ ਕੋਈ ਵੀ ਪੁਆਇੰਟ ਲੱਗਦਾ ਹੈ ਕਿ ਮੈਂ ਆਹ ਪੁਆਇੰਟ ਲਿਖ ਸਕਦੀ ਹਾਂ, ਦੈਨ ਆਹ ਵਾਲੇ ਨੰਬਰ ਤੇ ਜਸਟ ਸ਼ੇਅਰ ਕਰ ਦਿਓ, ਠੀਕ ਹੈ ਜੀ। ਠੀਕ ਹੈ ਮੈਮ। ਜਸਟ ਅਟੈਂਪਟ ਕਰਨ ਦੀ ਕੋਸ਼ਿਸ਼ ਕਰੋ, ਦੈਨ ਉਸ ਤੋਂ ਬਾਅਦ ਪੋਸਟ ਡਿਸਕਸ਼ਨ ਹੋਏਗੀ, ਸਾਰੇ ਸਟੂਡੈਂਟਸ ਨੂੰ ਸਮਝਾਇਆ ਜਾਊਗਾ। मैम क्लास लीव कर दिए? ਹਾਂਜੀ ਦੁਬਾਰਾ ਜੁਆਇਨ ਕਰ ਲਿਓ। 11 10 ਤੇ ਜਿਹੜੇ ਲੀਵ ਕਰਕੇ ਕਰਨਾ ਚਾਹੁੰਦੇ ਲੀਵ ਕਰਕੇ ਕਰ ਸਕਦੇ ਕਲਾਸ, ਕੋਈ ਇਸ਼ੂ ਨਹੀਂ ਹੈਗਾ। ਦੇਖੋ ਦੀ ਟਾਸਕ
ਮੈਨੂੰ ਲਾਈਫ ਵੀਡੀਓ ਨੂੰ ਤਾਂ ਮਾੜਾ ਜਿਹਾ ਇੱਕ ਚੈੱਕ ਤੇ ਸੁਕਾ ਜਾਦ ਹੈ ਆ ਫਿਰ ਹਾਈ ਨਹੀਂ ਪੈਸੇ ਹਾਂ ਕੀ ਕਿਹੜਾ ਲਾਉਣਾ
हाँ जी स्टूडेंट सिर्फ 5 मिनट्स रह चुके ने बहुत सारे स्टूडेंट्स ਦੀਆਂ ਰਾਈਟਿੰਗਸ ਆ ਰਹੀਆਂ ਨੇ ਐਂਡ ਇਹ ਰਾਈਟਿੰਗਸ ਅੱਜ 5 ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡੇ ਸਾਰੇ ਸਟੂਡੈਂਟਸ ਦੀਆਂ ਚੈੱਕ ਹੋ ਕੇ ਮਿਲ ਜਾਣਗੀਆਂ ਤੇ ਸਕੋਰ ਵੀ ਮਿਲ ਜੂਗਾ ਆਊਟ ਆਫ 6 ਸੋ ਸਾਰਿਆਂ ਕੋਲ ਹਲੇ 5 ਮਿੰਟ ਦਾ ਟਾਈਮ ਪਿਆ ਹੈ 5 ਮਿੰਟ ਚ ਫਟਾਫਟ ਆਪਣੀ ਰਾਈਟਿੰਗ ਭੇਜ ਦਿਓ ਦੈਨ ਫਿਰ ਆਪਾਂ ਇਹਦੀ ਇੱਕ ਵਾਰੀ ਆਨਸਰ ਨੂੰ ਸਮਝ ਗਏ ਫਿਰ ਆਪਾਂ ਲਿਸਨਿੰਗ ਸਟਾਰਟ ਕਰ ਦਾਂਗੇ ਹਾਂਜੀ ਸਟੂਡੈਂਟ ਜਸਟ 3 ਮਿੰਟਸ ਨੇ ਮੈਂ ਵੇਟ ਨਹੀਂ ਕਰਨੀ ਮੈਂ ਐਕਸਪਲੇਨੇਸ਼ਨ ਸਟਾਰਟ ਕਰ ਦੇਣੀ ਆ ਸੋ ਜਸਟ 3 ਮਿੰਟਸ ਰਹਿ ਚੁੱਕੇ ਨੇ ਤੁਹਾਡੇ ਕੋਲ ਆਪਣਾ ਆਪਣਾ ਆਨਸਰ ਸੈਂਡ ਕਰ ਦਿਓ ਮੋਸਟ ਆਫ ਦਾ ਸਟੂਡੈਂਟਸ ਸੈਂਡ ਕਰ ਚੁੱਕੇ ਨੇ ਮੇਰੇ ਕੋਲ ਪਿਕਚਰਸ ਰਿਸੀਵ ਹੋ ਚੁੱਕੀਆਂ ਨੇ ਐਂਡ ਬਾਕੀ ਵੀ ਸੈਂਡ ਕਰੋ ਜੀ ਮੈਂ ਡਿਸਕਸ਼ਨ ਸਟਾਰਟ ਕਰ ਦਿੰਨੀ ਆ ਤੁਹਾਡੇ ਕੋਲ 2 ਮਿੰਟਸ ਹੈਗੇ ਆ ਹੋਰ ਠੀਕ ਹੈ ਸੋ ਹੁਣ ਇਸ ਸਮਝੋ ਜਦੋਂ ਤੁਹਾਨੂੰ ਇਸ ਤਰ੍ਹਾਂ ਦਾ ਟੌਪਿਕ ਆਉਂਦਾ ਹੈ ਐਡਵਾਂਟੇजेस ਆਊਟਵੇ ਡਿਸਐਡਵਾਂਟੇजेस ਇਹ ਸਟੇਟਮੈਂਟ ਦਾ ਮਤਲਬ ਇਹ ਹੈ ਉਹ ਤੁਹਾਨੂੰ ਪੁੱਛ ਰਹੇ ਨੇ ਕਿ ਇਸ ਦੇ ਫਾਇਦੇ ਜ਼ਿਆਦਾ ਨੇ ਤੇ ਨੁਕਸਾਨ ਨੂੰ ਇਹਦੇ ਨੂੰ ਕਵਰ ਕਰ ਲੈਣਗੇ ਆਊਟਵੇ ਦਾ ਮਤਲਬ ਹੁੰਦਾ ਓਵਰਕਮ ਕਰ ਲੈਣਾ ਠੀਕ ਹੈ ਸੋ ਆਪਾਂ ਨੇ ਕਿਹਾ ਕਿ ਜੇ ਸਟੇਟਮੈਂਟ ਅੱਜ ਦੀ ਇਹੀ ਸੀ ਕਹਿੰਦੇ ਅੱਜ ਕੱਲ ਕੀ ਹੈ ਬਹੁਤ ਸਾਰੇ ਸੁਪਰਮਾਰਕਟਸ ਬਣ ਰਹੇ ਨੇ ਖੁੱਲ ਰਹੇ ਨੇ ਹਨਾ ਤੇ ਇਹਦੇ ਨਾਲ ਕੀ ਹੋ ਰਿਹਾ ਜਿਹੜੀਆਂ ਸਮਾਲ ਸ਼ਾਪਸ ਨੇ ਉਹ ਘਟ ਰਹੀਆਂ ਨੇ ਇਹ ਸਟੇਟਮੈਂਟ ਸੀ ਸੋ ਆਪਾਂ ਨੇ ਐਸੇ ਦੋਨੇ ਤਰ੍ਹਾਂ ਡਿਸਕਸ ਕੀਤਾ ਵੀ ਜਿਵੇਂ ਤੁਸੀਂ ਲਿਖਣਾ ਚਾਹੁੰਦੇ ਹੋ ਤੁਸੀਂ ਲਿਖ ਸਕਦੇ ਸੀ ਬਟ ਮੈਂ ਐਸੇ ਅੱਜ ਤੁਹਾਨੂੰ ਇਦਾਂ ਕਰਾਉਂਗੀ ਕਿ ਜੇ ਸੁਪਰਮਾਰਕਟਸ ਜ਼ਿਆਦਾ ਬਣ ਰਹੀਆਂ ਨੇ ਨਾ ਦੈਨ ਇਹਦੇ ਜ਼ਿਆਦਾ ਨੁਕਸਾਨ ਨੇ ਐਜ਼ ਕੰਪੇਅਰ ਟੂ ਫਾਇਦੇ ਜੇ ਹੁਣ ਆਪਾਂ ਕਿਹਾ ਕਿ ਇਹਦੇ ਜ਼ਿਆਦਾ ਨੁਕਸਾਨ ਨੇ ਤਾਂ ਮੈਂ ਦੋ ਨੁਕਸਾਨ ਲਿਖਣੇ ਆ ਸੁਪਰਮਾਰਕਟ ਦੇ ਹੀ ਦੋ ਨੁਕਸਾਨ ਲਿਖਣੇ ਐਂਡ ਸੁਪਰਮਾਰਕਟ ਦਾ ਹੀ ਮੈਂ ਇੱਕ ਫਾਇਦਾ ਲਿਖਣਾ
ਸੋ ਦੇਖੋ ਜੀ ਹੁਣ ਕਿਵੇਂ ਐਸੇ ਸਟਾਰਟ ਕਰਨਾ ਸੀਗਾ। ਸੋ ਇਹਦੀ ਇੰਟਰੋਡਕਸ਼ਨ ਸਟਾਰਟ ਕਰਨੀ ਸੀ। ਕਹਿੰਦੇ ਓਇੰਗ ਟੂ ਮਾਡਰਨਾਈਜੇਸ਼ਨ ਇੰਟਰੋਡਕਸ਼ਨ ਬਣਾਈ। ਮਾਡਰਨਾਈਜੇਸ਼ਨ ਵੀ ਜਿਹੜੀ ਅੱਜ ਕੱਲ ਇੰਨੀ ਜ਼ਿਆਦਾ ਮਾਡਰਨ ਸਭ ਕੁਝ ਹੋ ਚੁੱਕਿਆ ਹੈ। ਦ ਕਾਊਂਟ ਦਾ ਮਤਲਬ ਨੰਬਰ ਆਫ, ਤੁਸੀਂ ਨੰਬਰ ਆਫ ਵਰਡ ਵੀ ਯੂਜ਼ ਕਰ ਸਕਦੇ ਸੀ। ਕਹਿੰਦੇ the count of big shopping malls is increasing at several places than small stores। ਕਹਿੰਦੇ ਕੀ ਹੈ ਜਿਹੜੇ ਬਿਗ ਸ਼ਾਪਿੰਗ ਮਾਲਸ ਦੀ ਜਿਹੜੀ ਗਿਣਤੀ ਆ ਉਹ ਵੱਧਦੀ ਹੀ ਜਾ ਰਹੀ ਹੈ ਐਜ਼ ਕੰਪੇਅਰ ਟੂ ਦੈਨ, THAN ਦੈਨ ਆਪਾਂ ਕਦੋਂ ਲਗਾਉਂਦੇ ਆ, ਕੰਪੇਅਰ ਕਰਦੇ ਆ ਜਦੋਂ। ਸੋ ਕਹਿੰਦੇ ਕਿਸ ਨਾਲ, ਸਮਾਲ ਸਟੋਰਸ ਨਾਲੋਂ। ਵਾਈਲ ਜਦ ਕੀ ਕਹਿੰਦੇ ਇਟ ਹੈਜ਼ ਸਮ ਬੈਨੀਫਿਟਸ, ਇਹਦੇ ਕੁਝ ਕੁ ਫਾਇਦੇ ਨੇ। ਇਟਸ ਡਰਾਬੈਕਸ ਆਰ ਲਾਰਜ ਜਾਂ ਫਾਰ ਮੋਰ। ਲਾਰਜ ਦਾ ਮਤਲਬ ਇੱਥੇ ਇਹ ਹੈ ਕਹਿੰਦੇ ਇਹਦੇ ਜਿਹੜੇ ਨੁਕਸਾਨ ਨੇ ਉਹ ਕੀ ਨੇ, ਜ਼ਿਆਦਾ ਨੇ, ਫਾਰ ਮੋਰ ਨੇ, ਕੁਛ ਕੁ ਫਾਇਦੇ ਨੇ ਪਰ ਜਿਹੜੇ ਨੁਕਸਾਨ ਨੇ ਜ਼ਿਆਦਾ ਨੇ। which will be discussed in the upcoming paragraph, ਜਿਨ੍ਹਾਂ ਨੂੰ ਆਉਣ ਵਾਲੇ ਪੈਰਾਗ੍ਰਾਫਸ ਦੇ ਵਿੱਚ ਡਿਸਕਸ ਕੀਤਾ ਜਾਊਗਾ। ਸੋ ਇਸ ਤਰੀਕੇ ਨਾਲ ਤੁਸੀਂ ਇਹਦੀ ਇੰਟਰੋਡਕਸ਼ਨ ਬਣਾ ਸਕਦੇ ਸੀ। ਆਪਾਂ ਇਹੀ ਲਿਖਿਆ ਵੀ ਜ਼ਿਆਦਾ ਨੁਕਸਾਨ ਨੇ ਤੇ ਕੁਛ ਕੁ ਫਾਇਦੇ ਨੇ। ਜੇ ਕੁਛ ਕੁ ਫਾਇਦੇ ਨੇ, ਇੱਕ ਫਾਇਦਾ ਦੱਸ ਦਾਂਗੇ। ਜਿਹੜਾ ਪੈਰਾਗ੍ਰਾਫ ਆਪਾਂ ਇੱਕ ਬਣਾਉਣਾ ਹੁੰਦਾ ਉਹ ਆਪਾਂ ਪਹਿਲਾਂ ਦੱਸ ਦਿੰਦੇ ਹੁੰਦੇ ਆ, ਤੇ ਜਿਹੜਾ ਪੈਰਾਗ੍ਰਾਫ ਚ ਆਪਾਂ 2 ਪੁਆਇੰਟਸ ਲਿਖਣੇ ਹੁੰਦੇ ਆ ਉਹ ਆਪਾਂ ਬਾਅਦ ਚ ਬਣਾ ਦਿੰਦੇ ਆ। ਸੋ ਇੰਟਰੋ ਦੇ ਵਿੱਚ ਕਿਸੇ ਨੂੰ ਕੋਈ ਵੀ ਡਾਊਟ ਹੈ ਤਾਂ ਮੈਨੂੰ ਦੱਸ ਦਿਓ। ਕਿਸੇ ਵੀ ਸਟੂਡੈਂਟ ਨੂੰ ਇੰਟਰੋਡਕਸ਼ਨ ਦੇ ਵਿੱਚ ਡਾਊਟ ਹੈ ਤਾਂ ਮੈਨੂੰ ਹੁਣੇ ਪੁੱਛ ਲਓ ਜੀ। ਇੰਟਰੋ ਚ ਸਿਰਫ ਆਪਾਂ ਇਹੀ ਲਿਖਿਆ ਮਾਡਰਨਾਈਜੇਸ਼ਨ ਦੇ ਕਾਰਨ ਕਹਿੰਦੇ ਸਮਾਲ ਸ਼ਾਪ। ਇੰਟਰੋਡਕਸ਼ਨ ਬਣਾਉਣੀ ਕਿਵੇਂ ਹੁੰਦੀ ਹੈ, ਜਸਟ ਜੋ ਕੁਐਸਚਨ ਸਟੇਟਮੈਂਟ ਹੈ ਉਹਨੂੰ ਪੈਰਾਫਰੇਜ਼ ਕਰਕੇ ਆਪਣੀ ਵਰਡਿੰਗ ਦੇ ਵਿੱਚ ਲਿਖਣਾ ਹੁੰਦਾ। ਉਧਰ ਵੀ ਇਹੀ ਕਿਹਾ ਗਿਆ ਸੀ ਵੀ ਜਿਹੜੇ ਸ਼ਾਪਿੰਗ ਮਾਲਸ ਨੇ ਵੱਧਦੇ ਜਾ ਰਹੇ ਨੇ ਕਿਸ ਦੀ ਬਜਾਏ, ਸਮਾਲ ਸਟੋਰਸ ਦੀ ਬਜਾਏ। ਸੋ ਮੈਂ ਇਹਨੂੰ ਆਪਣੇ ਤਰੀਕੇ ਨਾਲ ਲਿਖਤਾ, ਕਹਿੰਦੇ ਓਇੰਗ ਟੂ ਮਾਡਰਨਾਈਜੇਸ਼ਨ ਦੇ ਕਾਰਨ। ਓਇੰਗ ਟੂ ਦਾ ਮਤਲਬ ਹੁੰਦਾ ਇਸ ਦੇ ਕਾਰਨ, ਡਿਊ ਟੂ। ਕਹਿੰਦੇ ਕਾਊਂਟ ਆਫ ਹੁੰਦਾ ਨੰਬਰ ਆਫ ਕਹਿੰਦੇ ਕੀ ਹੈ ਜੀ, ਬਿਗ ਸ਼ਾਪਿੰਗ ਮਾਲਸ ਇਨਕਰੀਜ਼ ਹੋ ਰਹੇ ਨੇ ਸੈਵਰਲ ਪਲੇਸਿਸ ਤੇ, ਕਿਸ ਦੀ ਬਜਾਏ, ਸਮਾਲ ਸਟੋਰਸ ਦੀ। ਵਾਈਲ ਕਹਿੰਦੇ ਜਦ ਕਿ ਇਸ ਦੇ ਕੁਝ ਕੁ ਫਾਇਦੇ ਨੇ, ਜੇ ਸੁਪਰ ਸਟੋਰਸ ਜਿਹੜੇ ਬਣ ਰਹੇ ਨੇ ਜਾਂ ਸੁਪਰ ਮਾਰਕੀਟਸ ਜਿਹੜੀਆਂ ਬਣ ਰਹੀਆਂ ਨੇ ਜਾਂ ਲਾਰਜ ਮਾਲਸ ਬਣ ਰਹੇ ਨੇ, ਇਹਦੇ ਕੁਝ ਕੁ ਫਾਇਦੇ ਨੇ। ਕਹਿੰਦੇ ਬਟ ਕਾਮਾ ਲਗਾ ਕੇ ਆਪਾਂ ਬਟ ਨਹੀਂ ਲਿਖਣਾ ਹੁੰਦਾ, BUT ਬਟ ਵਰਡ ਰਾਈਟਿੰਗ ਚ ਯੂਜ਼ ਨਹੀਂ ਕਰਨਾ। ਕਹਿੰਦੇ ਬਟ ਇਟਸ ਡਰਾਬੈਕਸ, ਬੋਲਣ ਦੇ ਵਿੱਚ ਬਟ ਹੀ ਆਉਂਦਾ ਬਟ ਲਿਖਣ ਦੇ ਵਿੱਚ ਆਪਾਂ ਕਾਮਾ ਲਗਾਉਂਦੇ ਆ। ਪਰ ਇਹਦੇ ਕਹਿੰਦੇ ਨੁਕਸਾਨ ਕੀ ਨੇ, ਫਾਰ ਮੋਰ ਨੇ। ਇੰਟਰੋਡਕਸ਼ਨ ਤਾਂ ਸਾਰੇ ਬਣਾ ਲੈਂਦੇ ਹੋਣਗੇ, ਇੰਟਰੋਡਕਸ਼ਨ ਚ ਤਾਂ ਕਿਸੇ ਨੂੰ ਕੋਈ ਦਿੱਕਤ ਤਾਂ ਨਹੀਂ ਆਉਂਦੀ, ਜਸਟ ਪੈਰਾਫਰੇਜ਼ ਕਰਨਾ ਤੇ ਥੀਸਿਸ ਲਾਈਨ ਲਿਖਣੀ ਆ। ਕਲੀਅਰ ਹੈ ਜੀ? ਕਿਸੇ ਵੀ ਸਟੂਡੈਂਟ ਨੂੰ ਕੋਈ ਵੀ ਡਾਊਟ ਹੈ ਇੰਟਰੋਡਕਸ਼ਨ ਦੇ ਵਿੱਚ ਤਾਂ ਤੁਸੀਂ ਹੁਣ ਕਲੀਅਰ ਕਰ ਸਕਦੇ ਹੋ। ਮੈਮ ਇੰਟਰੋਡਕਸ਼ਨ ਚ ਦੱਸ ਦਿਓ। ਮੈਮ ਅੱਜ ਥੋੜੀ ਕਨਫਿਊਜ਼ਨ ਆ ਰਹੀ ਸੀਗੀ ਕਿ ਮਤਲਬ ਇਹ ਆਰਗੂਮੈਂਟ ਚੱਲ ਰਿਹਾ ਹੈਗਾ ਕਿ ਨਾਰਮਲ ਗੱਲ ਚੱਲਦੀ ਹੈਗੀ, ਇੰਡੀਵਿਜੂਅਲਸ ਦੇ ਵਿੱਚ ਆਰਗੂਮੈਂਟ ਤਾਂ ਨਹੀਂ ਹੋ ਰਿਹਾ ਇਹ? ਨਹੀਂ, ਤੁਸੀਂ ਇੰਡੀਵਿਜੂਅਲ ਦਾ ਆਰਗੂਮੈਂਟ ਨਾਲ ਬਣਾਉਣਾ ਚਾਹੁੰਦੇ ਹੋ ਵੀ ਬਣਾ ਸਕਦੇ ਸੀ, ਬਟ ਇਹ ਆਰਗੂਮੈਂਟ ਨਹੀਂ ਹੈ। ਇਹ ਤਾਂ ਉਹਨਾਂ ਨੇ ਆਲਰੇਡੀ ਕਹਿ ਹੀ ਦਿੱਤਾ ਨਾ ਵੀ ਇਹ ਚੀਜ਼ ਰਿਪਲੇਸ ਕਰ ਰਹੇ ਨੇ ਮਤਲਬ ਕਿ ਜਿਹੜੇ ਲਾਰਜ ਮਾਲਸ ਨੇ। ਸੋ ਤਾਂ ਕਰਕੇ ਆਪਾਂ ਸਿੰਪਲੀ ਇਹ ਲਿਖਤਾ। ਮੈਮ ਆਰਗੂਮੈਂਟ ਲਾ ਕੇ ਵੀ ਲਿਖ ਸਕਦੇ ਹੈਗੇ ਨੇ? ਲਿਖ ਸਕਦੇ ਆ ਜੀ, ਉਹ ਵੀ ਕਹਿ ਸਕਦੇ ਵੀ ਕੁਝ ਲੋਕ ਸੋਚਦੇ ਆ ਵੀ ਬਿਗ ਸ਼ਾਪਿੰਗ ਮਾਲਸ ਦੇ ਫਾਇਦੇ ਨੇ, ਠੀਕ ਹੈ, ਕੁਝ ਸੋਚਦੇ ਇਹਦੇ ਫਾਇਦੇ ਨੇ, ਬਟ ਮੈਨੂੰ ਕੀ ਲੱਗਦਾ, ਆਈ ਥਿੰਕ ਦੈਟ ਜਾਂ ਆਈ ਪੌਂਡਰ ਦੈਟ, ਠੀਕ ਹੈ, ਬਿਗ ਸ਼ਾਪਿੰਗ ਮਾਲਸ ਹੈਵ ਸਮ ਬੈਨੀਫਿਟਸ ਐਜ਼ ਕੰਪੇਅਰ ਟੂ ਦਾ ਡਰਾਬੈਕਸ। ਜੇ ਬੈਨੀਫਿਟਸ ਜ਼ਿਆਦਾ ਲਿਖਦੇ ਆ ਉਹ ਤਾਂ ਤੁਹਾਡੇ ਲਿਖਣ ਤੇ ਨਿਰਭਰ ਹੈ, ਇਹ ਨਹੀਂ ਹੈਗਾ ਕਿ ਆਰਗੂਮੈਂਟ ਨਹੀਂ ਹੈ। ਠੀਕ ਹੈ ਜੀ। ਸੋ ਇੰਟਰੋਡਕਸ਼ਨ ਦੇ ਵਿੱਚ ਬੱਚੇ ਕੁਝ ਵੀ ਨਹੀਂ ਕਰਨਾ ਹੁੰਦਾ। ਜਿਹੜਾ ਤੁਹਾਨੂੰ ਆਹ ਕੁਐਸਚਨ ਸਟੇਟਮੈਂਟ ਦਿੱਤੀ ਜਾਂਦੀ ਹੈ, ਕੁਐਸਚਨ ਸਟੇਟਮੈਂਟ ਨੂੰ ਜਸਟ ਪੈਰਾਫਰੇਜ਼ ਕਰਨਾ। ਪੈਰਾਫਰੇਜ਼ ਦਾ ਮਤਲਬ ਜਿਹੜਾ ਮੈਨੂੰ ਕੁਐਸਚਨ ਦਿੱਤਾ ਸੇਮ ਮੀਨਿੰਗ ਨਿਕਲੇ, ਬਸ ਉਹਨੂੰ ਉਸੇ ਤਰੀਕੇ ਨਾਲ ਮੈਂ ਲਿਖਣਾ। ਹੁਣ ਇਹਦਾ ਸੇਮ ਮੀਨਿੰਗ ਹੀ ਨਿਕਲ ਰਿਹਾ, ਕੁਐਸਚਨ 'ਚ ਵੀ ਇਹੀ ਕਿਹਾ ਗਿਆ ਵੀ ਜਿਹੜੇ ਸ਼ਾਪਿੰਗ ਮਾਲਸ ਨੇ ਉਹਨਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਕਿਸ ਦੀ ਬਜਾਏ, ਸਮਾਲ ਸ਼ਾਪਸ ਦੀ ਜਗ੍ਹਾ ਤੇ ਇੱਥੇ ਸਮਾਲ ਸਟੋਰਸ ਲਿਖਤਾ। ਜਦ ਕਿ ਕਹਿੰਦੇ ਮੈਨੂੰ ਇਹਦੇ ਲੱਗਦਾ ਕਿ ਕੁਝ ਕੁ ਫਾਇਦੇ ਨੇ ਪਰ ਜ਼ਿਆਦਾ ਕੀ ਨੇ, ਇਹਦੇ ਨੁਕਸਾਨ ਨੇ। ਫਿਰ ਉਹੀ ਲਾਈਨ ਨੂੰ ਆਪਾਂ ਫਰੇਜ਼ ਕਰਤਾ, ਕਹਿੰਦੇ ਇਟ ਹੈਜ਼ ਸਮ ਬੈਨੀਫਿਟਸ, its drawbacks are far more in number which will be discussed in the upcoming paragraph। ਹੁਣ ਮੈਂ ਕੀ ਕਿਹਾ ਵੀ ਫਾਇਦੇ ਘੱਟ ਨੇ, ਜੇ ਫਾਇਦੇ ਘੱਟ ਨੇ, ਜਿਹੜਾ ਘੱਟ ਵਾਲਾ ਪੈਰਾਗ੍ਰਾਫ ਆ ਉਹਨੂੰ ਮੈਂ ਪਹਿਲਾਂ ਬਣਾ ਦਿੱਤਾ। ਕਹਿੰਦੇ with the view to discuss why constructing ਦਾ ਮਤਲਬ ਹੁੰਦਾ ਮੇਕਿੰਗ, ਕਹਿੰਦੇ constructing big retail sectors ਕਿਹੜੇ ਹੁੰਦੇ ਆ, big shopping malls is beneficial।
ਕਹਿੰਦੇ ਕਿਉਂ ਬੈਨੀਫੀਸ਼ੀਅਲ ਆ ਜੇ ਬਿਗ ਸਟੋਰਸ ਬਣਦੇ ਨੇ। ਸੋ ਪ੍ਰਾਈਮ ਰੀਜ਼ਨ ਦਾ ਮਤਲਬ ਹੁੰਦਾ ਬੱਚੇ ਪਹਿਲਾ ਮੇਨ ਪ੍ਰਮੁੱਖ ਕਾਰਨ ਇਹ ਹੈ, ਕਹਿੰਦੇ ਇਟ ਸੇਵਸ ਟਾਈਮ ਆਫ ਕਸਟਮਰ। ਇਹ ਕੀ ਕਰਨਗੇ, ਕਸਟਮਰ ਦੇ ਟਾਈਮ ਨੂੰ ਸੇਵ ਕਰਨਗੇ। ਹੁਣ ਟਾਈਮ ਨੂੰ ਕਿਵੇਂ ਸੇਵ ਕਰਨਗੇ, ਟੂ ਇਲੈਬੋਰੇਟ ਇੱਕ ਕਨੈਕਟਰ ਦਾ ਯੂਜ਼ ਕੀਤਾ। ਜਿਵੇਂ ਕਿ ਕਹਿੰਦੇ ਅੱਜ ਕੱਲ ਕੀ ਆ, ਇਨ ਥੀਸ ਡੇਜ਼ ਮੈਜੋਰਿਟੀ ਆਫ ਪੀਪਲ ਹੈਵ ਹੈਕਟਿਕ ਸਕੇਡਿਊਲ and they do not want to waste their time on doing shopping in distinct places। ਜਿਵੇਂ ਕਿ ਕਹਿੰਦੇ ਅੱਜ ਕੱਲ ਦੇ ਜਿਹੜੇ ਲੋਕ ਨੇ, ਦੇਖੋ ਇਹ ਪੁਆਇੰਟ ਨਾ ਤੁਹਾਡੇ ਬਹੁਤ ਸਾਰੇ ਐਸੇ 'ਚ ਯੂਜ਼ ਹੋ ਜਾਊਗਾ, ਹੈਕਟਿਕ ਸਕੇਡਿਊਲ ਵਾਲਾ, ਚਾਹੇ ਇਹਨੂੰ ਯਾਦ ਕਰ ਲਓ ਜਾਂ ਜਿਵੇਂ ਇਹਨੂੰ ਲਿਖਿਆ, ਕਿਉਂਕਿ ਬਹੁਤ ਜਗ੍ਹਾ ਇਹ ਪੁਆਇੰਟ ਆਉਂਦਾ। ਇੱਕ ਫੈਮਿਲੀ ਡਿਸਪਿਊਟ ਵਾਲਾ ਬਹੁਤ ਵਾਰੀ ਆਪਾਂ ਕਿਤੇ ਨਾ ਕਿਤੇ ਲਿਖ ਸਕਦੇ ਹੁੰਦੇ ਆ। ਕਹਿੰਦੇ ਮੇਨ ਕਾਰਨ ਕੀ ਆ ਕਿ ਇਹਦੇ ਨਾਲ ਟਾਈਮ ਸੇਵ ਹੋਊਗਾ। ਟਾਈਮ ਕਿਵੇਂ ਸੇਵ ਹੋਊਗਾ ਉਹਨੇ ਐਕਸਪਲੇਨ ਕਰ ਦਿੱਤਾ, ਠੀਕ ਹੈ ਜੀ। ਟਾਈਮ ਐਕਸਪਲੇਨ ਕੀਤਾ ਕਿ ਅੱਜ ਕੱਲ ਜਿਵੇਂ ਲੋਕਾਂ ਦਾ ਬਹੁਤ ਜ਼ਿਆਦਾ ਹੈਕਟਿਕ ਸਕੇਡਿਊਲ ਆ, ਸੋ ਹੈਕਟਿਕ ਸਕੇਡਿਊਲ ਹੋਣ ਦੇ ਕਾਰਨ ਕਹਿੰਦੇ ਉਹਨਾਂ ਕੋਲ ਬਿਲਕੁਲ ਹੀ ਘੱਟ ਟਾਈਮ ਹੁੰਦਾ ਕਿ ਉਹ ਪ੍ਰੈਫਰ ਨਹੀਂ ਕਰਦੇ ਵੀ ਇੱਕ ਤੋਂ ਦੂਜੀ ਸ਼ਾਪ ਤੇ ਜਾਣ। ਫਿਰ ਕਹਿੰਦੇ ਉਹ ਕੀ ਕਰਦੇ ਆ, ਡਿਸਟਿੰਕਟ ਹੁੰਦਾ ਵੀ ਅਲੱਗ-ਅਲੱਗ ਸ਼ਾਪਸ ਤੇ ਜਾਣਾ, ਡਿਫਰੈਂਟ ਸ਼ਾਪਸ ਤੇ ਜਾਣਾ। ਹਾਊਐਵਰ ਕਹਿੰਦੇ ਵਿਦ ਦਾ ਅਸਿਸਟੈਂਸ ਆਫ ਲਾਰਜ ਮਾਲ, ਵਿਦ ਦਾ ਹੈਲਪ ਆਫ, ਅਸਿਸਟੈਂਸ ਹੁੰਦਾ ਹੈਲਪ ਆਫ ਲਾਰਜ ਮਾਲਸ, individuals can buy distinct kind of products at a single area। ਐਟ ਸਿੰਗਲ ਏਰੀਆ ਦਾ ਮਤਲਬ ਵੀ ਇੱਕ ਏਰੀਆ ਦੇ ਵਿੱਚੋਂ ਹੀ ਉਹ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਪ੍ਰੋਡਕਟਸ ਨੇ ਜਿਹੜੇ ਖਰੀਦ ਸਕਦੇ ਨੇ। ਐਜ਼ ਅ ਰਿਜ਼ਲਟ ਦੇ ਕੈਨ ਯੂਟੀਲਾਈਜ਼ देयर ਟਾਈਮ ਔਨ ਅਦਰ ਪਰਪਸਿਸ। ਠੀਕ ਹੈ, ਕਹਿੰਦੇ ਜਿਹੜਾ ਉਹਨਾਂ ਦਾ ਫਿਰ ਸਮਾਂ ਬਚ ਜਾਂਦਾ ਉਹ ਅਦਰ ਪਰਪਸਿਸ ਤੇ ਯੂਜ਼ ਕਰ ਸਕਦੇ ਨੇ। ਫॉर एग्जांपल ਜਾਂ ਫॉर इंस्टेंस most of people in India are able to save their time by doing shopping under one roof for different commodities। mostly ਕਹਿੰਦੇ ਜਿਹੜੇ ਇੰਡੀਆ ਦੇ ਲੋਕ ਨੇ ਹਨਾ, ਉਹ ਆਪਣਾ ਸਮਾਂ ਕਿਵੇਂ ਸੇਵ ਕਰਦੇ ਨੇ, ਇੱਕ ਰੂਫ, ਇੱਕ ਛੱਤ ਦੇ ਥੱਲੇ ਹੀ ਸ਼ਾਪਿੰਗ ਕਰਦੇ ਨੇ। ਕਮੋਡਿਟੀਜ਼ ਵੀ ਅਲੱਗ-ਅਲੱਗ ਪ੍ਰੋਡਕਟਸ ਨੂੰ ਹੀ ਕਿਹਾ ਜਾਂਦਾ ਹੈ। ਸੋ ਇਟ ਇਜ਼ ਕੁਆਇਟ ਫਰੂਟਫੁਲ ਫॉर ਕਸਟਮਰਸ ਔਰ ਆਰਡੀਨਰੀ ਪੀਪਲ। ਫਿਰ ਇਹ ਕਹਿੰਦੇ ਉਹਨਾਂ ਦੇ ਲਈ ਬਹੁਤ ਜ਼ਿਆਦਾ ਕੀ ਹੁੰਦਾ, ਹੈਲਪਫੁਲ ਹੁੰਦਾ। ਇਸ ਤਰ੍ਹਾਂ ਉਹ ਆਪਣਾ ਜਿਹੜਾ ਪੈਸਾ ਹੈ ਬਚਾ ਸਕਦੇ ਨੇ, ਸੌਰੀ ਟਾਈਮ ਬਚਾ ਸਕਦੇ ਨੇ, ਸਮੇਂ ਦੀ ਬੱਚਤ ਕਰ ਸਕਦੇ ਨੇ। ਇੱਕ ਬੈਨੀਫਿਟ ਦੱਸਦਾ ਬਿਗ ਸਟੋਰਸ ਦਾ ਕੀ ਹੈ। ਬਾਕੀ ਮੈਂ ਕੀ ਕਿਹਾ ਵੀ ਨਹੀਂ ਇਹਦੇ ਬਿਗ ਸਟੋਰਸ ਬਣਨ ਦੇ ਨੁਕਸਾਨ ਹੀ ਜ਼ਿਆਦਾ ਨੇ, ਦੋ ਅੱਗੇ ਨੁਕਸਾਨ ਦੱਸ ਦੇਣੇ ਆ। ਮਤਲਬ ਕਿ ਇੱਕ ਜਿਹੜੀ ਚੀਜ਼ ਲਿਖਣੀ ਆ ਉਹਦਾ ਪਹਿਲਾ ਪੈਰਾਗ੍ਰਾਫ ਬਣਾ ਦੇਣਾ। ਹੁਣ ਅਗਲਾ ਦੇਖੋ, ਕਹਿੰਦੇ ਡਿਸਪਾਈਟ ਦਾ ਅਫੋਰਮੈਂਸ਼ਨ ਵਿਊ, ਜਿਹੜਾ ਵਿਊ ਮੈਂ ਉੱਪਰ ਮੈਂਸ਼ਨ ਕਰ ਚੁੱਕੀ ਆ, ਕਹਿੰਦੇ देयर आर प्लेथोरा ऑफ डिमेरिट्स। प्लेथोरा ਦਾ ਮਤਲਬ ਹੁੰਦਾ ਜਿਵੇਂ ਤੁਸੀਂ ਲਿਖਦੇ ਆ ਸੈਵਰਲ ਵਰਡ ਵੀ ਲਿਖਿਆ ਤਾਂ ਉਹ ਵੀ ਠੀਕ ਆ। ਪਲੈਥੋਰਾ ਦੇ ਸਪੈਲਿੰਗ ਠੀਕ ਲਿਖੋਗੇ ਤਾਂ ਇਹ ਵਰਡ ਯੂਜ਼ ਕਰਿਓ। ਸੈਵਰਲ ਵੀ ਅਦਰਵਾਈਜ਼ ਬਹੁਤ ਵਧੀਆ ਵਰਡ ਆ, ਠੀਕ ਹੈ। ਸੋ देयर आर सेवरल ऑफ नहीं लगूगा, देयर आर सेवरल डिमेरिट्स लगूगा जस्ट। जे प्लेथोरा पाਉਣਾ ਹੈ ਫਿਰ ਤੁਸੀਂ प्लेथोरा ऑफ ਪਾਉਂਗੇ। ਕਹਿੰਦੇ देयर आर सेवरल डिमेरिट्स ਬੱਚੇ ਕਿਸ ਨੂੰ ਕਿਹਾ ਜਾਂਦਾ ਹੈ, ਡਿਸਐਡਵਾਂਟੇजेस ਨੂੰ, ਡਰਾਬੈਕਸ ਵੀ ਕਹਿ ਸਕਦੇ ਹੋ। ਕਹਿੰਦੇ ਆਫ ਵਾਈਡ ਰੇਂਜ ਆਫ ਸੁਪਰ ਸਟੋਰਸ। ਵਾਈਡ ਰੇਂਜ ਮਤਲਬ ਕੀ ਹੁੰਦਾ, ਜਿਹੜੇ ਬਹੁਤ ਵੱਡੇ ਵੱਡੇ ਹੁੰਦੇ ਆ। ਵਾਈਡ ਰੇਂਜ ਅੱਜ ਹੀ ਇੱਕ ਰੀਡਿੰਗ ਚ ਵਰਡ ਆਇਆ ਸੀ। ਵਾਈਡ ਰੇਂਜ ਦਾ ਮਤਲਬ ਵੀ ਬਹੁਤ ਵੱਡੇ ਵੱਡੇ ਸੁਪਰ ਸਟੋਰਸ ਹੁੰਦੇ ਆ। ਦ ਪੈਰਾਮਾਊਂਟ वन ਮੇਨ ਕਾਰਨ ਕਹਿੰਦੇ ਕੀ ਹੈ ਜੀ, ਅਨਇੰਪਲੋਇਮੈਂਟ ਹੈ। ਅਨਇੰਪਲੋਇਮੈਂਟ ਕਿਵੇਂ ਹੋਊਗੀ, ਟੂ ਬੀ ਮੋਰ ਪ੍ਰੀਸਾਈਜ਼ ਮੈਜੋਰਿਟੀ ਆਫ ਪੀਪਲ, ਮਲਟੀਟਿਊਡਸ ਵੀ ਕਹਿ ਸਕਦੇ ਆ ਪੀਪਲ ਨੂੰ। ਕੇਟਰ ਦਾ ਮਤਲਬ ਹੁੰਦਾ ਜੀ ਫੁੱਲਫਿਲ। ਕੇਟਰ ਦਾ ਮਤਲਬ ਕੋਈ ਕਿਸੇ ਚੀਜ਼ ਨੂੰ, ਕਿਸੇ ਡਿਮਾਂਡ ਨੂੰ ਪੂਰਾ ਕਰ ਦੇਣਾ। ਕੇਟਰ ਦਾ ਮਤਲਬ ਫੁੱਲਫਿਲ ਨੂੰ ਕਹਿੰਦੇ ਆ। ਕਹਿੰਦੇ ਮਲਟੀਟਿਊਡਸ ਕੇਟਰ देयर ਫੰਡਾਮੈਂਟਲ ਰਾਈਟਸ ਮਤਲਬ ਕਿ ਨੀਡਸ, ਇੱਥੇ ਨੀਡਸ ਵਰਡਸ ਜ਼ਿਆਦਾ ਸੁਟੇਬਲ ਹੋਊਗਾ। ਫੰਡਾਮੈਂਟਲ ਨੀਡਸ ਬਾਈ ਓਪਨਿੰਗ ਸਮਾਲ ਸ਼ਾਪਸ ਈਦਰ ਇਨ ਵਿਲੇजेस ਔਰ ਸਿਟੀਜ਼। ਕੱਲ ਮੈਨੂੰ ਕਿਸੇ ਸਟੂਡੈਂਟ ਨੇ ਪੁੱਛਿਆ ਸੀ ਕਿ ਮੈਨੂੰ ਈਦਰ ਤੇ ਔਰ ਦਾ ਯੂਜ਼ ਦੱਸ ਦਿਓ। ਹੁਣ ਧਿਆਨ ਨਾਲ ਸਮਝੋ ਇਹ ਸੈਂਟੈਂਸ ਨੂੰ। ਟੂ ਬੀ ਮੋਰ ਪ੍ਰੀਸਾਈਜ਼ ਦਾ ਮਤਲਬ ਹੁੰਦਾ ਟੂ ਬੀ ਮੋਰ ਕਲੀਅਰ। ਜਿਹਨੂੰ ਆਪਾਂ ਕਹੀਏ ਵੀ ਆਪਾਂ ਟੂ ਦੀ ਪੁਆਇੰਟ ਗੱਲ ਕਰ ਰਹੇ ਹਾਂ। ਕਹਿੰਦੇ ਜਿਹੜੇ ਮੈਜੋਰਿਟੀ ਆਫ ਪੀਪਲ ਨੇ ਨਾ, ਕਹਿੰਦੇ ਉਹ ਫੁੱਲਫਿਲ ਕਰ ਸਕਦੇ ਨੇ देयर ਫੰਡਾਮੈਂਟਲ ਨੀਡਸ ਕਿਹੜੀਆਂ ਹੁੰਦੀਆਂ, ਬੇਸਿਕ ਨੀਡਸ ਬਾਈ ਓਪਨਿੰਗ ਸਮਾਲ ਸ਼ਾਪਸ ਈਦਰ ਇਨ ਵਿਲੇजेस ਔਰ ਸਿਟੀਜ਼। ਮੈਂ ਕੱਲ ਕੀ ਕਿਹਾ ਸੀ, ਈਦਰ ਦਾ ਮਤਲਬ ਹੁੰਦਾ ਜਾਂ ਤਾਂ ਕਹਿੰਦੇ ਉਹ ਆਪਣੀਆਂ ਵਿਲੇजेस, ਜਾਂ ਤਾਂ ਇਹ ਹਨਾ, ਜਾਂ ਔਰ ਦੇ ਲਈ ਯੂਜ਼ ਕਰਦੇ ਆ ਵੀ ਜਾਂ ਤਾਂ ਉਹ ਵਿਲੇजेस ਨੇ ਜਿਹੜੀਆਂ ਸ਼ਾਪਸ ਨੇ ਵਿਲੇजेस ਚ ਓਪਨ ਕਰ ਸਕਦੇ ਆ, ਜਾਂ ਫਿਰ ਜਿਹੜੀਆਂ ਸ਼ਾਪਸ ਨੇ 10,000 ਹਾਂਜੀ ਠੀਕ ਹੈ ਜੀ। ਸੋ ਕਹਿੰਦੇ ਜਿਹੜੀਆਂ ਉਹ ਸ਼ਾਪਸ ਨੇ ਹਨਾ ਵਿਲੇजेस ਚ ਓਪਨ ਕਰ ਸਕਦੇ ਨੇ ਜਾਂ ਫਿਰ ਸਿਟੀਜ਼ ਦੇ ਵਿੱਚ ਓਪਨ ਕਰ ਸਕਦੇ ਨੇ। ਸੋ ਈਦਰ ਦਾ ਮਤਲਬ ਜਾਂ ਤਾਂ ਇਹ ਜਾਂ ਤਾਂ ਉਹ, ਜਾਂ ਈਦਰ ਇਨ ਵਿਲੇजेस ਔਰ ਸਿਟੀਜ਼। ਕਹਿੰਦੇ ਜਿਹੜੇ ਸਮਾਲ ਸ਼ਾਪ
ਵੀ ਖੋਲ ਕੇ ਕੀ ਕਰ ਸਕਦੇ ਨੇ, ਆਪਣੀਆਂ ਬੇਸਿਕ ਜ਼ਰੂਰਤਾਂ ਨੂੰ ਪੂਰਾ ਕਰ ਸਕਦੇ ਨੇ। ਚਾਹੇ ਉਹ ਆਪਣੀਆਂ ਜਿਹੜੀਆਂ ਦੁਕਾਨਾਂ ਨੇ ਵਿਲੇजेस 'ਚ ਓਪਨ ਕਰ ਸਕਦੇ ਨੇ, ਚਾਹੇ ਉਹ ਆਪਣੀਆਂ ਦੁਕਾਨਾਂ ਨੂੰ ਸ਼ਹਿਰਾਂ 'ਚ ਓਪਨ ਕਰਕੇ ਆਪਣੀ ਬੇਸਿਕ ਜਿਹੜੀ ਕਮਾਈ ਆ ਉਸ ਤੋਂ ਲੈ ਸਕਦੇ ਨੇ। ਦੈਨ ਉਹਦੇ ਨਾਲ ਕੀ ਹੋ ਗਿਆ, ਉਹਨਾਂ ਦੀਆਂ ਜਿਹੜੀਆਂ ਡਿਮਾਂਡਸ ਹੋਣਗੀਆਂ, ਨੈਸੈਸਿਟੀਜ਼ ਨੇ, ਉਹ ਫੁੱਲਫਿਲ ਹੋ ਜਾਣਗੀਆਂ। ਕਹਿੰਦੇ if demand of big shopping centers is increasing every day, then small businessmen might lose their job, which will be detrimental not only for them but also for their family। ਹੁਣ ਮੈਂ ਕੱਲ not only ਤੇ but also ਵਾਲੀ ਸਟਰਕਚਰ ਕਰਾਈ ਸੀ ਕਿ ਕਿੱਦਾਂ ਯੂਜ਼ ਕਰਨੀ ਆ, ਸੋ ਅੱਜ ਹੀ ਆਪਾਂ ਯੂਜ਼ ਕਰਤੀ, if ਵਾਲੀ ਵੀ ਕਰਤੀ। if ਵਾਲਾ ਸੈਂਟੈਂਸ ਕਿਵੇਂ ਬਣਦਾ, ਕਹਿੰਦੇ if demand of big shopping center is increasing, ਜੇ ਡਿਮਾਂਡ ਵੱਧਦੀ ਰਹੀ ਸੈਂਟਰਸ ਦੀ ਇਸੇ ਤਰ੍ਹਾਂ ਦਿਨ ਬਰ ਦਿਨ ਖੁੱਲਦੇ ਗਏ, ਕਹਿੰਦੇ ਤਾਂ ਕੀ ਹੋਊਗਾ, ਜਿਹੜੇ ਛੋਟੀਆਂ ਦੁਕਾਨਾਂ ਵਾਲੇ ਹੋਣਗੇ ਉਹ ਆਪਣੀ ਜੌਬ ਜਾਂ ਬਿਜ਼ਨਸ ਲੂਜ਼ ਕਰ ਦੇਣਗੇ, ਖਤਮ ਹੋ ਜਾਏਗਾ ਉਹਨਾਂ ਦਾ ਬਿਜ਼ਨਸ, ਜੋ ਕਿ ਕਹਿੰਦੇ ਨਾ ਤਾਂ ਸਿਰਫ which will be detrimental ਹੁੰਦਾ ਨੈਗੇਟਿਵ ਹੋਊਗਾ, ਨਾ ਤਾਂ ਸਿਰਫ ਉਹਨਾਂ ਦੇ ਲਈ ਪਲੱਸ ਉਹਨਾਂ ਦੀ ਫੈਮਿਲੀ ਦੇ ਲਈ ਵੀ, ਕਿਉਂਕਿ ਉਹਨਾਂ ਨੂੰ ਵੀ ਸਫਰ ਕਰਨਾ ਪੈਣਾ ਤੇ ਉਹਨਾਂ ਦੀ ਫੈਮਿਲੀ ਨੂੰ ਵੀ ਸਫਰ ਕਰਨਾ ਪੈਣਾ, not only for them but also for their family। ਸੋ ਆਪਾਂ ਨੇ ਕੱਲ ਆ 2 ਸਟਰਕਚਰਸ ਕੀਤੀਆਂ ਸੀ, ਦੋਨਾਂ ਦਾ ਯੂਜ਼ ਇੱਥੇ ਕਰਤਾ। ਇਕੱਠਾ ਵੀ ਕਰ ਸਕਦੇ ਆ ਤੁਸੀਂ, ਅਲੱਗ-ਅਲੱਗ ਵੀ ਕਰ ਸਕਦੇ ਹੋ, ਐਜ਼ ਯੂਅਰ ਵਿਸ਼, ਜਿੱਥੇ ਤੁਹਾਨੂੰ ਸਹੀ ਲੱਗਦਾ ਤੁਸੀਂ ਉੱਥੇ ਯੂਜ਼ ਕਰ ਸਕਦੇ ਸੀ। ਸੋ consequently ਦਾ ਮਤਲਬ ਹੁੰਦਾ ਜਦੋਂ ਆਪਾਂ ਕੋਈ ਰਿਜ਼ਲਟ ਦਿੰਦੇ ਆ, ਕਹਿੰਦੇ ਇਟ ਲੈਡਸ ਟੂ ਡਿਪਰੈਸ਼ਨ, ਠੀਕ ਹੈ, ਉਹਨਾਂ ਦੇ ਦਿਮਾਗ ਦੇ ਉੱਤੇ ਡਿਪਰੈਸ਼ਨ ਪਊ। ਸੋ ਇਹਦੇ ਨਾਲ ਕਹਿੰਦੇ ਰਿਜ਼ਲਟ ਕੀ ਪਊਗਾ, ਇਟ ਲੈਡਸ ਟੂ ਡਿਪਰੈਸ਼ਨ ਔਨ देयर ਮਾਈਂਡ ਆਫ ਸਮਾਲ ਬਿਜ਼ਨਸ ਜਾਂ ਸਮਾਲ ਸ਼ਾਪਸ ਓਨਰ, ਉਹਨਾਂ ਦੇ ਦਿਮਾਗ ਦੇ ਉੱਤੇ ਕਹਿੰਦੇ ਕੀ ਹੋ ਜਾਊਗਾ ਜੀ, ਬਹੁਤ ਜ਼ਿਆਦਾ ਡਿਪਰੈਸ਼ਨ। ਦੇ ਮਾਈਟ ਫੀਲ ਆਈਸੋਲੇਟਡ ਦਾ ਮਤਲਬ ਕੀ ਹੁੰਦਾ ਜੀ, ਇਕੱਲਾਪਨ ਮਹਿਸੂਸ ਕਰਨਗੇ, ਠੀਕ ਹੈ ਜੀ। To cite an example, ਕਹਿੰਦੇ most of small businessmen feel stressed due to losing their source of employment। ਜੇ ਕਹਿੰਦੇ ਉਹਨਾਂ ਦਾ ਸੋਰਸ ਹੀ ਖਤਮ ਹੋ ਜਾਊਗਾ ਜਿੱਥੋਂ ਉਹ ਪੈਸਾ ਕਮਾਉਂਦੇ ਨੇ, ਸੋ ਉਹਦੇ ਨਾਲ ਕਹਿੰਦੇ ਉਹਨਾਂ ਨੂੰ ਕੀ ਹੋਊਗਾ, ਬਹੁਤ ਜ਼ਿਆਦਾ ਸਟ੍ਰੈਸ ਹੋ ਜਾਊਗਾ। ਸੋ therefore ਕਹਿੰਦੇ it is not good for them, ਇਹ ਉਹਨਾਂ ਦੇ ਲਈ ਸਹੀ ਨਹੀਂ ਹੋਊਗਾ। ਸੋ ਇਹ ਆਪਾਂ ਏਦਾਂ ਪੂਰਾ ਪੁਆਇੰਟ ਇਲੈਬੋਰੇਟ ਕਰਨਾ ਹੁੰਦਾ। ਕੀਤਾ ਕਿਸੇ ਨੇ ਏਦਾਂ ਪ੍ਰੋਪਰ? ਤੁਹਾਡੀਆਂ ਰਾਈਟਿੰਗਸ ਚੈੱਕ ਕਰਕੇ ਦੇਖਾਂਗੇ ਜੀ ਕਿਵੇਂ ਤੁਸੀਂ ਇਲੈਬੋਰੇਸ਼ਨ ਕੀਤੀ ਆ। ਸੋ ਉਸ ਤੋਂ ਬਾਅਦ ਅਨਦਰ, ਹੁਣ ਇਹ ਪੈਰਾਗ੍ਰਾਫ ਮੇਰਾ ਇੱਥੇ ਖਤਮ ਹੋ ਗਿਆ। ਹੁਣ ਅਗਲਾ ਪੈਰਾਗ੍ਰਾਫ ਕਿਵੇਂ ਸਟਾਰਟ ਕਰਨਾ ਹੈ, ਕਹਿੰਦੇ ਤੇ ਅਨਦਰ ਡੀਮੈਰਿਟ ਜਾਂ ਡਰਾਬੈਕ ਜਾਂ ਡਿਸਐਡਵਾਂਟੇਜ ਕਹਿੰਦੇ ਕੀ ਆ ਆਫ ਮੇਗਾ ਸਟੋਰ ਇਜ਼ ਹਾਈ ਪ੍ਰਾਈਸਿਸ। ਇਹਦਾ ਇੱਕ ਨੈਕਸਟ ਜਿਹੜਾ ਹੋਰ ਡਿਸਐਡਵਾਂਟੇਜ ਕਹਿੰਦੇ ਕੀ ਹੈ ਜੀ, ਉਹ ਹਾਈ ਪ੍ਰਾਈਸਿਸ ਆ। ਹਾਈ ਪ੍ਰਾਈਸਿਸ ਮਤਲਬ ਕਿ ਇਹ ਸਟੋਰਸ ਮਹਿੰਗੇ ਹੁੰਦੇ ਆ। ਕਹਿੰਦੇ ਟੂ ਐਕਸਪਲੇਨ ਫਰਦਰ, due to having large amount of customers, ਉਹਨਾਂ ਦੇ ਵਿੱਚ ਕਸਟਮਰਸ ਬਹੁਤ ਜ਼ਿਆਦਾ ਹੁੰਦੇ ਨੇ, ਠੀਕ ਹੈ ਜੀ। ਐਂਡ ਕਹਿੰਦੇ shopkeepers raise the price of commodities at their sectors, then commodities ਦਾ ਕਹਿੰਦੇ ਉਹ ਪ੍ਰਾਈਸ ਵਧਾ ਦਿੰਦੇ ਆ। commodities ਕੀ ਹੁੰਦੀਆਂ ਬੱਚੇ, ਪ੍ਰੋਡਕਟਸ। ਸੋ ਕਹਿੰਦੇ as common individuals are fond of amenities provided in big retail sector, ਸੋ ਜਿਵੇਂ ਕਿ ਕਹਿੰਦੇ ਉਹ ਸ਼ੌਕੀਨ ਹੁੰਦੇ ਆ, ਲੋਕਾਂ ਨੂੰ ਹੈਬਿਚੁਅਲ ਵੀ ਇਵਨ ਕਹਿ ਸਕਦੇ ਆ ਆਪਾਂ, ਕਹਿੰਦੇ ਉਹਨਾਂ ਨੂੰ ਜਿਵੇਂ ਸ਼ੌਕੀਨ ਹੁੰਦੇ ਆ ਵੀ ਉਹਨਾਂ ਨੇ ਆਹ ਚੀਜ਼ ਕਰਨੀ ਆ, ਹਨਾ। ਕਹਿੰਦੇ such as parking zones ਦੇ, cafeteria ਦੇ and others ਦੇ, especially rich people, ਜਿਵੇਂ ਕਹਿੰਦੇ ਉਹ ਕੀ ਹੁੰਦੇ ਨੇ, fond of ਦਾ ਮਤਲਬ ਹੁੰਦਾ ਹੈ ਸ਼ੌਕੀਨ ਹੁੰਦੇ ਆ ਜਾਂ ਉਹ ਚਾਹੁੰਦੇ ਹੁੰਦੇ ਵੀ ਏਦਾਂ ਦੀਆਂ facilities ਹੋਣ। ਸੋ ਕਹਿੰਦੇ although they offer distinct quality stuffs products but poor people might deprive ਦਾ ਮਤਲਬ ਹੁੰਦਾ ਵੰਚਿਤ ਰਹਿ ਜਾਂਦੇ ਆ। poor people afford ਨਹੀਂ ਕਰ ਸਕਦੇ, ਸਿੰਪਲੀ ਇਹ ਵੀ ਲਿਖ ਸਕਦੇ ਹਾਂ poor people cannot afford these kind of ਆਪਾਂ ਕਹਿ ਸਕਦੇ ਹਾਂ ਪ੍ਰੋਡਕਟਸ, ਹਨਾ ਵੀ ਏਦਾਂ ਦੇ ਪ੍ਰੋਡਕਟਸ, ਬ੍ਰਾਂਡਡ ਪ੍ਰੋਡਕਟਸ ਜਾਂ ਬ੍ਰਾਂਡਡ ਕਲੋਥਸ ਨੂੰ ਕਹਿੰਦੇ ਉਹ ਲਾਈਕ ਅਫੋਰਡ ਨਹੀਂ ਕਰ ਸਕਦੇ, ਕਿਉਂਕਿ ਉਹਨਾਂ ਕੋਲ ਕੀ ਹੈ, ਸਫੀਸ਼ੀਐਂਟ ਅਮਾਊਂਟ ਆਫ ਪੈਸਾ ਨਹੀਂ ਹੁੰਦਾ। ਇਸੇ ਤਰ੍ਹਾਂ ਉਹ ਵਾਲੀ ਲਾਈਨ ਵੀ ਲਿਖ ਸਕਦੇ ਆ ਨਾ ਵੀ ਉਹਨਾਂ ਦੀ ਪਾਕਟ ਉਹਨਾਂ ਨੂੰ ਪਰਮਿਸ਼ਨ ਨਹੀਂ ਦਿੰਦੀ, ਅਲਾਓ ਨਹੀਂ ਕਰਦੀ, ਹਾਂਜੀ ਲਿਖ ਸਕਦੇ ਆ, ਠੀਕ ਹੈ। ਸੋ ਉਹਨਾਂ ਦੀ ਪਾਕਟ ਇੰਨਾ ਅਲਾਓ ਨਹੀਂ ਕਰਦੀ, ਕਿਉਂਕਿ ਉਹਨਾਂ ਦਾ ਜਿਹੜਾ ਸਾਰਾ ਜਿਹੜੇ ਪੂਅਰ ਫੈਮਿਲੀ ਵਾਲੇ ਲੋਕ ਹੁੰਦੇ ਆ ਜਾਂ ਮਿਡਲ ਕਲਾਸ ਨੂੰ ਵੀ ਇਵਨ ਕਹਿ ਸਕਦੇ ਆ ਵੀ ਜਿਹੜੇ ਮਿਡਲ ਕਲਾਸ ਵਾਲੇ ਫੈਮਿਲੀ ਮੈਂਬਰ ਹੁੰਦੀ ਆ, ਉਹ ਇੱਕ ਬਜਟ ਪਲਾਨ ਕਰਕੇ ਚੱਲਦੇ ਆ ਮੰਥਲੀ। ਜੇ ਉਹ ਏਦਾਂ ਸੁਪਰ ਸਟੋਰਸ ਤੇ ਜਾਣ ਲੱਗੇ ਤਾਂ ਉਹਨਾਂ ਦਾ ਜਿਹੜਾ ਸਾਰਾ ਮੰਥਲੀ ਬਜਟ ਆ ਉਹ ਸਾਰਾ ਹਿੱਲ ਜਾਊਗਾ। ਸੋ ਇਸ ਕਰਕੇ ਕਹਿੰਦੇ ਉਹ ਇਹ ਚੀਜ਼ਾਂ ਨੂੰ ਅਫੋਰਡ ਨਹੀਂ ਕਰ ਸਕਦੇ। ਤੁਸੀਂ ਇਹ ਵੀ ਲਿਖ ਸਕਦੇ ਸੀ।
ठीक है ਮੈਮ ਹਾਂਜੀ ਮੈਮ ਮੈਂ ਟਾਈਮ ਤੇ ਤੁਹਾਨੂੰ ਸੈਂਡ ਕਰਤਾ ਸੀ, ਐਕਚੁਅਲੀ ਉਹ ਕਿਸੇ ਹੋਰ ਨੂੰ ਸੈਂਡ ਹੋ ਗਿਆ ਸੀਗਾ, ਸੋ ठीक है ਪਲੀਜ਼ जी ਮੈਮ कोई ਉਹ गल नहीं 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 देखो 12 ਵਜੇ ਤੱਕ ਚਾਹੇ ਕਦੋਂ ਮਰਜ਼ੀ ਤੱਕ ਭੇਜ ਦਿਓ, ਪਰ ਇਹ ਨਾ ਹੋਵੇ ਕਿ 5 ਵਜੇ ਤੋਂ ਬਾਅਦ ਭੇਜੋ, ਬਸ 5 ਵਜੇ ਤੱਕ ਫਿਰ ਤੁਹਾਡੀਆਂ ਚੈੱਕ ਹੋ ਕੇ ਮਿਲ ਜਾਣਗੀਆਂ। ਨਹੀਂ ਮੈਮ ਮੈਂ ਸੈਂਡ ਤਾਂ ਜਦ ਹੀ ਕਰਤਾ ਸੀਗਾ 11:10 ਤੇ ਹੀ, ਉਹ ਐਕਚੁਅਲੀ ਕਿਸੇ ਠੀਕ ਹੈ ਹੋਰ ਨੂੰ ਕੋਈ ਹੋ ਗੱਲ ਗਿਆ। ਨਹੀਂ, ਦੁਬਾਰਾ ਭੇਜ ਦਿਓ ਜੀ ਹੁਣ ਫਿਰ। ਹਾਂਜੀ ਮੈਮ ਭੇਜਤਾ। Then ਫਿਰ ਇਹਦਾ conclusion ਕਿਵੇਂ ਬਣਾਵਾਂਗੇ? ਕਹਿੰਦੇ it is quite evident that all the big supermarkets has merit of saving the time of ordinary citizen। ਕਹਿੰਦੇ ਠੀਕ ਹੈ, ਇਹਦਾ ਇੱਕ ਇਹ ਫਾਇਦਾ ਹੈ ਵੀ ਇਹਦੇ ਨਾਲ ਉਹ ਲੋਕ ਆਪਣੇ ਕੀ ਨੇ ਲਾਈਕ ਟਾਈਮ ਸੇਵ ਕਰ ਸਕਦੇ ਆ, ਠੀਕ ਹੈ। ਸੋ ਬਟ ਕਹਿੰਦੇ ਕੀ ਹੈ its demerits ਕੀ ਨੇ? ਕਹਿੰਦੇ its demerits such as unemployment and high price cannot be neglected। ਪਰ ਇਹਦੇ ਜਿਹੜੇ demerits ਨੇ ਕਹਿੰਦੇ ਉਹਨਾਂ ਨੂੰ neglect ਨਹੀਂ ਕੀਤਾ ਜਾ ਸਕਦਾ। ਇੱਥੇ have ਆਏਗਾ ਜੀ, ਸੁਪਰਮਾਰਕੀਟਸ ਦੀ ਗੱਲ ਹੋਈ ਆ। तो कहते have merit of saving time of ordinary citizen, ਭਾਵੇਂ ਉਹਨਾਂ ਦਾ ਸਮੇਂ ਦੀ ਬਚਤ ਕਰੇਗਾ, but ਕਹਿੰਦੇ its demerits such as unemployment, high price cannot be neglected which are large in number। ਬੱਚੇ ਜਦੋਂ ਵੀ ਕਨਕਲੂਜਨ ਲਿਖਣਾ ਨਾ, ਜਿਹੜੇ ਪੁਆਇੰਟਸ ਉੱਪਰ ਤੁਸੀਂ ਮੈਂਸ਼ਨ ਕਰ ਰਹੇ ਆ, ਮੈਂ ਕੱਲ ਵੀ ਦੱਸਿਆ ਸੀ, ਉਹਨਾਂ ਦਾ ਹੈਡਿੰਗ ਕੱਢ ਕੇ ਤੁਸੀਂ ਜ਼ਰੂਰ ਲਿਖਣਾ ਹੀ ਲਿਖਣਾ, ਇਹ ਤੁਹਾਨੂੰ ਬਚਾਏਗਾ, ਇਹਦੇ ਨਾਲ ਤੁਹਾਡਾ ਜਿਹੜਾ ਸਕੋਰ ਆ ਹੋਰ ਇੰਪਰੂਵ ਹੋਊਗਾ। ਇਹ ਨਹੀਂ ਕਿ ਕੱਲਾ ਸਿਰਫ ਤੁਸੀਂ ਏਦਾਂ ਹੀ ਲਿਖ ਦੋ, ਜਿੰਨ ਇਹ ਕੱਢ ਕੇ ਵਿੱਚੋਂ ਹੈਡਿੰਗ ਕੱਢ ਕੇ ਲਿਖਣਾ ਹੈ। ਮੈਮ 1 ਮਿੰਟ। ਹਾਂਜੀ ਮੈਮ ਦੱਸੋ ਮੈਮ ਅਗਰ ਇਹਦਾ ਉਲਟਾ ਲਿਖ ਦੇ, ਮਤਲਬ ਆਪਾਂ ਪਾਸੇ ਕਰਦੇ ਹੈਗੇ ਮੈਰਿਟਸ ਉਹਦੀਆਂ ਜ਼ਿਆਦਾ ਕਰ ਦਿੰਦੇ ਤੇ ਡੀਮੈਰਿਟਸ ਘੱਟ ਕਰ ਦਿੰਦੇ, ਤਾਂ ਫਿਰ ਮੈਮ ਆਪਾਂ ਚੀਜ਼ ਦਾ ਬਣਾਉਣਾ ਸੀਗਾ ਜੀ। ਹਾਂ ਫਿਰ ਉਹਦੇ ਅਕੋਰਡਿੰਗ ਹੀ ਬਣਨਾ ਸੀ ਉਹ ਤਾਂ। ਨਹੀਂ ਮੈਮ ਫਿਰ ਉਹਦੇ ਵਿੱਚ ਆਪਾਂ ਮਤਲਬ ਉਹਦੇ ਐਡਵਰਸ ਇੰਪੈਕਟ ਦੱਸਣੇ ਸੀਗੇ ਅਗਰ ਸਮਾਲ ਸ਼ਾਪਸ ਡਿਕਲਾਈਨ ਹੁੰਦੀਆਂ। ਹਾਂ ਠੀਕ ਹੈ ਮੈਮ, ਮੈਨੂੰ ਇਦਾਂ ਲੱਗਦਾ। ਹਾਂਜੀ ਦੱਸੋ ਮੈਮ ਜਿਵੇਂ ਸੁਪਰਮਾਰਕੀਟਸ ਦੇ 2 ਮਤਲਬ ਐਡਵਾਂਟੇਜ ਲਿਖਤੇ ਤੇ ਇੱਕ ਮੈਮ ਸਮਾਲ ਮਾਰਕੀਟਸ ਦਾ ਮਤਲਬ ਲਿਖਣਾ ਸੀਗਾ ਮੈਮ ਜੀ ਐਡਵਾਂਟੇਜ ਵੱਲ ਆਪਾਂ। ਜੇ ਤੁਸੀਂ ਐਡਵਾਂਟੇਜ ਵੱਲ ਲਓ ਫਿਰ 2 ਐਡਵਾਂਟੇਜ ਦੇ ਆ ਜਾਣੇ ਸੀ, ਇੱਕ ਬਸ ਉਹਦਾ। ਠੀਕ ਹੈ ਹਾਂ ਉਹ ਚੈੱਕ ਕਰੇ ਤੇ ਦੱਸਾਂਗੇ ਜੀ। ਹੁਣ ਤੁਸੀਂ ਕਿਵੇਂ ਲਿਖਿਆ, ਉੱਪਰ ਕੀ ਲਿਖਿਆ, ਨੀਚੇ ਕੀ ਲਿਖਿਆ? ਹਾਂਜੀ ਮੈਮ ਜਿੱਦਾਂ ਹੁਣ ਸਾਡਾ ਇਹਦੇ ਚ ਤਾਂ ਕਲੀਅਰਲੀ ਦੋਨੋਂ ਪੁਆਇੰਟ ਕਵਰ ਹੋ ਗਏ ਹੈਗੇ ਆ, ਡਿਸਪਾਈਟ ਅੱਗੇ ਸਾਰਾ ਪੁਆਇੰਟ ਕਲੀਅਰ ਹੋ ਰਿਹਾ ਹੈ। ਜਿਹੜਾ ਅਸੀਂ ਆਪੋਜ਼ਿਟ ਹੈਗਾ ਉਹਦੇ ਚ ਇਹ ਕਨਫਿਊਜ਼ਨ ਹੋ ਰਹੀ ਹੈ ਕਿ ਮਤਲਬ ਫਿਰ ਉਹਦੇ ਚ ਪਹਿਲਾਂ ਸਮਾਲ ਸਟੋਰ ਡਿਕਲਾਈਨ ਹੋਣ ਦੇ ਐਡਵਰਸ ਇੰਪੈਕਟ ਪੈ ਰਹੇ ਹੈਗੇ ਆ, ਇਸ ਚੀਜ਼ ਬਾਰੇ ਗੱਲ ਤਾਂ ਕਰਨੀ ਪਊਗੀ ਮੈਮ, ਤਾਂ ਹੀ ਅੱਗੇ ਐਡਵਾਂਟੇਜ ਦੱਸਾਂਗੇ ਉਹਨਾਂ ਦੀਆਂ। ਹਾਂ ਬਿਲਕੁਲ ਠੀਕ ਹੈ, ਕੰਪੇਅਰ ਤਾਂ ਕਰਨਾ ਹੀ ਪਊਗਾ ਨਾ ਉਹ। ਜੀ ਮੈਮ ਹੋਰ ਤਾਂ ਅੱਗੇ ਕਿਉਂਕਿ ਐਡਵਾਂਟੇਜਸ ਚ ਤਾਂ ਕੰਪੈਰੀਜ਼ਨ ਨਹੀਂ ਹੋ ਰਿਹਾ ਉਹਦਾ। ਹੋ ਰਿਹਾ ਹਾਂ, ਕਿਉਂਕਿ ਇਹ ਚ ਤਾਂ ਆਪਾਂ ਨੂੰ ਤਾਂ ਨਹੀਂ ਜ਼ਰੂਰਤ ਪਈ, ਆਪਾਂ ਨੇ ਇਹ ਚ ਐਂ ਕਹਿ ਤਾ ਨਾ ਵੀ ਡਰਾਬੈਕਸ ਨੇ, ਬਸ ਫਿਰ ਉਹਦਾ ਇੱਕ ਫਾਇਦਾ ਦੱਸ ਕੇ ਬਸ ਡਰਾਬੈਕਸ ਦੱਸ ਦੇ। ਠੀਕ ਹੈ ਮੈਮ। ਠੀਕ ਹੈ ਸੋ ਡੋਂਟ ਵਰੀ, ਜਿਵੇਂ ਤੁਸੀਂ ਲਿਖਿਆ ਉਹ ਵੀ ਤੁਹਾਡਾ ਚੈੱਕ ਹੋ ਜਾਊਗਾ। ਸੋ ਹੁਣ ਆਪਾਂ ਲਿਸਨਿੰਗ ਕਰਦੇ ਹਾਂ ਜੀ ਅੱਗੇ ਨੈਕਸਟ। ਠੀਕ ਹੈ ਸੋ ਤੁਸੀਂ ਜਿਵੇਂ ਲਿਖਿਆ ਉਹ ਤੁਹਾਡਾ ਉਦਾਂ ਚੈੱਕ ਹੋ ਜੂਗੀ ਰਾਈਟਿੰਗ। ਠੀਕ ਹੈ ਸੋ ਜੇ ਕਿਸੇ ਨੇ ਸਕਰੀਨਸ਼ਾਟ ਲੈਣਾ ਤਾਂ ਹੁਣ ਲੈ ਲਓ, ਫਿਰ ਲਾਸਟ ਤੇ ਨਾ ਅੱਗੇ ਹੋ ਗਿਆ ਸੀ ਸਕਰੀਨਸ਼ਾਟ ਲੈਣਾ ਸੀ, ਸਾਨੂੰ ਦੁਬਾਰਾ ਆਨਸਰ ਸ਼ੇਅਰ ਕੀਤਾ ਜਾਵੇ। ਸੋ ਹੁਣੇ ਜਿਹੜੇ ਸਟੂਡੈਂਟ ਸਕਰੀਨਸ਼ਾਟ ਲੈਣਾ ਚਾਹੁੰਦੇ ਲੈ ਸਕਦੇ ਨੇ। ਠੀਕ ਹੈ ਸਟੂਡੈਂਟਸ, ਹੁਣ ਲਿਸਨਿੰਗ ਸਟਾਰਟ ਕਰਦੇ ਹਾਂ ਆਪਾਂ, ਧਿਆਨ ਨਾਲ ਕਰਾਂਗੇ ਲਿਸਨਿੰਗ। ਇੰਟਰਸਟਿੰਗ ਹੈ ਕਾਫੀ ਜ਼ਿਆਦਾ ਅੱਜ ਦੀ ਲਿਸਨਿੰਗ ਵੀ। ਸੋ ਮੈਂ ਪਹਿਲਾਂ ਤੁਹਾਡੇ ਨਾਲ ਲਿਸਨਿੰਗ ਦੀ ਫਾਈਲ ਸ਼ੇਅਰ ਕਰਦਾ, ਜਸਟ ਅ ਸੈਕਿੰਡ। ਤੁਹਾਡੇ ਕੋਲ
ਲਿਸਨਿੰਗ ਦਾ ਨਾਲੇ ਇੰਨਾ ਜ਼ਿਆਦਾ ਉਹ ਨਾ ਕਰਿਆ ਕਰੋ। ਮੈਂ ਕੱਲ ਵੀ ਦੱਸਿਆ ਸੀ ਕਿ ਜਿਹੜੀ ਇਹ ਵਾਲੀ ਲਿਸਨਿੰਗ ਹੈ ਤੁਹਾਨੂੰ ਗੂਗਲ ਤੇ ਸੇਮ ਐਜ਼ ਇਟ ਇਜ਼ ਮਿਲ ਜੂਗੀ, ਕਿਉਂਕਿ ਪਹਿਲਾਂ ਜਿਹੜੀ ਲਿਸਨਿੰਗ ਸੀ ਉਹਨਾਂ ਦੀਆਂ ਆਡੀਓਜ਼ ਨਹੀਂ ਸੀ ਮਿਲਦੀਆਂ ਸਟੂਡੈਂਟਸ ਨੂੰ, ਇਸ ਕਰਕੇ ਤੁਹਾਨੂੰ ਇਦਾਂ ਲੱਗਦਾ ਸੀ ਕਿ ਇਹਦੀ ਆਡੀਓ ਅਵੇਲੇਬਲ ਨਹੀਂ ਹੈਗੀ। ਤੁਸੀਂ ਇਹ ਲਿਸਨਿੰਗ ਦਾ ਜਸਟ ਆਹ ਵਾਲਾ ਹੈਡਿੰਗ ਪਾਉਣਾ ਹੈ, ਬਿਟਲ ਰੋਡ, ਹਨਾ। ਬਿਟਲ ਰੋਡ ਨੂੰ ਜਦੋਂ ਤੁਸੀਂ ਗੂਗਲ ਜਾਂ YouTube ਤੇ ਸਰਚ ਕਰੋਗੇ ਤਾਂ ਤੁਹਾਨੂੰ ਫੁੱਲ ਫਲੈਜ ਲਿਸਨਿੰਗ ਤੁਹਾਡੇ ਸਾਹਮਣੇ ਓਪਨ ਹੋ ਜੂਗੀ। ਇਹਦੇ ਪ੍ਰਿੰਟ ਆਊਟਸ ਇਵਨ ਲੈਣ ਦੀ ਵੀ ਤੁਹਾਨੂੰ ਕੋਈ ਜ਼ਰੂਰਤ ਨਹੀਂ ਹੁੰਦੀ, ਜਸਟ ਇਹਨੂੰ ਸਰਚ ਕਰਨਾ ਹੈ, ਦੈਨ ਤੁਹਾਨੂੰ ਇਹਦੇ ਪ੍ਰਿੰਟ ਆਊਟਸ ਲਾਈਕ ਤੁਸੀਂ ਗੂਗਲ ਤੋਂ ਕਰ ਸਕਦੇ ਹੋ। ਸੋ ਹੁਣ ਅੱਜ ਦੀ ਜਿਹੜੀ ਲਿਸਨਿੰਗ ਆ ਉਹਨੂੰ ਧਿਆਨ ਨਾਲ ਦੇਖੋ, ਇਹਨੂੰ ਅਟੈਂਪਟ ਕਰਦੇ ਆ। ਇਹਦੇ ਵਿੱਚ ਕੀ ਦਿੱਤਾ ਹੋਇਆ, no more than 2 words ਦਿੱਤੇ ਹੋਏ ਆ ਔਰ ਆ ਨੰਬਰ ਦਿੱਤਾ ਹੋਇਆ ਫॉर ਈਚ ਆਂਸਰ। ਐਡਰੈਸ ਦੱਸਣਾ ਹੈ ਜੀ, ਕਹਿੰਦੇ ਬਿਟਲ ਰੋਡ, ਰੂਮਸ ਕੀ ਨੇ 3 ਬੈਡਰੂਮਸ ਨੇ, ਆ ਬਾਥਰੂਮ ਆ ਡੈਸ਼, ਥਰਡ ਰੂਮ ਕਿਹੜਾ ਤੁਸੀਂ ਉਹ ਮੈਂਸ਼ਨ ਕਰਨਾ ਹੈ। ਨੈਕਸਟ ਫੈਸਿਲਿਟੀਜ਼ ਦੱਸਣੀਆਂ ਨੇ ਕਿ ਕਿਹੜੀਆਂ ਕਿਹੜੀਆਂ ਫੈਸਿਲਿਟੀਜ਼ ਦਿੱਤੀਆਂ ਗਈਆਂ ਨੇ ਤੁਹਾਨੂੰ। ਨੈਕਸਟ ਹੈ ਜੀ ਤੁਹਾਨੂੰ ਥਰਡ ਕੁਐਸਚਨ, ਓਕੇ ਇੱਕ ਮਿੰਟ, ਇਹਦੇ ਵਿੱਚ ਜਸਟ ਇੱਕ ਕੁਐਸਚਨ ਮਿਸਿੰਗ ਆ ਨਾ ਮੈਮ ਸੈਕਿੰਡ ਉਧਰ ਸਾਈਡ ਤੇ ਨੇ ਸ਼ਾਇਦ। ਨਹੀਂ ਸਾਈਡ ਤੇ ਨਹੀਂ ਬੱਚੇ, ਉਹ ਤਾਂ ਜਸਟ ਅਮਾਉਂਟ ਦਿੱਤੀ ਹੋਈ ਆ, ਜਸਟ ਮੈਂ ਦੇਖਦੀ ਹਾਂ ਦੱਸਦੀ। ਚੌਥਾ ਵੀ ਨਹੀਂ ਹੈਗਾ, ਦੋ ਮਿਸ ਹੈਗਾ, ਸੱਤਾਂ ਵੀ ਨਹੀਂ ਹੈਗਾ। ਓਕੇ ਠੀਕ ਆ ਜੀ। ਪ੍ਰੋਵਾਈਡਡ ਸਟਫ ਤੋਂ ਬਾਅਦ ਨਾ ਇੱਥੇ ਡਾਲਰ ਪਿਆ ਹੋਇਆ, ਇਹ ਇੱਥੇ ਕਲੀਅਰ ਨਹੀਂ ਆ ਰਹੀ ਪਿਕਚਰ, ਇੱਕ ਮਿੰਟ ਰੁਕ ਜਾਓ, ਆਪਾਂ ਤੁਹਾਨੂੰ ਸ਼ੇਅਰ ਕਰ ਦਿੰਦੇ ਆ, ਗੂਗਲ ਤੋਂ ਕੱਢ ਕੇ ਸ਼ੇਅਰ ਕਰ ਦਿੰਦੇ ਆ। ਪਹਿਲਾ ਹੈਗਾ, ਦੂਜਾ ਹੈ ਨਹੀਂ। ਪਹਿਲਾ ਹੈਗਾ, ਦੂਜਾ ਹੈ ਨਹੀਂ। ਜਸਟ ਅ ਸੈਕਿੰਡ, ਸਾਰੇ ਸ਼ੇਅਰ ਹੋਣਗੇ ਜੀ। ਲਓ ਜੀ ਠੀਕ ਹੈ, ਸਾਰੇ ਸ਼ੇਅਰ ਹੋ ਗਏ। ਸੋ ਇਹਦੇ ਵਿੱਚ ਦੇਖੋ ਕੀ ਹੈ, ਉਹਨਾਂ ਨੇ ਕੀ ਦਿੱਤਾ ਹੋਇਆ, ਲਿਮਿਟ no more than 2 words ਦੀ ਆ। ਸੋ ਰੈਂਟਲ ਫੀਸ ਦੱਸਣੀ ਹੈ ਸੈਕਿੰਡ ਕੁਐਸਚਨ ਦੇ ਵਿੱਚ, ਠੀਕ ਹੈ। ਆ ਡਰਾਬੈਕ ਦਾ ਕਾਲਮ ਬਣਿਆ, ਪਹਿਲਾ ਕਾਲਮ ਹੈ ਰੂਮਸ ਦਾ, ਦੂਸਰਾ ਫੈਸਿਲਿਟੀਜ਼ ਦਾ, ਤੀਸਰਾ ਕਿਹੜਾ ਸਟਾਫ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਨੈਕਸਟ ਫੀਸ ਕਿੰਨੀ ਹੈ, ਨੈਕਸਟ ਡਿਸਐਡਵਾਂਟੇਜ ਕੀ ਆ। ਸੋ ਪਹਿਲੇ ਕੁਐਸਚਨ 'ਚ ਤਾਂ ਤੁਸੀਂ ਰੂਮ ਦੱਸਣਾ ਹੈ, ਸੈਕਿੰਡ 'ਚ ਫੀਸ ਦੱਸਣੀ ਹੈ, ਥਰਡ ਦੇ ਵਿੱਚ ਕਿਹੜੀ ਫੈਸਿਲਿਟੀ ਇੱਕ ਹੋਰ ਪ੍ਰੋਵਾਈਡ ਕੀਤੀ ਜਾ ਰਹੀ ਆ ਉਹ ਦੱਸਣਾ ਹੈ, ਫੋਰਥ ਦੇ ਵਿੱਚ ਅਗੇਨ ਡਿਸਐਡਵਾਂਟੇਜ ਦੱਸਣੀ ਹੈ ਕਿ ਕੀ ਤੁਹਾਨੂੰ ਨੈਗੇਟਿਵ ਹੈ, ਫਿਫਥ ਕੁਐਸਚਨ 'ਚ ਅਗੇਨ ਰੂਮ ਦੱਸਿਆ ਜਾਣਾ ਹੈ, ਸਿਕਸਥ ਦੇ ਵਿੱਚ ਕਿਵੇਂ ਜਿਵੇਂ ਆ ਲਿਖਿਆ ਵੀ ਇੰਟਰਨੈਟ ਪ੍ਰੋਵਾਈਡ ਕੀਤਾ ਜਾਂਦਾ, ਯੂਟਿਲਿਟੀਜ਼ ਪ੍ਰੋਵਾਈਡ ਕੀਤੀਆਂ ਜਾਂਦੀਆਂ, ਲਿਵਿੰਗ ਰੂਮ ਪ੍ਰੋਵਾਈਡ ਕੀਤਾ ਜਾਂਦਾ, ਫਰਨੀਚਰ ਪ੍ਰੋਵਾਈਡ ਕੀਤਾ ਜਾਂਦਾ ਹੈ, ਦੈਨ ਹੋਰ ਕੀ ਸਟਫ ਪ੍ਰੋਵਾਈਡ ਕੀਤਾ ਜਾਂਦਾ ਹੈ। ਨੈਕਸਟ ਡਰਾਬੈਕ ਦੱਸਣੀ ਹੈ, ਸਮਟਾਈਮਸ ਇਟ ਇਜ਼ ਕੁਆਇਟ, ਕਹਿੰਦੇ ਕੀ ਹੈ ਇਹ ਕੁਆਇਟ, ਕੁਆਇਟ ਇਹ ਵਾਲਾ ਕਿਹੜਾ ਯੂਜ਼ ਹੋਇਆ, ਬਹੁਤ ਦੇ ਲਈ, ਕਾਫੀ ਦੇ ਲਈ, ਟੀ ਵਾਲਾ ਕੁਆਇਟ ਹੈ। ਜੇ ਈਟੀ ਵਾਲਾ ਹੁੰਦਾ ਉਹ ਕਦ ਲਈ ਯੂਜ਼ ਹੁੰਦਾ, ਕਾਮ ਦੇ ਲਈ, ਰਿਲੈਕਸ ਦੇ ਲਈ। ਨੈਕਸਟ 8th ਕੁਐਸਚਨ ਹੈ, ਕਹਿੰਦੇ ਡੈਵਨ ਕਲੋਜ਼ ਕੰਪਲੈਕਸ, 1 bedroom, a living room, a study, a lamp with। ਸੋ ਅਗੇਨ ਇਹਦੇ ਵਿੱਚ ਫੈਸਿਲਿਟੀ ਦੱਸਣੀ ਹੈ ਵੀ ਕਿਹੜੀ ਫੈਸਿਲਿਟੀ ਦਿੱਤੀ ਗਈ ਆ, ਫ੍ਰੀ ਕਿਹੜਾ ਸਟਫ ਪ੍ਰੋਵਾਈਡ ਕੀਤਾ ਜਾ ਰਿਹਾ, ਐਂਡ ਡਰਾਬੈਕ ਹੀ ਹੋਏਗਾ ਵੀ ਕਿਹੜੀ ਚੀਜ਼ ਇਨਕਲੂਡ ਨਹੀਂ ਕੀਤੀ ਗਈ। ਠੀਕ ਹੈ ਜੀ, no more than 2 words and or a number ਹੈ, ਬੜੇ ਧਿਆਨ ਨਾਲ ਕਰਿਓ, ਸਿੰਪਲ ਜਿਹੇ ਕੁਐਸਚਨਸ ਨੇ 1 to 10। ਸੋ ਕਰਦੇ ਹਾਂ ਜੀ ਮੈਂ ਪਲੇ ਦੀ ਆਡੀਓ, ਧਿਆਨ ਨਾਲ ਸੁਣਿਓ ਐਂਡ ਮਿਊਟ ਰੱਖਿਓ ਆਪਣੀ ਸਾਈਡ ਤੋਂ। Section 1. You will hear a conversation between a housing agent and a college student who wants to rent a house. First, you have some time to look at questions 1 to 4. You will see that there is an example which has been done for you. On this occasion only, the conversation relating to this will be played first. Good afternoon and welcome to Habitat Hunters. You must be Joseph. Yes, that's right. You said on the phone that I could come by at 2 o'clock. Sorry, I'm a little early. Oh, no problem at all. In Calgary's market, you have to move fast if you want a good apartment. Actually, I'd settle for almost anything. I've been here 10 days and the hotel is ruining me. My father has me on a strict budget. Sit right down here now, sir. Let's talk a little about the places before we go have a look. Now, we have 4 apartments available. Okay. Could you tell me more about those 4 apartments? Sure. The first one is on Beetle Road, just a block off campus.
It's a 3-bedroom with a bathroom and a living room and a great Italian restaurant right next to it. The agent says that the first apartment is a 3-bedroom apartment with a great Italian restaurant right next to it. So restaurant has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 4. Good afternoon and welcome to Habitat Hunters. You must be Joseph. Yes, that's right. You said on the phone that I could come by at 2 o'clock. Sorry, I'm a little early. Oh, no problem at all. In Calgary's market, you have to move fast if you want a good apartment. Actually, I'd settle for almost anything. I've been here 10 days and the hotel is ruining me. My father has me on a strict budget. Sit right down here now, sir. Let's talk a little about the places before we go have a look. Now, we have 4 apartments available. Okay. Could you tell me more about those 4 apartments? Sure. The first one is on Beetle Road, just a block off campus. It's a 3-bedroom with a bathroom and a living room and a great Italian restaurant right next to it. How much? Well, it's $435 a month, including internet and utilities. Okay, that sounds reasonable. Any drawbacks to the house? There's a really big garden, but it hasn't been taken care of over the years and is just too big to clean up nicely. That sounds okay. Tell me about the next option. The other 3-bedroom apartment is on Oakington Avenue on campus. It is right near the building where you have classes, and the kitchen and living room are newly furnished. Wow, that sounds like a pretty good option. Well, it is a cool apartment, but since it's a dormitory, the living room, bathroom, kitchen and washing machine are all shared. It would be nice not to have to buy living room furniture, though. And how much is this one? $400 per month for a bedroom with an air conditioner. For a bedroom without an air conditioner, you would pay less, $340 for it. Yikes. Even with the air conditioner, it sounds really inconvenient to have to share facilities. I'll never cook if I have to walk down the hall to use the kitchen. Yeah, that's true. Before you hear the rest of the conversation, you have some time to look at questions 5 to 10. Okay, students, देखो first answer ਕੀ ਦੱਸਿਆ ਗਿਆ living room ਪਹਿਲਾਂ ਹੀ ਦੱਸਤਾ ਉਹਨੇ ਤਾਂ ਲੱਗਿਆ ਹੀ ਹੋਇਆ ਸੀ ਸੋ answer ਕੀ ਆ ਗਿਆ living room second answer $435 ਦਾ sign already mention ਹੈ ਤਾਂ ਆਪਾਂ ਦੁਬਾਰਾ ਤੋਂ ਨਹੀਂ ਲਗਾਉਣਾ just ਆਪਾਂ answer ਲਿਖਾਂਗੇ 435 next third answer ਹਾਂਜੀ ਕੀ ਆਏਗਾ third answer ਬੱਚੇ washing machine okay ਹੋਰ ਕਿਸੇ ਨੇ ਕੁਝ ਹੋਰ ਆਨਸਰ ਲਿਖਿਆ ਹੋਵੇ ਸੈਲਫ ਮੈਮ ਫੋਰਥ ਕੀ ਲਿਖਿਆ ਥਰਡ ਤੇ ਫੋਰਥ ਨਾ ਦੁਬਾਰਾ ਸੁਣੋ ਥਰਡ ਤੇ ਥੋੜੀ ਜਿਹੀ ਕਨਫਿਊਜ਼ਨ ਸੀ ਫੋਰਥ ਤਾਂ ਈਜ਼ੀ ਸੀਗਾ ਇੱਥੇ ਡਰਾਬੈਕ ਦੱਸਣਾ ਉਹਨੇ ਦੁਬਾਰਾ ਸੁਣੋ ਇਹਨੂੰ ਧਿਆਨ ਨਾਲ ਥਰਡ ਨੂੰ ਤੇ ਫੋਰਥ ਕੁਐਸਚਨ ਨੂੰ ਦੁਬਾਰਾ ਸੁਣਿਓ ਧਿਆਨ ਨਾਲ ਸਾਰੇ Been taken care of over the years and is just too big to clean up nicely. That sounds okay. Tell me about the next option. The other 3-bedroom apartment is on Oakington Avenue on campus. It is right near the building where you have classes, and the kitchen and living room are newly furnished. Wow, that sounds like a pretty good option. Well, it is a cool apartment, but since it's a dormitory, the living room, bathroom, kitchen and washing machine are all shared. It would be nice not to have to buy living room furniture, though. And how much is this one? $400 per month for a bedroom with an air conditioner. For a bedroom without an air conditioner, you would pay less, $340 for it. Yikes. Even with the air conditioner, it sounds really inconvenient to have to share facilities. I'll never cook if I have to walk down the hall to use the kitchen. Yeah, that's true. Before you hear the rest of the conversation, ਥਰਡ ਤੁਹਾਡਾ ਸਾਰਿਆਂ ਦਾ ਠੀਕ ਆ ਵਾਸ਼ਿੰਗ ਮਸ਼ੀਨ ਆਏਗਾ ਠੀਕ ਹੈ ਫੋਰਥ ਕੀ ਕਹਿ ਰਿਹਾ ਵੀ ਉਹ ਕਿੱਦਾਂ ਦਾ ਲੱਗ ਰਿਹਾ ਕਨਵੀਨੀਅੰਟ ਤਾਂ ਤੁਹਾਨੂੰ ਪਤਾ ਕਿ ਈਜ਼ੀ ਹੁੰਦਾ ਇਨਕਨਵੀਨੀਅੰਟ ਆਨਸਰ ਆਏਗਾ ਉਹ ਕੀ ਕਹਿ ਰਿਹਾ ਕਿ ਇਹ ਤਾਂ ਕਾਫੀ ਇਨਕਨਵੀਨੀਅੰਟ ਲੱਗ ਰਿਹਾ ਇਨਕਨਵੀਨੀਅੰਟ ਦਾ ਮਤਲਬ ਕੋਈ ਡਿਫਿਕਲਟੀ ਆ ਉੱਥੇ ਕਨਵੀਨੀਅੰਟ ਦਾ ਮਤਲਬ ਹੁੰਦਾ ਬਹੁਤ ਸੁਖਾਲਾ ਈਜ਼ੀ
ਇਨਕਨਵੀਨੀਅੰਟ ਦਾ ਮਤਲਬ ਕੀ ਹੁੰਦਾ ਜੋ ਤੁਹਾਡੇ ਲਈ ਬਹੁਤ ਜ਼ਿਆਦਾ ਟਫ ਹੋਵੇ। ਸੋ ਆਨਸਰ ਇਜ਼ ਇਨਕਨਵੀਨੀਅੰਟ। ਸਪੈਲਿੰਗ ਕੀ ਹੋਣਗੇ INCONVENIENT ਇਨਕਨਵੀਨੀਅੰਟ। ਕਲੀਅਰ ਨੇ ਪਹਿਲੇ 4 ਕੁਐਸਚਨ ਹਰੇਕ ਸਟੂਡੈਂਟ ਨੂੰ? ਮੈਮ ਕਨਵੀਨੀਅੰਟ ਦਾ ਆਪੋਜ਼ਿਟ ਅਨਕਨਵੀਨੀਅੰਟ ਕਿ ਇਨਕਨਵੀਨੀਅੰਟ? ਹਾਂਜੀ ਕਨਵੀਨੀਅੰਟ ਦਾ ਆਪੋਜ਼ਿਟ ਹੁੰਦਾ ਜੀ ਇਨਕਨਵੀਨੀਅੰਟ। ਨਾ ਮੈਂ ਦੁਬਾਰਾ ਰਿਪੀਟ ਕਰਾ ਦੋ ਰਿਕਾਰਡਿੰਗ 4th ਦੀ। 4th ਦੀ ਰਿਕਾਰਡਿੰਗ ਦੁਬਾਰਾ ਪਲੇ ਕਰ ਰਹੀ ਹਾਂ, ਇਹਨੂੰ ਸਮਝੋ ਕਿਉਂਕਿ ਉਹਨੇ ਇੱਥੇ ਆਪਾਂ ਨੂੰ ਪੁੱਛਿਆ ਸੀ ਕਿ ਤੁਸੀਂ ਇੱਕ ਨੁਕਸਾਨ ਦੱਸਣਾ ਹੈ। ਸੋ ਨੁਕਸਾਨ ਤਾਂ ਇਹੀ ਹੋਊਗਾ ਨਾ ਜਿਹੜੀ ਚੀਜ਼ ਨਾਲ ਆਪਾਂ ਕੰਫਰਟੇਬਲ ਨਹੀਂ ਹੈਗੇ, ਇਨਕਨਵੀਨੀਅੰਟ ਆਪਣੇ ਲਈ। ਠੀਕ ਹੈ ਜੀ। ਇਨਕਨਵੀਨੀਅੰਟ ਦਾ ਮਤਲਬ ਹੁੰਦਾ ਜਿਹੜੀ ਚੀਜ਼ ਤੁਹਾਡੇ ਲਈ ਕਨਵੀਨੀਅੰਟ ਨਾ ਹੋਵੇ। ਪਲੀਜ਼ ਮਿਊਟ ਕਰੋ ਜੀ ਸਾਰੇ। ਸੁਣੋ 4th ਕੁਐਸਚਨ। And living room and newly furnished. Wow, that sounds like a pretty good option. Well, it is a cool apartment, but since it's a dormitory, the living room, bathroom, kitchen and washing machine are all shared. It would be nice not to have to buy living room furniture though. And how much is this one? $400 per month for a bedroom with an air conditioner. For a bedroom without an air conditioner, you would pay less, $340 for it. Yikes. Even with the air conditioner, it sounds really inconvenient to have to share facilities. I'll never cook if I have to walk down the hall to use the kitchen. Yeah, that's... ਉਹਨੇ ਕੀ ਕਿਹਾ? ਕਹਿੰਦੇ ਰੀਅਲੀ ਇਨਕਨਵੀਨੀਅੰਟ ਆ। ਰੀਅਲੀ ਇਨਕਨਵੀਨੀਅੰਟ ਦਾ ਮਤਲਬ ਵੀ ਉੱਥੇ ਤੁਸੀਂ ਤੁਹਾਡੇ ਲਈ ਉਹ ਈਜ਼ੀ ਨਹੀਂ ਆ, ਟਫ ਹੋਏਗਾ। ਠੀਕ ਹੈ। ਸੋ ਇਸ ਕਰਕੇ ਆਨਸਰ ਕੀ ਆ ਗਿਆ? ਇਨਕਨਵੀਨੀਅੰਟ। ਹੁਣ ਨੈਕਸਟ ਦੇ ਲਈ ਤੁਹਾਨੂੰ ਬ੍ਰੇਕ ਆ ਥੋੜੇ ਜਿਹੇ ਟਾਈਮ ਦੀ, ਫਟਾਫਟ ਰੀਡ ਕਰ ਲਓ ਤੇ ਸਹੀ ਕਰਿਓ ਆਨਸਰਸ। ਈਜ਼ੀ ਨੇ ਵੀ। ਮੈਂ ਪਲੇ ਕਰ ਰਹੀ ਹਾਂ ਆਡੀਓ। True. Look at questions 5 to 10. 5 to 10 ਦੇ ਲਈ ਟਾਈਮ ਦਿੱਤਾ ਗਿਆ। Now listen and answer questions 5 to 10. Anyway, the next place is a 2-bedroom on Mead Street. Oh, I like Mead Street. That's off campus, right? Yep, it's pretty cool, but it only has 2 bedrooms plus a living room and a study. But I want to live together with my 2 friends. So you could make the study into a small bedroom if you end up living with them. Also, we guys will want a TV and DVD player since we're all so much into movies. Well, this place has a great TV and VCR, but no DVD player. No DVD? That's so weird. Are any other facilities provided? As you said, weird enough, it also comes with a wash basin. Is there a washing machine? I think we need that more than just a wash basin. I'm afraid there's no washing machine in the apartment. Wow, that's so old-fashioned. Maybe it's not the best choice for 3 college guys. How much is it? Well, it's $600 per month, but of course it would be cheaper if you made it into 3 bedrooms instead of 2. Where is the apartment located? It's 2500 Mead Street, where there are a lot of bars. It would be affordable, but it would get pretty noisy, and that sounds really expensive for an old place in a noisy area. How about the last place? This one's on campus in the Devon Close complex. It's a 1-bedroom, so it will be a little quieter than the Mead Street place. 1 bedroom, huh? That could be good for focusing on my studies. What else does it have? It comes with a living room and a study, and includes a really nice lamp in the study that has a bunch of different settings. You know what else is cool? There's a dining hall downstairs, so all evening meals are free. You can purchase breakfast and lunch, but meals after 6 p.m. are free. Wow, this place sounds too good to be true. Is it really expensive? It's all right, $500 per month, but there's no bathroom. What? No bathroom? Well, there's no bathroom in the apartment, but there's one at the end of the hall. Thanks. I think now I just have to decide whether I want to live alone or not. Yeah, which one do you prefer? I think I'd choose either this apartment.
ਦੇਖੋ ਜੇ ਤਾਂ ਤੁਸੀਂ ਲਿਸਨਿੰਗ ਨੂੰ ਸਮਝ ਕੇ ਕਰੋਗੇ, ਜਸਟ ਤੁਸੀਂ ਇਹ ਫੋਕਸ ਨਹੀਂ ਕਰੋਗੇ ਕਿ ਅਸੀਂ ਆਨਸਰ ਹੀ ਕਰਨਾ, ਜੇ ਦੋਨਾਂ ਦੀ ਕਨਵਰਸੇਸ਼ਨ ਨੂੰ ਸੁਣੋਗੇ, ਕਿੰਨੀ ਸੋਹਣੀ ਕਨਵਰਸੇਸ਼ਨ ਕਰ ਰਹੇ ਸੀਗੇ ਉਹ, ਸਿਰਫ ਉਹ ਰੂਮ ਦੇ ਰੈਂਟ ਪੁੱਛ ਰਿਹਾ, ਉਹ ਦੱਸ ਰਿਹਾ ਵੀ ਆਹ ਫੈਸਿਲਿਟੀ ਹੈਗੀ ਆ ਨਹੀਂ ਹੈਗੀ। 5th ਕੁਐਸਚਨ ਦੇ ਵਿੱਚ ਹੁਣ ਆਨਸਰ ਕੀ ਦਿੱਤਾ ਗਿਆ ਸੀਗਾ? ਹਾਂਜੀ, ਆਨਸਰ ਇਜ਼ ਅ ਸਟੱਡੀ, ਕਿਉਂਕਿ ਇੱਥੇ ਅ ਲੱਗਿਆ ਹੋਇਆ ਸੀਗਾ ਤਾਂ ਤੁਸੀਂ ਵੀ ਆਨਸਰ ਦੇ ਨਾਲ ਅ ਲਗਾਣਾ, ਅ ਸਟੱਡੀ। 6th ਦੇ ਵਿੱਚ ਉਹਨੇ ਕਹਿੰਦੇ ਪ੍ਰੋਵਾਈਡਡ ਸਟਫ ਵਾਸ਼ ਬੇਸਿਨ, ਸਪੈਲਿੰਗ ਦੱਸਿਓ ਵਾਸ਼ ਬੇਸਿਨ ਦੇ। ਵਾਸ਼ ਬੇਸਿਨ ਦੇ ਸਪੈਲਿੰਗ ਸੁਣ ਲਓ, ਸਮਝ ਸਾਰਿਆਂ ਨੂੰ ਆ ਗਿਆ ਹੋਊਗਾ ਬਟ ਕਿਸੇ ਦੇ ਸਪੈਲਿੰਗ ਰੋਂਗ ਹੋ ਸਕਦੇ ਆ। ਸੋ ਵਾਸ਼ ਬੇਸਿਨ ਇੱਕ ਵਰਡ ਹੈ, ਪਹਿਲੀ ਗੱਲ ਤਾਂ ਸਪੈਲਿੰਗ ਹੈਗਾ WASH ਵਾਸ਼ ਬੇਸਿਨ, B ਫॉर ਬॉय ਵਾਲੀ ਲੱਗੇਗੀ BASIN ਵਾਸ਼ ਬੇਸਿਨ। 7th ਉੱਥੇ ਉਹਨੇ ਕੁਆਇਟ ਲਿਖਿਆ, ਕੁਆਇਟ ਮੈਂ ਤੁਹਾਨੂੰ ਅੱਜ 2-3 ਵਾਰੀ ਪਹਿਲਾਂ ਮੀਨਿੰਗ ਦੱਸ ਚੁੱਕੀ ਹਾਂ। ਕੁਆਇਟ ਦਾ ਮਤਲਬ ਹੁੰਦਾ ਬਹੁਤ ਜ਼ਿਆਦਾ, ਹਨਾ। ਉਧਰ ਉਹਨੇ ਵਰਡ ਯੂਜ਼ ਕੀਤਾ ਪ੍ਰੈਟੀ, ਪ੍ਰੈਟੀ ਦਾ ਮਤਲਬ ਵੀ ਹੁੰਦਾ ਟੂ ਮੱਚ। ਸੋ ਕਹਿੰਦੇ ਕੀ ਸੀ? ਨੋਇਜ਼ੀ। ਸੋ ਨੋਇਜ਼ੀ ਦੇ ਸਪੈਲਿੰਗ NOISY, NOISY ਨੋਇਜ਼ੀ। ਨੈਕਸਟ 8th ਆਂਸਰ ਕਲੀਅਰ ਸੀਗਾ, ਕਹਿੰਦੇ ਡਿਫਰੈਂਟ ਸੈਟਿੰਗਸ ਨੇ, ਅ ਲੈਂਪ ਵਿਦ ਡਿਫਰੈਂਟ ਸੈਟਿੰਗਸ, ਸੇਮ ਲਾਈਨ ਹੀ ਬੋਲੀ ਸੀ। ਫ੍ਰੀ ਕੀ ਹੈ ਜੀ? ਈਵਨਿੰਗ ਮੀਲਸ ਫ੍ਰੀ, ਉਹਨੇ ਏਦਾਂ ਬੋਲਿਆ ਸੀ ਈਵਨਿੰਗ ਮੀਲਸ ਫ੍ਰੀ। ਸੋ ਆਂਸਰ ਇਜ਼ ਮੈਮ 8 ਦਾ ਆਂਸਰ ਕੀ ਸੀ? ਅ ਡਿਫਰੈਂਟ ਨਹੀਂ ਜੀ, ਜਸਟ ਡਿਫਰੈਂਟ ਸੈਟਿੰਗਸ, ਅ ਲੈਂਪ ਵਿਦ ਡਿਫਰੈਂਟ ਸੈਟਿੰਗਸ, ਸੇਮ ਲਾਈਨ ਬੋਲੀ ਸੀ। ਐਂਡ 9th ਉਹਨੇ ਬੋਲਿਆ ਸੀ ਈਵਨਿੰਗ ਮੀਲਸ ਫ੍ਰੀ। ਸੋ ਫ੍ਰੀ ਲਿਖਿਆ ਹੋਇਆ, ਕੀ ਫ੍ਰੀ ਹੈ? ਈਵਨਿੰਗ ਮੀਲਸ ਫ੍ਰੀ ਨੇ। ਲੰਚ ਲਿਖ ਸਕਦੇ? ਨਹੀਂ ਜੀ, ਲੰਚ ਤਾਂ ਫ੍ਰੀ ਨਹੀਂ, ਈਵਨਿੰਗ ਮੀਲ ਹੈ। ਹਾਂਜੀ, ਮੀਲ ਵੀ ਨਹੀਂ ਲਿਖ ਸਕਦੇ, ਈਵਨਿੰਗ ਮੀਲਸ ਆਏਗਾ ਜੀ ਪ੍ਰੋਪਰ। ਐਂਡ ਉਹ ਤਾਂ ਉਹਨੇ ਬਹੁਤ ਕਲੀਅਰਲੀ ਕਿਹਾ, ਕਿਉਂਕਿ ਉਹਨੇ ਬੜਾ ਸ਼ੌਕਿੰਗ ਜਿਹਾ ਰਿਐਕਸ਼ਨ ਦਿੱਤਾ, ਕਹਿੰਦੇ ਨੋ ਬਾਥਰੂਮ। ਸੋ ਨੋ ਬਾਥਰੂਮ ਹੈ, ਸੋ ਆਂਸਰ ਕੀ ਆ ਜਾਏਗਾ? ਉਹਨੇ ਨਾਟ ਇਨਕਲੂਡਿੰਗ ਲਿਖਿਆ ਹੋਇਆ ਸੀ, ਨੋ ਲਿਖਿਆ ਸੀ, ਆਪਾਂ ਜਸਟ ਇੱਥੇ ਕੀ ਮੈਂਸ਼ਨ ਕਰਨਾ ਸੀ? ਬਾਥਰੂਮ। ਕੀ ਇਨਕਲੂਡ ਨਹੀਂ ਕੀਤਾ ਹੋਇਆ? ਬਾਥਰੂਮ ਨਹੀਂ ਹੈਗਾ। ਸੋ ਇਹ ਡਰਾਬੈਕ ਸੀਗੀ। ਮੈਮ 8 9 ਨੂੰ ਰਿਪੀਟ ਕਰਾ ਦਿਓ। ਇਦਾਂ ਵੀ ਹੋ ਸਕਦਾ ਨਾ, ਜਿਵੇਂ ਬਾਥਰੂਮ ਤੇ ਵਾਸ਼ਰੂਮ। 8th ਤੇ 9th ਹੈਲੋ 8th ਮੈਮ, and 9th ਰਿਪੀਟ ਕਰ ਰਹੇ ਹਾਂ। ਹਾਂਜੀ ਦੱਸੋ। ਮੈਮ ਇਹਦੇ ਵਿੱਚ ਏਦਾਂ ਵੀ ਹੋ ਸਕਦਾ ਬਾਥਰੂਮ ਤੇ ਵਾਸ਼ਰੂਮ ਦੇ ਵਿੱਚ, ਮਤਲਬ ਕਈ ਵਾਰ। ਨਹੀਂ ਬੱਚੇ, ਆਪਾਂ ਹੀ ਵਾਸ਼ਰੂਮ ਬੋਲਦੇ ਹਾਂ, ਲਿਖਣ 'ਚ ਤਾਂ ਬਾਥਰੂਮ ਹੀ ਆਉਂਦਾ, ਓਕੇ ਮੈਮ। ਜਾਂ ਰੈਸਟ ਰੂਮ ਕਹਿੰਦੇ ਆ। ਠੀਕ ਹੈ, ਫੋਰਨ ਕੰਟਰੀਜ਼ 'ਚ ਰੈਸਟ ਰੂਮ ਕਿਹਾ ਜਾਂਦਾ, ਬਾਥਰੂਮ ਵਾਸ਼ਰੂਮ ਕੁਛ ਨਹੀਂ ਕਹਿੰਦਾ, ਰੈਸਟ ਰੂਮ ਕਿਹਾ ਜਾਂਦਾ। ਠੀਕ ਹੈ, ਸੋ ਧਿਆਨ ਨਾਲ ਸੁਣੋ ਹੁਣ ਇਹਨੂੰ। Best choice for 3 college guys. How much is it? Well, it's $600 per month, but of course it would be cheaper if you made it into 3 bedrooms instead of 2. Where is the apartment located? It's 2500 Mead Street, where there are a lot of bars. It would be affordable, but it would get pretty noisy. And that sounds really expensive for an old place in a noisy area. How about the last place? This one's on campus in the Devon Close complex. It's a 1-bedroom, so it will be a little quieter than the Mead Street place. 1 bedroom, huh? That could be good for focusing on my studies. What else does it have? It comes with a living room and a study, and includes a really nice lamp in the study that has a bunch of different settings. You know what else is cool? There's a dining hall downstairs, so all evening meals are free. You can purchase breakfast and lunch, but meals after 6 p.m. are free. Wow, this place sounds too good to be true. Is it really expensive? It's all right, $500 per month, but there's no bathroom. What? No bathroom? Well, there's no bathroom in the apartment, but there's one at the end of the hall. Thanks. I think now I just have to decide whether I want to live alone or not. Yeah, which one do you prefer? I think I'd choose either this apartment or the one on Beetle Road. Okay, you'd Clear ਹੈ ਜੀ ਸਭ ਨੂੰ questions? Yes. Yes, ma'am. Oh, Yes, ma'am. okay ਜੀ। ਸੋ ਨੈਕਸਟ ਸੈਕਸ਼ਨ ਤੇ ਮੂਵ ਕਰਦੇ ਹਾਂ। 1 word ਔਰ ਅ ਨੰਬਰ। ਤੁਹਾਨੂੰ ਆਲਰੇਡੀ ਮੈਂਸ਼ਨ ਹੈ ਵੀ ਜੇ ਤੁਸੀਂ 2 words ਲਿਖਤੇ ਜਾਂ 3 words ਲਿਖਤੇ ਤਾਂ ਆਂਸਰ ਰੋਂਗ ਹੈ, ਜੇ ਨੰਬਰ 1 ਤੋਂ ਜ਼ਿਆਦਾ ਪਾਤਾ ਤਾਂ ਵੀ ਰੋਂਗ ਹੈ। ਨੰਬਰ ਦਾ ਮਤਲਬ ਇਹ ਨਹੀਂ ਕਿ ਤੁਸੀਂ 1 2 3 ਨਹੀਂ ਪਾ ਸਕਦੇ, ਏਦਾਂ ਇੱਕ ਫੁੱਲ ਨੰਬਰ ਹੋ ਸਕਦਾ, ਬਟ ਜ਼ਿਆਦਾ ਵਾਰੀ ਯੂਜ਼ ਨਹੀਂ ਕਰ ਸਕਦੇ, ਇੱਕ ਆਂਸਰ 'ਚ 2 ਨੰਬਰ ਨਹੀਂ ਪਾ ਸਕਦੇ।
ਹੁਣ ਉਹਨਾਂ ਨੇ ਕੀ ਕਿਹਾ ਹੋਇਆ, ਕਹਿੰਦੇ ਵੇਸਟ ਸੌਰਟਿੰਗ, ਵੇਸਟ ਨੂੰ ਕਿੱਦਾਂ ਸੌਰਟ ਆਊਟ ਕੀਤਾ ਜਾਂਦਾ ਹੈ, ਕਲੈਕਸ਼ਨ ਕਿਵੇਂ ਕੀਤੀ ਜਾਂਦੀ ਹੈ, ਡਿਸਪੋਜ਼ ਕਿਵੇਂ ਕੀਤਾ ਜਾਂਦਾ ਹੈ। ਨੈਸੈਸਰੀ ਕਰੈਕਟਰਿਸਟਿਕਸ ਆਫ ਡਸਟਬਿਨਸ, ਮੇਨ ਕਰੈਕਟਰਿਸਟਿਕਸ ਕੀ ਨੇ, ਫੰਕਸ਼ਨਸ ਕੀ ਨੇ, ਸੋਲਿਡ ਹੁੰਦੇ ਆ ਇੱਕ ਤਾਂ ਜਿਹੜੇ ਡਸਟਬਿਨਸ ਨੇ, ਦੂਸਰੇ ਕਹਿੰਦੇ ਕੀ ਹੁੰਦੇ ਆ ਜਿਹੜੇ ਡਸਟਬਿਨਸ ਨੇ, ਉਹਦੀ ਫਾਰਮ ਹੀ ਕੋਈ ਦੱਸੀ ਜਾਊਗੀ, ਸੋ ਧਿਆਨ ਨਾਲ ਸੁਣਨਾ ਹੈ। ਡਸਟਬਿਨ ਬਾਰੇ ਹੀ ਦੱਸਿਆ ਜਾਊਗਾ। ਇੱਕ ਤਾਂ ਕਹਿੰਦੇ ਵੀ ਕਾਫੀ, ਜਿਹਨੂੰ ਆਪਾਂ ਕਹਿ ਦਈਏ ਵੀ ਟੁੱਟਦੇ ਨਹੀਂ ਆ, ਸੋਲਿਡ ਹੁੰਦੇ ਆ। ਦੂਸਰਾ ਕੀ ਕਹਿ ਰਹੇ ਇਨਫੋਰਮੇਸ਼ਨ ਉਹ ਸੁਣਨਾ। ਨੈਕਸਟ ਹੈ ਕਹਿੰਦੇ 3 ਕਾਈਂਡਸ ਨੇ ਇਹਦੀਆਂ, ਵੇਸਟ ਸੌਰਟਿੰਗ ਹੈ ਪਹਿਲੀ, ਫਿਰ ਉਹਨਾਂ ਨੇ ਵੇਸਟ ਕਲੈਕਸ਼ਨ ਚ ਆਪਾਂ ਨੂੰ ਕੁਐਸਚਨ ਪੁੱਛਿਆ, ਕਮਰਸ਼ੀਅਲ ਵੇਸਟ ਕਲੈਕਸ਼ਨ, ਕਹਿੰਦੇ ਇਟ ਮੇਨਲੀ ਰੈਫਰਸ ਟੂ, ਦੇਖੋ ਰੈਫਰਸ ਟੂ ਦਾ ਮਤਲਬ ਹੁੰਦਾ ਜਿਵੇਂ ਆਪਾਂ ਇੰਟਰੋ ਦਿੰਦੇ ਹੁੰਦੇ ਸੀ ਛੋਟੇ ਹੁੰਦੇ, ਇਟ ਰੈਫਰਸ ਐਜ਼ ਆ, ਇਟ ਇਜ਼ ਕਾਲਡ ਐਜ਼ ਆ, ਇਟ ਇਜ਼ ਨੋਨ ਐਜ਼ ਆ, ਤਾਂ ਇਹਦੀ ਜਗ੍ਹਾ ਤੇ ਇਹ ਵਰਡਸ ਪੈਰਾਫਰੇਜ਼ ਹੋ ਸਕਦੇ ਆ, ਰੈਫਰਸ ਟੂ, ਕਾਲਡ, ਹਨਾ, ਤੁਹਾਡੀ ਜਗ੍ਹਾ ਤੇ ਨੌਨ ਵਰਡ ਵੀ ਯੂਜ਼ ਹੋ ਸਕਦਾ। ਸੋ ਇਹ ਧਿਆਨ ਰੱਖਣਾ ਕਿ ਪੈਰਾਫਰੇਜ਼ ਕੀ ਕਰਦੇ ਆ। ਨੈਕਸਟ ਹੈ ਵਾਰਨਿੰਗ ਸਾਈਨਸ ਸਟੇਟ ਨੋਟ ਟੂ ਬਲੂ ਗ੍ਰੀਨ ਬਿਨਸ, ਸੋ ਜਿਹੜੇ ਵਾਰਨਿੰਗ ਸਾਈਨਸ ਨੇ ਕਹਿੰਦੇ ਨੋਟ ਟੂ, ਕਿਹਨਾਂ ਦੇ ਲਈ ਨਹੀਂ ਹੈਗੇ। ਨੈਕਸਟ ਹੈ ਜੀ ਦੋਜ਼, ਕਿਹੜੀਆਂ ਮੈਟਲਸ ਨੇ, ਉਹ ਮੈਟਲ ਦਾ ਨੇਮ ਦੱਸਿਆ ਜਾਊ ਜਾਂ ਮੈਟਲ ਦੀ ਆਪਾਂ ਕਹਿੰਦੇ ਕੋਈ ਫਾਰਮ ਦੱਸੀ ਜਾਊ। 15 ਕਹਿੰਦੇ ਹਾਊਸ ਹੋਲਡ ਵੇਸਟ ਕਲੈਕਸ਼ਨ ਕਿਹੜੇ ਬੈਗ ਦੇ ਵਿੱਚ ਪਾਉਣਾ, ਆਲ ਕਿਚਨ ਗਾਰਬੇਜ ਸ਼ੁੱਡ ਬੀ ਪੁੱਟ ਇਨਟੂ ਡੈਸ਼ ਬੈਗ, ਸੋ ਬੈਗ ਦਾ ਨੇਮ ਦੱਸ ਦੇਣਗੇ ਕਿਹੜਾ ਬੈਗ ਹੈ ਜਾਂ ਕਿਸ ਚੀਜ਼ ਦਾ ਬਣਿਆ ਹੋਇਆ। 16 ਹੈ ਗਾਰਬੇਜ ਡਿਸਪੋਜ਼ਲ ਪਲਾਂਟ ਇਜ਼ ਸਿਚੁਏਟਡ ਇਨ ਐਨ ਡੈਸ਼ ਸਪੇਸ, ਸੋ ਜਿਹੜਾ ਗਾਰਬੇਜ ਡਿਸਪੋਜ਼ਲ ਪਲਾਂਟ ਹੈ ਉਹ ਕਿੱਥੇ ਸਿਚੁਏਟਡ ਕੀਤਾ ਹੈ, ਕਿੱਥੇ ਬਣਿਆ ਹੋਇਆ ਹੈ। ਨੈਕਸਟ ਹੈ the waste is disposed of at least once every dash, ਸੋ ਕਹਿੰਦੇ ਕਦੋਂ ਡਿਸਪੋਜ਼ ਕੀਤਾ ਜਾਣਾ ਚਾਹੀਦਾ ਹੈ। ਵੈਸੇ ਤਾਂ ਪਹਿਲਾਂ 16 ਜੇ ਕੁਐਸਚਨ ਹੋਣਗੇ, ਸੋ 16 ਨੂੰ ਹੀ ਧਿਆਨ ਨਾਲ ਸੁਣੋ ਪਹਿਲਾਂ, 15 ਜਾਂ 16 ਹੋਣਗੇ, ਸੋ ਉਹਦੀ ਆਡੀਓ ਸੁਣੋ ਧਿਆਨ Section ਨਾਲ 2. ਪਹਿਲਾਂ। You'll hear a talk about the waste collection in Baltimore. First, you have some time to look at questions 11 to 15. Now, listen carefully and answer questions 11 to 15. Hi folks, my name is Loretta Johnston and I'm here from the Baltimore Department of Public Waste. Thank you for coming out to our community meeting tonight. I've got a few words to say about the waste collection here in Baltimore. First, there's the sorted collection bins themselves. They're made of sturdy solid material, so none of your trash can seep out or puncture the bin. Also, since these things sit out on the curb overnight, rain or shine, they have to be waterproof. We can't have water getting up in it and filling up the bin. Remember to pay attention to which bin is which and sort your waste accordingly. You should have a blue or green bin for recyclable garbage, a yellow bin for unrecyclable garbage, and a red bin for toxic waste. Our city-wide waste management is divided into 2 services. The first is commercial waste collection, or trash collection from buildings. The majority of building waste is paper, which goes in the blue or green bins. You'll notice in your office buildings there are signs that warn you not to overfill these bins. All that paper adds up, and an overflowing bin is infinitely harder for collectors to carry to the truck and empty. Aside from paper, another large source of building waste is metals. Metals such as tin and aluminium can be put in the yellow recycle bins, but metals like lead and copper should be disposed of in the red bins. These heavy metals are harmful to the environment and exacerbate our city's existing pollution problem. That's about all the information you need for building waste. Moving on to the second service, household waste collection is probably what you primarily think of when you think of what we do here. Many of the same guidelines apply, the sorting is the same, etc. Please remember to keep garbage like kitchen waste in a plastic bag. It makes collection easier and lessens the abominable rotten trash smell. Before you hear the rest of the talk, you have some time to look at questions 16 to 20.
Now listen and answer questions 16 to 20. So, after we take your trash away, what happens to it? We take all the 11 ਤੋਂ ਆਨਸਰ ਚੈੱਕ ਕਰਦੇ ਆ। ਹਾਂਜੀ 11th ਆਨਸਰ ਕੀ ਲਿਖਿਆ ਤੁਸੀਂ? ਵਾਟਰਪ੍ਰੂਫ मैम वाटर लिक्विड मैम ਵਾਟਰਪ੍ਰੂਫ ਜੀ, ਲਿਕੁਇਡ ਨਹੀਂ ਹੋ ਸਕਦਾ। ਲਿਕੁਇਡ मैम ਤਾਂ बट उसमें वन मैम वर्ड वन नहीं वर्ड है ना। ਵਾਟਰਪ੍ਰੂਫ ਇੱਕ ਵਰਡ ਹੈ ਜੀ। ओके ठीक है मैम। ਵਾਟਰਪ੍ਰੂਫ ਇੱਕ ਵਰਡ ਹੈ। ਤੁਸੀਂ ਐ ਸੋਚੋ ਡਸਟਬਿਨ ਲਿਕੁਇਡ ਕਿਵੇਂ ਹੋ ਸਕਦਾ? ਫੰਕਸ਼ਨ ਹੋ ਸਕਦਾ? ਉਹਦਾ ਮਤਲਬ ਕਹਿਣ ਦਾ ਇਹ ਸੀ ਵੀ ਉਹ ਚੋਂ ਲਿਕੁਇਡ ਬਾਹਰ ਨਹੀਂ ਨਿਕਲਦਾ। ਇਹਦਾ ਮਤਲਬ ਕੀ ਹੈ ਜੀ? ਵਾਟਰਪ੍ਰੂਫ ਹੈ ਉਹ। ਆਨਸਰ ਇਜ਼ ਵਾਟਰਪ੍ਰੂਫ। ਵਾਟਰਪ੍ਰੂਫ ਇਜ਼ ਵਨ ਵਰਡ ਓਨਲੀ। ਧਿਆਨ ਨਾਲ ਸਮਝੋ, ਸੈਂਸ ਨਹੀਂ ਨਾ ਬਣ ਰਹੀ। ਲਿਕੁਇਡ ਕੀ ਹੋਊਗਾ? ਸੋਲਿਡ ਤਾਂ ਉਹਨੇ ਕਿਹਾ ਤਾਂ, ਹੁਣ ਐ ਥੋੜਾ ਵੀ ਦੂਸਰੀ ਫਾਰਮ ਲਿਕੁਇਡ। ਉਹ ਤਾਂ ਡਸਟਬਿਨ ਦਾ ਫੰਕਸ਼ਨ ਪੁੱਛ ਰਿਹਾ। ਸੋ ਇਹ ਚੀਜ਼ ਵੀ ਆਪਾਂ ਨੇ ਨਾਲ ਦੀ ਨਾਲ ਦੇਖਣੀ ਆ। ਨੈਕਸਟ 12th ਬਿਲਡਿੰਗ 13 overfill 14 ਹਾਂਜੀ ਕੀ ਆਨਸਰ ਹੈਗਾ ਆ? ਹੈਵੀ। ਹੈਵੀ ਆਨਸਰ 15 प्लास्टिक। ਪਲਾਸਟਿਕ। मैम ਠੀਕ ਹੈ ਜੀ। 12 और 13 रिपीट कर दो। 12 और 13 ਰਿਪੀਟ ਕਰਵਾ ਦਿੰਦੇ ਆ ਜੀ। ਧਿਆਨ ਨਾਲ ਸੁਣੋ, ਮੈਂ 11th ਵੀ ਰਿਪੀਟ ਕਰਾਉਣੀ ਆ। ਗੱਲ ਨੂੰ मैम ਸਮਝੋ। ਜਿਹੜਾ 12 ਨੇ ਦਾ 11th आंसर ਵੀ ਕਰਾਇਓ। 12 ਦਾ ਆंसर ਦੱਸਿਓ। ਮੈਂ ਦੁਬਾਰਾ ਪਲੇ ਕਰ ਰਹੀ ਹਾਂ। 12th ਦਾ ਆਨਸਰ ਹੈ ਜੀ ਬਿਲਡਿੰਗ। ਬਿਲਡਿੰਗ ਵੇਸਟ। ਠੀਕ ਹੈ, ਧਿਆਨ ਨਾਲ ਸੁਣੋ। Questions 11 to 15. Hi folks, my name is Loretta Johnston and I'm here from the Baltimore Department of Public Waste. Thank you for coming out to our community meeting tonight. I've got a few words to say about the waste collection here in Baltimore. First, there's the sorted collection bins themselves. They're made of sturdy solid material, so none of your trash can seep out or puncture the bin. Also, since these things sit out on the curb overnight, rain or shine, they have to be waterproof. We can't have water getting up in it and filling up the bin. Remember to pay attention to which bin is which and sort your waste accordingly. You should have a blue or green bin for recyclable garbage, a yellow bin for unrecyclable garbage, and a red bin for toxic waste. Our city-wide waste management is divided into two services. The first is commercial waste collection, or trash collection from buildings. The majority of building waste is paper, which goes in the blue or green bins. You'll notice in your office buildings there are signs that warn you not to overfill these bins. All that paper adds up, and an overflowing bin is infinitely harder for collectors to carry to the truck and empty. Aside from paper, another large source of building waste is metals. Metals such as tin and aluminium can be put in the yellow recycle bins, but metals like lead and copper should be disposed of in the red bins. These heavy metals are harmful to the environment and exacerbate our city's existing pollution problem. That's about all the information you need for building waste. Moving on to the second service, household waste collection is probably what you primarily think of when you think of what we do here. Many of the same guidelines apply, the sorting is the same, etc. Please remember to keep garbage like kitchen waste in a plastic bag. It makes collection easier and lessens the abominable rotten trash smell. Before you hear the rest of the talk, you have some time to look at ਕਲੀਅਰ ਹੈ ਜੀ 11 to 15? ਠੀਕ ਹੈ। ਸੋ Yes, ਕਦੇ ma'am. ਵਾਸਤੇ ਵੀ ਇਦਾਂ Yes. ਦੀ ਗਲਤੀ ਨਹੀਂ ਕਰਨੀ ਕਿ ਤੁਸੀਂ ਲਿਕੁਇਡ ਲਿਖ ਦੋ ਵੀ ਇੱਕ ਵਰਡ ਆ। ਜੇ ਉੱਥੇ ਵੱਡਾ ਵਰਡ ਬੋਲਿਆ ਜਾ ਰਿਹਾ, ਇਹਦਾ ਮਤਲਬ ਉਹ ਵੀ ਇੱਕੋ ਹੀ ਵਰਡ ਹੋਏਗਾ। ਵਾਟਰਪ੍ਰੂਫ ਹੈ, ਠੀਕ ਹੈ। ਸੋ ਇਸ ਲਈ ਮਿਸਟੇਕ ਨਹੀਂ ਕਰਕੇ ਆਉਣੀ। ਨੈਕਸਟ ਦੇਖੋ ਹੁਣ 16 to 20 ਕੁਐਸਚਨਸ। ਸੋ ਇਹਦੇ ਵਿੱਚ ਕੀ ਆ? ਕਹਿੰਦੇ ਜਿਹੜਾ ਗਾਰਬੇਜ ਡਿਸਪੋਜ਼ਲ ਹੈ, ਪਲਾਂਟ ਇਜ਼ ਸਿਚੁਏਟਡ ਇਨ ਐਨ ਡੈਸ਼ ਸਪੇਸ। ਕਿਹੜੀ ਸਪੇਸ ਚ ਹੈ ਜਾਂ ਫਿਰ ਫੀਲਡ ਚ ਹੈ? ਫੀਲਡ ਵੀ ਕਿਸੇ ਏਰੀਆ ਨੂੰ ਕਿਹਾ ਗਿਆ। ਦਾ ਵੇਸਟ ਇਜ਼ ਡਿਸਪੋਜ਼ of at least once every time period ਦੱਸਿਆ ਜਾਊਗਾ। ਡਸਟਬਿਨ should be cleared at night. ਨਾਈਟ ਟਾਈਮ ਕਹਿੰਦੇ ਕਿਉਂ ਕਲੀਅਰ ਕਰਨੇ ਚਾਹੀਦੇ ਆ? ਬਿਕੋਜ਼ ਰੀਜ਼ਨ ਦਿੱਤਾ ਜਾਊਗਾ। ਨੈਕਸਟ ਹੈ ਵੇਸਟ ਇਜ਼ ਮੇਨਲੀ ਪ੍ਰੋਡਿਊਸਡ ਬਾਏ। ਇੱਕ ਆ ਤੁਹਾਨੂੰ ਦੱਸ ਦਿੱਤੇ ਵੀ ਇੱਥੋਂ ਇੱਥੋਂ ਹੁੰਦੀ ਹੈ, ਇੱਕ ਤੁਹਾਨੂੰ ਇੱਥੇ ਦੱਸ ਦਿੱਤਾ ਜਾਊ ਕਿਹੜੇ ਸੈਕਟਰ ਤੋਂ ਪ੍ਰੋਡਿਊਸ ਹੁੰਦੀ ਹੈ। ਨੈਕਸਟ ਪਲੀਜ਼ ਡੂ ਨਾਟ ਡਿਸਪੋਜ਼ ਆਫ ਡੈਸ਼ ਇਨ ਐਨੀ ਆਫ ਦਾ ਬਿਨਸ।
ਡਿਸਪੋਜ਼ ਆਫ ਕਿਉਂ ਨਾ ਕਰੋ ਇਨ ਐਨੀ ਆਫ ਦ ਬੈਂਸ। ਸੋ ਦੇਖੋ ਜੀ ਧਿਆਨ ਨਾਲ, ਸੈਕਿੰਡ ਟਾਈਮ 'ਚ ਨਹੀਂ ਸਮਝ ਆਉਣੀ ਚਾਹੀਦੀ, ਪਹਿਲੀ ਟਾਈਮ 'ਚ ਹੀ ਸਮਝਿਆ ਕਰੋ, ਠੀਕ ਹੈ। After we take your trash away, what happens to it? We take all the garbage to one of a number of garbage disposal plants, each of which is located in the middle of an open space of some sort. No one wants to have their home or office right next door to a waste disposal plant, right? Waste is collected and then disposed of once every 4 weeks. A lot of trash can build up in that time, so we're in the process of developing a plan to fund collection more frequently. Ideally, it would be collected weekly, but we will likely have to settle for bi-weekly. The garbage trucks make their rounds to clear the bins at night in order to avoid traffic. I'm sure you've seen how much waste your own household produces in a given week. Now imagine all the trash produced by all the households in Baltimore. It's a lot, right? It may surprise you that this amount is only marginal compared to commercial waste. Yep, the main waste producers are actually businesses, industrial facilities, retail and offices. Hard to believe humans produce that much waste, right? No wonder we have pollution problems. Anyway, after all incoming waste is sorted, recyclables are sent to a recycling plant, while garbage and toxic waste are transported to their respective areas of the plant for treatment. Items such as stones, which should not be disposed of in our bins, are separated out and discarded. ਕਹਿੰਦੇ ਸਟੋਨਸ ਨੂੰ ਕੀ ਕਰ ਦੋ, ਸੈਪਰੇਟ ਆਊਟ ਕਰ ਦੋ ਜਾਂ ਡਿਸਕਾਰਡ ਜਾਂ ਕਹਿੰਦੇ ਅਲੱਗ ਕਰ ਦੋ ਉਹਨੂੰ, ਹਨਾ। ਸੋ ਆਨਸਰ ਇਜ਼ ਸਟੋਨਸ। 15 ਆਨਸਰ ਆਪਣਾ ਹੋ ਚੁੱਕਿਆ, 16 ਆਨਸਰ ਓਪਨ, ਉਹਨੇ ਇਹੀ ਕਿਹਾ ਵੀ ਓਪਨ ਸਪੇਸ 'ਚ। 17 ਆਨਸਰ ਐਵਰੀ ਤੋਂ ਬਾਅਦ ਆਨਸਰ ਆਉਣਾ ਸੀ 4 ਵੀਕਸ। 18 ਆਨਸਰ ਆਏਗਾ ਜੀ ਟ੍ਰੈਫਿਕ ਦੇ ਕਾਰਨ। ਨਾਈਟ ਟਾਈਮ ਕਿਉਂ ਕਲੀਅਰ ਕੀਤਾ ਜਾਂਦਾ ਹੈ? ਟ੍ਰੈਫਿਕ ਦੇ ਕਾਰਨ। 19 'ਚ ਬਿਜ਼ਨਸ ਜੇ ਲਿਖਿਆ ਗਲਤ ਹੈ, ਬਿਜ਼ਨਸਿਸ ਬੋਲਿਆ ਸੀ ਉਹਨਾਂ ਨੇ, ਪਲੂਰਲ ਵਰਡ ਬੋਲਿਆ ਸੀਗਾ। ਬਿਜ਼ਨਸਿਸ, ਇੰਡਸਟਰੀ, ਰਿਟੇਲ ਐਂਡ ਆਫਿਸਿਸ। ਬਿਜ਼ਨਸਿਸ ਦੇ ਸਪੈਲਿੰਗ BUSINESS, ਬਿਜ਼ਨਸਿਸ। ਲਾਸਟ 20th ਉਹਨੇ ਕਿਹਾ ਤਾਂ ਸਟੋਨਸ, ਆਨਸਰ ਇਜ਼ ਸਟੋਨਸ ਆ ਜਾਊਗਾ। ਕਹਿੰਦੇ ਜਾਂ ਤਾਂ ਉਹਨਾਂ ਨੂੰ ਸੈਪਰੇਟ ਕਰ ਦੋ ਜਾਂ ਫਿਰ ਉਹਨਾਂ ਨੂੰ ਡਿਸਕਾਰਡ ਕਰ ਦੋ। ਮੈਮ ਇਹਦੀ ਵਰਡ ਲਿਮਿਟ 1920 ਰਿਪੀਟ ਕਰਾ ਦਿਓ, 1920 1920 ਰਿਪੀਟ ਕਰਵਾ ਦਿੰਦੇ ਆ। ਵਰਡ ਲਿਮਿਟ ਸੀਗੀ ਜੀ ਇਹਦੀ 1 word ਔਰ a number। ਮੈਮ ਇਹ ਜਿਹੜਾ 17 ਵਾਲਾ ਦੇ ਆ, ਵਿੱਚ 4 ਵੀਕਸ ਕਿਵੇਂ ਆਇਆ? 4 ਜੀ ਨੰਬਰ ਚ ਪਾ ਦੋਗੇ, ਵੀਕਸ ਵਰਡਸ ਚ ਪਾ ਦੋਗੇ। ਇੱਕ ਨੰਬਰ ਹੋ ਗਿਆ, ਇੱਕ ਵਰਡ ਹੋ ਗਿਆ। ਉਹਨਾਂ ਨੇ ਕੀ ਕਿਹਾ? 1 word ਔਰ a number। ਓਕੇ ਮੈਮ। ਮੈਮ 18 19 ਆਨਸਰ ਦੱਸਿਓ। 18 ਆਨਸਰ ਟ੍ਰੈਫਿਕ ਹੈ ਜੀ, 19 ਆਨਸਰ ਬਿਜ਼ਨਸਿਸ ਹੈ ਐਂਡ 20th ਆਨਸਰ ਸਟੋਨਸ ਹੈ। 19 ਐਂਡ 20th ਮੈਂ ਪਲੇ ਕਰ ਰਹੀ ਹਾਂ ਅਗੇਨ, ਸੁਣੋ ਇਹਨੂੰ ਦੁਬਾਰਾ। The bins at night in order to avoid traffic. ਟ੍ਰੈਫਿਕ I'm ਦੇ sure ਅਵੋਇਡ you've ਕਰਨ seen ਲਈ how much ਕਰਦੇ ਆ waste ਉਹ। your own household produces in a given week. Now imagine all the trash produced by all the households in Baltimore. It's a lot, right? It may surprise you that this amount is only marginal compared to commercial waste. Yep, the main waste producers are actually businesses, industrial facilities, retail and offices. Hard to believe humans produce that much waste, right? No wonder we have pollution problems. Anyway, after all incoming waste is sorted, recyclables are sent to a recycling plant, while garbage and toxic waste are transported to their respective areas of the plant for treatment. Items such as stones, which should not be disposed of in our bins, are separated out and discarded. Once the trash has undergone the treatment process, it is compacted and disposed of with all the other trash. And finally, when the landfill space is full, it is buried deep underground, and in time, something new is built on the land. That's everything about waste collection. Thank you for listening. Are there any questions? ठीक है जी, सेकंड सेक्शन हो गया That अपना is the कंप्लीट। end of section 2. You now have half a minute to check your answers. ਹਾਫ ਮਿੰਟ ਜਿਹੜਾ ਦਿੱਤਾ ਜਾਂਦਾ ਹੁੰਦਾ ਹੈ ਉਹ ਦੁਬਾਰਾ ਤਾਂ ਦਿੱਤਾ ਜਾਂਦਾ ਹੁੰਦਾ ਕਿ ਜੇ ਕੋਈ ਤੁਸੀਂ ਸਪੈਲਿੰਗ ਗਲਤ ਲਿਖ ਲਿਆ ਉਹਨੂੰ ਆਪਣੀ ਸ਼ੀਟ ਦੇ ਉੱਤੇ, ਕਿਉਂਕਿ ਕੁਐਸਚਨ ਪੇਪਰ ਹੀ ਤੁਹਾਨੂੰ ਪਹਿਲਾਂ ਐਗਜ਼ਾਮ ਦੇ ਵਿੱਚ ਹੁੰਦਾ ਹੈ, ਦੈਨ ਕੁਐਸਚਨ ਪੇਪਰ ਤੇ ਹੀ ਆਨਸਰ ਲਿਖਣੇ ਹੁੰਦੇ ਆ। ਹਾਫ ਮਿੰਟ ਦਾ ਮਤਲਬ ਜਾਂ ਤਾਂ ਤੁਸੀਂ ਇਹਨਾਂ ਨੂੰ ਸਹੀ ਕਰ ਲਓ ਜਾਂ ਜਿਹੜਾ ਹਾਫ ਮਿੰਟ ਮਿਲਿਆ ਉਹ ਹਾਫ ਮਿੰਟ ਦੇ ਵਿੱਚ ਅਗਲੇ ਵਾਲੇ ਰੀਡ ਕਰ ਲਓ। ਇਹ ਤੁਹਾਡੀ ਮਰਜ਼ੀ ਹੁੰਦੀ ਹੈ ਜਿਵੇਂ ਤੁਸੀਂ ਕਰਨਾ ਚਾਹੁੰਦੇ ਹੋ।
ਸੋ ਨੈਕਸਟ ਥਰਡ ਸੈਕਸ਼ਨ ਕੀ ਕਹਿ ਰਿਹਾ, no more than 3 words। ਇਹਦਾ ਮਤਲਬ ਇਹ ਹੈ ਕਿ ਆਂਸਰ, ਹੁਣ ਕਈ ਇਸ ਨੂੰ ਇਹੀ ਸਮਝ ਲੈਂਦੇ ਆ ਕਿ ਸਾਡਾ ਆਂਸਰ ਸਿਰਫ 3 words ਚ ਆ ਜਾਊਗਾ। ਇਹਦਾ ਮਤਲਬ ਇਹ ਨਹੀਂ ਹੁੰਦਾ, ਇਹਦੇ ਅੱਗੇ ਲੱਗਿਆ no more than, ਇਹਦਾ ਮਤਲਬ ਇਹ ਹੈ ਕਿ ਤੁਹਾਡਾ ਆਂਸਰ 1 word ਚ ਵੀ ਆ ਜਾਏਗਾ, 2 words ਚ ਵੀ ਆ ਜਾਏਗਾ ਐਂਡ 3 words ਚ ਵੀ ਤੁਸੀਂ ਆਪਣਾ ਆਂਸਰ ਲਿਖ ਸਕਦੇ ਹੋ। ਮਤਲਬ ਕਿ 3 words ਤੋਂ ਐਕਸੀਡ ਨਹੀਂ ਹੋਏਗੀ ਲਿਮਿਟ। ਠੀਕ ਹੈ, ਸੋ ਆਂਸਰ ਕੀ ਹੈ, ਪਹਿਲਾ ਕੁਐਸਚਨ ਪੁੱਛਿਆ ਗਿਆ, ਕਹਿੰਦੇ the research topics should come from one of the headings in the, ਜਿਹੜੇ ਰਿਸਰਚ ਟੌਪਿਕਸ ਨੇ ਕਹਿੰਦੇ ਉਹ ਕਿੱਥੋਂ ਆਉਣੇ ਚਾਹੀਦੇ ਆ, one of the headings in the, ਹਨਾ, ਕੋਈ ਤੁਹਾਨੂੰ ਇੱਥੇ ਮੇਨ ਹੈਡਿੰਗ ਦੱਸਿਆ ਜਾਊਗਾ, ਕੋਈ ਸਿਸਟਮ ਦੀ ਗੱਲ ਹੋ ਸਕਦੀ ਹੈ ਵੀ ਇੱਥੋਂ ਆਉਣੇ ਚਾਹੀਦੇ ਨੇ ਜਿਹੜੇ ਇਹ ਆਪਾਂ ਕਹਿ ਦਈਏ ਕਿ ਟੌਪਿਕ ਹੈ ਰਿਸਰਚ ਦੇ ਰਿਗਾਰਡਿੰਗ। ਨੈਕਸਟ ਹੈ ਜੀ ਐਟਲੀਸਟ one reference needs to be from, ਇੱਕ ਰੈਫਰੈਂਸ ਕਹਿੰਦੇ ਕਿੱਥੋਂ ਹੋਣੀ ਚਾਹੀਦੀ ਆ। ਨੈਕਸਟ ਹੈ the data duly found on past experiments is in, ਸੋ ਜਿਹੜਾ ਇਹ ਡੇਟਾ ਫਾਈਂਡ ਆਊਟ ਕੀਤਾ ਗਿਆ ਸੀਗਾ ਕਹਿੰਦੇ ਇਹ ਕਿਸ ਦੇ is in ਕਾਦੇ ਵਿੱਚ ਸੀਗਾ। Next ਹੈ Ricky has pointed out that aside from journals he can also use dash about scientific experiments, ਉਹ ਕੀ use ਕਰ ਸਕਦਾ ਹੋਰ। Next 25 to 30 ਬਾਅਦ ਚ ਕਰਦੇ ਹਾਂ, ਪਹਿਲਾਂ 21 to 24 ਹੀ ਸਮਝੋ ਧਿਆਨ ਨਾਲ। Section 3. You classmate new essay assigned. First, you have some time to look at questions 21 to 24. Now, listen carefully and answer questions 21 to 24. Hi, Julie, it's Ricky. Hi Ricky, how are you? I noticed you weren't in psychology today. I'm feeling sick, so I didn't go to school today. Would you mind telling me what I missed in class? Sure thing. I'm sorry you're not feeling well. Anyway, we spent most of the class talking about a new essay that Professor Johnson assigned. You need to choose one of the bold headings from the note system and research it. Wow, I picked the wrong day to miss class, huh? You sure did. Could you tell me the specific requirements of this paper? Sure. You need to find scientific research that supports your claim as one of your references. It can be from some of the case studies we discussed in class, or you can find your own. Or even better, you can conduct your own research. I'm sure that would get you an A. Have you decided what you're going to do yet? Also, where are you getting your references? Yeah, I'm going to research facial recognition by infants. I've already found a few experiments in scientific journals. That would probably be a good start for you. There are tons of journals in the library. Great idea, thanks. I'm considering writing my essay on the effects of one of the psychotropic drugs we talked about in class. I'm sure there is lots of stuff about it on the internet. Are we allowed to use information from the internet? Sure, you can use that as long as it's not your main source for information. You'll probably want to cite some of the experiments we went over. Good idea, thanks. ਹਾਂਜੀ, ਸੋ 21 ਆਂਸਰ ਕੀ ਆਣਾ ਸੀਗਾ, ਨੋਟ ਸਿਸਟਮ ਦੇ ਸਪੈਲਿੰਗ NOTE, ਨੋਟ ਸਿਸਟਮ। 22 ਆਂਸਰ ਸਾਇੰਟਿਫਿਕ ਰਿਸਰਚ, ਸਾਇੰਟਿਫਿਕ ਦੇ ਸਪੈਲਿੰਗ SCIENTIFIC, ਸਾਇੰਟਿਫਿਕ। then research ਦੇ ਸਪੈਲਿੰਗ RESEARCH। 23 answer scientific journals, scientific ਦੇ spelling already ਮੈਂ ਦੱਸ ਚੁੱਕੀ ਹਾਂ, ਇੱਥੇ ਲਿਖੇ ਵੀ ਹੁੰਦੇ, ਇਹ ਵੀ hint ਦੇਖ ਲਿਆ ਕਰੋ, ਆ scientific ਲਿਖਿਆ ਹੋਇਆ ਸੀ, ਆ journals ਲਿਖਿਆ ਹੋਇਆ ਸੀਗਾ, ਇੱਥੋਂ ਦੇਖ ਸਕਦੇ ਸੀ। 24th answer internet ਜਾਂ ਫਿਰ information from internet, ਠੀਕ ਹੈ ਜੀ, ਜਾਂ ਦਾ ਇੰਟਰਨੈਟ, ਕੋਈ ਵੀ ਇੱਕ ਆਪਸ਼ਨ ਲਿਖਿਆ ਤਾਂ ਠੀਕ ਹੈ। ਦੱਸੋ ਇਹ ਚੋਂ ਕਿਹੜਾ ਡਾਊਟ ਰਿਹਾ। मैम फर्स्ट मैम एक वाला बार दोबारा समझा दो, समझ नहीं आया। ਸਮਝ ਨਹੀਂ ਆਇਆ, ਠੀਕ ਹੈ, ਚਾਰੋਂ ਕੁਐਸਚਨ ਆਪਾਂ ਦੁਬਾਰਾ ਸਮਝਦੇ ਹਾਂ, ਠੀਕ ਹੈ, 1 by 1 ਮੈਂ ਆਡੀਓ ਪੌਜ਼ ਕਰੂੰਗੀ ਐਂਡ ਨਾਲ ਦੀ ਨਾਲ ਸਮਝੋ। And answer questions 21 to 24.
Hi, Julie, it's Ricky. Hi Ricky, how are you? I noticed you weren't in psychology today. I'm feeling sick, so I didn't go to school today. Would you mind telling me what I missed in class? Sure thing. I'm sorry you're not feeling well. Anyway, we spent most of the class talking about a new essay that Professor Johnson assigned. You need to choose one of the bold headings from the note system and research it. ਕਹਿੰਦੇ ਹੈਡਿੰਗਸ ਕਿੱਥੋਂ ਚੂਜ਼ ਕਰਨੇ ਆ ਫਰੋਮ ਦਾ ਨੋਟ ਸਿਸਟਮ ਇੱਥੇ ਲਿਖਤਾ ਉਹਨਾਂ ਨੇ ਇਨ ਦਾ ਦੁਬਾਰਾ ਸੁਣੋ ਫਰੋਮ ਦਾ ਨੋਟ ਸਿਸਟਮ You're not feeling well. Anyway, we spent most of the class talking about a new essay that Professor Johnson assigned. You need to choose one of the bold headings from the note system and research it. Wow, I picked the wrong day to miss class, huh? You sure did. Could you tell me the specific requirements of this paper? Sure. You need to find scientific research that supports your claim as one of your references. It can be from some of the case studies we discussed in class. ਹੁਣ ਇੱਥੇ ਵੀ ਉਹਨੇ ਇਹੀ ਕਿਹਾ ਕਹਿੰਦੇ ਤੁਹਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਸਾਇੰਟਿਫਿਕ ਰਿਸਰਚ ਦੀ ਜ਼ਰੂਰਤ ਹੈ ਫਿਰ ਉਹ ਅੱਗੇ ਇਨਫੋਰਮੇਸ਼ਨ ਦੇ ਰਿਹਾ ਅੱਗੇ Or you can find your own. Or even better, you can conduct your own research. I'm sure that would get you an A. Have you decided what you're going to do yet? Also, where are you getting your references? Yeah, I'm going to research facial recognition by infants. I've already found a few experiments in scientific journals. That would probably be a good start for you. There are ਹੁਣ ਇੱਥੇ ਲੜਕੇ ਨੇ ਗੱਲ ਸਟਾਰਟ ਕੀਤੀ ਕਹਿੰਦੇ ਕਿਉਂ ਨਾ ਤੁਸੀਂ 올ਡ ਜਿਹੜੇ ਹੁਣੇ ਰਿਸਰਚ ਆ ਉਸ ਤੋਂ ਫਾਈਂਡ ਕਰ ਲਓ ਜਿਊਲੀ ਦੀ ਗੱਲ ਕਰ ਰਿਹਾ ਦੈਨ ਉਹ ਕਹਿੰਦੇ ਜਿਊਲੀ ਕਹਿੰਦੀ ਮੈਂ ਕਿੱਥੋਂ ਉਹ ਕਰ ਰਹੀ ਹਾਂ ਸਾਇੰਟਿਫਿਕ ਜਰਨਲਸ ਤੋਂ ਤੇ ਲਾਸਟ ਦੇਖੋ tons of journals in the library. Great idea, thanks. I'm considering writing my essay on the effects of one of the psychotropic drugs we talked about in class. I'm sure there is lots of stuff about it on the internet. Are we allowed to use information from the internet? Sure, you can use that as long as it's not your main source. ਉਹਨੇ ਪਹਿਲਾਂ ਕਿਹਾ ਕਿ ਬਹੁਤ ਸਾਰੀ ਇਨਫੋਰਮੇਸ਼ਨ ਹੈ ਇੰਟਰਨੈਟ ਦੇ ਉੱਤੇ ਕੀ ਕਹਿੰਦਾ ਮੈਂ ਯੂਜ਼ ਕਰ ਸਕਦਾ ਉਹ ਕਹਿੰਦੀ ਸ਼ੋਰ ਤੁਸੀਂ ਯੂਜ਼ ਕਰ ਸਕਦੇ ਹੋ ਇਨਫੋਰਮੇਸ਼ਨ ਫਰੋਮ ਇੰਟਰਨੈਟ ਦਾ ਇੰਟਰਨੈਟ ਜਾਂ ਓਨਲੀ ਇੰਟਰਨੈਟ ਠੀਕ ਹੈ ਥਰਡ ਸੈਕਸ਼ਨ ਤੇ ਆ ਕੇ ਆਡੀਓ ਥੋੜੀ ਹਾਂਜੀ ਮੈਮ ਫਸਟ ਵਾਲਾ ਪਤਾ ਤਾਂ ਲੱਗ ਗਿਆ ਸੀ ਬਟ ਨਾ ਸਪੈਲਿੰਗ ਮਿਸਟੇਕ ਹੋ ਗਈ ਮਤਲਬ ਇਦਾਂ ਨਹੀਂ ਸੀ ਪਤਾ ਵੀ ਉਹਨਾਂ ਨੇ ਨੋਟ ਕਿਹਾ ਕਿ ਨੋਡ ਕਿਹਾ ਆ ਨੋਟ ਸਿਸਟਮ ਨਹੀਂ ਨੋਟ ਸਿਸਟਮ NOTE ਨੋਡ ਨਹੀਂ ਕਿਹਾ ਉਹਨਾਂ ਨੇ ਠੀਕ ਹੈ ਫਿਰ ਡੀ ਦੀ ਸਾਊਂਡ ਆਉਣੀ ਸੀ ਨੋਟ ਸਿਸਟਮ ਕਿਹਾ ਗਿਆ ਸੀਗਾ ਸੋ ਹੁਣ ਧਿਆਨ ਨਾਲ ਅਗਲੇ ਕੁਐਸਚਨਸ ਵੀ ਸੁਣੇ ਹੋ ਕਹਿੰਦੇ ਹਾਊ ਸ਼ੁੱਡ ਦਾ ਐਸੇ ਬੀ ਰਿਟਨ ਕਿਵੇਂ ਰਿਟਨ ਕੀਤਾ ਜਾਂਦਾ ਹੈ ਸਿੰਗਲ ਸਪੇਸ ਡਬਲ ਸਪੇਸ ਜਾਂ ਡਬਲ ਸਪੇਸਿਸ ਠੀਕ ਹੈ next is the main heading is required to be main heading किस दा होना चाहिए italic होना चाहिए underline होना चाहिए या फिर bold होना चाहिए है next है regarding all the requirements the essay must be handwritten typed या both ways are acceptable next where should be student number of the pages top left corner ਤੇ bottom ਜਾਂ top right corner ਤੇ left ਇੱਧਰਲੀ side ਹੁੰਦਾ ਹੈ right ਇੱਧਰ ਹੁੰਦਾ ਹੈ bottom ਨੀਚੇ ਵਾਲਾ next ਹੈ what is the suitable width ਕਿੰਨੀ ਹੈ ਕਹਿੰਦੇ margins ਦੇ ਲਈ ਤੁਹਾਨੂੰ ਨੰਬਰ ਦਿੱਤਾ ਹੋਇਆ pixels ਜਾਏਗੀ 325 3.25 ਜਾਂ 3.25 centimeters next ਹੈ what should be included in the essay number ID number ਜਾਂ ਫਿਰ picture simple question ਨੇ ਇਹਨਾਂ ਨੂੰ attempt ਕਰੋ 25 to 30 for information. Tried to find some information from a bunch of different sources. You have some time to look at questions 25 to 30. Now listen and answer questions 25 to 30. Are there any specifications on how the essay should be written? Yeah, Professor Johnson wants it double-spaced. It should be between 6 to 10 pages long. 6 to 10 pages? That's so much. Oh, it's going to take forever. I know, the whole class groaned when he said that. Anyway, you also need to put the title in italics and... Wait, each section heading or just the main heading? Only the main heading should be in italics. I think section titles are supposed to be in the same format, but maybe in bold.
You'll have to check that in class next time. Oh, okay. So I take it that the report has to be typed, since there are so many requirements. What are the other formatting requirements? Yep, it's got to be typed. Aside from that, there are still a few more specifications. You should number each page. Make sure it goes up in the top right corner. Okay, I'll make sure to write that down. I always forget to number the pages. Do we need to title and date each page too? You need the shortened title on every page, but no need to include the date. That should just be on the cover page. Okay, thanks. No problem. Also, make sure the margins are 3.25 pixels wide. What? I'm not even sure how to do that. Oh, it's okay, I can show you. It's really easy. I think that's all the directions he gave us. A lot of formatting requirements, but we have the freedom to research many things that we like, so that's good. Oh, I almost forgot. Remember to put down your ID number on your report. Thanks so much for your help. I'll see you in class Monday. No problem. Glad I could help. See you later. ਕਿੰਨੇ That is the ਸਿੰਪਲ end ਆਨਸਰ of ਦੱਸਿਆ section ਔਰ 3. ਡਾਇਰੈਕਟ ਆਨਸਰ You ਦੱਸਿਆ now ਦੇਖਦੇ ਹਾਂ ਹੁਣ ਤੁਹਾਡੇ ਸਹੀ ਹੁੰਦੇ ਜਾਂ ਨਹੀਂ ਹੁੰਦੇ 25 ਆਨਸਰ B ਡਬਲ ਸਪੇਸਡ 26 ਉਹਨੇ ਦੁਬਾਰਾ ਪੁੱਛਿਆ ਕਹਿੰਦਾ ਮੇਨ ਹੈਡਿੰਗ ਦੱਸੋ ਇਟੈਲਿਕ A ਫਿਰ ਉਹਨੇ 27 ਚ ਹੋਰ ਬਾਰੇ ਤਾਂ ਇਨਫੋਰਮੇਸ਼ਨ ਦਿੱਤੀ ਨਹੀਂ ਟਾਈਪਡ B 28 ਚ ਵੀ ਹੋਰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਟਾਪ ਰਾਈਟ ਕਾਰਨਰ C 29 ਚ ਵੀ ਉਹਨੇ ਕਿਹਾ 3.25 ਪਿਕਸਲ ਇਹ ਚ ਪੁਆਇੰਟ ਨਹੀਂ ਸੀ ਇਹ ਆਨਸਰ ਤੁਹਾਨੂੰ ਕਨਫਿਊਜ਼ ਕਰਨ ਲਈ ਸੀ and 30th answer is B student ID number ਠੀਕ ਸੀ ਇਹ ਆਨਸਰਸ Yes, ma'am. Yes, Correct. ma'am. Yes, ma'am. 29th कितनी आंसर खुशी की 29 answer is B 3.25 pixels सारे सही में ਕਿੰਨੇ ਖੁਸ਼ ਹੋ ਰਹੇ ਆ ਨਾ ਹੁਣ ਸਾਰੇ ਕਿਉਂਕਿ ਉਹਨੇ ਡਾਇਰੈਕਟ ਦਿੱਤਾ ਤੁਹਾਨੂੰ ਕੋਈ ਕਨਫਿਊਜ਼ ਨਹੀਂ ਕੀਤਾ ਹੈ ਬਟ ਤੁਸੀਂ ਬਾਕੀ ਵੀ ਸਮਝ ਸਕਦੇ ਹੋ ਜੇ ਤੁਹਾਨੂੰ ਇਹ ਸਮਝ ਆ ਗਏ ਤਾਂ ਇਹਦਾ ਮਤਲਬ ਤੁਹਾਡੀ ਲਿਸਨਿੰਗ ਪਾਵਰ ਤਾਂ ਹੈਗੀ ਆ ਬਟ ਤੁਸੀਂ ਉਦੋਂ ਕਨਫਿਊਜ਼ ਹੋ ਜਾਂਦੇ ਹੋ ਜਦੋਂ ਤੁਹਾਨੂੰ ਉੱਥੇ ਕੁਝ ਪੈਰਾਫਰੇਜ਼ ਕਰਕੇ ਵਰਡ ਦੇ ਦਿੱਤਾ ਜਾਂਦਾ ਹੈ ਉੱਥੇ ਤੁਹਾਡਾ ਆਨਸਰ ਹੈ ਉਦੋਂ ਤੁਸੀਂ ਕਨਫਿਊਜ਼ਨ ਹੋ ਜਾਂਦੇ ਵੀ ਅਸੀਂ ਆਨਸਰ ਇਹ ਲਗਾਈਏ ਜਾਂ ਇਹ ਲਗਾਈਏ ਹੁਣ ਇਹ ਚ ਉਹਨੇ ਡਾਇਰੈਕਟਲੀ ਇੰਗਲਿਸ਼ ਹੀ ਬੋਲ ਰਿਹਾ ਸੀ ਬਟ ਉਹਨੇ ਡਾਇਰੈਕਟਲੀ ਆਨਸਰ ਦੇਤੇ ਸੋ ਤਾਂ ਕਰਕੇ ਆਪਣੇ ਆਨਸਰ ਸਾਰੇ ਹੀ ਕਰੈਕਟ ਹੋ ਗਏ ਬਟ ਜੇ ਥੋੜੇ ਜਿਹੇ ਇੱਥੇ ਪੈਰਾਫਰੇਜ਼ ਕਰ ਦਈਏ ਫਿਰ ਤੁਸੀਂ ਕਨਫਿਊਜ਼ ਹੋ ਜਾਂਦੇ ਹੋ ਸੇਮ ਵਰਡਸ ਇਸ ਕਰਕੇ ਤੁਹਾਨੂੰ ਥੋੜੀ ਜਿਹੀ ਵੱਧ ਪਤਾ ਹੋਣੇ ਚਾਹੀਦੇ ਆ ਸਾਰੇ ਸਟੂਡੈਂਟਸ ਨੂੰ ਤਾਂ ਉਹ ਵੀ ਤੁਹਾਡੇ ਸਹੀ ਹੋ ਸਕਦੇ ਆਰਾਮ ਨਾਲ ਠੀਕ ਹੈ ਸੋ ਨੈਕਸਟ ਦੇਖੋ 31 to 38 ਇਹ ਹੁਣ ਫਾਸਟ ਹੋਏਗਾ ਸੈਕਸ਼ਨ ਕੀ ਕਿਹਾ ਗਿਆ no more than 3 words again answer 1 word ਆ ਸਕਦਾ 2 word ਆ ਸਕਦਾ 3 word ਆ ਸਕਦਾ ਕਹਿੰਦੇ this paper pertain ਦਾ ਮਤਲਬ contain ਕੀ ਕਰਦਾ ਪਿਆ one major concern ਇੱਕ ਕੋਈ ਬੜਾ issue ਹੈ ਕਹਿੰਦੇ about water for people everywhere that is the dash source of water ਕਹਿੰਦੇ ਕੀ ਹੈ ਜੀ ਹੁਣ ਪਾਣੀ ਕੀ ਹੈ ਕਿਹੜਾ ਸੋਰਸ ਹੈ ਪਾਣੀ ਉਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਜਾਊਗੀ ਨੈਕਸਟ ਹੈ ਆਸਟ੍ਰੇਲੀਆ ਇਜ਼ ਡਰਾਈ ਕੰਟੀਨੈਂਟ ਐਂਡ ਦਸ ਵਾਟਰ ਇਜ਼ ਵੈਰੀ ਆਸਟ੍ਰੇਲੀਆ ਕਹਿੰਦੇ ਹੁਣ ਇੱਕ ਕੀ ਹੈ ਡਰਾਈ ਕੰਟੀਨੈਂਟ ਹੈ ਤਾਂ ਕਰਕੇ ਉੱਥੇ ਕੀ ਹੈ ਪਾਣੀ ਨੈਕਸਟ ਵੀ ਯੂਟਿਲਾਈਜ਼ ਦਾ ਮੋਸਟ ਵਾਟਰ ਕਹਿੰਦੇ ਆਪਾਂ ਕਾਹਦੇ ਲਈ ਯੂਟਿਲਾਈਜ਼ ਕਰਦੇ ਆ ਪਾਣੀ ਉਹ ਆਪਣੀ ਗੱਲ ਦੱਸ ਰਹੇ ਹੋਣਗੇ ਠੀਕ ਹੈ ਨੈਕਸਟ ਵੀ ਡਿਸਕਵਰ ਦਾ ਪਿਓਰੈਸਟ ਵਾਟਰ ਇਨ ਰਿਵਰਸ ਕ੍ਰੀਕਸ ਹੋਰ ਕਿੱਥੇ ਫਾਈਂਡ ਆਊਟ ਕਰ ਸਕਦੇ ਆ ਕਹਿੰਦੇ ਪਾਣੀ ਆਪਾਂ ਨੈਕਸਟ ਰੇਨਫਾਲ ਇਜ਼ ਅ ਯੂਸਫੁਲ ਸੋਰਸ ਆਫ ਵਾਟਰ ਜਦੋਂ ਰੇਨਫਾਲ ਹੁੰਦੀ ਹੈ ਕਹਿੰਦੇ ਇੱਕ ਯੂਸਫੁਲ ਸੋਰਸ ਆਫ ਵਾਟਰ ਹੈ unless there is significant ਜਦੋਂ ਤੱਕ ਕਹਿੰਦੇ ਕੀ ਨਾ ਹੋਵੇ significant dash next ਹੈ 36 question ਕਹਿੰਦੇ people in the west wish the water to be ਜਿਹੜੇ west ਦੇ ਲੋਕ ਆ ਉਹ ਕਹਿੰਦੇ ਕੀ wish ਕਰਦੇ ਆ ਵੀ ਪਾਣੀ ਹੈ ਜਿਹੜਾ ਕਿਸ ਤਰ੍ਹਾਂ ਦਾ ਹੋਵੇ next ਹੈ water is highly prone to ਦਾ ਮਤਲਬ ਕੀ ਹੁੰਦਾ ਅਰਥ prone ਆਪਾਂ ਕਹਿ ਦਿੰਦੇ ਆ ਹਾਂਜੀ water is highly prone to ਦਾ ਮਤਲਬ ਕੀ ਹੁੰਦਾ ਬਹੁਤ ਜਗ੍ਹਾ ਆਉਂਦਾ ਅਗਰ ਕੋਈ ਜਿਵੇਂ ਭੂਚਾਲ ਵਗੈਰਾ ਦੀ ਨਿਊਜ਼ ਆਉਂਦੀ ਆ ਨਾ ਉਦੋਂ ਵੀ ਆਪਾਂ ਇਹ ਵਰਡ ਦੇਖਦੇ ਆ ਵੀ prone to ਹੈ ਉਹ ਚੀਜ਼ ਹੈ ਜਿਹੜੀ ਜਿਹੜੀ ਹਾਂਜੀ ਜਿੱਥੇ ਉਹ ਚੀਜ਼ ਨਾਲ ਉਹ ਐਕਸਪੀਰੀਅੰਸ ਕਰ ਰਿਹਾ ਪ੍ਰੋਨ ਸਫਰ ਕਰ ਰਹੇ ਆ ਅਰਥ ਪ੍ਰੋਨ ਹੈ ਹਨਾ ਵੀ ਅਰਥਕੁਏਕ ਪ੍ਰੋਨ ਆਪਾਂ ਕਹਿ ਦਈਏ ਵੀ ਉੱਥੇ ਉਹ ਡਿਜ਼ਾਸਟਰ ਆ ਰਿਹਾ ਸੋ ਕਹਿੰਦੇ ਵਾਟਰ ਇਜ਼ ਹਾਈਲੀ ਪ੍ਰੋਨ ਟੂ ਠੀਕ ਹੈ ਕਿਸ ਲਈ ਕਿਹਦੇ ਲਈ ਪ੍ਰੋਨ ਹੈ ਸੋ ਇਨਫੋਰਮੇਸ਼ਨ ਦੇਣੀ ਹੈ 38 ਹੈ ਕਹਿੰਦੇ ਇਨ ਦਾ ਹੋਮ ਵਨ ਆਫ ਦਾ ਮੋਸਟ ਇੰਪੋਰਟੈਂਟ ਯੂਜ਼ਸ ਆਫ ਵਾਟਰ ਸੋ ਘਰਾਂ ਦੇ ਵਿੱਚ ਕਹਿੰਦੇ ਸਭ ਤੋਂ ਜ਼ਿਆਦਾ ਪਾਣੀ ਕਾਹਦੇ ਲਈ ਯੂਜ਼ ਕੀਤਾ ਜਾਂਦਾ ਹੈ ਉਹ ਇਨਫੋਰਮੇਸ਼ਨ ਦੇਣੀ ਹੈ ਲਾਸਟ 2 questions
ਤੁਹਾਨੂੰ ਇੱਕੋ ਹੀ ਕੁਐਸਚਨ ਹੈ, 2 ਕੁਐਸਚਨ ਨੇ ਸੌਰੀ, ਉਹ ਚੋਂ ਇੱਕ ਆਪਸ਼ਨ ਕਹਿੰਦੇ ਮੈਕੈਨਿਜ਼ਮ ਫॉर ਵਾਟਰ ਮੈਨੇਜਮੈਂਟ ਆਰ, ਜਿਹੜੀ ਵਾਟਰ ਦੀ ਮੈਨੇਜਮੈਂਟ ਹੈ ਇਨਐਡਿਕੁਏਟ ਹੁੰਦੀ ਹੈ, ਪ੍ਰੋਪਰ ਨਾ ਹੋਵੇ, ਨੀਅਰਲੀ ਐਡਿਕੁਏਟ ਵੀ ਠੀਕ ਠੀਕ ਹੈ, ਸਹੀ ਆ, ਐਡਮਾਇਰੇਬਲ ਕੋਈ ਮੋਟੀਵੇਸ਼ਨ ਦੀ ਗੱਲ ਕੀਤੀ ਗਈ ਹੋਵੇ। ਨੈਕਸਟ ਹੈ ਗਵਰਨਮੈਂਟ 1989 ਵਾਈਟ ਪੇਪਰ ਕੀ ਕੀਤਾ, ਕੋਈ ਕੰਸਰਨ ਰੇਜ਼ ਕਰਤਾ, ਅਨਰਿਲਾਇਬਲ ਸੀਗਾ, ਜਾਂ ਕਹਿੰਦੇ ਇਨਕਨਕਲੂਸਿਵ ਸੀ, ਵੀ ਉਹਦਾ ਕੋਈ ਐਂਡ ਹੀ ਨਹੀਂ ਸੀਗਾ, ਕੋਈ ਰਿਜ਼ਲਟ ਹੀ ਨਹੀਂ ਸੀਗਾ। ਠੀਕ ਹੈ, ਰਿਲਾਇਬਲ ਹੁੰਦਾ ਜਿੱਤੇ ਆਪਾਂ ਰਿਲਾਈ ਕਰ ਸਕੀਏ, ਡਿਪੈਂਡ ਹੋ ਸਕੇ, ਨਿਰਭਰ ਹੋ ਸਕੇ, ਅਨਰਿਲਾਇਬਲ ਹੋ ਗਿਆ ਜਿਸ ਤੇ ਆਪਾਂ ਨਿਰਭਰ ਨਾ ਹੋ ਸਕੀਏ। ਸੋ ਸੁਣੋ ਜੀ ਇਹ ਸੈਕਸ਼ਨ 31 to 40 ਕੰਟੀਨਿਊਸਲੀ ਹੋਊਗਾ। Section 4. You will hear a lecture on environmental science. First, you have some time to look at questions 31 to 40. Now, listen carefully and answer questions 31 to 40. Good morning and welcome to yet another lecture in environmental science. I don't think I'm telling you a secret when I mention that water is a big worry here in Australia. The stuff is scarce. Perhaps that's why we drink so much beer, eh? Seriously though, a safe and reliable source of water is one of the great concerns of people everywhere. Moreover, as the world population grows, the pressure on existing water supplies grows greater and greater. Think about it. Our economic system demands that there be more and more consumers. The growing number of people has been tied to climate change, including droughts. So more people means less water. But our economic system demands a high birth rate. Forget about oil. Soon enough you will see wars for water. Mark my words. But today I'm going to confine my remarks to Australia. As noted already, here down under the water supply is extremely scarce. The only drier continent is Antarctica, and remember, no one really lives there anyway. Moreover, in recent years, the wind patterns have changed. Rain that used to fall on the country now falls out to sea hundreds of miles to the south. Now, when I speak of people needing water, most of you probably think of drinking. Certainly everyone needs water for drinking, but surprising as it may sound, drinking is not anywhere near being the main use for water. Most water is actually used for washing. When you take a shower, you probably use well over 100 litres of water. Every time you flush your toilet, that's about 8 litres, but most people drink no more than 2 litres or so per day. So, where to get water? It could be obtained from rainwater, but often rainfall consists of other harmful pollutants that evaporated with the water. In fact, acid rain, an intense example of this, causes harmful effects on the wildlife of the habitat on which it falls. Water from underground could also be used, though it is more difficult to contain and often must go through an extensive cleansing process. The purest water is found in rivers, creeks, lakes and dams. And, sad to say, Australia has precious few of these. Really, how many of your hometowns have rivers? Year-round rivers, I mean. The soil tends to be sandy, so water soaks into the ground. Many places are rocky too, so 87% of the rainfall is lost to evaporation. That's almost twice the evaporation rate in my native Canada. Speaking of rain, we already heard how rainfall is diminishing here in Oceania. The quantity itself isn't the only problem either. Going back to the problems with obtaining rainwater, a further problem is that rain is a useful source of water only if air pollution is fairly mild. Again, you're in a situation where you can't win. You need water where most people live. People tend to build cities where rainfall is adequate, but then modern cities tend to feature polluted air, which renders the rain far less easily usable. Okay, let's take a look at the table here.
you'll see it showing the relative pollution of rainfall in the world's cities. The more people, the dirtier the rain. This is becoming a huge concern for people in the West who want their water to be pure and safe. Though reliable drinking water is important everywhere, the concern in the West is reflected in all the government regulations and political campaigns aimed at solving this problem. In contrast, there are not as many demands made on the governments in Asian and African cultures to improve the water, as their focus is on other issues. Now, whatever the source of water, we can never afford to forget that all water is highly vulnerable to contamination. Whether we're getting it from the ground, from bodies of water or rainfall, it is susceptible to a variety of toxins. In fact, that's why we clean it before using it. Water carries with it filth and dirt. This problem shows up in a number of different ways. As humans and all other animals need water to survive, it's no surprise to us that one of the most important domestic uses of water is for drinking. Yet if you have old-fashioned lead pipes, you may slowly be poisoning yourself by drinking that nice clear water. The industrial pollution, farm chemicals and leaky landfills are well-known sources of contaminants as well. So what is being done to ensure we Australians a safe and steady supply of drinking water? There are a lot of initiatives that make admirable efforts to remedy this issue. We'll be talking about this when we meet again on Thursday, but as a preview, I can tell you that so far the amount of real solutions that have been produced is not nearly adequate. Traditionally, we've been very free in this country. That means that every person and every province tend to go its own way. So the mechanisms for water management are, in a word, insufficient. To begin seeing how this is so, I want you to read something before our next class. Though a lot of previous data on water usage and water management are inconclusive and have thus caused quite a concern, we can learn a lot from the contents of reports written on the subject. The basis for the government's water policy is the 1989 White Paper reporting on water use, present and future. If you compare the numbers offered in the paper with those in the text, you'll find that the report is rather untrustworthy. Truth being told, I'm being too kind when I say that. ਉਹਨੇ ਲਾਸਟ ਚ ਕੀ ਕਿਹਾ ਕਿ ਅਨਟਰਸਟਵਰਦੀ ਹੈ ਜਿੱਤੇ ਟਰਸਟ ਨਹੀਂ ਕੀਤਾ ਜਾ ਸਕਦਾ ਮੈਂ ਕੀ ਕਿਹਾ ਸੀ ਰਿਲਾਈ ਆਪਾਂ ਉਸ ਤੇ ਕਰਦੇ ਹਾਂ ਜਿੱਤੇ ਆਪਾਂ ਵਿਸ਼ਵਾਸ ਕਰ ਸਕੀਏ ਡਿਪੈਂਡੈਂਟ ਨਿਰਭਰ ਹੋ ਸਕੇ ਅਨਰਿਲਾਇਬਲ ਹੁੰਦਾ ਜਿਸ ਤੇ ਨਿਰਭਰ ਨਾ ਕਰ ਸਕੇ ਆਨਸਰ ਹੋ ਗਿਆ ਬੀ ਇਹਦੇ ਵਿੱਚ ਵੀ ਉਹਨੇ ਤੁਹਾਨੂੰ ਕਨਫਿਊਜ਼ ਕੀਤਾ ਕਈਆਂ ਨੇ ਹੁਣ ਬੀ ਆਪਸ਼ਨ ਚੂਜ਼ ਕਰਤੀ ਬਟ ਉਹਨੇ ਕਿਹਾ ਨਾਟ ਨੀਅਰਲੀ ਐਡਿਕੁਏਟ ਫਿਰ ਲਾਸਟ ਤੇ ਫਿਰ ਉਹਨੇ ਕਹਤਾ ਇਨਸਫੀਸ਼ੀਐਂਟ ਹੈ ਸੋ ਆਨਸਰ ਇਜ਼ ਏ ਠੀਕ ਹੈ ਜੀ ਸੋ ਹੁਣ ਫਿਲਪਸ ਆਪਾਂ ਦੇਖਦੇ ਹਾਂ ਇੱਕ ਵਾਰੀ ਮੈਂ ਸ਼ੇਅਰ ਕਰਦੀ ਆਨਸਰ ਲਾਸਟ ਸੈਕਸ਼ਨ ਦੇ ਚੈੱਕ ਕਰੋ ਤੁਸੀਂ ਲਓ ਜੀ ਸਪੈਲਿੰਗ ਚੈੱਕ ਕਰ ਲਓ ਸੇਫ ਐਂਡ ਰਿਲਾਇਬਲ ਦੇ ਸਪੈਲਿੰਗ ਕੀ ਆਉਣੇ ਸੀ ਸਪੈਲਿੰਗ ਮੋਸਟਲੀ ਜਿਹੜਾ ਲਾਸਟ ਸੈਕਸ਼ਨ ਹੈ ਜੇ ਸਪੈਲਿੰਗ ਮਿਸਟੇਕ ਹੋ ਜਾਂਦੀਆਂ ਨੇ ਰਿਲਾਇਬਲ ਦੇ ਸਪੈਲਿੰਗ ਚੈੱਕ ਕਰ ਲਓ ਸਕਾਰਸ ਹੁੰਦਾ ਕਮੀ ਜਿਵੇਂ ਕਹਿੰਦੇ ਪਾਣੀ ਦਾ ਸੋਕਾ ਹਨਾ ਵੀ ਕਮੀ ਹੋਣੀ ਸਕਾਰਸ ਵਾਸ਼ਿੰਗ lakes and dams air pollution pure and safe contamination and drinking just spellings ਕਈ ਕਰਕੇ ਬਹੁਤ ਦੇ wrong ਹੋਣਗੇ ਆਨਸਰਸ ਸੋ ਸਪੈਲਿੰਗਸ ਆਪਣੇ ਜ਼ਰੂਰ ਨੋਟ ਡਾਊਨ ਕਰ ਲਓ ਦੁਬਾਰਾ ਵੀ ਸਪੈਲਿੰਗਸ ਇਦਾਂ ਦੇ ਆ ਸਕਦੇ ਆ contamination ਹੋ ਗਿਆ ਜਿਵੇਂ ਕਿ reliable ਹੋ ਗਿਆ scarcity ਆ ਸਕਦਾ ਹੈ ਐਂਡ ਫਿਰ ਮੈਨੂੰ ਚੈਟ ਬਾਕਸ ਦੇ ਵਿੱਚ ਆਪਣੇ ਆਨਸਰਸ ਵੀ ਦੱਸੋ ਕਿੰਨੇ ਕਰੈਕਟ ਹੋਏ $34 good $33 $29 $23 $27 $29 Kulvinder $30 $29 Gurpreet $31 Sharon Harpreet $29 $31 $29 $30 Sonika $24 $31 $33 Manjot $23 $33 Mandeep Kaur Sangrur Rupinder $28 Jasprit $24 $27 Harjeet okay Rampri ਦੇ ਹੈਗਾ ਜੀ 22 ਘੱਟ ਹੈ ਬੱਚੇ ਇੱਕ ਸਕੋਰ ਤੁਹਾਡਾ next 30 31 29
23 okay good 6 ਮੈਮ ਬੈਂਚ ਐਗਜ਼ਾਮ ਟੂਰ 'ਚ ਵੀ ਹੈਗਾ ਏਦਾਂ ਦੀ ਲਿਸਨ ਏਦਾਂ ਦੀ ਆਏਗੀ ਬੱਚੇ ਇਸ ਤੋਂ ਟਫ ਨਹੀਂ ਹੁੰਦੀ ਬਸ ਜਸਟ ਫੋਕਸ ਕਰਕੇ ਕਰੋਗੇ ਬਟ ਹੁਣ ਇਹ ਸੈਕਿੰਡ ਟਾਈਮ ਰਿਵਿਊ ਕਰ ਲਿਆ ਉਹ ਚੀਜ਼ ਤੁਹਾਡੀ ਹਟਣੀ ਚਾਹੀਦੀ ਹੈ ਕਿ ਤੁਸੀਂ ਪਹਿਲੀ ਵਾਰ ਚ ਹੀ ਉਹਦੀ ਕਨਵਰਸੇਸ਼ਨ ਨੂੰ ਸਮਝੋ ਵੀ ਉਹ ਕਹਿਣਾ ਕੀ ਚਾਹੁੰਦੇ ਆ ਜੇ ਕਨਵਰਸੇਸ਼ਨ ਸਮਝ ਗਏ ਤਾਂ ਆਨਸਰ ਆਪਣੇ ਆਪ ਹੀ ਠੀਕ ਹੋਣ ਲੱਗ ਜਾਣਗੇ ਕਈ ਵਾਰ ਆਪਾਂ ਸਿਰਫ ਕੁਐਸਚਨ ਦੇ ਆਨਸਰ ਤੇ ਹੀ ਫੋਕਸ ਕਰਕੇ ਬੈਠੇ ਰਹਿੰਦੇ ਆ ਬਟ ਆਪਾਂ ਉਹਦੀ ਗੱਲ ਹੀ ਨਹੀਂ ਸੁਣਦੇ ਵੀ ਉਹ ਕਹਿਣਾ ਕੀ ਚਾਹੁੰਦੇ ਕਮਿਊਨੀਕੇਸ਼ਨ ਹੀ ਕਰ ਰਹੇ 2 ਜਾਂ 3% ਸਿਰਫ ਕਮਿਊਨੀਕੇਟ ਕਰਦੇ ਆ ਆਪਸ ਦੇ ਵਿੱਚ ਸਿਰਫ ਉਹੀ ਆਨਸਰ ਇਹ ਤੋਂ ਸੌਖਾ ਤਾਂ ਕੁਝ ਹੋ ਹੀ ਨਹੀਂ ਸਕਦਾ ਕਿ ਉਹਨਾਂ ਨੇ ਆਪ ਹੀ ਆਪਾਂ ਨੂੰ ਆਨਸਰ ਦੱਸ ਦੇਣੇ ਆ ਲਿਸਨਿੰਗ ਸਭ ਤੋਂ ਈਜ਼ੀ ਮੋਡਿਊਲ ਆ ਲਿਸਨਿੰਗ ਪਾਵਰ ਸਭ ਤੋਂ ਮੇਨ ਇਹ ਹੈ ਕਿ ਕਨਸੈਂਟਰੇਸ਼ਨ ਲੱਗਣੀ ਚਾਹੀਦੀ ਹੈ ਤੁਹਾਡੀ ਹੋਰ ਕੁਝ ਵੀ ਨਹੀਂ ਹੈਗਾ ਠੀਕ ਹੈ ਸੋ ਹੁਣ ਆਪਾਂ ਕਰਦੇ ਹਾਂ ਜੀ 12:30 ਹੋ ਚੁੱਕੇ ਨੇ ਮੈਮ ਇਸ ਦਾ ਸਪੀਕਿੰਗ ਦੀ ਨਾਮ ਕੀ ਹੈ ਕਲਾਸ ਇਸ ਦਾ ਨਾਮ ਹੈਗਾ ਜੀ ਲਿਸਨਿੰਗ ਦਾ ਹੈਗਾ ਬੀਟਲ ਰੋਡ ਕਦੇ ਵੀ ਲਿਸਨਿੰਗ ਕੋਈ ਵੀ ਆਉਂਦੀ ਹੈ ਜੀ ਜਸਟ ਉਹਦਾ ਪਹਿਲਾ ਉਹ ਹੈਡਿੰਗ ਸਰਚ ਕਰ ਲਿਆ ਕਰੋ ਜਿਵੇਂ ਹੁਣ ਇੱਥੇ ਮੈਨੂੰ ਕੋਈ ਹੈਡਿੰਗ ਨਹੀਂ ਲੱਗਿਆ ਮੈਂ ਇਹਦਾ ਬੀਟਲ ਰੋਡ ਸਰਚ ਕਰ ਲੈਣਾ ਫੁੱਲ ਲਿਸਨਿੰਗ ਆ ਜਾਏਗੀ ਤੁਹਾਡੇ ਕੋਲ ਕੱਲ ਨੂੰ ਲਿਸਨਿੰਗ ਡਿਟੇਲ ਚ ਨਹੀਂ ਹੋਗੀ ਕੱਲ ਨੂੰ ਤੁਹਾਡੀ ਸਪੀਕਿੰਗ ਦੀ ਕਲਾਸ ਇੱਕ ਡਿਟੇਲ ਦੇ ਵਿੱਚ ਹੋਏਗੀ ਇੱਕ ਰਾਈਟਿੰਗ ਦੀ ਕਲਾਸ ਡਿਟੇਲ ਦੇ ਵਿੱਚ ਹੋਏਗੀ ਸਪੀਕਿੰਗ ਕੱਲ ਨੂੰ ਕੰਟੀਨਿਊਸਲੀ ਪਲੇ ਕੀਤੀ ਜਾਊਗੀ ਸੋ ਕੱਲ ਨੂੰ ਤੁਸੀਂ ਫੁੱਲ ਲਿਸਨਿੰਗ ਇਦਾਂ ਹੀ ਕਰੋਗੇ ਠੀਕ ਹੈ ਸੋ ਹੁਣ ਜੀਟੀ ਵਾਲੇ ਸਟੂਡੈਂਟਸ ਲੀਵ ਕਰ ਸਕਦੇ ਨੇ ਤੇ ਜੀਟੀ ਵਾਲਿਆਂ ਨੂੰ ਰੀਡਿੰਗ ਥੋੜੀ ਕੁ ਦੇਰ ਤੱਕ ਮਿਲ ਜਾਏਗੀ ਜਿਹੜੀ ਉਹਨਾਂ ਨੇ ਕੱਲ ਹੋਮਵਰਕ ਦੇ ਵਿੱਚ ਅਟੈਂਪਟ ਕਰਨੀ ਹੋਏਗੀ ਜਿਹੜਾ ਵੀ ਪੀਡੀਐਫ ਤੁਹਾਨੂੰ ਸੈਂਡ ਹੋਏਗਾ ਉਹਦਾ ਪਹਿਲਾ ਟੈਸਟ ਹੀ ਅਟੈਂਪਟ ਕਰਨਾ ਹੋਊਗਾ ਤੁਸੀਂ ਫੁੱਲ ਠੀਕ ਹੈ ਦੈਨ ਉਹਦੀ ਵੀ ਕਲਾਸ 'ਚ ਡਿਸਕਸ਼ਨ ਹੋਏਗੀ ਮੈਮ ਪਲੀਜ਼ ਟਾਸਕ 2 ਸ਼ੇਅਰ ਕਰ ਦਿਓ ਨਾ ਸਕਰੀਨਸ਼ਾਟ ਅੱਧਾ ਲਿਆ ਸੀਗਾ ਸਕਰੀਨਸ਼ਾਟ ਦੇ ਲਈ ਟਾਸਕ 2 ਸ਼ੇਅਰ ਕਰ ਦਿੰਦੇ ਆ ਲਓ ਜੀ ਆਨਸਰ ਹੀ ਸ਼ੇਅਰ ਹੋ ਰਿਹਾ ਤੁਹਾਡਾ ਚੱਕੋ ਜੀ ਆਨਸਰ ਜਿਹਨੇ ਸਕਰੀਨਸ਼ਾਟ ਨਹੀਂ ਲਿਆ ਫਟਾਫਟ ਲਓ ਡਨ ਮੈਮ ਠੀਕ ਹੈ ਜੀ ਸੋ ਜੀਡੀ ਸਟੂਡੈਂਟਸ ਲੀਵ ਕਰ ਸਕਦੇ ਨੇ ਅਕੈਡਮਿਕ ਸਟੂਡੈਂਟਸ ਦੀ ਕਲਾਸ ਹੁਣ ਟਾਸਕ 1 ਦੀ ਹੋਏਗੀ ਕੱਲ ਮੈਂ ਕਿਹਾ ਸੀ ਟਾਸਕ 1 ਵੀ ਅੱਜ ਆਪਾਂ ਡਿਟੇਲ ਚ ਕਰਨਾ ਸੋ ਟਾਸਕ 1 ਤੁਹਾਨੂੰ ਡਿਟੇਲ ਦੇ ਵਿੱਚ ਕਰਵਾਇਆ ਜਾਊਗਾ ਠੀਕ ਹੈ ਜੀ ਜੀਟੀ ਸਟੂਡੈਂਟਸ ਲੀਵ ਕਰ ਸਕਦੇ ਆ ਕਲਾਸ ਮੈਮ ਉੱਪਰ ਨੂੰ ਸਕਰੋਲ ਕਰਿਓ ਜੀ ਲਓ ਜੀ ਮੈਮ ਸਪੀਕਿੰਗ ਦੀ ਕਲਾਸ ਕਦੋਂ ਹੋਊਗੀ ਹੁਣ ਕੱਲ ਲੱਗੇਗੀ ਜੀ ਸਪੀਕਿੰਗ ਦੀ ਕਲਾਸ ਮਨਦੀਪ ਅੱਜ ਤਾਂ ਨਹੀਂ ਲੱਗਦੀ ਕਿਉਂਕਿ ਆਲਰੇਡੀ 12:30 ਹੋ ਚੁੱਕਿਆ ਫਿਰ ਅੱਗੇ ਵਾਲਾ ਸਾਰਾ ਸਕੇਜੂਲ ਉਹ ਹੋ ਜਾਊਗਾ ਸੋ ਕੱਲ ਨੂੰ ਲਿਸਨਿੰਗ ਡਿਟੇਲ ਚ ਨਹੀਂ ਹੋਏਗੀ ਸੋ ਉਹਦੀ ਜਗ੍ਹਾ ਤੇ ਆਪਾਂ ਸਪੀਕਿੰਗ ਕਰਾਂਗੇ ਰਾਈਟਿੰਗ ਤੋਂ ਬਾਅਦ ਹੀ ਸਪੀਕਿੰਗ ਹੋ ਜਾਏਗੀ ਕੱਲ ਠੀਕ ਹੈ ਜੀ ਸੋ ਉੱਪਰ ਕਰਿਓ ਜੀ ਥੋੜਾ ਜਿਹਾ ਆਨਸਰ ਨਹੀਂ ਲਾਸਟ ਮੈਮ ਮੈਨੂੰ ਸਪੀਕਿੰਗ ਦਾ ਟਾਈਮ ਨਹੀਂ ਮਿਲਿਆ ਗਗਨਦੀਪ ਮੈਸੇਜ ਕਰ ਦਿਓ ਬੱਚੇ ਦੇਖਣਾ ਲਓ ਜੀ ਕਿਹੜੇ ਨੰਬਰ ਤੇ ਕਰਨਾ ਰਾਈਟਿੰਗ ਵਾਲੇ ਨੰਬਰ ਤੇ ਹੀ ਮੈਸੇਜ ਕਰੋ ਮੈਮ ਰਿਕਾਰਡਰ ਕਲਾਸ ਬਾਰੇ ਗਗਨ ਉੱਤਰ ਪ੍ਰਦੇਸ਼ ਤੁਸੀਂ ਜਾਂ ਕੋਈ ਹੋਰ ਸਟੂਡੈਂਟ ਹੈ ਇਹ ਗਗਨ ਯੈਸ ਮੈਮ ਨਹੀਂ ਗਗਨਦੀਪ ਉੱਤਰ ਪ੍ਰਦੇਸ਼ ਤੋਂ ਕਹਿ ਰਹੇ ਜਿਨ੍ਹਾਂ ਨੂੰ ਸਪੀਕਿੰਗ ਦਾ ਟਾਈਮ ਨਹੀਂ ਮਿਲਿਆ ਜਾਂ ਕਿੱਥੋਂ ਆ ਜੀ ਤੁਸੀਂ ਮੈਮ ਮੈਂ ਉੱਤਰ ਪ੍ਰਦੇਸ਼ ਤੋਂ ਮੈਨੂੰ ਸਪੀਕਿੰਗ ਦਾ ਟਾਈਮ ਮਿਲਿਆ ਹੈ ਮੈਮ ਮੇਰੀ ਹੁੰਦੀ ਹੈ ਮਿਲਿਆ ਡੇਲੀ ਹੋਇਆ ਨਾ ਠੀਕ ਹੈ ਹਾਂਜੀ ਨੈਕਸਟ ਗਗਨਦੀਪ ਜਿਹੜੇ ਜੁਆਇਨ ਕੀਤੇ ਬੱਚੇ ਤੁਹਾਡਾ ਨੇਮ ਗਗਨਦੀਪ ਤੋਂ ਹੀ ਰਜਿਸਟਰ ਹੋਇਆ ਜਿਹੜੇ ਕਹਿ ਰਹੇ ਕਿ ਸਪੀਕਿੰਗ ਦਾ ਟਾਈਮ ਨਹੀਂ ਮਿਲਿਆ ਯੈਸ ਗਗਨਦੀਪ ਪਲੀਜ਼ ਦੱਸ ਦਿਓ ਹੁਣ ਕਿਉਂਕਿ ਤੁਹਾਡਾ ਇੱਥੇ ਨੇਮ ਗਗਨਦੀਪ ਹੀ ਆ ਰਿਹਾ ਪ੍ਰਵੀਨ ਕੌਰ ਤੁਹਾਨੂੰ ਟਾਈਮ ਮਿਲ ਜਾਏਗਾ ਜੀ ਅੱਜ ਸਪੀਕਿੰਗ ਦਾ ਓਕੇ ਮੈਮ ਠੀਕ ਹੈ ਗਗਨਦੀਪ ਮੈਨੂੰ ਨਹੀਂ ਪਤਾ ਲੱਗੇਗਾ ਬੱਚੇ ਫਿਰ ਏਦਾਂ ਠੀਕ ਹੈ ਤੁਸੀਂ ਜਾਂ ਤਾਂ ਚੈਟ ਬਾਕਸ 'ਚ ਆਪਣਾ ਨੇਮ ਮੈਂਸ਼ਨ ਕਰ ਦਿਓ ਮੈਮ ਇਸ ਸਿਰਸਾ ਨੰਬਰ ਤੋਂ ਗਗਨਦੀਪ ਸਰਸਾ ਤੋਂ ਠੀਕ ਹੈ ਜੀ ਸੋ ਅੱਜ ਤੁਹਾਨੂੰ ਸਪੀਕਿੰਗ ਦੇ ਲਈ ਕਾਲ ਆਏਗੀ ਠੀਕ ਹੈ ਮੈਂ ਨੇਮ ਲਿਖ ਰਹੀ ਹਾਂ ਤਾਂ ਟਾਈਮ ਮਿਲ ਜਾਏਗਾ ਹੁਣ ਆਪਾਂ ਟਾਸਕ 1 ਕਰਦੇ ਹਾਂ ਜੀ ਧਿਆਨ ਨਾਲ ਠੀਕ ਹੈ ਕੱਲ ਮੈਂ ਕਿਹਾ ਸੀਗਾ ਕਿ ਤੁਹਾਨੂੰ ਮੈਂ ਸਟਰਕਚਰਸ ਦੱਸੂਗੀ ਕਿ ਟਾਸਕ 1 ਚ ਫਿਕਸ 6 ਸਟਰਕਚਰਸ ਆਪਾਂ ਕਰ ਲੈਣੀਆਂ ਨੇ ਤੇ ਉਹੀ 6 ਸਟਰਕਚਰਸ ਦੇ ਨਾਲ ਆਪਾਂ ਆਪਣਾ ਟਾਸਕ ਕਰਾਂਗੇ ਸੋ ਜਸਟ ਸੈਕਿੰਡ ਦਿਓ ਮੈਨੂੰ ਟਾਸਕ ਸ਼ੇਅਰ ਕਰ ਲੈਂਦਾ ਤੁਹਾਡੇ ਨਾਲ ਅੱਜ ਦਾ ਜਿਹੜਾ ਟਾਸਕ ਹੈਗਾ Excuse me, ma'am. Yes.
ਮੈਮ ਰਿਕਾਰਡਡ ਲੈਕਚਰ ਜਿੱਦਾਂ ਅਗਰ ਮੇਰੀ ਮੇਲ ਤੇ ਨਹੀਂ ਆ ਰਿਹਾ ਫਿਰ ਮੈਂ ਆਪਣੀ ਮਦਰ ਵਾਲੀ ਮੇਲ ਦੇ ਨਾ ਉੱਤੇ ਭੇਜ ਦੂੰਗੇ। ਤੁਸੀਂ ਮੈਂ ਉਹਦੇ ਨਾਲ ਇਨਕੁਆਇਰੀ ਨੰਬਰ ਤੇ ਸੋਨੀਕਾ ਗੱਲ ਕਰ ਲਓ, ਓਕੇ ਮੈਮ। ਕਾਲ ਕਰ ਲਓ ਉਤੇ, ਠੀਕ ਹੈ ਵੀ ਉਹਦੇ ਬਾਰੇ ਮੇਰੇ ਕੋਲ ਕੋਈ ਡਿਟੇਲ ਨਹੀਂ, ਤੁਸੀਂ ਉਹਦੇ ਨੰਬਰ ਤੇ ਦੂਸਰੇ ਤੇ ਕਾਲ ਕਰੋ, ਤੁਹਾਨੂੰ ਪਤਾ ਲੱਗ ਜਾਏਗਾ। ਸੋ ਜਸਟ ਵੇਟ ਕਰੋ ਸਟੂਡੈਂਟਸ। ਹਾਂਜੀ ਸਟੂਡੈਂਟਸ ਹੁਣ ਧਿਆਨ ਨਾਲ ਦੇਖੋ। ਸੋ ਅੱਜ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਸਟਰਕਚਰਸ ਕਰਵਾਉਂਗੀ ਟਾਸਕ 1 ਦੀਆਂ। ਸੋ ਦੇਖੋ ਜੀ ਅੱਜ ਤੁਹਾਡੇ ਕੋਲ ਹੈਗਾ ਬਾਰ ਗ੍ਰਾਫ ਅਗੇਨ। The bar chart below shows the popularity of well-known Instagram accounts in 2011 and 2021. Instagram ਇਨਫਲੂਐਂਸਰਸ ਦੀ ਗੱਲ ਕੀਤੀ ਹੋਈ ਆ, ਤੁਹਾਨੂੰ ਡੇਟਾ ਦਿੱਤਾ ਹੋਇਆ ਮਿਲੀਅਨਸ ਦੇ ਵਿੱਚ, ਮਤਲਬ ਕਿ ਨੰਬਰਸ ਦੇ ਵਿੱਚ ਹੈ। 2018 ਐਂਡ 2021 ਦੀ ਆਪਣੇ ਕੋਲ ਗੱਲ ਹੋ ਰਹੀ ਹੈ, ਇਨਫੋਰਮੇਸ਼ਨ ਦਿੱਤੀ ਗਈ ਹੈ। ਸੋ ਇਹਦੇ ਵਿੱਚ ਹੁਣ ਤੁਸੀਂ ਇਹਦੇ ਵਿੱਚ ਤੁਹਾਨੂੰ ਕੀ ਦਿੱਤੇ ਹੋਏ ਨੇ, ਇਨਫਲੂਐਂਸਰਸ ਦੇ ਨੇਮ ਦਿੱਤੇ ਹੋਇਆ। ਇਹ ਕਿਸੇ ਪਰਸਨਸ ਦੇ ਨੇਮ ਹੈ, ਕ੍ਰਿਸਟੀਆਨੋ ਰੋਨਾਲਡੋ, ਦ ਰੌਕ,
एरियाना ग्रैंडे, काइली जेनर, ठीक है, सिलीना गोम्स। सो ये किसी पर्सन दे नेम दिते हुए ने, ठीक है। सो ਇਹਦੇ ਵਿੱਚ ਹੁਣ ਤੁਸੀਂ ਕੀ ਧਿਆਨ ਦੇਣਾ ਹੈ, ਇੰਟਰੋਡਕਸ਼ਨ ਆਪਾਂ ਇਹਦੀ ਕਿਵੇਂ ਬਣਾ ਸਕਦੇ ਹਾਂ। ਸੋ ਇੰਟਰੋਡਕਸ਼ਨ ਬਣਾਉਣ ਦੇ ਲਈ ਆਪਾਂ ਧਿਆਨ ਦੇਣਾ ਹੈ, ਪਹਿਲਾਂ ਮੈਂ ਕੱਲ ਦੱਸਿਆ ਸੀ ਕਿ ਆਪਾਂ ਇੰਟਰੋਡਕਸ਼ਨ ਅੱਜ ਮੈਂ ਟਾਈਪ ਕਰਕੇ ਨਾਲ ਦੀ ਨਾਲ ਕਰਵਾਉਂਗੀ ਕਿ ਇੰਟਰੋਡਕਸ਼ਨ ਦਾ ਹਮੇਸ਼ਾ ਮੈਥਡ ਆਪਣਾ ਇਹੀ ਰਹੂਗਾ, ਬਟ ਉਹ ਮੈਥਡ ਕਿਹੜਾ ਹੈ। ਸੋ ਦੇਖੋ ਜੀ, ਆਪਾਂ ਨੇ ਜਸਟ ਪੈਰਾਫ੍ਰੇਜ਼ ਕਰਨਾ ਹੈ। ਟਾਸਕ 1 ਦਾ ਸਾਰੇ ਜਣੇ ਸਕਰੀਨਸ਼ਾਟ ਲੈ ਲਓ, ਕਿਉਂਕਿ ਜਦੋਂ ਮੈਂ ਰਾਈਟ ਕਰੂੰਗੀ ਮੇ ਵੀ ਇੱਧਰ ਉੱਧਰ ਹੋ ਸਕਦੀ ਹੈ ਸਕਰੀਨ, ਫਿਰ ਬਾਅਦ ਵਿੱਚ ਤੁਸੀਂ ਬਾਅਦ ਚ ਟਾਈਮ ਵੇਸਟ ਦੁਬਾਰਾ ਕਰਵਾ ਦਿੰਦੇ ਹੋ ਕਈ ਵਾਰੀ। ਸੋ ਸਕਰੀਨਸ਼ਾਟ ਹੁਣੇ ਲਓ। ਸੋ ਦੇਖੋ ਜੀ, ਹੁਣ ਆਪਾਂ ਇਹਨੂੰ ਲਿਖਾਂਗੇ। ਵੈਸੇ ਮੈਂ ਟਰਾਈ ਕਰਦੀ ਹਾਂ ਕਿ ਨੈਕਸਟ ਤੇ ਹੀ ਹੋ ਜਾਵੇ, ਚਲੋ ਠੀਕ ਹੈ। ਨਾਲ ਦੀ ਨਾਲ ਤੁਹਾਨੂੰ ਸ਼ੇਅਰ ਵੀ ਹੁੰਦਾ ਰਹੇ। ਹੁਣ ਇਹਦੀ ਇੰਟਰੋ ਬਣਾਉਣੀ ਹੈ ਮੈਂ। ਇਹਦੀ ਇੰਟਰੋ ਬਣਾਉਣ ਦੇ ਲਈ ਹਮੇਸ਼ਾ ਤੁਹਾਡਾ ਇਹੀ ਫੰਡਾ ਰਹੂਗਾ। ਮੈਂ ਸਾਰੇ ਕੈਪਸ 'ਚ ਲਿਖ ਰਹੀ ਹਾਂ। The information regarding, ਇਹੀ ਸੈਂਟੈਂਸ ਸਟਾਰਟ ਹੋਊਗਾ ਤੁਹਾਡਾ। How many followers ਵੀ ਕਹਿ ਸਕਦੇ ਹਾਂ ਆਪਾਂ। ਸਿੰਪਲੀ ਇਦਾਂ ਵੀ ਕਹਿ ਸਕਦੇ ਹਾਂ, ਠੀਕ ਹੈ। ਜਾਂ ਆਪਾਂ ਇਹ ਕਹਿ ਸਕਦੇ ਹਾਂ the bar chart below shows the popularity of well-known Instagram accounts in 2011 and 2021। ਆਪਾਂ ਇਹ ਕਹਿ ਸਕਦੇ ਹਾਂ information regarding how many followers फाइव ने है। इंफॉर्मेशन रिगार्डिंग द 5 डिस्टिंक्ट सैलिब्रिटीज या फॉलोअर्स ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। नेमली ਕਿਹੜੇ ਕਿਹੜੇ ਨੇ, नेम मेंशन कर दोगे ਇਹਨਾਂ ਪੰਜਾਂ ਦੇ, ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਆਪਾਂ ਲਿਖਾਂਗੇ ਨੇਮ ਲਿਖਣ ਤੋਂ ਬਾਅਦ on their Instagram accounts during the year of 2018 and 2021 has been illustrated या depicted by the assigned bar graph। ਮੇਰੇ ਕਹਿਣ ਦਾ ਮਤਲਬ ਹੈ ਵੀ ਉੱਪਰ ਵਾਲੀ ਇਨਫੋਰਮੇਸ਼ਨ ਉਦਾਂ ਹੀ ਲਿਖ ਕੇ, ਵੀ ਸਾਨੂੰ ਇਨਫੋਰਮੇਸ਼ਨ ਕੀ ਦਿੱਤੀ ਗਈ ਆ, ਇਨਫੋਰਮੇਸ਼ਨ ਉਦਾਂ ਹੀ ਲਿਖ ਕੇ ਇਨਫੋਰਮੇਸ਼ਨ ਰਿਗਾਰਡਿੰਗ ਦਾ ਇੰਸਟਾਗ੍ਰਾਮ ਇਨਫਲੂਐਂਸਰਸ ਸੇਮ ਵੀ ਲਿਖ ਸਕਦੇ ਸੀ, ਜਾਂ ਇਨਫੋਰਮੇਸ਼ਨ ਰਿਗਾਰਡਿੰਗ ਦਾ 5 distinct celebrities, namely this on their Instagram accounts during the year of 2018। Last line ਤੁਸੀਂ ਕੀ ਲਿਖੋਗੇ, has been depicted by the assigned bar। ਠੀਕ ਹੈ ਜੀ। ਦੈਨ ਉਸ ਤੋਂ ਬਾਅਦ ਹੁਣ ਓਵਰਆਲ ਚ ਮੈਂ ਕੱਲ ਹੀ ਦੱਸਿਆ ਸੀ ਕਿ ਆਪਾਂ ਦੋ ਤਰੀਕੇ ਨਾਲ ਸੈਂਟੈਂਸ ਬਣਾ ਸਕਦੇ ਹੁੰਦੇ ਆ। ਇੱਕ ਆਪਾਂ ਬਣਾ ਦਿੰਦੇ ਆ ਮੈਕਸਿਮਮ ਦਾ, ਇੱਕ ਬਣਾ ਦਿੰਦੇ ਆ ਆਪਾਂ ਮਿਨੀਮਮ ਦਾ। ਕਹਿੰਦੇ ਓਵਰਆਲ ਇਟ ਇਜ਼ ਕਲੀਅਰ that popularity of all these Instagram users ਕੀ ਹੋ ਰਹੀ ਆ ਸਭ ਤੋਂ ਜ਼ਿਆਦਾ। ਹਾਂਜੀ, ਕੀ ਪਪੂਲਰ ਹੋ ਰਿਹਾ ਦੇਖੋ। ਕੀ ਕੱਢ ਸਕਦੇ ਆ ਆਪਾਂ ਇਹਦਾ ਓਵਰਆਲ, ਇਨ ਲੇਟਰ ਦੱਸੋ। ਈਅਰ ਮੈਮ ਜਿਹੜੇ ਇਨਫਲੂਐਂਸਰ ਸੀਗੇ ਉਹ ਇਨਕਰੀਜ਼ ਹੋ ਰਹੇ ਸੀ ਲੇਟਰ ਈਅਰ ਦੇ ਵਿੱਚ, ਇਨੀਸ਼ੀਅਲ ਦੇ ਵਿੱਚ ਘੱਟ ਸੀਗੇ। ਮੈਮ ਇਹੀ ਕਹਿ ਸਕਦੇ ਹਾਂ। ਜੇ ਆਪਾਂ ਸਾਰਿਆਂ 'ਚ ਹੀ ਦੇਖੀਏ, ਇੱਥੇ ਵੀ ਇਹਦਾ ਵਧਿਆ, ਠੀਕ ਹੈ, ਇਹਦੇ ਵਿੱਚ ਵੀ ਇਨਕਰੀਜ਼ ਹੋ ਰਿਹਾ, ਇਹਦੇ ਵਿੱਚ ਵੀ ਇਨਕਰੀਜ਼ ਆ। ਦੂਜੇ ਮਤਲਬ ਕਿ 18 'ਚ ਘੱਟ ਆ, 21 'ਚ ਵੱਧਦਾ, 18 'ਚ ਘੱਟ ਆ, 21 'ਚ ਵੱਧਦਾ, ਇਹ 'ਚ ਵੀ 18 'ਚ ਘੱਟ ਆ, 21 'ਚ ਵੱਧਦਾ, ਹਨਾ। ਸੋ ਆਪਾਂ ਇਹੀ ਕਹਿ ਸਕਦੇ ਹਾਂ ਵੀ ਆਲ ਦਾ ਗਿਵਨ ਏਰੀਆ ਦੇ ਵਿੱਚ ਕੀ ਸੀਗੇ, ਜਿਹੜੇ ਇੰਸਟਾਗ੍ਰਾਮ ਇਨਫਲੂਐਂਸਰ ਸੀਗੇ ਉਹਨਾਂ ਦੀ ਗਿਣਤੀ ਕੀ ਸੀ, ਵੱਧ ਰਹੀ ਸੀ, ਇਹ ਵੀ ਲਿਖ ਸਕਦੇ ਆ। ਠੀਕ ਹੈ। ਤੇ ਹੋਰ ਆਪਾਂ ਜੇ ਆਪਾਂ ਕਿਸੇ ਦੀ ਗੱਲ ਲੀਸਟ ਕਿਹੜਾ, ਫਿਰ ਜੇ ਆਪਾਂ ਲੀਸਟ ਵਾਲਾ ਕੱਢ ਕੇ ਲਿਖਣਾ ਦੈਨ ਫਿਰ ਕਿਸ ਦਾ ਲਿਖ ਸਕਦੇ ਹੋ ਤੁਸੀਂ। ਲੀਸਟ ਕੁਡ ਬੀ ਸੀਨ ਇਨ ਦ ਲੇਟਰ ਈਅਰ ਮੈਮ।
ਲੀਸਟ ਕੁਡ ਬੀ ਸੀਨ ਲੇਟਰ ਤਾਂ ਨਹੀਂ ਹੋ ਸਕਦਾ, ਫਾਰਮਰ ਫਾਰਮਰ ਈਅਰਸ ਚ ਕਹਿ ਸਕਦੇ ਹੋ। ਹਾਂਜੀ ਹੋਰ ਦੱਸੋ ਓਵਰਆਲ ਕੀ ਬਣ ਸਕਦਾ ਫਿਰ। ਹੁਣ ਦੇਖੋ ਜਦੋਂ ਤੁਹਾਡੇ ਕੋਲ ਏਦਾਂ ਪਰਸਨ ਆ ਗਏ ਤਾਂ ਆਪਾਂ ਉਹਨਾਂ ਚੋਂ ਚੂਜ਼ ਕਰ ਸਕਦੇ ਹਾਂ ਕਿ ਸਭ ਤੋਂ ਪਪੂਲਰ ਸੈਲੀਬ੍ਰਿਟੀ ਜਾਂ ਪਪੂਲਰ ਇਨਫਲੂਐਂਸਰ ਕੌਣ ਸੀ ਤੇ ਲੀਸਟ ਪਪੂਲਰ ਕੌਣ ਸੀ। ਸਭ ਤੋਂ ਜ਼ਿਆਦਾ ਤਾਂ ਮੈਂ ਕ੍ਰਿਸਟੀਆਨੋ ਰੋਨਾਲਡੋ ਨੂੰ ਕਹਿ ਸਕਦੀ ਹਾਂ ਤੇ ਦੂਸਰਾ ਨੰਬਰ ਆਪਾਂ ਕਹਿ ਸਕਦੇ ਹਾਂ ਜਿਹੜਾ ਆਹ ਵਾਲਾ ਹੈ, ਜਾਂ ਸਿੰਪਲੀ ਮੈਂ ਇਹ ਕਹਿ ਦੂੰਗੀ ਓਵਰਆਲ ਜਦੋਂ ਕਦੇ ਪਰਸਨ ਦੀ ਗੱਲ ਹੋਗੀ ਨਾ ਇਨਕਰੀਜ਼ ਡਿਕਰੀਜ਼ ਨਹੀਂ ਲਿਖਾਂਗੇ, ਆਪਾਂ ਕਹਿ ਦਾਂਗੇ ਓਵਰਆਲ ਆਪਾਂ ਇਹ ਕਹਿ ਸਕਦੇ ਹਾਂ ਇਟ ਇਜ਼ ਕਲੀਅਰ that number rose for all influencer with the Cristiano Ronaldo ਕੀ ਸੀਗਾ becoming the most followed person, ਠੀਕ ਹੈ, and the least followed person could be seen ਕਿਹੜਾ ਦੇਖਿਆ ਗਿਆ ਸੀਗਾ ਸੈਲੀਨਾ ਗੋਮez। ਸੋ ਲਾਈਨ ਇਦਾਂ ਹੀ ਲਿਖਾਂਗੇ ਜਿਵੇਂ ਤੁਸੀਂ ਲਿਖਦੇ ਹੋ ਡੇਲੀ ਦੀ ਤਰ੍ਹਾਂ। ਦੇਖੋ ਕਹਿੰਦੇ ਓਵਰਆਲ ਸਭ ਤੋਂ ਜ਼ਿਆਦਾ ਕੀ ਦੇਖਿਆ ਗਿਆ ਹੈ, ਕਹਿੰਦੇ ਆਪਾਂ ਸਿੰਪਲੀ ਲਿਖ ਦਾਂਗੇ ਇਟ ਇਜ਼ ਕੁਆਇਟ ਐਵੀਡੈਂਟ that ਜਾਂ clear that ਫਿਗਰਸ ਵੀ ਲਿਖ ਸਕਦੇ ਆ, ਨੰਬਰਸ ਵੀ ਲਿਖ ਸਕਦੇ ਆ। ਫਿਗਰਸ ਰੋਜ਼ ਦਾ ਮਤਲਬ ਵੱਧ ਗਈਆਂ ਫॉर ਪਹਿਲਾਂ ਤਾਂ ਮੇਨ ਤਾਂ ਆਪਾਂ ਇਹੀ ਦੇਖਿਆ ਵੀ ਸਾਰਿਆਂ ਦੇ ਲਈ ਜਿਹੜੀ ਰੇਸ਼ੋ ਸੀ ਜਾਂ ਨੰਬਰ ਸੀ ਇਨਕਰੀਜ਼ ਹੋ ਰਿਹਾ ਸੀ ਫॉर ਆਲ ਇਨਫਲੂਐਂਸਰਸ। ਵਿਦ ਪਾਉਣੇ ਪਾ ਸਕਦੇ ਹੋ, ਇਹ ਪਹਿਲੇ ਪਰਸਨ ਦਾ ਨਾਮ ਮੈਂ ਸਿਰਫ ਸੀ ਪਾ ਕੇ ਛੱਡਤਾ, ਠੀਕ ਹੈ। ਇਹ ਕੀ ਬਣ ਰਿਹਾ ਸੀ ਕਹਿੰਦੇ ਬਿਕਮਿੰਗ ਬਣਦਾ ਜਾ ਰਿਹਾ ਸੀ ਬਿਕਮਿੰਗ ਦਾ ਕਹਿੰਦੇ ਮੋਸਟ ਫॉलोड ਜਾਂ ਮੋਸਟ ਰਿਨਾਊਂਡ ਇਨਫਲੂਐਂਸਰ ਆਪਾਂ ਲਿਖ ਸਕਦੇ ਸੀਗੇ। ਐਂਡ ਲੀਸਟ ਕੁਡ ਬੀ ਸੀਨ ਲੀਸਟ ਫॉलोड ਪਰਸਨ ਕਿਹੜਾ ਸੀ, ਜਾਂ ਤਾਂ ਇਹ ਲਿਖ ਸਕਦੇ ਸੀ ਗੋਮਸ ਜਿਹੜਾ ਇਹ ਦਿੱਤਾ ਹੋਇਆ ਉਹ ਲਿਖ ਦਾਂਗੇ, ਠੀਕ ਹੈ। ਕਦੋਂ ਓਵਰ ਦਾ ਪੀਰੀਅਡ ਜਾਂ ਇਨ ਦਾ ਗਿਵਨ ਪੀਰੀਅਡ ਆਫ ਟਾਈਮ। ਗੋਮਸ ਦੀ ਜੀ ਵੱਡੀ ਆਊਗੀ ਜਿਵੇਂ ਲਾਸਟ ਨੇਮ ਵੀ ਲਿਖਿਆ। ਸੋ ਇਸ ਤਰ੍ਹਾਂ ਤੁਸੀਂ ਇਹਨੂੰ ਲਿਖ ਸਕਦੇ ਸੀਗੇ। ਸਭ ਤੋਂ ਪਪੂਲਰ ਦੱਸ ਤੋ ਇਟ ਇਜ਼ ਕੁਆਇਟ ਐਵੀਡੈਂਟ that, ਠੀਕ ਹੈ, ਕ੍ਰਿਸਟੀਆਨੋ ਰੋਨਾਲਡੋ ਵਾਸ ਦਾ ਮੋਸਟ ਪਪੂਲਰ ਇਨਫਲੂਐਂਸਰ, ਠੀਕ ਹੈ, ਇਨ ਦਾ ਗਿਵਨ ਪੀਰੀਅਡ ਆਫ ਟਾਈਮ ਜਾਂ ਇਨ ਦਾ ਲੇਟਰ ਈਅਰ ਆਪਾਂ 2021 ਨੂੰ ਕਹਿ ਦਾਂਗੇ, ਜਾਂ ਫਿਰ ਆਪਾਂ ਕਹਿ ਦਾਂਗੇ ਲੀਸਟ ਫॉलोड ਪਰਸਨ ਵਾਸ ਗੋਮਸ ਪਰਸਨ ਇਨ ਦਾ ਗਿਵਨ ਪੀਰੀਅਡ ਆਫ ਟਾਈਮ। ਆਪਾਂ ਨੇ ਜਦੋਂ ਪਰਸਨ ਦੀ ਗੱਲ ਹੋਗੀ ਤਾਂ ਉਹਨਾਂ ਦੀ ਆਪਾਂ ਨੇ ਪਪੂਲੈਰਿਟੀ ਦੱਸਣੀ ਆ, ਮੋਸਟ ਪਪੂਲਰ ਦੱਸ ਦੋ ਐਂਡ ਲੀਸਟ ਪਪੂਲਰ। ਬਿਕਮਿੰਗ ਵਗੈਰਾ ਵੀ ਲਿਖਣ ਦੀ ਤੁਹਾਨੂੰ ਜ਼ਰੂਰਤ ਹੀ ਨਹੀਂ ਹੈ, ਸਿੰਪਲੀ ਦੱਸ ਦੋ ਵੀ ਆਹ ਪੀਰੀਅਡ ਦੇ ਵਿੱਚ ਇਹ ਪਰਸਨ ਸੀਗਾ ਜਿਹੜਾ ਪਪੂਲਰ ਰਿਹਾ ਤੇ ਇਹ ਪਰਸਨ ਸੀ ਜਿਹੜਾ ਲੀਸਟ ਪਪੂਲਰ ਰਿਹਾ, ਠੀਕ ਹੈ। ਹੁਣ ਅੱਗੇ ਗੱਲ ਕਰੀਏ, ਜੇ ਆਪਾਂ ਅੱਗੇ ਸਟਰਕਚਰਸ ਦੀ ਗੱਲ ਕਰੀਏ, ਇੰਟਰੋ ਤੇ ਓਵਰਆਲ ਦਾ ਸਾਰੇ ਸਟੂਡੈਂਟ ਸਹੀ ਬਣਾ ਲੈਂਦੇ ਆ। ਹੁਣ ਮੈਂ ਪਹਿਲੇ ਹੀ ਉਹਦੇ ਵਿੱਚ ਕੱਲ ਮੈਂ ਇੱਕ ਸਿਗਨੀਫੀਕੈਂਟਲੀ ਮੋਰ ਵਾਲੀ ਲਿਖਾਈ ਸੀ। ਮੈਂ ਕੀ ਕਿਹਾ ਸੀ, ਸਿਗਨੀਫੀਕੈਂਟਲੀ ਮੋਰ ਆਪਾਂ ਉਦੋਂ ਲਗਾਉਣਾ ਹੁੰਦਾ ਜਦੋਂ ਡਿਫਰੈਂਸ ਆਪਾਂ ਨੂੰ ਜ਼ਿਆਦਾ ਦਿਖ ਰਿਹਾ ਹੋਵੇ। ਹੁਣ ਆ ਜ਼ਿਆਦਾ ਹੀ ਡਿਫਰੈਂਸ ਹੈ, ਜੇ ਪਹਿਲੇ ਦੀ ਗੱਲ ਕਰਾਂ ਸਭ ਤੋਂ ਜ਼ਿਆਦਾ ਡਿਫਰੈਂਸ ਇਹਨਾਂ 'ਚ ਹੀ ਆ, ਤਾਂ ਇਹ ਸਿਗਨੀਫੀਕੈਂਟਲੀ ਮੋਰ ਹੈ, ਇਹ ਬਹੁਤ ਘੱਟ ਹੈ। ਸੋ ਇਹਦੇ ਵਿੱਚ ਮੈਂ ਹੁਣ ਇਹ ਸੈਂਟੈਂਸ ਸਟਰਕਚਰ ਲਗਾਉਣੀ ਹੈ, ਤਾਂ ਮੈਂ ਕਿਵੇਂ ਲਿਖੂੰਗੀ, ਅਗਲਾ ਪੈਰਾਗ੍ਰਾਫ ਸਟਾਰਟ ਕਰੂੰਗੀ। ਇਟ ਇਜ਼ ਕ੍ਰਿਸਟਲ ਕਲੀਅਰ ਜੋ ਵੀ ਤੁਸੀਂ ਲਿਖਦੇ ਹੋ, ਜਾਂ ਟੂ ਬਿਗਿਨ ਵਿਦ, ਠੀਕ ਹੈ। ਇਨ 2021 ਕੀ ਹੋਇਆ, the count ਮਤਲਬ ਕਿ number of the count of C person ਕ੍ਰਿਸਟੀਆਨੋ ਸਮਝ ਲਿਓ ਤੁਸੀਂ, ਪੂਰਾ ਲਿਖਣਾ, ਮੈਂ ਪੂਰਾ ਨਹੀਂ ਲਿਖ ਰਹੀ, ਠੀਕ ਹੈ। ਕ੍ਰਿਸਟੀਆਨੋ supporters on their Instagram account recorded ਕਿੰਨੇ ਰਿਕਾਰਡ ਕੀਤੇ ਗਏ ਆ, ਪਹਿਲਾਂ ਨੰਬਰ ਦੱਸਾਂਗੇ, as ਕਿੰਨਾ recorded as above ਜਾਂ just above ਕਿੰਨੇ ਆ 300
millions, which was significantly more than the number of his fan followers 3 years ago. Time period ਦੱਸਦਾ nearly ਕਿੰਨੇ 110 millions। ਹੁਣ ਇਹ ਮੈਂ ਦੱਸਦੀ ਹਾਂ ਕਿ ਸੈਂਟੈਂਸ ਕਿਵੇਂ ਬਣਾਇਆ ਤੇ ਮੈਂ ਕੋਈ ਰਿਪੀਟ ਵੀ ਨਹੀਂ ਕਰਨਾ। ਦੇਖੋ ਜਦੋਂ ਤੁਸੀਂ ਸਿਗਨੀਫੀਕੈਂਟਲੀ ਮੋਰ ਵਾਲੀ ਸਟਰਕਚਰ ਲਗਾਉਣੀ ਆ ਤਾਂ ਤੁਸੀਂ ਕੀ ਕਹਿਣਾ ਜੀ, ਸਿਗਨੀਫੀਕੈਂਟਲੀ ਮੋਰ ਆਪਾਂ ਉਦੋਂ ਹੀ ਲਗਾਉਣੇ ਹੁੰਦੇ ਆ ਜਦੋਂ ਬਹੁਤ ਜ਼ਿਆਦਾ ਡਿਫਰੈਂਸ ਹੋਵੇ। ਹੁਣ ਆਪਣੇ ਕੋਲ ਪਤਾ ਸੀ ਵੀ ਇੱਕ 300 ਆ, ਇੱਕ ਸਿਰਫ ਨੀਅਰ 100 ਆ। ਸੋ ਕਹਿੰਦੇ ਕੀ ਆ, ਪਹਿਲਾਂ ਆਪਾਂ ਨੇ ਲਿਖਣਾ ਹੁੰਦੀ ਆ ਉਹਦੇ ਨੰਬਰ ਤੋਂ ਬਾਅਦ, ਨੰਬਰ ਲਿਖਣ ਤੋਂ ਬਾਅਦ, ਰੇਸ਼ੋ ਲਿਖਣ ਤੋਂ ਬਾਅਦ ਆਪਾਂ ਕਹਿਣਾ ਹੁੰਦਾ ਵਿਚ ਵਾਸ ਸਿਗਨੀਫੀਕੈਂਟਲੀ ਮੋਰ, ਕਿਸ ਨਾਲੋਂ, ਦੈਨ ਦਾ ਨੰਬਰ ਆਫ ਹਿਸ ਫੈਨ ਫੋਲੋਅਰਸ, ਜੋ ਕਿ 3 ਸਾਲ ਪਹਿਲਾਂ ਸੀ। ਕਿੰਨੇ ਸੀਗੇ? ਨੀਅਰਲੀ 110। ਕਲੀਅਰ ਹੈ ਇਹ ਸੈਂਟੈਂਸ ਕਿਵੇਂ ਫਰੇਜ਼ ਕੀਤਾ? ਸਮਝ ਆਇਆ? ਇਹੀ ਚੀਜ਼ ਆ ਸਿਗਨੀਫੀਕੈਂਟਲੀ ਮੋਰ। ਆਹਾ ਤੇ ਇਹਦੇ ਵਿੱਚ ਸਭ ਤੋਂ ਜ਼ਿਆਦਾ ਡਿਫਰੈਂਸ ਆ, ਉਦੋਂ ਹੀ ਆਪਾਂ ਸਿਗਨੀਫੀਕੈਂਟਲੀ ਮੋਰ ਵਾਲੀ ਰੇਸ਼ੋ ਲਗਾਉਣੇ ਹੁੰਦੇ ਆ। ਹੁਣ ਨੈਕਸਟ ਦੇਖੋ, ਮੈਂ ਅਗਲੇ ਉਹਦੇ ਵਿੱਚ ਲਗਾਉਣੀ ਹੈ ਜਿਹੜਾ ਰੇਂਜਡ ਫਰੋਮ। ਕੱਲ ਮੈਂ ਤੁਹਾਨੂੰ ਦੱਸਿਆ ਸੀ ਕਿ ਰੇਂਜ ਵਾਲੀ ਸਟਰਕਚਰ ਲਗਾਉਣੇ ਹੁੰਦੇ ਆ। ਰੇਂਜ ਦਾ ਮਤਲਬ ਛੋਟੇ ਤੋਂ ਸ਼ੁਰੂ ਹੋਈ ਵੱਡੇ ਤੇ ਆ ਕੇ ਖਤਮ ਹੋਈ। ਕਿੰਨੇ ਤੋਂ ਕਿੰਨੇ ਦੇ ਵਿੱਚ ਰੇਂਜ ਹੈ। ਫॉर ਐਗਜ਼ਾਮਪਲ ਮੈਂ ਕਿਸੇ ਸ਼ਾਪ ਤੇ ਗਈ ਕੁਛ ਖਰੀਦਣ, ਮੈਂ ਉੱਥੋਂ ਸੂਟ ਦੀ ਰੇਂਜ ਪੁੱਛੀ, ਉਹਨਾਂ ਨੇ ਮੈਨੂੰ ਕਿਹਾ ਕਿ ਜਿਹੜੇ ਸੂਟ ਦੀ ਰੇਂਜ ਆ 1000 ਤੋਂ ਲੈ ਕੇ 20000 ਤੱਕ ਆ। ਉਹ ਹੋ ਗਈ ਰੇਂਜ, ਛੋਟੀ ਫਿਗਰ ਤੋਂ ਲੈ ਕੇ ਵੱਡੀ ਫਿਗਰ ਤੱਕ। ਹੁਣ ਰੇਂਜ ਚ ਆਪਾਂ ਛੋਟੀ ਤੋਂ ਵੱਡੀ ਫਿਗਰ ਚ ਕਿਸੇ ਚ ਵੀ ਲਗਾ ਸਕਦੇ ਸੀ। ਜੇ ਮੈਂ ਹੁਣ ਇਹ ਚ ਰੇਂਜ ਵਾਲਾ ਇਸ ਚ ਲਗਾਉਣਾ ਹੈ ਤਾਂ ਮੈਂ ਕਹਿ ਸਕਦੀ ਹਾਂ ਅਗਲਾ ਕਨੈਕਟਰ ਲਗਾ ਕੇ, ਇੰਟਰਸਟਿੰਗਲੀ in the given former year the figure of the rock fan following, ਹਨਾ, ਫੈਨ ਫੋਲੋਅਰਸ ਦੀ ਜਿਹੜੀ ਫਿਗਰ ਹੈ ਉਹ ਕਹਿੰਦੇ ਕਿੰਨੀ ਹੈ ਜੀ। ਫੈਨ ਫੋਲੋਅਰਸ ਦੀ ਫਿਗਰ ਕੀ ਹੈ? ਰੇਂਜ ਕਿੰਨੇ ਤੋਂ ਕਰ ਰਹੀ ਹੈ? 90, ਰੇਂਜ ਫਰੋਮ 90 ਤੋਂ ਲੈ ਕੇ in the former year to just above 250 million after 3 years। ਰੇਂਜ ਫਰੋਮ ਵਾਲੀ ਲਗਾਉਣੀ ਆ ਆਪਾਂ ਨੇ, ਕੋਈ ਰੈਪੀਟੀਸ਼ਨ ਨਹੀਂ। ਅਗਰ ਤੁਸੀਂ ਵਾਜ਼ ਨਾਲ ਹੀ ਬਣਾਈ ਗਏ ਫਿਰ ਤਾਂ ਰੈਪੀਟੀਸ਼ਨ ਹੀ ਬਹੁਤ ਹੋ ਜੂਗੀ। ਤਾਂ ਮੈਂ ਇਹਨੂੰ ਕਿਵੇਂ ਲਿਖੂੰਗੀ? ਕਹਿੰਦੇ ਇੰਟਰਸਟਿੰਗਲੀ WhatsApp ਕਾਲ ਕਰ ਲਓ, ਆਸਟ੍ਰੇਲੀਆ ਦੇ ਸਟੂਡੈਂਟ ਹੈ ਇਹ। ਹੈਲੋ ਦੇਖੋ ਜੀ, ਫਿਰ ਆਪਾਂ ਲਿਖਾਂਗੇ ਸੈਂਟੈਂਸ ਇੰਟਰਸਟਿੰਗਲੀ in the given former ਨੂੰ ਹੁੰਦਾ ਪਹਿਲਾ ਸਾਲ, later ਹੁੰਦਾ ਦੂਸਰਾ। former year the number of, ਦੂਸਰੇ ਪਰਸਨ ਦਾ ਨਾਮ ਮੈਂ ਲਿਖ ਨਹੀਂ ਰਹੀ, ਤੁਸੀਂ ਲਿਖ ਲਿਓ। ਦਾ ਰੌਕ ਜਿਹੜਾ ਦਿੱਤਾ ਹੋਇਆ ਤੁਹਾਨੂੰ, ਆ ਵਾਲਾ ਦਾ ਰੌਕ। ਫਸਟ ਨੇਮ ਕੈਪੀਟਲ ਹੀ ਆਊਗਾ ਨਾ, ਫਸਟ ਲੈਟਰ ਕੈਪੀਟਲ ਆਏਗਾ ਨੇਮ ਦਾ। ਮੈਂ ਜਸਟ ਨੇਮ ਲਿਖਤਾ, ਠੀਕ ਹੈ, ਸੈਕਿੰਡ ਪਰਸਨ ਦਾ। ਸੋ ਨੇਮ ਮੈਂਸ਼ਨ ਕਰ ਲਓਗੇ। ਕੀ ਆ ਗਿਆ? ਕੀ ਹੈ ਜੀ? ਫੋਲੋਅਰਸ ਅੱਗੇ ਆ ਜਾਊਗਾ, ਰੌਕ ਫੋਲੋਅਰਸ, ਕਾਮਾ ਲੱਗੇਗਾ ਫੋਲੋਅਰਸ ਤੋਂ ਬਾਅਦ, ਰੇਂਜ ਤੋਂ ਪਹਿਲਾਂ ਕਾਮਾ ਲੱਗੇਗਾ। ਰੇਂਜਡ ਫਰੋਮ, ਕਿੰਨਾ ਹੈ ਰੇਂਜ ਫਰੋਮ? ਅਬਾਊਟ, ਕਿਉਂਕਿ ਆਪਾਂ ਨੂੰ ਅਪਰੋਕਸੀਮੇਟਲੀ ਨਹੀਂ ਪਤਾ ਹੈ, ਅਬਾਊਟ 90 ਮਿਲੀਅਨ in to just above 250 million
after 3 years। ਹੁਣ ਕਈਆਂ ਨੇ ਤੁਹਾਡੇ ਚੋਂ ਇਹ ਕੁਝ ਕੀਤਾ ਹੀ ਨਹੀਂ ਹੋਣਾ ਬਿਲਕੁਲ, ਤੁਸੀਂ ਸਿੰਪਲ ਵਾਜ਼ ਦੇ ਨਾਲ ਹੀ ਲਿਖਦੇ ਆਏ ਹੋਗੇ, ਬਟ ਇਹ ਪੱਕੇ ਹੀ ਰਹਿਣਗੇ ਆਪਣੀਆਂ ਸਟਰਕਚਰਸ। ਠੀਕ ਹੈ, ਬਸ ਆਪਾਂ ਦੇਖਣਾ ਹੋਇਆ ਕਰੂ ਕਿਹੜੀ ਕਿੱਥੇ ਲੱਗ ਸਕਦੀ ਆ। ਹੁਣ ਇਹ ਵਾਲੀ ਸਟਰਕਚਰ ਲਗਾਤੀ ਮੈਂ ਰੇਂਜ ਫਰੋਮ ਵਾਲੀ। ਹੁਣ ਇਸ ਤੋਂ ਬਾਅਦ ਮੈਂ ਨੈਕਸਟ ਸਟਰਕਚਰ ਦੇਖ ਰਹੀ ਹਾਂ, ਮੈਂ ਦੋ ਲਗਾਤੀਆਂ, ਇੱਕ ਪਹਿਲੀ ਲਗਾਤੀ ਸਿਗਨੀਫੀਕੈਂਟਲੀ ਮੋਰ ਵਾਲੀ, ਫਿਰ ਮੈਂ ਰੇਂਜ ਵਾਲੀ ਲਗਾਤੀ। ਹੁਣ ਮੈਂ ਅਗਲੇ ਚ ਦੇਖ ਰਹੀ ਹਾਂ ਕਿ ਮੈਂ ਕਿਹੜੀ ਸਟਰਕਚਰ ਲਗਾ ਸਕਦੀ ਹਾਂ ਜਿਹੜੀ ਅਰਾਈਨਾ ਗ੍ਰਾਂਡੇ ਆ, ਉਹ ਚ ਆਪਾਂ ਹੈਡ ਦੇ ਨਾਲ ਸੈਂਟੈਂਸ ਫਾਰਮ ਕਰ ਸਕਦੇ ਹਾਂ, ਮਤਲਬ ਕਿ ਫੋਲੋਡ ਬਾय ਦੇ ਨਾਲ ਲਗਾ ਦਾਂਗੇ। ਕੀ ਕਹਿ ਸਕਦੇ ਹਾਂ ਉਹਦੇ ਵਿੱਚ ਆਪਾਂ, ਇਹ ਕਹਿ ਸਕਦੇ ਹਾਂ ਕਹਿੰਦੇ in 2021 Arena Grande had 250 million fans on Instagram account which was followed by ਕਿਹਦੇ ਫੈਨ ਫੋਲੋਡ ਕਰ ਰਹੀ ਆ, ਜਾਂ ਆਪਾਂ ਇਹ ਕਹਿ ਸਕਦੇ ਹਾਂ ਫੋਲੋਡ ਬਾय ਸਲੀਮਾ ਗੋਮਜ਼ ਨੂੰ ਵੀ ਇਵਨ ਕਹਿ ਸਕਦੇ ਹਾਂ ਇਨ ਦਾ ਮੈਂਸ਼ਨ, ਹਨਾ। ਆਪਾਂ ਇਹ ਵੀ ਕਹਿ ਸਕਦੇ ਹਾਂ ਸਿੰਪਲੀ ਫੋਲੋ ਦਾ ਮਤਲਬ ਹੁੰਦਾ ਜਿਹੜਾ ਤੁਹਾਡੇ ਤੋਂ ਥੋੜਾ ਜਿਹਾ ਘੱਟ ਹੈ। ਸੋ ਨੋਟਿਸ ਐਜ਼ ਉਹਦੀ ਜਿਹੜੀ ਰੇਸ਼ੋ ਹੈ ਉਹ ਕਿੰਨੀ ਅਪਰੋਕਸੀਮੇਟਲੀ ਲਾਈਕ ਨੋਟਿਸ ਕੀਤੀ ਗਈ ਆ ਉਹ ਮੈਂਸ਼ਨ ਕਰ ਦੋਗੇ, ਜਾਂ ਫਿਰ ਜਿਹੜਾ ਵੱਡੇ ਵਾਲਾ ਉਹਨੂੰ ਹੀ ਛੋਟੇ ਵਾਲਾ ਫੋਲੋ ਕਰ ਸਕਦਾ ਹੈ, ਜਾਂ ਆਪਾਂ ਇਹਨੂੰ ਕਹਿ ਸਕਦੇ ਹਾਂ, ਬਟ ਈਅਰ ਪਹਿਲਾਂ ਹੋਣਾ ਚਾਹੀਦਾ। ਠੀਕ ਹੈ, ਇਸ ਚੀਜ਼ ਦਾ ਧਿਆਨ ਰੱਖਿਓ। ਹੋਰ ਇੱਥੇ ਕੀ ਕਹਿ ਸਕਦੇ ਹੋ, ਹੋਰ ਕਿਹੜਾ ਸੈਂਟੈਂਸ ਲਾ ਸਕਦੇ ਹੋ, ਸਟਰਕਚਰ ਕਿਹੜੀ ਲੱਗ ਸਕਦੀ ਹੈ ਹੋਰ? ਮੈਮ ਡਿਫਰੈਂਸ ਵਾਲੀ ਲੱਗ ਸਕਦੀ ਵੀ ਇੰਨਾ ਡਿਫਰੈਂਟ ਇਹਨਾਂ ਚ ਦੋਨਾਂ ਚ। ਮੈਮ ਸਟੂਡ ਵਾਲੀ ਵੀ ਲਗਾ ਸਕਦੇ ਹੋ, ਡਿਫਰੈਂਸ ਆਫ ਵਾਲੀ ਵੀ ਲਗਾ ਸਕਦੇ ਹੋ, ਪਰ ਡਿਫਰੈਂਸ ਜ਼ਿਆਦਾ ਹੈ ਇਸ ਕਰਕੇ ਆਪਾਂ ਡਿਫਰੈਂਸ ਵਾਲੀ ਨਹੀਂ ਲਗਾ ਸਕਦੇ। ਠੀਕ ਹੈ ਜੀ, ਸੋ ਸਿੰਪਲੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਸਟੂਡ ਐਟ ਤੇ ਕਹਿ ਸਕਦੇ ਹਾਂ, ਜਿਹੜੀ ਆਪਾਂ ਗੱਲ ਕੀਤੀ ਸੀ। ਸਟੂਡ ਐਟ ਦਾ ਮਤਲਬ ਹੁੰਦਾ ਸਿੰਪਲੀ ਆਪਾਂ ਦੱਸ ਦਾਂਗੇ ਵੀ ਜਿਹੜੀ ਅਰੀਨਾ ਗ੍ਰੈਂਡੇ ਆ, ਹਨਾ, ਉਹਦੀ ਆਪਾਂ ਦੱਸ ਦਾਂਗੇ ਵੀ ਜਿਹੜਾ 2018 ਦੇ ਵਿੱਚ ਜਿਹੜੇ ਇੰਸਟਾਗ੍ਰਾਮ ਜਿਹੜੇ ਉਹਦੇ ਇਨਫਲੂਐਂਸਰ ਸੀਗੇ ਉਹ ਕਿਸ ਤੇ ਸਟੂਡ ਕਰ ਰਹੇ ਸੀ, 100 ਤੇ ਕਰ ਰਹੇ ਸੀ ਆਫਟਰ 3 ਇਅਰਸ, ਜਾਂ ਆਫਟਰ ਆਪਾਂ ਕਹਿ ਸਕਦੇ ਹਾਂ ਲੇਟਰ ਇਅਰਸ ਚ ਜਿਹੜੀ ਉਹਦੀ ਰੇਸ਼ੋ ਸੀ ਉਹ ਕਿੰਨੀ ਹੋ ਗਈ ਸੀਗੀ, ਰੇਸ਼ੋ ਹੋ ਗਈ ਸੀ 250 ਮਿਲੀਅਨ। ਸਿੰਪਲੀ ਇਹ ਕਹਿ ਸਕਦੇ ਹਾਂ। ਸਟੂਡੈਂਟ ਵਾਲੀ ਤੁਸੀਂ ਖੁਦ ਲਗਾ ਲਿਓ। ਨੈਕਸਟ ਹੁਣ ਕਾਇਲੀ ਜੈਨਰ ਦੇ ਵਿੱਚ ਦੱਸੋ ਜੀ ਫਿਰ ਕਿਹੜੀ ਆਪਾਂ ਉਹ ਲਗਾ ਸਕਦੇ ਹਾਂ? ਹੈਡ ਦੇ ਨਾਲ ਵੀ ਆਪਾਂ ਕੋਈ ਸੈਂਟੈਂਸ ਨਹੀਂ ਬਣਾਇਆ, ਸਿਮਿਲਰ ਨੰਬਰ ਆਫ ਫਾਲੋਅਰਸ ਆਪਾਂ ਇਵਨ ਕਹਿ ਸਕਦੇ ਹਾਂ ਇਹਦੇ ਵਿੱਚ ਕਿ ਕਾਇਲੀ ਜੈਨਰ ਤੇ ਜਿਹੜੇ ਅਰਾਈਨਾ ਗ੍ਰੈਂਡੇ ਸੀਗੇ ਉਹਨਾਂ ਦੇ ਸਿਮਿਲਰ ਨੰਬਰ ਆਫ ਫਾਲੋਅਰਸ ਰਹੇ ਨੇ ਕਿਹੜੇ ਈਅਰ ਦੇ ਵਿੱਚ, 2021 ਦੇ ਵਿੱਚ। ਇਹ ਵੀ ਕਹਿ ਸਕਦੇ ਸੀ ਸਿੰਪਲੀ ਆਪਾਂ ਇਹ ਕਹਿ ਸਕਦੇ ਹਾਂ। ਮੂਵਿੰਗ ਫਰਦਰ, Kylie Jenner had only 99 million followers on Instagram in the first year, while this figure was witnessed as 250 million in 2021, which was similar the number of followers of Ariana Grande had in the exact year. Same year ਦੇ ਵਿੱਚ ਕਹਿੰਦੇ Ariana Grande ਦੇ ਵੀ ਉਨੇ ਹੀ followers ਸੀਗੇ ਤੇ ਜਿਹੜਾ Kylie Jenner ਸੀ ਉਹਦੇ ਵੀ same। ਦੁਬਾਰਾ ਸਮਝ ਲਓ, had ਦੇ ਨਾਲ sentence ਬਣਾ ਦਾਂਗੇ ਤੇ ਨਾਲ similarity ਦੱਸ ਦਾਂਗੇ। ਕਹਿੰਦੇ ਜਿਹੜਾ ਇਹ person ਸੀ Kylie Jenner had only 99 million followers on Instagram in the first year and the former year, while ਜਦ ਕਿ ਕਹਿੰਦੇ this figure was ਕੀ ਹੋਈ witness ਕੀਤੀ ਗਈ as 250 million ਕਦੋਂ in 2021, which was ਕਹਿੰਦੇ ਕੀ ਸੀਗੀ identical ਜਾਂ similar the number of followers of Ariana Grande had in the exact year। same year ਚ ਕਹਿੰਦੇ ਉਹਦੇ ਵੀ ਉਨੇ ਹੀ followers ਰਹੇ ਸੀਗੇ। ਲਾਸਟ ਪਰਸਨ ਰਹਿ ਗਿਆ ਹਾਊਐਵਰ ਸਲੀਨਾ ਗੋਮਜ਼ ਨੂੰ ਤੁਸੀਂ ਕੀ ਕਹਿ ਸਕਦੇ ਹੋ, ਸਿੰਪਲੀ ਇਹ ਵੀ ਲੈ ਸਕਦੇ ਹੋ ਉਹਦੀ ਰੇਸ਼ੋ ਸਭ ਤੋਂ ਘੱਟ ਸੀ, ਨੰਬਰ ਸਭ ਤੋਂ ਘੱਟ ਸੀ ਸਲੀਨਾ ਗੋਮਜ਼ ਦਾ
ਆਪਾਂ ਇਹ ਵੀ ਕਹਿ ਸਕਦੇ ਹਾਂ ਵੀ ਉਹਦੀ ਜਿਹੜੀ ਪੋਪੁਲੈਰਿਟੀ ਸੀ ਉਹ ਘੱਟ ਸੀ ਐਜ਼ ਕੰਪੇਅਰ ਟੂ ਅਦਰ ਫੋਲੋਅਰਸ, ਹਨਾ। ਸੋ ਸਿੰਪਲੀ ਇਹ ਵੀ ਕਹਿ ਸਕਦੇ ਹਾਂ ਆਪਾਂ Selena Gomez lost her popularity as compared to other superstars in 2021. She was simply ਇਹ ਵੀ ਕਹਿ ਸਕਦੇ ਹਾਂ followed by roughly 247 million people, which was almost double by her followers in 2018 year. ਜਾਂ ਸਿੰਪਲੀ ਆਪਾਂ ਹਾਫ ਜਾਂ ਡਬਲ ਵਾਲਾ ਕਹਿ ਸਕਦੇ ਹਾਂ ਵੀ 18 ਦੇ ਵਿੱਚ ਜਿਹੜੀ ਰੇਸ਼ੋ ਸੀ ਟਵਾਈਸ ਐਜ਼ ਮਚ ਵਾਲੀ ਲਗਾ ਸਕਦੇ ਹਾਂ, ਹਨਾ। ਟਵਾਈਸ ਐਜ਼ ਮਚ ਨੰਬਰ ਕੀ ਦੇਖਿਆ ਗਿਆ ਸੀਗਾ, ਸੀਨ ਕੀਤਾ ਗਿਆ ਸੀਗਾ 2021 ਦੇ ਵਿੱਚ। ਪਹਿਲਾਂ ਉਹਦੀ ਫਸਟ ਈਅਰ ਚ ਰੇਸ਼ੋ ਦੱਸ ਦਿਓ ਵੀ ਕਿੰਨੀ ਸੀ, ਲਗਭਗ 100 ਦੇ ਪਲੱਸ ਸੀ, ਬਟ ਉਹ ਕੀ ਹੋ ਗਈ ਸੀ ਦੈਨ ਫਿਰ 200 ਪਲੱਸ ਹੋ ਗਈ ਸੀ। ਪਹਿਲਾਂ ਪਹਿਲੇ ਈਅਰ ਦੀ ਰੇਸ਼ੋ ਮੈਂਸ਼ਨ ਕਰ ਦਿਓ, then ਫਿਰ ਕਹਿ ਦਿਓ ਵੀ twice as much number was seen in 2021. twice as much ਦਾ ਮਤਲਬ ਕੀ ਹੁੰਦਾ ਡਬਲ, ਚਾਹੇ ਡਬਲ ਕਹਿ ਦਿਓ ਜਾਂ ਹਾਫ ਕਹਿ ਦਿਓ ਵੀ ਹਾਫ ਸੀਗੀ 2018 ਚ ਤੇ ਡਬਲ ਹੋ ਗਈ ਸੀ 2020 ਦੇ 21 ਦੇ ਵਿੱਚ। ਸੋ ਡਿਪੈਂਡ ਕਰਦਾ ਵੀ ਤੁਸੀਂ ਕਿਸ ਤਰ੍ਹਾਂ ਨੂੰ ਇਹਨੂੰ ਸਟਰਕਚਰ ਨੂੰ ਲਗਾਉਣਾ। ਮਤਲਬ ਕਿ 3 ਕੁ ਸਟਰਕਚਰ ਪੱਕੀਆਂ ਫਿਕਸ ਕਰ ਲਓ। ਇੱਕ ਤਾਂ ਹੈਡ ਦੇ ਨਾਲ ਸੈਂਟੈਂਸ ਬਣਾ ਦਿਆ ਕਰੋ, ਵਾਜ਼ ਨਾ ਹੋਵੇ ਤੁਹਾਡੇ ਟਾਸਕ 1 ਚ। ਦੂਸਰਾ ਸਿਗਨੀਫੀਕੈਂਟਲੀ ਮੋਰ ਨਾਲ, ਰੇਂਜ ਫਰੋਮ ਨਾਲ। ਕੱਲ ਮੈਂ ਇੱਕ ਹੈਡ ਡਿਫਰੈਂਸ ਕੱਲਾ ਆਫ ਲਿਖਣਾ ਕਿ ਹੈਡ ਨਾਲ ਕੁਝ ਹੋਰ ਵੀ ਬੀਨ ਵੀ ਲਗਾਉਣਾ? ਨਹੀਂ, ਹੈਡ ਬੀਨ ਵੀ ਬਣਾ ਸਕਦੇ ਆ, ਹੈਡ ਦੇ ਨਾਲ ਵੀ ਬਣਾ ਸਕਦੇ ਆ। ਓਕੇ ਮੈਮ। ਠੀਕ ਹੈ। ਸਿਮਿਲਰ ਵਾਲੀ ਦੇਖ ਲਿਆ ਕਰੋ ਕਿ ਜੇ ਕਿਤੇ ਸਿਮਿਲਰ ਵਾਲੀ ਲੱਗਦੀ ਆ। ਡਿਫਰੈਂਸ ਵਾਲੀ ਉੱਥੇ ਲਗਾਇਆ ਕਰੋ ਜਿੱਥੇ ਡਿਫਰੈਂਸ ਥੋੜਾ ਜਿਹਾ ਹੋਵੇ, ਜ਼ਿਆਦਾ ਡਿਫਰੈਂਸ ਵਾਲੇ ਚ ਨਹੀਂ ਆਪਾਂ ਲਗਾ ਸਕਦੇ। ਠੀਕ ਹੈ। 3-4 ਆਪਣੀਆਂ ਸਟਰਕਚਰ ਫਿਕਸ ਕਰ ਲਓ ਵੀ ਆਹ ਆਪਾਂ ਯੂਜ਼ ਕਰਨੀਆਂ ਹੀ ਕਰਨੀਆਂ। ਸੋ ਇਹ ਅੱਜ ਦਾ ਤੁਹਾਡਾ ਟਾਸਕ 1 ਹੈ। ਸੋ ਇਹਨੂੰ ਤੁਸੀਂ ਖੁਦ ਪ੍ਰੈਕਟਿਸ ਕਰਕੇ ਦੇਖ ਲਿਓ ਤੇ ਇਹ ਆਨਸਰ ਜਿੰਨਾ ਕਿ ਮੈਂ ਲਿਖਿਆ ਉਹ ਤੁਹਾਡੇ ਨਾਲ ਸ਼ੇਅਰ ਕਰਤਾ ਤੇ ਬਾਕੀ ਇਹਨੂੰ ਕਵਰ ਅਪ ਕਰ ਲਿਓ। ਟਾਸਕ 1 ਨਹੀਂ ਅੱਜ ਤੁਸੀਂ ਲਿਖ ਕੇ ਭੇਜੋਗੇ, ਇਹਨੂੰ ਜਸਟ ਖੁਦ ਪ੍ਰੈਕਟਿਸ ਕਰਿਓ। ਕੱਲ ਨੂੰ ਫੁੱਲ ਟਾਸਕ 1 ਤੁਸੀਂ ਲਿਖੋਗੇ। ਅੱਜ ਟਾਸਕ 2 ਲਿਖਿਆ ਸੀ। ਹਾਂਜੀ ਮਨਦੀਪ। ਮੈਮ ਜਿਹੜੀ ਬਾਰ ਦੇ ਵਿੱਚ ਆਪਣਾ ਸੈਕਿੰਡ ਥਰਡ ਫੋਰਥ ਪਰਸਨ ਹੈ ਮੈਮ, ਉਹ ਮਤਲਬ ਲੇਟਰ ਈਅਰ ਦੇ ਵਿੱਚ ਮੈਮ ਤਿੰਨੋਂ ਹੋ ਰਹੇ ਸੀਗੇ, ਮਤਲਬ ਰਿਸਪੈਕਟਿਵਲੀ ਨਾਲ ਲਾ ਸਕਦੇ ਆਪਾਂ, ਸੇਮ ਜੇ ਸੀਗੇ? ਹਾਂ, ਬਸ ਲੈਂਥ ਨਾ ਘਟੇ। ਜੇ 3 ਇਕੱਠੇ ਚੱਕ ਲਏ ਤਾਂ ਇਹ ਚੀਜ਼ ਵੀ ਧਿਆਨ ਰੱਖਿਓ ਕਿ ਲੈਂਥ ਨਾ ਘਟ ਜਾਵੇ। ਓਕੇ ਮੈਮ। ਠੀਕ ਹੈ। ਸੋ ਅੱਜ ਤੁਸੀਂ ਟਾਸਕ 1 ਖੁਦ ਬਾਕੀ ਕਵਰ ਅਪ ਕਰ ਲਿਓ ਤੇ ਕੱਲ ਨੂੰ ਜਿਹੜਾ ਹੁਣ ਤੁਹਾਨੂੰ ਕਲਾਸ 'ਚ ਟਾਸਕ 1 ਮਿਲੇਗਾ ਉਹ ਤੁਸੀਂ ਖੁਦ ਕਰਨਾ ਹੋਊ। ਉਹਦੀ ਕੋਈ ਵੀ ਤੁਹਾਨੂੰ ਸਮਝਾਇਆ ਐਕਸਪਲੇਨੇਸ਼ਨ ਨਹੀਂ ਦਿੱਤੀ ਜਾਊਗੀ। ਅੱਜ ਟਾਸਕ 2 ਤੁਸੀਂ ਖੁਦ ਲਿਖਿਆ, ਕੱਲ ਨੂੰ ਟਾਸਕ 1 ਤੁਸੀਂ ਖੁਦ ਲਿਖੋਗੇ। ਦੈਨ ਹੁਣ ਤੁਹਾਡੀ ਰੀਡਿੰਗ ਦੀ ਕਲਾਸ ਸਟਾਰਟ ਹੋਏਗੀ। ਜਸਟ 2 ਮਿੰਟਸ ਦੋ। ਕੱਲ ਤੁਹਾਨੂੰ ਰੀਡਿੰਗ ਕਿਹੜੀ ਦਿੱਤੀ ਗਈ ਸੀ ਹੋਮਵਰਕ ਦੇ ਵਿੱਚ? ਸੈਕਿੰਡ ਰੀਡਿੰਗ ਸੀ। ਦਿੱਤਾ ਨਹੀਂ ਸੀ ਗਿਆ, ਤੁਸੀਂ ਕਲਾਸ 'ਚ ਅਟੈਂਪਟ ਕਰਨੀ ਹੈ। ਯੈਸ ਮੈਮ। ਠੀਕ ਹੈ ਜੀ। ਕਲਾਸ ਜਸਟ ਰੀਡਿੰਗ ਵੀ ਨਹੀਂ ਮਿਲੀ, ਪੀਡੀਐਫ ਕੀ ਨਹੀਂ ਮਿਲਿਆ ਜੀ ਤੁਹਾਨੂੰ? ਰੀਡਿੰਗ ਦੀ ਪੀਡੀਐਫ ਨਹੀਂ ਮਿਲੀ। ਤੁਸੀਂ ਸੁਮਨੀਤ ਕੰਟੀਨਿਊਸਲੀ ਕਲਾਸਿਸ ਨਹੀਂ ਲਗਾ ਰਹੇ? ਮੈਮ ਐਕਚੁਅਲੀ ਮੇਰੇ ਘਰ ਫੰਕਸ਼ਨ ਚੱਲ ਰਿਹਾ ਸੀ, ਇਸ ਵਾਸਤੇ ਮੈਂ ਥੋੜੀ ਮੈਮ ਨੂੰ ਦੱਸਿਆ ਸੀ, ਜਿਹੜੀ ਮੈਮ ਪਹਿਲੇ ਪੜ੍ਹਾ ਰਹੇ ਸੀ। ਓਕੇ ਜੀ ਮੈਮ, ਕੱਲ ਹੀ ਖਤਮ ਹੋਇਆ ਤੇ ਅੱਜ ਵੀ ਥੋੜਾ ਸੀ, ਬਸ ਮੈਂ ਅੱਜ ਵੀ ਥੋੜਾ ਲੇਟ ਜੁਆਇਨ ਕੀਤੀ ਸੀ ਸਵੇਰੇ। ਠੀਕ ਹੈ। ਮੈਂ ਤੁਹਾਡੇ ਨਾਲ ਪੀਡੀਐਫ ਸ਼ੇਅਰ ਕੀਤਾ ਹੈ ਸੁਮਨੀਤ। ਸੋ ਇਹ ਚੋਂ ਸੈਕਿੰਡ ਰੀਡਿੰਗ ਅੱਜ ਕਲਾਸ 'ਚ ਸਟਾਰਟ ਹੋਣੀ ਹੈ। ਠੀਕ ਹੈ। ਓਕੇ ਮੈਮ।
जस्ट 2 मिनट्स वेट करो जी, फिर थोड़ी रीडिंग दी क्लास स्टार्ट हो जाएगी। ठीक है जी, 1:05 ਤੇ ਤੁਹਾਡੀ क्लास स्टार्ट हो जाएगी। जस्ट 2 मिनट्स वेट करो। ਇਹ ਰੀਡਿੰਗ ਅੱਜ ਤੁਹਾਨੂੰ ਕਲਾਸ ਦੇ ਵਿੱਚ ਹੀ ਕਰਵਾਈ ਜਾਊਗੀ, ਸੋ ਧਿਆਨ ਨਾਲ ਸਮਝਿਓ। 2 ਮਿੰਟਸ ਤੋਂ ਓਕੇ ਜੀ, ਸਾਰਿਆਂ ਨੂੰ ਆਡੀਬਲ ਆ ਮੈਂ? Am I audible to ਹਾਂਜੀ ਮੈਮ everyone? ਹਾਂਜੀ ਮੈਮ ਓਕੇ ਜੀ, ਅੱਜ ਆਪਣਾ ਟੈਸਟ 2 ਸੀਗਾ। ਓਪਨ ਰੀਡਿੰਗ ਹੀ ਕਰਨੀ ਸੀ ਅੱਜ ਆਪਾਂ। ਓਕੇ, ਫਸਟ 'ਚ ਦੇਖੋ ਇਹਦੇ ਫਿਲਅਪਸ ਨੇ ਤੁਹਾਡੀਆਂ 1 to 4। ਤਾਂ ਪਹਿਲਾਂ ਆਪਾਂ ਫਿਲਅਪਸ ਕਰ ਦਿਆਂਗੇ। ਤਾਂ ਰੀਡਿੰਗ ਹੈਗੀ ਆ ਤੁਹਾਡੀ ਡਗੋਂਗ ਦੇ ਬਾਰੇ। ਸੀ ਕਾਓ ਆ ਜੋ ਇੱਕ। ਤਾਂ ਪਹਿਲਾਂ ਫਿਲਅਪਸ ਦੇਖੋ। ਫਿਲਅਪਸ ਦਾ ਕੀ ਕਰਨਾ ਤੁਸੀਂ ਪਹਿਲਾਂ ਕੀਵਰਡ ਦੇਖੋ ਕਿਹੜੇ ਕਿਹੜੇ ਨੇ ਇਹਨਾਂ 'ਚ। Dogs are herbivorous mammals that spend their entire lives in sea, yet dogs are picky on their feeding seagrass and only choose seagrass with higher। ਤਾਂ ਇਹਨਾਂ ਨੇ ਕਿਹਾ ਵੀ ਜਿਹੜੀ ਉਹ ਸਾਰੀ ਆਪਦੀ ਲਾਈਫ ਨੇ ਉਹ ਕਿੱਥੇ ਸਪੈਂਡ ਕਰਦੇ ਨੇ ਸੀ 'ਚ। ਤਾਂ ਕਿ ਉਹ ਕੀ ਹੁੰਦੇ ਨੇ, ਡਾਇਗੋਂਗਸ ਹੁੰਦੇ ਨੇ ਜਿਹੜੇ ਜਦੋਂ ਉਹ ਮਤਲਬ ਕੁਝ ਖਾਂਦੇ ਨੇ ਤਾਂ ਉਹ ਪਿੱਕੀ ਜਿਹੜੇ ਐਨੀਮਲਸ ਨੇਗੇ, ਠੀਕ ਹੈ, ਉਹ ਸੀ ਗ੍ਰਾਸ ਖਾਂਦੇ ਨੇ। ਤਾਂ ਉਹ ਸੀ ਗ੍ਰਾਸ ਕਿਹੜਾ ਚੂਜ਼ ਕਰਦੇ ਨੇਗੇ ਜਿਨ੍ਹਾਂ 'ਚ ਕੀ ਹੁੰਦਾਗਾ, ਹਾਇਰ ਕੀ ਪਾਇਆ ਜਾਂਦਾ ਉਹਨਾਂ 'ਚ। ਤਾਂ ਆਪਣਾ ਕੀਵਰਡ ਆ ਗਿਆ ਜੀ ਇਹਨਾਂ 'ਚ ਇੱਕ ਹਾਇਰ ਕੀ ਹੈ ਐਂਡ ਲੋਅਰ ਫਾਈਬਰ। ਆਪਾਂ ਨੂੰ ਦਿੱਤੇ ਹੋਇਆ ਵੀ ਉਹਨਾਂ 'ਚ ਕੀ ਹੁੰਦਾ, ਹਾਈ ਕੀ ਹੁੰਦਾ ਤੇ ਲੋਅਰ ਫਾਈਬਰ। ਠੀਕ ਹੈ ਜੀ, ਤਾਂ ਦੇਖ ਕੇ ਆਉਂਦੇ ਆਪਾਂ। ਇਹਦੀ ਲੋਕੇਸ਼ਨ ਦੇਖੋ ਪਈ ਆ ਤੁਹਾਡੀ, ਜਿਹੜਾ ਬੀ ਪੈਰਾਗ੍ਰਾਫ ਉਹਦੇ ਲਾਸਟ ਤੇ ਪਈ ਆ। Diagnostics do not eat all species of seagrass, preferring seagrass of higher nitrogen। ਆਪਾਂ ਨੂੰ ਉਹਨਾਂ ਨੇ ਉਧਰ ਐਂ ਕਿਹਾ ਸੀ ਨਾ ਵੀ ਉਹ ਕੀ ਆ, ਪਿੱਕੀ ਹੁੰਦੇ ਨੇਗੇ, ਪਿੱਕੀ ਐਨੀਮਲਸ ਹੁੰਦੇ ਨੇ। ਹਰੇਕ ਤਰ੍ਹਾਂ ਦੀਆਂ ਸਪੀਸੀਜ਼ ਨੇ ਨਹੀਂ ਉਹ ਕਰਦੇਗੇ ਸੀਗਰਾਸ ਦੀਆਂ। ਤਾਂ ਇਹ ਕੀ ਖਾਂਦੇ ਨੇ, ਕਿਹਨੂੰ ਪ੍ਰੈਫਰ ਕਰਦੇ ਨੇ, ਜਿਹਦੇ 'ਚ ਹਾਇਰ ਨਾਈਟ੍ਰੋਜਨ ਹੁੰਦੀ ਆ ਤੇ ਲੋਅਰ ਫਾਈਬਰ ਕੰਟੈਂਟ ਹੁੰਦਾ। ਠੀਕ ਹੈ ਜੀ, ਫਿਰ ਆਪਣਾ ਆਂਸਰ ਕੀ ਆ ਗਿਆ, ਆਪਾਂ ਨੂੰ ਉਧਰ ਕੀਵਰਡ ਦਿੱਤਾ ਹੋਇਆ ਸੀ ਹਾਇਰ। ਹਾਇਰ ਆਪਾਂ ਕੀਵਰਡ ਇਧਰ ਦੇਖ ਲਿਆ ਤੇ ਇਹਦੇ ਨਾਲ ਕੀ ਹੈਗਾ ਆਪਣੇ ਕੋਲ, ਨਾਈਟ੍ਰੋਜਨ। ਕਲੀਅਰ ਹੈ ਜੀ? ਫਿਰ ਆਪਣਾ ਆਂਸਰ ਆ ਗਿਆ ਨਾਈਟ੍ਰੋਜਨ ਓਨਲੀ। ਨੈਕਸਟ ਦੇਖਦੇ ਹਾਂ ਆਪਾਂ। To compensate for their poor eyesight, they use their dash to feel their surroundings। ਕਹਿੰਦੇ ਉਹਨਾਂ ਦੀ ਆਈਸਾਈਟ ਜਿਹੜੀ ਪੂਅਰ ਹੁੰਦੀ ਆ, ਉਹਨੂੰ ਕੰਪਨਸੇਟ ਕਰਨ ਲਈ ਉਹ ਕੀ ਯੂਜ਼ ਕਰਦੇ ਨੇ ਵੀ ਆਪਦੇ ਸਰਾਊਂਡਿੰਗਸ ਨੂੰ ਕੀ ਹੈ ਫੀਲ ਕਰ ਸਕਣ। ਤਾਂ ਆਪਣੇ ਇਹਦੇ 'ਚ ਕੀਵਰਡ ਕਿਹੜੇ ਕਿਹੜੇ ਆ ਗਏ, ਪਹਿਲਾਂ ਤੁਸੀਂ ਕੀਵਰਡਸ ਦੇਖਿਆ ਕਰੋ। ਠੀਕ ਹੈ, ਤਾਂ ਇੱਕ ਆ ਗਿਆ ਉਹਨਾਂ ਦੀ ਜਿਹੜੀ ਪੂਅਰ ਆਈਸਾਈਟ ਹੋ ਗਈ, ਤੇ ਫਿਰ ਉਹ ਕੀ ਯੂਜ਼ ਕਰਦੇ ਨੇਗੇ, ਐਂਡ ਫੀਲ देयर ਸਰਾਊਂਡਿੰਗਸ। ਲੋਕੇਸ਼ਨ ਦੇਖ ਕੇ ਆਉਂਦੇ ਹੁਣ ਆਪਾਂ ਇਹਦੀ ਕਿੱਥੇ ਆ। ਇਹਦੀ ਲੋਕੇਸ਼ਨ ਹੈਗੀ ਸੀ ਜੀ ਤੁਹਾਡੀ ਸੀ ਪੈਰਾਗ੍ਰਾਫ 'ਚ। ਕੀ ਯੂਜ਼ ਕਰਦੇ ਨੇਗੇ ਜਦੋਂ ਉਹਨਾਂ ਦੀ ਪੂਅਰ ਆਈਸਾਈਟ ਹੁੰਦੀ ਆ ਉਹ ਸਰਾਊਂਡਿੰਗ ਨੂੰ ਫੀਲ ਕਰਨ ਲਈ।
ਤਾਂ ਦੇਖੋ ਇਹਦੇ ਵਿੱਚ ਤੁਹਾਨੂੰ ਦੱਸਿਆ ਗਿਆ they also have a strong tactile sense and feel their surroundings। ਠੀਕ ਹੈ ਜੀ with their long sensitive bristles। ਕਿਹਦੇ ਨਾਲ ਫੀਲ ਕਰਦੇ ਨੇ ਉਹ ਆਪਦੀਆਂ surroundings? ਸੈਂਸਿਟਿਵ ਬ੍ਰਿਸਟਲਸ ਮੈਮ। ਹਾਂਜੀ long sensitive bristles ਨਾਲ। ਇਹਦਾ ਆਨਸਰ ਆ ਗਿਆ ਤੁਹਾਡਾ ਕੱਲਾ sensitive bristles ਨਾਲ। ਠੀਕ ਹੈ ਜੀ ਮੈਮ ਹਾਂਜੀ ਮੈਮ ਫਿਲਿਪਸ ਤੇ ਟਰੂ ਫਾਲਸ ਤਾਂ ਹੋ ਜਾਂਦੇ ਨੇ ਮੈਮ ਐਮਸੀਕਿਊਜ਼ ਤੇ ਲਿਸਟ ਆਫ ਹੈਡਿੰਗ ਥੋੜਾ ਜਿਹਾ ਉਹ ਕਰਦੀ ਆ ਕਨਫਿਊਜ਼। ਹਾਂਜੀ ਉਹ ਜੀ ਆਪਣੀ ਅੱਜ ਵਾਲੀ ਰੀਡਿੰਗ ਚ ਹੋਇਆ ਤਾਂ ਆਪਾਂ ਜ਼ਰੂਰ ਕਰਾਂਗੇ। ਹੈ ਨਹੀਂ ਗੇ ਮੈਮ। ਹੈ ਨੀ ਨਹੀਂ ਜੀ। ਕੋਈ ਗੱਲ ਨਹੀਂ ਜੋ ਆਪਾਂ ਕਰ ਲਾਂਗੇ ਆਪਣੀ ਕੱਲ ਵਾਲੀ ਰੀਡਿੰਗ ਚ ਸ਼ਾਇਦ ਉਹ ਹੋਣ। ਵੈਸੇ ਮੈਂ ਤੁਹਾਨੂੰ ਅੱਜ ਦੱਸ ਦਾਂਗੀ। ਠੀਕ ਹੈ ਲਾਸਟ ਜਦੋਂ ਆਪਾਂ ਰੀਡਿੰਗ ਦਾ ਐਂਡ ਕੀਤਾ ਉਸ ਟਾਈਮ ਤੁਹਾਨੂੰ ਦੱਸ ਦਾਂਗੀ ਵੀ ਉਹ ਕਿਵੇਂ ਕਰੀਦੇ ਆ। ਐਮਸੀਕਿਊਜ਼ ਵੈਸੇ ਮੈਂ ਤੁਹਾਨੂੰ ਕਹਿਣੀ ਹੁੰਦੀ ਆ ਵੀ ਤੁਸੀਂ ਕ੍ਰਾਸ ਲਾ ਕੇ ਕਰਿਆ ਕਰੋ। ਕਰਦੇ ਆ ਮੈਮ ਬਟ ਪਤਾ ਨਹੀਂ ਹੁੰਦੇ ਨਹੀਂ। ਕ੍ਰਾਸ ਲਾ ਕੇ ਕਰੋਗੇ ਫਿਰ ਤੁਹਾਡੇ ਸਹੀ ਹੋਣਗੇ। ਠੀਕ ਹੈ ਓਕੇ ਚਲੋ ਥਰਡ ਕਰਦੇ ਆ। It is like dugongs are farming seagrass. They often leave dash randomly in all directions. ਕਹਿੰਦੇ ਇਟ ਇਜ਼ ਲਾਈਕ ਵੀ ਇਦਾਂ ਲੱਗਦਾ ਜਿਵੇਂ ਸੀਗਰਾਸ ਨੂੰ ਫਾਰਮਿੰਗ ਕਰ ਰਹੇ ਹੁੰਦੇ ਨੇ ਜਿਹੜੇ ਡਾਇਗਨੋਨਸ ਹੁੰਦੇ ਨੇ। ਦੇ ਆਫਨ ਲੀਵ ਕੀ ਛੱਡ ਜਾਂਦੇ ਨੇ ਉਹ ਰੈਂਡਮਲੀ ਸਾਰੀਆਂ ਡਾਇਰੈਕਸ਼ਨਸ ਚ। ਤਾਂ ਦੇਖੋ ਇਹਦੀ ਲੋਕੇਸ਼ਨ ਤੇ ਜਾਂਦੇ ਆ ਆਪਾਂ। ਤੁਹਾਡੀ ਥਰਡ ਦੀ ਲੋਕੇਸ਼ਨ ਪਈ ਹੈ ਜੀ ਡੀ ਪੈਰਾ ਚ। ਤਾਂ ਆਪਣੇ ਕੋਲ ਪਹਿਲਾਂ ਕੀਵਰਡਸ ਦੇਖੋ ਉਹਦੇ ਚ ਕਿਹੜੇ ਸੀ। ਫਾਰਮਿੰਗ ਆ ਗਿਆ ਇੱਕ ਤਾਂ ਕਿਉਂਕਿ ਇਹ ਹਾਈਲਾਈਟ ਹੋ ਰਿਹਾ ਜ਼ਿਆਦਾ। ਠੀਕ ਹੈ ਆਫਨ ਲੀਵ ਕੀ ਛੱਡ ਜਾਂਦੇ ਨੇ ਉਹ ਰੈਂਡਮਲੀ ਇਨ ਆਲ ਡਾਇਰੈਕਸ਼ਨਸ। ਠੀਕ ਹੈ ਜੀ ਆਪਾਂ ਓਕੇ ਹੁਣ ਆਪਾਂ ਲੋਕੇਸ਼ਨ ਤੇ ਚੱਲਦੇ ਹਾਂ। ਲੋਕੇਸ਼ਨ ਦੇਖੋ ਤੁਹਾਡੀ ਇਹ ਚ ਡੀ ਚ ਪਈ ਹੈ ਇਹਦੀ। ਦੇਖੋ ਜੀ ਸੈਕਿੰਡ ਤੋਂ ਦੇਖੋ diagnose graze apparently at random within seagrass bed their trailers meandering in all directions। ਕੀ ਹੁੰਦੇ ਨੇਗੇ ਉਹਨਾਂ ਦੀਆਂ ਕੀ ਲੀਵ ਕਰਦੇ ਨੇ ਉਹ? meandering ਹੁੰਦਾ ਫੈਲਾਉਣਾ। ਟ੍ਰੇਲਸ ਮੈਂਡਨ ਹਾਂਜੀ ਟ੍ਰੇਲਸ meandering ਹੁੰਦਾਗਾ ਫੈਲਾਉਣਾ। ਕੀ ਫੈਲਾ ਦਿੰਦੇ ਨੇ ਉਹ ਟ੍ਰੇਲਸ ਹੁੰਦੇ ਜਿਹੜੇ ਆਪਣੇ। ਠੀਕ ਹੈ ਜੀ ਕਲੀਅਰ ਆ ਜੀ ਮੈਮ ਰਿਪੀਟ ਕਰਨਾ। ਆ ਦੇਖੋ ਇਹਨਾਂ ਨੇ ਆਪਾਂ ਨੂੰ ਥਰਡ ਚ ਕੀ ਕਿਹਾ ਸੀਗਾ ਵੀ ਇਟ ਇਜ਼ ਲਾਈਕ ਡਗੋਂਗਸ ਹੁੰਦੇ ਨੇ ਜਿਹੜੇ ਆ ਫਾਰਮਿੰਗ ਸੀਗਰਾਸ ਵੀ ਉਹ ਫਾਰਮਿੰਗ ਕਰਦੇ ਨੇ ਸੀਗਰਾਸ ਦੀ। ਦੇ ਆਫਨ ਲੀਵ ਡੈਸ਼ ਰੈਂਡਮਲੀ ਇਨ ਆਲ ਡਾਇਰੈਕਸ਼ਨਸ ਅਕ੍ਰੋਸ ਦਾ ਸੀ ਬੈਡ। ਵੀ ਮਤਲਬ ਉਹ ਕੀ ਅਕਸਰ ਕੀ ਹੈ ਛੱਡ ਜਾਂਦੇ ਨੇ ਕੁਝ ਰੈਂਡਮਲੀ ਕੀ ਛੱਡ ਜਾਂਦੇ ਨੇ ਹਰੇਕ ਡਾਇਰੈਕਸ਼ਨ ਅਕ੍ਰੋਸ ਦੀ ਸੀ ਬੈਡ। ਤਾਂ ਆਪਾਂ ਦੇਖਣਾ ਵੀ ਉਹ ਕੀ ਮਤਲਬ ਕੀ ਛੱਡ ਜਾਂਦੇ ਨੇ ਕੀ ਲੀਵ ਕਰਦੇ ਨੇ ਉਹ। ਤਾਂ ਦੇਖੋ ਇਹਦਾ ਆਪਣਾ ਡੀ ਚ ਪਿਆ ਸੀਗਾ ਆਨਸਰ। ਇਹਨਾਂ ਨੇ ਉਰੇ ਕੀ ਕਿਹਾ ਸੀ ਆਪਾਂ ਨੂੰ ਮੈਂਡਰਿੰਗ ਹੁੰਦਾ ਫੈਲਾਉਣਾ। ਠੀਕ ਹੈ ਇਹਨਾਂ ਨੇ ਉਰੇ ਦੇਖੋ देयर trails meandering in all direction across the bottom। ਤਾਂ ਫਿਰ ਉਹ ਕੀ ਛੱਡ ਜਾਂਦੇ ਨੇ ਜਾਂ ਕੀ ਫੈਲਾ ਦਿੰਦੇ ਨੇਗੇ? ਟ੍ਰੇਲਸ ਹਾਂਜੀ ਟ੍ਰੇਲਸ। ਠੀਕ ਹੈ ਜੀ ਤੇ ਇਹਦਾ ਆਨਸਰ ਬਣਦਾ ਤੁਹਾਡਾ ਟ੍ਰੇਲਸ। ਫੋਰਥ ਦੇਖੋ ਹੁਣ dugongs prefer eating the newly grew seagrass recovering from the tiny dash left behind by grazing dugongs। ਕਿਹਨੂੰ ਪ੍ਰੈਫਰ ਕਰਦੇ ਨੇ ਉਹ ਈਟ ਕਰਨਾ ਜਿਹੜਾ ਨਿਊਲੀ ਗਰੋ ਸੀਗਰਾਸ ਹੁੰਦਾ ਹੈ ਰਿਕਵਰਿੰਗ ਫਰੋਮ ਦਾ ਟਿਨੀ ਕੀ ਤੋਂ ਰਿਕਵਰ ਹੋਇਆ ਹੁੰਦਾ ਉਹ ਡੈਸ਼ ਲੈਫਟ ਬਿਹਾਈਂਡ ਬਾਈ ਦੀ ਗ੍ਰੈਜ਼ਿੰਗ ਡਾਇਗੋਂਗਸ ਜਿਹੜਾ ਕਿ ਪਿੱਛੇ ਰਿਹਾ ਹੁੰਦਾ ਜਦੋਂ ਕਿ ਡਾਇਗੋਂਗਸ ਕੀ ਹੈਗੇ ਕਿਸੇ ਫੀਲਡ ਨੂੰ ਆਪਾਂ ਕਹਿ ਦਿੰਦੇ ਆਂਗੇ ਖਾਂਦੇ ਨੇ। ਠੀਕ ਹੈ ਉਦੋਂ ਪਿੱਛੇ ਰਿਹਾ ਹੁੰਦਾ। ਤਾਂ ਦੇਖਦੇ ਆਪਾਂ ਉਹ ਕੀ ਚੀਜ਼ ਹੁੰਦੀ ਹੈਗੀ। ਫੋਰਥ ਦਾ ਆਨਸਰ ਦੇਖੋ ਮੈਮ ਉਹੀ ਪੈਰਾਗ੍ਰਾਫ ਚ ਹੈ। ਹਾਂਜੀ ਉਹੀ ਪੈਰਾਗ੍ਰਾਫ ਚ ਹੈ ਤੁਹਾਡੇ ਵੀ ਆਨਸਰ। ਟਫ ਸਾਊਂਡ ਮਾਲਟੋਸ ਮੈਮ। ਉਹਨਾਂ ਨੇ ਆਪਾਂ ਨੂੰ ਉਧਰ ਕੀ ਕਿਹਾ ਸੀਗਾ ਲੈਫਟ ਮੈਮ ਰਿਮੇਨਿੰਗ ਤੇ ਇਹਨਾਂ ਨੇ ਕੀ ਕਹਿਤਾ ਉਰੇ
remaining. देखो इथों the species that recover most quickly from this disturbance spreading out vegetatively from the remaining tufts. ठीक है जी की खांदे ने वो tufts देखो उन्होंने कोई खाण वाली चीज होगी कोई थिंग कह सकते हैं ਆਪਾਂ ਖਾਣ ਵਾਲੀ ठीक है आ किसी ਦੀ बहुत ज्यादा पिछों शोर आ रहा हैगा ओके ਹੁਣ ट्रू फॉल्स देखो ਤੁਸੀਂ ਕੀਵਰਡਸ ਚੱਕਣੇ ਹੁੰਦੇ ਆ ਟਰੂ ਫਾਲਸ ਤੋਂ ਜਿਹੜੇ ਕਿ ਕਾਮਨ ਹੁੰਦੇ ਨੇ ਦੇਖੋ ਜਿਵੇਂ ਫਿਊ ਹੋ ਗਿਆ ਮੈਨੀ ਹੋ ਗਿਆ ਠੀਕ ਹੈ ਸਮ ਹੋ ਗਿਆ ਬਿਫੋਰ ਆਫਟਰ ਹੋ ਗਿਆ ਆਫਨ ਹੋ ਗਿਆ ਆਪਣਾ ਹੋਰ ਜਿਵੇਂ ਹੋ ਗਿਆ ਮੋਰ ਮੋਸਟ ਠੀਕ ਹੈ ਇਹਨਾਂ ਕੀਵਰਡਸ ਨੂੰ ਪਹਿਲਾਂ ਹਾਈਲਾਈਟ ਕਰਕੇ ਰੱਖਿਆ ਕਰੋ ਕਿਉਂਕਿ ਇਹਨਾਂ ਨਾਲ ਹੀ ਤੁਹਾਡਾ ਆਨਸਰ ਕੀ ਹੈ ਗਲਤ ਹੋ ਜਾਂਦਾਗਾ ਠੀਕ ਹੈ ਜੀ ਕੀਵਰਡਸ ਪਹਿਲਾਂ ਨੋਟ ਆਊਟ ਕਰਿਆ ਕਰੋ ਫਿਰ ਤੁਸੀਂ ਇਸ ਤੋਂ ਬਾਅਦ ਆਨਸਰ ਤੇ ਜਾਇਆ ਕਰੋ ਜਿਵੇਂ ਫਸਟ ਦੇਖੋ then a gong will keep eating up the plant completely when they begin to feed ਉਹ ਕਹਿੰਦੇ ਵੀ ਉਹ ਪੂਰਾ ਮਤਲਬ ਪੂਰਾ ਖਾਂਦੇ ਰਹਿੰਦੇ ਨੇਗੇ ਜਦੋਂ ਉਹ ਕਰਨਾ ਮਤਲਬ ਉਹ ਫੀਡ ਕਰਨਾ ਸ਼ੁਰੂ ਕਰਦੇ ਨੇ ਤਾਂ ਇਹਦੇ ਚ ਆਪਾਂ ਕੀ ਕਰਨਾ ਸੀਗਾ ਕੀਵਰਡ ਕਿਹੜਾ ਬਣ ਗਿਆ completely when they begin to feed okay ਤਾਂ ਆਪਾਂ ਦੇਖਦੇ ਹਾਂ ਇਹਦੀ ਲੋਕੇਸ਼ਨ ਤੇ ਜਾ ਕੇ ਵੀ ਇਹ ਟਰੂ ਆ ਕਿ ਫਾਲਸ ਹੈਗਾ ਫਿਫਥ ਦੀ ਲੋਕੇਸ਼ਨ ਦੇਖੋ ਜੀ ਤੁਹਾਡੀ ਪਈ ਆ ਦੀ ਪੈਰਾਗ੍ਰਾਫ ਚ ਓਕੇ ਇੱਥੋਂ ਆਪਾਂ ਪਹਿਲਾਂ ਜਿਹੜੀ ਆਪਾਂ ਉਹ ਕਰਕੇ ਗਏ ਸੀ ਫਿਲ ਅਪ ਕਰਕੇ ਦੇਖ ਕੇ ਗਏ ਸੀ ਉੱਥੋਂ ਹੀ ਆ ਜੀ ਵੀ the species that recover most quickly from this disturbance spreading out vegetatively from their remaining tufts are those that diagonals like to eat ठीक है जी in addition the new growth found in these areas tend to be exactly what hungry diagonals like ਉਹ ਕੰਪਲੀਟਲੀ ਖਾਂਦੇ ਹੀ ਰਹਿੰਦੇ ਹੈਗੇ ਉਹਨਾਂ ਨੂੰ ਜਦੋਂ ਕਿ ਉਹ ਸ਼ੁਰੂ ਕਰਦੇ ਆ ਖਾਣਾ ਜਿਵੇਂ ਕਿ ਇੱਕ ਹੰਗਰੀ ਡਾਇਗਨੋਜ਼ ਹੁੰਦਾ ਠੀਕ ਹੈ ਜੀ ਤਾਂ ਉਹਦਾ ਆਨਸਰ ਕੀ ਬਣਿਆ ਆਪਣਾ ਟਰੂ ਫਾਲਸ ਮੈਮ ਨਾ ਜੀ ਟਰੂ ਇੱਧਰ ਵੀ ਆਪਾਂ ਨੂੰ ਸੇਮ ਦਿਆ ਗਿਆ ਸੀ ਵੀ ਉਹ ਕੀ ਆ ਖਾਣਾ ਮਤਲਬ ਜਾਰੀ ਰੱਖਦੇ ਨੇਗੇ ਜਦੋਂ ਕਿ ਉਹ ਸ਼ੁਰੂ ਕਰਦੇ ਨੇ ਖਾਣਾ ਠੀਕ ਹੈ ਜੀ 6 ਦੇਖੋ ਹੁਣ it takes more than 10 years for the regrowth of seagrass where it has been grazed by diagonals ਕਹਿੰਦੇ ਇਹ ਵੀ ਮਤਲਬ 10 ਸਾਲਾਂ ਤੋਂ ਵੀ ਜ਼ਿਆਦਾ ਟਾਈਮ ਲੈ ਜਾਂਦਾ ਰੀਗਰੋਥ ਹੋਣ ਵਾਸਤੇ ਜਿਹੜਾ ਸੀਗਰਾਸ ਹੁੰਦਾ ਜਿੱਥੋਂ ਕਿ ਜਿਹੜਾ ਕਿ ਮਤਲਬ ਖਾ ਲਿਆ ਹੁੰਦਾਗਾ ਜਿਹੜੇ ਡਗਾਉਂਸ ਹੁੰਦੇ ਨੇਗੇ ਠੀਕ ਹੈ ਜੀ ਤਾਂ ਇਹਦਾ ਆਨਸਰ ਦੇਖਦੇ ਹਾਂ ਆਪਾਂ ਤੇ ਇਹਦੇ ਵਿੱਚ ਆਪਣੇ ਕੋਲੇ ਕੀਵਰਡਸ ਕਿਹੜੇ ਹੈਗੇ ਮੋਰ ਦੈਨ 10 ਇਅਰਸ ਰੀਗਰੋਥ ਆ ਗਿਆ ਠੀਕ ਹੈ ਜੀ ਐਂਡ ਗ੍ਰੇਜ਼ਡ ਬਾਈ ਲੋਕੇਸ਼ਨ ਤੇ ਜਾ ਕੇ ਹੁਣ ਦੇਖਦੇ ਹਾਂ ਆਪਾਂ ਵੀ ਇਹ ਕੰਡੀਸ਼ਨ ਪੂਰੀ ਹੁੰਦੀ ਹੈ ਜਿਹੜੀ ਆਪਾਂ ਨੂੰ ਪੁੱਛੀ ਗਈ ਆ ਤਾਂ 6 ਦਾ ਆਨਸਰ ਦੇਖੋ ਤੁਹਾਡਾ ਪਿਆ ਸੀਗਾ ਟੀ ਪੈਰਾਗ੍ਰਾਫ 'ਚ ਹੀ ਪਿਆ ਹੈ ਵੀ ਇੱਥੋਂ ਹੀ ਇਹ ਪਿਆ ਕਿ the species that recover most quickly ਉਹਨਾਂ ਨੂੰ 10 ਸਾਲਾਂ ਤੋਂ ਜ਼ਿਆਦਾ ਟਾਈਮ ਨਹੀਂ ਲੱਗਦਾ ਉਹ ਬਹੁਤ ਹੀ ਜ਼ਿਆਦਾ ਜਲਦੀ ਮਤਲਬ ਕਹਿ ਸਕਦੇ ਹਾਂ ਵੀ ਉਹਨਾਂ ਦਾ ਰੀਗਰੋਥ ਹੋ ਜਾਂਦੀ ਆ
ठीक है जी। ਮੈਮ हाँ जी ਮੈਮ ਨਾਲੇ ਕਹਿੰਦੇ ਨੇ ਇਹ ਆਰਡਰ ਵਾਈਜ਼ ਹੁੰਦੇ ਨੇ ਮੈਮ। हाँ जी ਫਿਰ ਮੈਮ ਇਹ ਉਹਦਾ ਦੇਖੋ ਇੱਥੋਂ ਬਣਦਾ ਸੀਗਾ। ਫਿਰ ਹਾਂਜੀ ਮੈਮ। ਓਕੇ ਤੁਹਾਡਾ 5th ਇੱਥੋਂ ਨਹੀਂ ਬਣ ਰਿਹਾ, ਦੇਖੋ ਤੁਹਾਡਾ 5th ਇੱਥੋਂ ਬਣ ਰਿਹਾ ਹੈਗਾ। ਉਹਨਾਂ ਨੇ ਆਪਾਂ ਨੂੰ ਪੁੱਛਿਆ ਸੀ ਨਾ ਇੱਥੋਂ, ਦੇਖੋ ਦੁਬਾਰਾ ਸੌਰੀ ਵੀ ਜਿਹੜੇ ਡਗੋਂਗਸ ਹੁੰਦੇ ਨੇ ਠੀਕ ਹੈ, ਉਹ ਖਾਣਾ ਮਤਲਬ ਖਾਈ ਜਾਂਦੇ ਰਹਿੰਦੇ ਨੇ, ਕੰਪਲੀਟਲੀ ਖਾਂਦੇ ਨੇ ਉਹ, ਜਦੋਂ ਕਿ ਉਹ ਖਾਣਾ ਸ਼ੁਰੂ ਕਰਦੇ ਨੇ ਫਿਰ ਉਹ ਪੂਰਾ ਖਤਮ ਕਰਦੇ ਨੇ ਖਾ ਕੇ। ਠੀਕ ਹੈ ਜੀ, ਤਾਂ ਇਹਦੀ ਤੁਹਾਡੀ ਨਾ ਸੀ ਪੈਰਾਗ੍ਰਾਫ ਚੋਂ ਬਣ ਰਿਹਾ ਹੈਗਾ, ਲੋਕੇਸ਼ਨ ਗਲਤ ਸੀਗੀ ਉਧਰ, ਇੱਧਰ ਆ ਰਿਹਾ ਇਹ when eating they ingest the whole plant including roots although when this is impossible they will feed on just on leaves। ਠੀਕ ਹੈ ਜੀ, ਉਹ ਕੀ ਆ ਸਾਰਾ ਪਲਾਂਟ ਖਾਂਦੇ ਨੇ, ਉਹਨਾਂ ਦੀਆਂ ਰੂਟਸ ਤੱਕ ਵੀ। ਠੀਕ ਹੈ ਜੀ, ਕਲੀਅਰ ਹੈ ਜੀ। ਸਿਕਸ ਦੇਖੋ, ਫਿਰ 6 ਤੁਹਾਡਾ ਇੱਥੋਂ ਹੀ ਆਉਣਾ ਸੀ। ਉਹਨਾਂ ਨੇ ਕਿਹਾ ਸੀਗਾ ਵੀ ਉਹ 10 ਸਾਲਾਂ ਤੋਂ ਵੀ ਜ਼ਿਆਦਾ ਟਾਈਮ ਲੈ ਲੈਂਦੇ ਆ ਜਿਹੜੇ ਸੀਗਰਾਸ ਹੁੰਦੇ ਆ ਰੀਗਰੋਥ ਹੋਣ ਵਾਸਤੇ, ਪਰ ਆਪਾਂ ਨੂੰ ਉਰੇ ਕੀ ਕਿਹਾ ਗਿਆ ਇਹਨਾਂ ਨੇ, ਇਹ ਕਹਿੰਦੇ ਵੀ ਦੇ ਰਿਕਵਰ ਮੋਸਟ ਕੁਇਕਲੀ ਫਰੋਮ ਦਿਸ ਡਿਸਟਰਬੈਂਸ। ਉਹ ਕੀ ਹੈਗਾ ਬਹੁਤ ਜ਼ਿਆਦਾ ਜਲਦੀ ਕੀ ਰਿਕਵਰ ਹੁੰਦੇ ਨੇ, ਉਧਰ ਆਪਾਂ ਨੂੰ ਕਹਿੰਦੇ ਸੀ ਵੀ 10 ਸਾਲਾਂ ਤੋਂ ਵੀ ਜ਼ਿਆਦਾ ਟਾਈਮ ਲੱਗ ਜਾਂਦਾ ਗਾ। ਠੀਕ ਹੈ, ਤਾਂ ਕਰਕੇ ਕੀ ਆ ਗਿਆ ਸੀ, ਇਹ ਆਪਣਾ ਫਾਲਸ ਆ ਗਿਆ ਸੀਗਾ। ਕਲੀਅਰ ਹੈ ਜੀ। ਕਿ 7th ਦੇਖੋ ਹੁਣ, 7th ਤੁਹਾਡਾ not given ਆ, ਇਹਦੀ ਤੁਹਾਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਗਈ। 8th ਦੇਖੋ, it is thought that the dugong rarely return to the old habitats when they finish the plant। ਉਹ ਕਹਿੰਦੇ ਵੀ ਉਹ ਬਹੁਤ ਰੇਅਰ ਹੁੰਦਾਗਾ, ਬਹੁਤ ਜ਼ਿਆਦਾ ਘੱਟ ਹੁੰਦਾ ਕਿ ਜਿਹੜੇ ਡੰਗੋਂਗਸ ਹੁੰਦੇ ਨੇ ਉਹ ਆਪਦੇ 올ਡ ਹੈਬਿਟੇਟ ਤੇ ਵਾਪਸ ਆਉਣ ਜਦੋਂ ਉਹ ਆਪਦਾ ਸਾਰਾ ਮਤਲਬ ਖਾਣਾ ਕੀ ਆ ਫਿਨਿਸ਼ ਕਰ ਲੈਂਦੇ ਨੇ। ਠੀਕ ਹੈ ਜੀ, ਤਾਂ ਇਹਦਾ ਤੁਹਾਡਾ ਆਉਣਾ ਸੀਗਾ ਫਾਲਸ। ਇਹਦੀ ਲੋਕੇਸ਼ਨ ਦੇਖੋ ਜੀ, ਤੁਹਾਡੀ ਪਈ ਹੈ ਜਿਹੜਾ 8th ਹੈ ਤੁਹਾਡਾ ਇਹ ਪੈਰਾਗ੍ਰਾਫ ਚ ਪਈ ਆ। ਇਹਦੇ ਪਹਿਲਾਂ ਤੁਸੀਂ ਕੀਵਰਡ ਚੱਕੋ, ਰੇਅਰਲੀ ਰਿਟਰਨ ਆ ਗਿਆ, ਇੱਕ ਤਾਂ 올ਡ ਹੈਬਿਟੇਟਸ ਆ ਗਿਆ, ਤੁਹਾਨੂੰ ਇਹ ਸਾਰਾ ਕੁਝ ਦਿੱਤਾ। ਫਿਰ ਆਪਾਂ ਦੇਖਾਂਗੇ ਵੀ ਆਪਣਾ ਟਰੂ ਆ ਰਿਹਾ ਕਿ ਨਾਟ ਗਿਵਨ ਆ ਰਿਹਾ। when they finished plant। ਠੀਕ ਹੈ ਜੀ, 8th ਦੀ ਲੋਕੇਸ਼ਨ ਦੇਖੋ ਹੁਣ ਤੁਹਾਡੀ ਈ ਪੈਰਾਗ੍ਰਾਫ ਚ। ਆ ਦੇਖੋ ਇਹਨਾਂ ਨੇ ਉਰੇ ਦਿੱਤਾ ਪਿਆ ਡੰਗੋਂਗਸ ਮੂਵਮੈਂਟਸ ਮੋਸਟਲੀ occurs within a localized area of seagrass beds and animals in same region show individualistic pattern of movements। ਉਹ ਕੀ ਆ ਉਹਨਾਂ ਦੇ ਕੋਲ ਹੀ ਹੁੰਦਾ ਏਰੀਆ ਜਿਹੜਾ ਸੀਗਰਾਸ ਦਾ ਹੁੰਦਾ, ਉਹ ਕਿਤੇ ਦੂਰ ਨਹੀਂ ਜਾਂਦੇ ਹੈਗੇ, ਆਪਦੇ ਮਤਲਬ ਜਿੱਥੇ ਇਹਨਾਂ ਦਾ ਹੈਬਿਟੇਟ ਹੁੰਦਾਗਾ, ਜਿਹੜਾ ਸੀਗਰਾਸ ਦਾ ਏਰੀਆ ਹੁੰਦਾ ਉਹ ਵੀ ਉੱਥੇ ਹੀ ਹੁੰਦਾਗਾ। ਠੀਕ ਹੈ ਜੀ, ਕਲੀਅਰ ਹੋ ਰਿਹਾ ਹੈ ਤੁਹਾਨੂੰ ਟਰੂ ਫਾਲਸ? ਯੈਸ ਮੈਮ। ਇਹਨਾਂ ਨੂੰ ਸਾਊਂਡ ਨਹੀਂ ਲੱਗਦਾ। ਓਕੇ ਜੀ, ਨੈਕਸਟ ਦੇਖੋ ਫਿਰ ਹੁਣ 9 ਦੇਖੋ, ਕੋਸਟਲ ਇੰਡਸਟਰੀਅਲ ਫਿਸ਼ਿੰਗ ਪੋਸੈਸ। ਇੱਕ ਮਿੰਟ, ਇਹ ਵੀ ਤੁਹਾਡਾ ਨੋਟ ਗਿਵਨ ਆ, ਇਹਦੀ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਗਈ। ਹੁਣ 10 to 30 ਦੇਖੋ, ਦੇਖੋ ਆ ਤੁਸੀਂ ਕੁਐਸਚਨ ਕਿਵੇਂ ਕਰਨੇ ਹੁੰਦੇ ਆ, ਆਪਾਂ ਪਤਾ ਕੀ ਕਰਦੇ ਆਂਗੇ, ਆਪਾਂ ਸਾਰਾ ਮਤਲਬ ਇੱਕ ਵਾਰੀ ਸਾਰਾ ਰੀਡ ਕਰੋ, ਫਿਰ ਮੂਰੇ ਜਿਹੜਾ ਤੁਹਾਨੂੰ ਜਮਾ ਫਰੰਟ ਤੇ ਦਿੱਤਾ ਹੁੰਦਾ ਉਹ ਚੀਜ਼ ਦੇਖਿਆ ਕਰੋ ਵੀ ਤੁਹਾਨੂੰ ਕਾਹਦੇ ਬਾਰੇ ਗੱਲ ਕੀਤੀ ਗਈ ਹੈਗੀ। ਠੀਕ ਹੈ, ਦੇਖੋ what is dugong is resembled to yet as people can easily tell them apart from the manatees by its tail। ਵੀ ਜਿਹੜੀ resembles ਹੁੰਦਾਗਾ ਸਮਾਨਤਾ। ਠੀਕ ਹੈ ਜੀ, ਤਾਂ ਕਹਿੰਦੇ what is diagonal in resemble to yet as people can easily tame them।
ਵੀ ਕਹਿੰਦੇ ਉਹ ਕਿਹੜੀ ਸਮਾਨਤਾ ਹੁੰਦੀ ਹੈਗੀ, ਠੀਕ ਹੈ ਜੀ। ਕਹਿੰਦੇ ਵੀ ਜਿਹੜੀ ਹਾਲੇ ਪੀਪਲ ਕਹਿ ਨਹੀਂ ਸਕਦੇਗੇ ਵੀ ਉਹ ਪਾਰਟ ਫਰੋਮ ਨੇ ਮੈਨਟੀਨਸ ਬਾਈ ਇਟਸ ਟੇਲ। ਮੈਨਟੀਨ ਵੀ ਜਿਹੜੀ ਹੁੰਦੀ ਹੈ ਇੱਕ ਆਪਾਂ ਸਪੀਸੀਜ਼ ਕਹਿ ਸਕਦੇ ਹਾਂਗੇ ਸੀ ਵਰਡ ਦੀ, ਠੀਕ ਹੈ ਜੀ। ਜਿਹੜੇ ਕਹਿੰਦੇ ਵੀ ਕਿਹੜੀ ਹੈ ਜੀ ਆਪਾਂ ਸਮਾਨਤਾ ਕਹਿ ਸਕਦੇ ਹਾਂ, ਠੀਕ ਹੈ, ਵੀ ਜਿਹਦੇ ਨਾਲ ਪੀਪਲ ਈਜ਼ੀਲੀ ਦੱਸ ਸਕਦੇ ਨੇ ਵੀ ਕੀ ਤੋਂ ਅਲੱਗ ਨੇ ਉਹ ਮੈਨੀਟੀਆ ਜਿਹੜਾ ਉਹਦੇ ਦੀ ਬਾਈ ਇਟਸ ਟੇਲ, ਠੀਕ ਹੈ ਜੀ। ਤਾਂ 10 ਦਾ ਆਨਸਰ ਦੇਖੋ ਕੀ ਚੀਜ਼ ਆ ਉਹ ਜਿਹਦੇ ਨਾਲ ਉਹ ਦੱਸਦੇ ਨੇਗੇ। 10 ਦਾ ਆਨਸਰ ਆਏਗਾ ਜੀ ਤੁਹਾਡਾ ਇਹ ਪੈਰਾਗ੍ਰਾਫ ਚ ਦਿੱਤਾ ਹੋਇਆ ਤੁਹਾਨੂੰ, ਆ ਦੇਖੋ ਡॉल्फिन, its body flippers and flank resemble those of a dolphin। ਕਿਹਦੇ ਵਰਗੇ ਹੁੰਦੇ ਨੇ ਇਹਦੇ ਬੋਡੀ ਤੇ ਜਿਹੜੇ ਮਤਲਬ ਫਲਿੱਪਰਸ ਹੁੰਦੇ ਨੇਗੇ, ਫਲੱਕ ਹੁੰਦਾ, ਬੋਡੀ ਹੁੰਦੀ ਹੈ ਇਹਦੀ ਕਿਹਦੇ ਵਰਗੀ ਹੁੰਦੀ ਆ ਉਹ ਡਾਲਫਿਨ ਵਰਗੀ ਹੁੰਦੀ ਆ। ਬਟ मीनिंग ਦੱਸਿਓ। ਸਮਾਨ ਕਹਿ ਸਕਦੇ ਹਾਂ ਜੀ ਆਪਾਂ ਨੂੰ, ਸਮਾਂਤਰ, ਓਕੇ ਮੈਮ। ਠੀਕ ਹੈ ਜੀ। ਆਪਾਂ ਨੂੰ ਉਧਰ ਉਹਨਾਂ ਨੇ ਐਵੇਂ ਹੀ ਪੁੱਛਿਆ ਸੀਗਾ ਵੀ ਕਿਹਦੇ ਵਰਗੇ ਹੁੰਦੇ ਆ ਉਹ, ਠੀਕ ਹੈ, ਤਾਂ ਕਿਹਦੇ ਵਰਗੇ ਹੁੰਦੇ ਆ ਉਹ ਡਾਲਫਿਨ ਵਰਗੇ। ਤਾਂ 11 ਦੇਖੋ ਹੁਣ what is the major reason, ਆਪਾਂ ਰੀਜ਼ਨ ਦੱਸਣਾ ਉਰੇ। Dugongs traveled long distance in herd from one place to another place। ਕਿਹਦੇ ਕਾਰਨ ਕਰਕੇ ਜਿਹੜੇ ਡੰਗੋਗਸ ਹੁੰਦੇ ਨੇ ਉਹ ਟਰੈਵਲ ਕਰਦੇ ਨੇ ਲੌਂਗ ਡਿਸਟੈਂਸ ਇਨ ਹerd। ਹerd ਕੀ ਹੁੰਦਾ ਹੈਗਾ, ਝੁੰਡ ਕਹਿ ਸਕਦੇ ਹਾਂ, ਠੀਕ ਹੈ। ਆਪਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਉਹ ਲੌਂਗ ਡਿਸਟੈਂਸ ਉਹ ਕਰਦੇ ਨੇ, ਟਰੈਵਲ ਕਰਨੇ ਕਿਹਦੇ ਰੀਜ਼ਨ ਕਰਕੇ ਕਰਦੇ ਨੇ। ਤਾਂ 11 ਦਾ ਦੇਖੋ ਰੀਜ਼ਨ ਦੱਸਣਾ ਆਪਣਾ, ਰੀਜ਼ਨ ਕੀ ਆ ਗਿਆ ਆਪਣਾ, ਇਹਦਾ ਆਨਸਰ ਆ ਗਿਆ ਸੀਗਾ ਜੀ ਤੁਹਾਡਾ, ਇਹੀ ਪੈਰਾਗ੍ਰਾਫ ਚ ਦੇਖ ਕੇ ਆਉਂਦੇ ਆ। ਆ ਦੇਖੋ it is thought that these movements are caused by changes in seagrass availability। ਤਾਂ ਕਿਹਦੇ ਕਰਕੇ ਮੂਵਮੈਂਟ ਹੁੰਦੀ ਆ, ਕਿਹਦੇ ਕਰਕੇ ਉਹ, ਹਾਂਜੀ ਸੀਗ੍ਰਾਸ ਅਵੇਲੇਬਿਲਿਟੀ ਕਰਕੇ, ਠੀਕ ਹੈ ਜੀ। ਕਾਹਦੇ ਕਰਕੇ ਉਹ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਕਰਦੇ ਨੇ, ਸੀਗ੍ਰਾਸ ਦੀ ਅਵੇਲੇਬਿਲਿਟੀ ਕਰਕੇ। ਕਲੀਅਰ ਹੈ ਜੀ। ਯੈਸ ਮੈਮ। ਯੈਸ ਮੈਮ। ਓਕੇ ਹੁਣ ਨੈਕਸਟ ਦੇਖੋ ਫਿਰ 12 ਦੇਖੋ what ਇੰਨੀ ਨੰਬਰ, ਦੂਰ ਨਹੀਂ ਕਿਤੇ ਹੁੰਦੇ ਨੇ। ਕਿਵੇਂ ਕੀ ਕਹਿ ਰਹੇ ਹੋ ਗਗਨ। ਜਿੱਦਾਂ ਮੈਮ ਫਸਟ 10 ਵਾਲਾ ਕਿੱਥੇ ਦਿੱਤਾ ਸੀ, ਫਿਰ 11 ਉਹ ਤੋਂ ਵੀ ਅੱਗੇ ਮੈਮ ਇਹ ਇਕੱਠੇ ਨਹੀਂ ਹੁੰਦੇ। ਨਹੀਂ ਜੀ, ਇਹ ਜਿਹੜੇ ਕੁਐਸਚਨਸ ਹੁੰਦੇ ਨੇ ਤੁਹਾਨੂੰ ਅਲੱਗ-ਅਲੱਗ ਪੈਰਾਗ੍ਰਾਫ ਚ ਮਿਲਦੇ ਹੁੰਦੇ ਨੇ। ਓਕੇ ਮੈਮ। ਠੀਕ ਹੈ ਹੁਣ ਨੈਕਸਟ ਦੇਖੋ 12 what number has estimated to be। ਦੇਖੋ ਆਪਾਂ ਨੂੰ ਪਹਿਲਾਂ ਇਹਨਾਂ ਨੇ ਨੰਬਰ ਦੀ ਗੱਲ ਕੀਤੀ ਪਈ ਨਾ, ਆਪਾਂ ਕੀ ਦੱਸਣਾ ਉਰੇ, ਨੰਬਰ ਦੱਸਣਾਗਾ, ਠੀਕ ਹੈ। has estimated to be of Diagonal's population before 1992 flood in Harbour Bay took place। ਠੀਕ ਹੈ, ਕਿੰਨੇ ਉਹਨਾਂ ਦੇ ਨੰਬਰ ਸੀਗੇ, ਕੀ ਤੋਂ ਪਹਿਲਾਂ ਉਹਨਾਂ ਦੀ ਪੋਪੂਲੇਸ਼ਨ ਕਿੰਨੀ ਸੀ 1992 ਦੇ ਫਲੱਡਸ ਤੋਂ ਪਹਿਲਾਂ, ਠੀਕ ਹੈ ਜੀ। ਤਾਂ ਦੇਖਦੇ ਹਾਂ ਆਪਾਂ 12 ਦਾ ਆਨਸਰ, ਆਪਾਂ ਨੰਬਰ ਦੇਖਣੇ, ਆਪਾਂ ਨੰਬਰ ਕਿੱਥੇ ਦਿੱਤੇ ਹੋਏ ਹੈਗੇ। ਇੱਕ ਤਾਂ ਦੇਖੋ ਆ ਦਿੱਤਾ ਹੋਇਆ ਟੀ ਡੇਜ਼, ਨਹੀਂ ਇਹ ਤਾਂ 30 ਡੇਜ਼ ਹੀ ਆ ਗਿਆ। ਮੈਮ ਪੈਰਾਗ੍ਰਾਫ ਹਾਂ ਨਹੀਂ ਦੇਖੋ ਕਿ ਜੀ ਦੇ ਵਿੱਚ ਨੇ ਮੈਮ। ਆਪਣਾ ਇਹ ਕੁਐਸਚਨ ਸੀਗਾ 12, ਠੀਕ ਹੈ। 12 ਦਾ ਦੇਖੋ ਆਪਾਂ ਆਨਸਰ ਦੇਖਦੇ ਹਾਂ ਜੀ ਪੈਰਾਗ੍ਰਾਫ ਚ। ਹਾਂ ਦੇਖੋ ਆਪਾਂ ਨੂੰ ਉੱਥੇ ਆਪਾਂ ਨੂੰ ਕੀਵਰਡ ਦੇਖੋ ਕੀ ਕੀ ਬਣਦੇ ਸੀ ਆਪਣੇ, ਪੋਪੂਲੇਸ਼ਨ ਬਿਫੋਰ 1992, ਇਹ ਆਪਣਾ ਹਾਈਲਾਈਟ ਕਰਨਾ ਤੁਸੀਂ, ਠੀਕ ਹੈ ਜੀ। ਤੇ ਇੱਕ ਤੁਹਾਡਾ ਆ ਗਿਆ ਹਾਰਵੇ ਬੇ, ਇਹ ਤੁਹਾਡੇ ਕੀ ਆ ਗਏ ਕੀਵਰਡਸ ਆ ਗਏ। ਆਪਾਂ ਮੇਨ ਕੀਵਰਡ ਕਿਹੜਾ ਚੱਕਣਾ, ਜਿਹੜਾ ਆਪਣਾ ਸਭ ਤੋਂ ਜ਼ਿਆਦਾ ਆਪਣੀਆਂ ਅੱਖਾਂ 'ਚ ਵੱਜੇ, ਹਾਈਲਾਈਟ ਹੋਵੇ ਪੂਰਾ। 1992 ਆਪਾਂ ਨੂੰ ਮੂਹਰੇ ਦਿਖੂਗਾ, ਤੇ 1992 ਦੇਖੋ ਹੁਣ ਕਿਤੇ ਦਿੱਤਾ ਹੋਇਆ ਆਪਾਂ ਨੂੰ, ਆ ਦੇਖੋ, ਠੀਕ ਹੈ ਜੀ। ਤਾਂ ਇਹਦਾ ਆਪਣਾ ਆਨਸਰ ਕਿੰਨਾ ਆ ਜਾਊਗਾ, ਦੇਖੋ the extensive the floods are affected the area was estimated to support only about sorry the extensive seagrass in Harvey Bay supported an estimated 70-50 dugongs। ਕਿੰਨੇ ਕਹਿ ਰਹੇ ਨੇ ਉਹ,
ਕਿੰਨੇ ਐਸਟੀਮੇਟ ਕੀਤੇ ਗਏ ਨੇ ਨੰਬਰ ਉਹਨਾਂ ਦੇ 70 50 ਕਲੀਅਰ ਆ ਜੀ ਕਲੀਅਰ ਆ ਸਾਰਿਆਂ ਨੂੰ ਸਭ ਨੂੰ ਮੈਨੂੰ ਐ ਦੱਸੋ ਕਲੀਅਰ ਹੋ ਰਹੇ ਨੇ ਫਿਲਅਪਸ ਤੇ ਜਿਹੜੇ ਟਰੂ ਫਾਲਸ ਦੀ ਤੇ ਹੁਣਾ ਕੁਐਸਚਨ ਸੀਗੇ ਮੈਮ 10th और 11 वाला रिपीट कर दोगे एक्चुअली ਮੈਨੂੰ ਕਾਲ ਆ ਗਈ ਸੀ ਹੁਣ ਦੇਖੋ ਬੱਚੇ ਮੈਂ ਦੁਬਾਰਾ ਕਿਵੇਂ ਰਿਪੀਟ ਕਰੂੰਗੀ ਚਲੋ ਕੋਈ ਗੱਲ ਨਹੀਂ ਤੁਸੀਂ ਰਿਹਾ ਕਰੋ ਠੀਕ ਹੈ What diagongs in resemble to yet as possible can easily tell them apart from the maintains by its tail ਠੀਕ ਹੈ ਤਾਂ ਕਹਿੰਦੇ ਵੀ ਕਿਹੜੇ ਡਾਇਗਨੋਸ ਕਿਹਦੇ ਰਿਸੈਂਬਲ ਦਾ ਮਤਲਬ ਰਿਸੈਂਬੈਂਸ ਦਾ ਮਤਲਬ ਹੁੰਦਾ ਹੈਗਾ ਸਮਾਂਤਰ ਠੀਕ ਹੈ ਜੀ ਸਮਾਨਤਾ ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਉਹਨਾਂ ਵਾਸਤੇ people can easily tell them apart from the manatees ਵੀ ਕਿਤੋਂ ਇਹ ਜੀ ਕਿਹੜੀ ਸਮਾਨਤਾ ਹੈਗੀ yet people can easily tell them ਵੀ ਕਿਹਦੇ ਵਰਗੇ ਨੇ ਉਹ ਜਿਹਦੇ ਕਰਕੇ ਲੋਕ ਈਜ਼ੀਲੀ ਦੱਸ ਸਕਦੇ ਨੇ ਵੀ ਉਹ ਕਿਹਦੇ ਤੋਂ ਵੱਖ ਨੇਗੇ ਮੈਨਟੀਜ਼ ਬਾਈ ਇਟਸ ਟੇਲ ਹੋ ਗਿਆ ਜਿਵੇਂ ਠੀਕ ਹੈ ਜੀ ਤਾਂ ਇਹਦਾ ਤੁਹਾਡਾ ਆਨਸਰ ਆਉਣਾ ਸੀ ਇਹ ਪੈਰਾਗ੍ਰਾਫ ਚ ਡਾਲਫਿਨ ਕਰਕੇ ਆ ਦੇਖੋ ਇਟਸ ਬੋਡੀ ਫਲਿੱਪਰਸ ਐਂਡ ਫਲਕ ਰਿਸੈਂਬਲ ਦੋਜ਼ ਆਫ ਡਾਲਫਿਨ ਇਹਦੇ ਜਿਹੜੀ ਬੋਡੀ ਹੁੰਦੀ ਆ ਫਲਿੱਪਰਸ ਹੁੰਦੇ ਨੇ ਤੇ ਜਿਹੜੇ ਦੀ ਫਲਕ ਹੁੰਦੇ ਆ ਉਹ ਕਿਹਦੇ ਵਰਗੇ ਹੁੰਦੇ ਨੇਗੇ ਡਾਲਫਿਨ ਵਰਗੇ ਕਲੀਅਰ ਹੈ ਜੀ ਆਨਸਰ ਕੀ ਆ ਗਿਆ ਤੁਹਾਡਾ ਅ ਡਾਲਫਿਨ ਕਲੀਅਰ ਹੈ ਜੀ यस मैम ਓਕੇ ਫਿਰ 10 ਤੋਂ 11 ਦੇਖੋ ਫਿਰ this what is the major reason ਆਪਾਂ ਇਹਦੇ ਚ ਕੀ ਦੱਸਣਾਗਾ ਰੀਜ਼ਨ ਦੱਸਣਾਗਾ ਵੀ ਜਿਹੜੇ ਡਾਇਗੋਂਗਸ ਨੇ ਉਹ ਕਿਉਂ ਟਰੈਵਲ ਕਰਦੇ ਨੇ ਲੌਂਗ ਡਿਸਟੈਂਸ ਹੀੜ ਹੁੰਦਾ ਝੁੰਡ ਇੱਕ ਪਲੇਸ ਤੋਂ ਦੂਜੀ ਜਗ੍ਹਾ ਰੀਜ਼ਨ ਦੇਖੋ ਕੀ ਹੈਗਾ ਵੀ ਇੱਕ ਤੋਂ ਦੂਜੀ ਜਗ੍ਹਾ ਉਹ ਕਰਦੇ ਨੇਗੇ ਟਰੈਵਲ ਕਰਦੇ ਨੇ ਤਾਂ ਇਹਦਾ ਤੁਹਾਡਾ ਜਿਹੜਾ 11 ਦਾ ਆਨਸਰ ਹੈਗਾ ਸੀਗਾ ਜੀ ਈ ਪੈਰਾਗ੍ਰਾਫ ਚ ਪਿਆ ਸੀਗਾ ਇਹ ਪੈਰਾਗ੍ਰਾਫ ਚ ਦੇਖੋ ਇਧਰ ਤੇ ਇਟ ਥਾਟ that these movements are caused by changes in seagrass availability ਤਾਂ ਇਹਦਾ ਆਨਸਰ ਤੁਹਾਡਾ ਕੀ ਆ ਗਿਆ ਵੀ ਕਾਦੇ ਕਰਕੇ ਉਹ ਮੂਵਮੈਂਟਸ ਹੋ ਗਈਆਂ ਜਿਵੇਂ ਇੱਕ ਪਲੇਸ ਤੋਂ ਦੂਜੀ ਪਲੇਸ ਤੇ ਕੀ ਮਾਈਗ੍ਰੇਟ ਕਰਦੇ ਨੇ ਉਹਨੂੰ ਕਹਿਤਾ ਇਹਨਾਂ ਨੇ ਠੀਕ ਹੈ ਕਾਦੇ ਕਰਕੇ ਕਰਦੇ ਨੇਗੇ ਉਹ changes in seagrass availability ਤਾਂ ਆਨਸਰ ਤੁਹਾਡਾ ਕੀ ਆ ਗਿਆ seagrass availability ਚ ਠੀਕ ਹੈ ਜੀ 13 20 ਆਪਣਾ 12 ਆਪਣਾ ਹੋ ਗਿਆ 13 ਦੇਖੋ what is thought to be the ethical danger when dugongs were often trapped in ਕਿਹੜਾ ਡੇਂਜਰ ਆ ਜਿਹਦੇ ਚ ਡਾਇਗੋਂਗਸ ਨੇ ਜਿਹੜੇ often trapped ਹੋ ਜਾਂਦੇ ਨੇ ਫਸ ਜਾਂਦੇ ਨੇ ਕਿਹੜਾ ਗਾ ਡੇਂਜਰ ਤਾਂ ਦੇਖੋ ਆਪਾਂ ਦੇਖਦੇ ਹਾਂ ਆਪਣੇ ਚ ਇਹਦੇ ਕੋਲੇ ਕੀਵਰਡਸ ਕਿਹੜੇ ਆ ਗਏ ਡੇਂਜਰ trapped ਕਲੀਅਰ ਆ ਜੀ ਤਾਂ ਇਹਦਾ ਆਨਸਰ ਦੇਖੋ ਕਿੱਥੇ ਪਿਆ 13 ਦਾ ਤੁਹਾਡਾ 13 ਦਾ ਪਿਆ ਜੀ ਤੁਹਾਡਾ ਆਈ ਪੈਰਾਗ੍ਰਾਫ ਚ ਦੇਖੋ ਇਹਦਾ ਆਨਸਰ ਹੈਗਾ ਜੀ ਤੁਹਾਡਾ ਫਿਸ਼ੀ ਨੈਟ ਫਿਸ਼ਿੰਗ ਨੈਟ ਦੇਖੋ ਤੁਹਾਡਾ ਕਿੱਥੇ ਪਿਆ ਫਿਸ਼ਿੰਗ ਨੈਟ ਦੇਖੋ ਇਹ ਤੁਹਾਡਾ ਰਿਹਾ मैम आप ही आ गो ਥਰਡ ਲਾਈਨ ਚ ਆ ਤੁਹਾਡਾ इंटी ਆ ਰਿਹਾ ਦੇਖੋ intelligent in fishing net has caused many deaths ਕਾਦੇ ਕਰਕੇ ਮਤਲਬ ਜਦੋਂ ਦੇਖੋ ਫਸ ਹੀ ਗਏ ਹਨਾ ਕਿਸੇ ਨੈਟ 'ਚ ਤਾਂ ਉਹ ਜਿੰਦਾ ਤਾਂ ਨਹੀਂ ਰਹਿ ਸਕਦੇ ਵਿਦਆਊਟ ਵਾਟਰ ਤਾਂ ਕਰਕੇ ਕੀ ਹੋ ਗਿਆ ਇਹਦਾ ਆਨਸਰ ਕੀ ਆ ਗਿਆ ਵੀ ਕੀ ਉਹਨਾਂ ਦੇ ਫਸਣ ਦਾ ਕਾਰਨ ਕੀ ਹੁੰਦਾ ਫਿਸ਼ਿੰਗ ਨੈਟਸ ਠੀਕ ਹੈ ਜੀ ਕਲੀਅਰ ਹੈ ਜੀ ਫਸਟ ਪੈਸੇਜ ਸਾਰਿਆਂ ਨੂੰ ਕਲੀਅਰ ਹੈ ਬੱਚੇ यस मैम यस ਤੇ ਸੈਕਿੰਡ ਪੈਸੇਜ ਦੇਖੋ ਹੁਣ ਓਕੇ ਦੇਖੋ ਹੁਣ ਆਪਣੇ ਪਹਿਲਾਂ ਨਾਟ ਗਿਵਨ ਤੇ ਟਰੂ ਫਾਲਸ ਹੀ ਨੇਗੇ ਹੁਣ ਪਹਿਲਾਂ ਟਰੂ ਫਾਲਸ ਦੇਖੋ ਮੈਂ ਤੁਹਾਨੂੰ ਕਿਹਾ ਵੀ ਕੀਵਰਡ ਚੱਕਿਆ ਕਰੋ ਤੇ ਦੇਖਿਆ ਕਰੋ ਵੀ ਇਹ ਉੱਥੇ ਮੈਚ ਕਰਦਾ ਕਿ ਨਹੀਂ ਕਰਦਾ ਤਾਂ ਇਹਨਾਂ ਨੇ ਕਿਹਾ the last man who knew everything ਕਹਿੰਦੇ ਜਿਹੜਾ ਲਾਸਟ ਮੈਨ ਸਭ ਕੁਝ ਜਾਣਦਾ ਸੀ has also been claimed to other people ਹੋਰਾਂ ਲੋਕਾਂ ਨੂੰ ਵੀ ਕਿਹਾ ਗਿਆਗਾ ਮਤਲਬ ਇਹ ਤੁਹਾਡਾ ਇੱਕ ਕੁਆਟਰ ਆ ਜਾਂ ਤੁਸੀਂ ਕਹਿ ਸਕਦੇ ਹੋ ਜਿਵੇਂ ਆਪਾਂ ਲਾਈਨਸ ਦਿੱਤੇ ਹੁੰਦੇ ਆ ਨਾ ਆਪਾਂ ਨੂੰ ਕੋਈ ਜਿਵੇਂ ਕਹਿ ਸਕਦੇ ਆ ਆਪਾਂ ਯੂਨਿਟੀ ਆਫ ਸਟਰੈਂਥ ਇਹ ਕੋਈ ਲਾਈਨ ਹੋਊਗੀ ਠੀਕ ਹੈ ਜੀ ਉਵੇਂ ਕੋਈ ਠੀਕ ਹੈ ਇਹ ਤਾਂ ਇਹ ਕਹਿੰਦੇ ਵੀ ਹੋਰਾਂ ਲੋਕਾਂ ਨੂੰ ਵੀ ਕਿਹਾ ਗਿਆ ਇਹ ਚ ਹੋਰ ਵੀ ਲੋਕ ਸੀ ਜਿਹੜੇ ਕਲੇਮ ਕਰ ਰਹੇ ਸੀ ਇਸ ਚੀਜ਼ ਨੂੰ
ठीक है, एक पर्सन नहीं सी, बहुत सारे पर्सन सीगे ਜਿਹੜੇ क्लेम कर रहे ਸੀਗੇ। ਤਾਂ ਆਲਸੋ ਇਹਦੇ ਚ ਆਪਣਾ ਕੀ ਆ ਗਿਆ, ਕੀਵਰਡ ਆ ਗਿਆ claim to other people। ਠੀਕ ਹੈ ਜੀ, ਤਾਂ ਇਹਦੀ ਲੋਕੇਸ਼ਨ ਦੇਖੋ 14 ਦੀ ਤੁਹਾਡੀ ਕਿੱਥੇ ਪਈ ਆ, 14 ਦੀ ਤੁਹਾਡੀ ਫਰਸਟ ਪੈਸੇਜ ਚ ਪਈ ਆ। ਦੇਖੋ, the last man who knew everything, young has competition, however the phrase which Robinson takes for his little also serve as a subtitle of two other recent biographies। ਇੱਕ ਤਾਂ ਹੋ ਗਿਆ ਵਰਨਨ ਹੋ ਗਿਆ ਤੇ ਦੂਜਾ ਕਿਹੜਾ ਹੋ ਗਿਆ, ਲੇਡੀ ਹੋ ਗਿਆ। ਹੋਰ ਦੋ ਜਾਣਿਆਂ ਨੇ ਹੋਰ ਵੀ ਕਲੇਮ ਕੀਤਾ ਸੀ, ਇਕੱਲੇ ਯੰਗ ਨੇ ਕਲੇਮ ਨਹੀਂ ਕੀਤਾ ਸੀਗਾ, ਤਾਂ ਕਰਕੇ ਆਪਣਾ ਕੀ ਆਂਸਰ ਆ ਗਿਆ ਉਹਦਾ, ਕੀ ਆਂਸਰ ਆ ਗਿਆ ਜੀ ਆਪਣਾ ਉਹਦਾ। ਹਾਂਜੀ, ਉਹਨਾਂ ਨੇ ਵੀ ਆਪਾਂ ਨੂੰ ਉਧਰ ਆਈ ਕਿਹਾ ਸੀ ਨਾ ਵੀ ਕੀ ਆ, ਹੋਰਾਂ ਲੋਕਾਂ ਨੇ ਵੀ ਕਲੇਮ ਕੀਤਾਗਾ, ਇਕੱਲੇ ਇੱਕ ਨੇ ਨਹੀਂ ਕੀਤਾ, ਤਾਂ ਆਪਾਂ ਨੂੰ ਉਧਰ ਉਹਨਾਂ ਨੇ ਦੋ ਦੇ ਨਾਮ ਕਹੇ ਹੋਏ ਆ। ਠੀਕ ਹੈ ਜੀ, ਓਕੇ। ਹੁਣ ਸੈਕਿੰਡ ਦੇਖਦੇ ਹਾਂ। all young articles were published in encyclopedia britannia। ਠੀਕ ਹੈ ਜੀ, all young articles ਸਾਰੇ ਜਿਹੜੇ, ਦੇਖੋ youngs ਕਿਸੇ ਦਾ ਨੇਮ ਆ ਗਿਆ, ਠੀਕ ਹੈ, ਉਹਦਾ ਸਰਨੇਮ ਆ ਰਿਹਾ, ਤੁਸੀਂ young ਦੂਜਾ ਨਹੀਂ ਸਮਝਣਾ ਹੈਗਾ ਇਹਨੂੰ। ਠੀਕ ਹੈ, all young article ਜਿਹੜੇ youngs ਦੇ ਸਾਰੇ ਆਰਟੀਕਲ ਸੀ, ਸਾਰੇ ਪਬਲਿਸ਼ ਕੀਤੇ ਗਏ ਸੀ ਕਾਹਦੇ ਚ, ਇਨਕੋਪੀਪੀਡੀਆ ਬ੍ਰਿਟਾਨੀਕਾ ਚ। ਠੀਕ ਹੈ ਜੀ, ਤਾਂ ਦੇਖਦੇ ਹਾਂ ਆਪਾਂ ਸਾਰੇ ਆਰਟੀਕਲਸ ਕੀਤੇ ਗਏ ਸੀ ਇਹਦੇ ਚ ਉਹਨਾਂ ਦੇ ਪਬਲਿਸ਼, ਤਾਂ ਦੇਖਦੇ ਇਹ ਚ ਆਪਣਾ ਕੀਵਰਡ ਕਿਹੜਾ ਆ ਗਿਆ, all। ਤੁਸੀਂ ਦੇਖੋ ਇਹਨੂੰ ਨੋਟਿਸ ਨਹੀਂ ਕਰਦੇ ਹੈਗੇ ਇਹ ਚੀਜ਼ਾਂ ਨੂੰ, all ਬਹੁਤ ਬਹੁਤ ਤੁਹਾਡਾ ਫਾਲਸ ਵੀ ਹੋ ਸਕਦਾ ਇਹ all ਕਰਕੇ ਗਲਤ। ਠੀਕ ਹੈ, ਕਿਉਂਕਿ ਉੱਥੇ ਕੋਈ few ਕਹਿ ਸਕਦੇ ਹੈਗੇ ਉਹ, ਜਾਂ ਉਹ ਹਾਫ ਕਹਿ ਸਕਦੇ ਨੇਗੇ। ਠੀਕ ਹੈ, ਤਾਂ ਕਰਕੇ ਤੁਹਾਡਾ ਫਾਲਸ ਆ ਸਕਦਾ ਹੈਗਾ। ਤਾਂ ਦੇਖੋ ਇਹਦਾ ਕੁਐਸਚਨ ਦਾ ਦੇਖੋ ਆਂਸਰ ਹੈਗਾ ਜੀ ਤੁਹਾਡਾ 15, ਤੁਹਾਡਾ ਸੈਕਿੰਡ ਪੈਰਾਗ੍ਰਾਫ ਚ ਹੈਗਾ। ਇਹਨਾਂ ਨੇ ਉਰੇ ਕੀ ਕਿਹਾ, ਦੇਖੋ he presented, ਆ ਦੇਖੋ young of course did more than write equipment entries, ਵੀ ਮਤਲਬ ਹਾਂ ਉਹਨਾਂ ਨੇ ਜਿਹੜੀਆਂ ਇਕੋਪੀਡੀਆ ਸੀਗਾ ਉਹਦੇ ਵਿੱਚ ਐਂਟਰੀਜ਼ ਦਿੱਤੀਆਂ ਸੀਗੀਆਂ, ਬਹੁਤ ਜ਼ਿਆਦਾ ਦਿੱਤੀਆਂ ਸੀ, ਬਟ ਆਲਸੋ ਕੀ ਕਹਿੰਦੇ, he presented his first paper to Royal Society of London at age of 20, was elected to fellow a week after his 21st birthday। ਦੇਖੋ ਉਹਨਾਂ ਨੇ ਆਪਾਂ ਨੂੰ ਉਧਰ ਕੀ ਕਿਹਾ ਸੀਗਾ ਵੀ ਜਿਹੜੀਆਂ ਉਹਦੀਆਂ ਸਾਰੀਆਂ ਆਰਟੀਕਲ ਸੀਗੇ ਉਹ ਕਿਹਨਾਂ ਕੋਲੇ ਸੀਗੇ ਪਬਲਿਸ਼ਡ, encyclopedia ਜਿਹੜਾ, ਠੀਕ ਹੈ, ਉਹਦੇ ਕੋਲ ਸੀ। ਪਰ ਇਹਨਾਂ ਨੇ ਉਰੇ ਕੀ ਕਹਿਤਾ ਵੀ ਉਹ ਉਹਨਾਂ ਨੇ ਹੋਰ ਵੀ ਕਿਤੇ ਪ੍ਰੈਜ਼ੈਂਟ ਕੀਤਾ ਸੀਗਾ, ਉਹਨੂੰ ਕਿੱਥੇ ਕੀਤਾ ਸੀ ਪ੍ਰੈਜ਼ੈਂਟਡ, ਰਾਇਲ ਸੁਸਾਇਟੀ ਆਫ ਲੰਡਨ ਚ। ਫਿਰ ਆਪਣੇ ਕੀ ਆ ਗਿਆ, ਫਾਲਸ। ਹਾਂਜੀ, ਫਿਰ ਇਹ ਆਪਣਾ ਕੀ ਆ ਗਿਆ, ਫਾਲਸ ਆ ਗਿਆ ਤਾਂ ਕਰਕੇ। ਠੀਕ ਹੈ ਜੀ, ਹੁਣ ਦੇਖੋ 16, like others, Young was not so brilliant when growing up। ਕਹਿੰਦੇ ਵੀ ਜਿਹੜਾ ਪਹਿਲਾਂ ਹੋਰਾਂ ਦੀ ਤਰ੍ਹਾਂ young was not so brilliant when growing up, ਕਹਿੰਦੇ ਉਹ intelligent ਨਹੀਂ ਸੀਗਾ, ਜ਼ਿਆਦਾ brilliant ਨਹੀਂ ਸੀਗਾ ਜਦੋਂ growing up ਹੋ ਰਿਹਾ ਸੀਗਾ। ਠੀਕ ਹੈ ਜੀ, ਤਾਂ ਸਿੱਖ, ਹਾਂਜੀ ਬੋਲੋ। ਮੈਮ ਅੱਜ ਤੁਸੀਂ ਨੈਕਸਟ ਪੈਸੇਜ ਵੀ ਕਰਾਉਂਗੇ, ਪੈਸੇਜ 3 ਜਾਂ ਨਹੀਂ ਕਰਵਾਉਣਾ, ਤੁਸੀਂ ਦੱਸੋ, ਤੁਸੀਂ ਐਜ਼ ਅ ਹੋਮਵਰਕ ਰੱਖਣਾ ਕਿ ਮੈਂ ਕਰਵਾਵਾਂ ਤੁਹਾਨੂੰ। ਮੈਮ ਅਸੀਂ ਇਹ ਵੀ ਕਰਨਾ ਸੀਗਾ, ਮਤਲਬ ਇਹਦੇ ਤੁਸੀਂ ਕਰਾ ਤਾਂ ਦਿੱਤੇ ਫਸਟ ਟਾਈਪ, ਫਸਟ ਪੈਸੇਜ ਦੇ ਵਿੱਚ। ਹਾਂਜੀ ਹਾਂ, ਮੈਮ, ਇਹ ਐਂ ਕਰੋ ਤੁਸੀਂ, ਜਿਹੜੇ ਦੋ ਇਹ ਪੈਸੇਜ ਦੇ ਤੁਸੀਂ ਅਸੀਂ ਖੁਦ ਕਰ ਲਾਂਗੇ। ਮੈਮ ਇਹ ਦੋ ਪੈਸੇਜ ਅਸੀਂ ਹੋਮਵਰਕ ਕਰ ਲਾਂਗੇ। ਤੁਸੀਂ ਲਾਸਟ ਪੈਸੇਜ ਕਰਿਓ, ਕਿਉਂਕਿ ਉਹ ਲਾਸਟ ਪੈਸੇਜ ਤੇ ਨਾ ਤੁਹਾਡੇ ਸਾਰੀਆਂ ਫਿਲਅਪਸ ਨਹੀਂ, ਨਾਲੇ ਉਹ ਸੌਖਾ ਜ਼ਿਆਦਾ, ਤੁਸੀਂ ਉਹ ਕਰ ਲਓਗੇ। ਮੈਮ ਮੈਨੇ ਹੁਣ ਕਲਾਸ ਉਹ ਕਰਨੀ ਸੀ, ਮਤਲਬ ਲੀਵ ਕਰਨੀ ਸੀ ਕਿਉਂਕਿ ਅਸੀਂ ਜਾਣਾ ਸੀ ਕਿਤੇ ਮੈਮ, ਤਾਂ ਕਰਕੇ ਕਰ ਕਰੀ ਸੀ। ਸਕਦੇ ਮੈਂ ਹੋ ਤੁਸੀਂ ਕਰੂੰਗਾ ਮਨਦੀਪ, ਮੈਮ, ਸੈਕਿੰਡ ਤੇ ਥਰਡ ਕਰ ਨੂੰ ਲਿਓ ਖੁਦ ਕਰੋ। ਕਰ ਲਓ। ਠੀਕ ਹੈ, ਤੁਹਾਨੂੰ ਟੈਲੀ ਕਰਵਾ ਦੂੰਗੀ ਆਨਸਰ ਮੈਮ। ਹਾਂਜੀ ਕੋਈ ਗੱਲ ਨਹੀਂ। ਮੈਮ ਥੈਂਕ ਯੂ। ਓਕੇ, ਦੇਖੋ ਜੀ 16 ਦੇਖੋ ਹੁਣ, like others young was not brilliant when growing up। ਉਹ ਕਹਿੰਦੇ ਵੀ brilliant ਨਹੀਂ ਸੀਗਾ ਹੋਰਾਂ ਦੀ ਤਰ੍ਹਾਂ ਜਦੋਂ grow up ਹੋ ਰਿਹਾ ਸੀਗਾ। ਤੁਸੀਂ ਦੇਖੋ ਇਹਦੇ ਜਿਹੜੇ 21 to 26 ਆ, ਤੁਸੀਂ ਹੁਣ ਮੈਨੂੰ ਖੁਦ ਕਰਕੇ ਦਿਖਾਓਗੇ। ਠੀਕ ਹੈ, ਮੈਂ ਤੁਹਾਨੂੰ ਆਹ ਕਰਵਾ ਰਹੀ ਹਾਂ ਕਿਰਨ। ਤਾਂ ਦੇਖੋ ਹੁਣ ਇਹਦੀ ਤੁਹਾਡੀ ਲੋਕੇਸ਼ਨ ਕਿੱਥੇ ਪਈ ਹੈਗੀ, ਆਪਾਂ ਉਹਦੇ ਚ ਕੀਵਰਡ ਕਿਹੜਾ ਚੱਕਣਾ ਪਹਿਲਾਂ, was not so brilliant। ਠੀਕ ਹੈ ਜੀ, ਇਹ ਆਪਣਾ ਕੀਵਰਡ ਆ ਗਿਆ ਉਹਦੇ ਚ। ਤਾਂ 16 ਦਾ ਆਨਸਰ ਦੇਖੋ ਤੁਹਾਡਾ ਪਿਆ ਜਿਹੜਾ ਹੈਗਾ ਜੀ ਤੁਹਾਡਾ 73। ਓਕੇ, ਆ ਦੇਖੋ he had devoted
books from age of 2 and through his own initiative he excelled at Latin, Greek, mathematics and natural philosophy। देखो ਉਹ ਇੰਟੈਲੀਜੈਂਟ ਸੀਗਾ, ਬ੍ਰਿਲੀਅੰਟ ਸੀਗਾ, ਠੀਕ ਹੈ ਜੀ। ਉਹਦੇ ਕੋਲੇ ਉਹਨੂੰ ਬਹੁਤ ਸਾਰੀ ਉਹਨੇ ਬੁੱਕਸ ਪੜ੍ਹੀਆਂ ਸੀ, ਤਾਂ ਕਰਕੇ ਉਹ ਕੀ ਐਕਸੀਲੈਂਟ ਕਾਹਦੇ ਚ ਹੋ ਗਿਆ ਸੀਗਾ, ਲਿਟਨ ਚ ਹੋ ਗਿਆ ਸੀਗਾ, ਗ੍ਰੀਕ ਚ ਹੋ ਗਿਆ ਸੀ, ਮੈਥਮੈਟਿਕਸ ਚ ਹੋ ਗਿਆ ਸੀ, ਤੇ ਨੈਚੁਰਲ ਫਿਲੋਸਫੀ ਹੁੰਦੀ ਹੈ ਜਿਹੜੀ ਉਹਦੇ ਚ, ਤਾਂ ਕਰਕੇ ਆਪਣਾ ਉਹਦਾ ਆਨਸਰ ਕੀ ਬਣੂਗਾ ਫਿਰ? ਮੈਮ ਫਾਲਸ। ਹਾਂਜੀ, ਫਾਲਸ ਆਨਸਰ ਬਣੂਗਾ ਆਪਣਾ। ਇਹਨਾਂ ਨੇ ਉਰੇ ਕੀ ਕਿਹਾ ਸੀ ਵੀ ਉਹ ਬ੍ਰਿਲੀਅੰਟ ਨਹੀਂ ਸੀ, ਆਪਾਂ ਨੂੰ ਉਧਰ ਕੀ ਕਿਹਾ ਸੀ, ਉਹ ਕਹਿੰਦੇ ਬ੍ਰਿਲੀਅੰਟ ਸੀਗਾ, ਠੀਕ ਹੈ ਜੀ। ਬ੍ਰਿਲੀਅੰਟ ਓਕੇ, ਮਤਲਬ ਹੁਸ਼ਿਆਰ ਕਹਿ ਸਕਦੇ ਹਾਂ, ਐਕਸੀਲੈਂਟ ਕਹਿ ਸਕਦੇ ਹਾਂ ਪੜ੍ਹਾਈ ਚ, ਇੰਟੈਲੀਜੈਂਟ, ਠੀਕ ਹੈ ਜੀ। ਓਕੇ, ਹੁਣ 7 ਦੇਖੋ, 7 ਹੈਗਾ ਜੀ, 7 ਨਹੀਂ ਸੌਰੀ 17 ਹੈਗਾ ਜੀ ਤੁਹਾਡਾ ਨੋਟ ਗਿਵਨ ਹੈਗਾ। ਕੀ ਕੰਮ ਸੀ ਬਾਬਾ ਜੀ? ਓਕੇ, ਦੇਖੋ 17 ਤੁਹਾਡਾ ਨੋਟ ਗਿਵਨ ਹੈਗਾ। 18 ਦੇਖੋ, young's advice was sought by people responsible for local and national issues। ਵੀ ਜਿਹੜੀ ਯੰਗ ਦੀ ਐਡਵਾਈਸ ਸੀ, ਠੀਕ ਹੈ ਜੀ, ਲੋਕਾਂ ਨੇ ਦੇਖਿਆ ਵੀ ਉਹ ਕਿਹਦੇ ਵਾਸਤੇ ਰਿਸਪੌਂਸਿਬਲ ਆ, ਲੋਕਲ ਤੇ ਜਿਹੜੇ ਨੈਸ਼ਨਲ ਇਸ਼ੂਜ਼ ਨੇ ਉਹਨਾਂ ਵਾਸਤੇ। ਤਾਂ ਆਪਣੀ ਕੀ ਬਣ ਜੂਗੀ ਇਹ ਚ ਕੀਵਰਡ ਐਡਵਾਈਸ, ਠੀਕ ਹੈ ਜੀ। ਪੀਪਲ ਰਿਸਪੌਂਸਿਬਲ ਹੋ ਗਿਆ, ਠੀਕ ਹੈ। ਲੋਕਲ ਤੇ ਜਿਹੜੇ ਨੈਸ਼ਨਲ ਇਸ਼ੂਜ਼ ਨੇ ਉਹਨਾਂ ਵਾਸਤੇ ਆਪਣਾ ਮੇਨ ਕਾਹਦੇ ਤੇ ਫੋਕਸ ਹੋਣਾ ਚਾਹੀਦਾ, ਲੋਕਲ ਤੇ ਨੈਸ਼ਨਲ ਇਸ਼ੂਜ਼ ਤੇ, ਵੀ ਇਹਨਾਂ ਵਾਸਤੇ ਰਿਸਪੌਂਸਿਬਲ ਆ ਉਹ। ਤਾਂ 18 ਦੀ ਹੁਣ ਲੋਕੇਸ਼ਨ ਦੇਖੋ ਤੁਹਾਡੀ ਕਿੱਥੇ ਪਈ ਆ, ਜਿਹੜਾ ਲਾਸਟ 3rd ਪੈਰਾਗ੍ਰਾਫ ਆ ਉਹ ਦੇਖੋ। ਇਧਰ ਦੇਖੋ, ਹਿਸ ਓਪੀਨੀਅਨ, ਐਡਵਾਈਸ ਨੂੰ ਕੀ ਕਹਤਾ ਉਹਨਾਂ ਨੇ, ਓਪੀਨੀਅਨ ਕਹਤਾ। were sought on civic and national matters। civic ਕੀ ਹੋ ਗਿਆ ਤੁਹਾਡਾ, ਲੋਕਲ, ਸਿਵਲ ਆਉਣਾ ਸੀ ਸ਼ਾਇਦ ਉਰੇ, ਐਂਡ ਨੈਸ਼ਨਲ ਮੈਟਰਸ, ਆਪਣੀਆਂ ਦੋਨੇ ਉਹ ਪੂਰੀਆਂ ਹੋ ਗਈਆਂ ਨਾ ਜਿਹੜੀਆਂ ਆਪਾਂ ਕਹਿ ਰਹੇ ਹਾਂਗੇ ਰਿਕੁਆਇਰਮੈਂਟਸ, ਲੋਕਲ ਹੋ ਗਿਆ ਤੇ ਇੰਟਰਨੈਸ਼ਨਲ, ਨੈਸ਼ਨਲ ਇਸ਼ੂਜ਼ ਹੋ ਗਏ। ਕਲੀਅਰ ਆ ਜੀ? ਤਾਂ ਆਪਣਾ ਕੀ ਆ ਗਿਆ, ਇਹ ਟਰੂ ਆ ਗਿਆ। ਕਲੀਅਰ ਆ ਤੁਹਾਨੂੰ ਸਭ ਨੂੰ? ਯੈਸ ਮੈਮ। ਓਕੇ, ਫਿਰ 19 ਦੇਖੋ ਹੁਣ। 19 ਚ ਕੀ ਕਹਿੰਦੇ ਨੇ, ਯੰਗ ਟੁਕ ਪਾਰਟ ਇਨ ਵੇਰੀਅਸ ਸੋਸ਼ਲ ਪਾਸ ਟਾਈਮਸ। ਪਾਸ ਟਾਈਮਸ ਕੀ ਹੋ ਗਈਆਂ, ਐਕਟੀਵਿਟੀਜ਼ ਹੋ ਗਈਆਂ, ਠੀਕ ਹੈ। ਉਹ ਕਹਿੰਦੇ ਵੀ ਉਹ ਟੁਕ ਪਾਰਟ, ਵੀ ਮਤਲਬ ਹਿੱਸਾ ਲੈਂਦਾ ਸੀ ਵੇਰੀਅਸ ਸੋਸ਼ਲ ਪਾਸ ਟਾਈਮਸ ਚ। ਆਪਣੇ ਕੀਵਰਡਸ ਕਿਹੜੇ ਕਿਹੜੇ ਆ ਗਏ, ਟੁਕ ਪਾਰਟ ਆ ਗਿਆ ਤੇ ਵੇਰੀਅਸ ਸੋਸ਼ਲ ਟਾਈਮ ਪਾਸ ਟਾਈਮ ਹੋ ਗਏ, ਠੀਕ ਹੈ ਜੀ। ਤੁਸੀਂ ਆਹੀ ਕੀਵਰਡ ਚੱਕ ਕੇ ਦੇਖਿਆ ਕਰੋ, ਠੀਕ ਹੈ। ਤਾਂ ਐਕਟੀਵਿਟੀਜ਼ ਦੇਖਣਾ ਹੋਊਗਾ ਤੁਸੀਂ ਕਿੱਥੇ ਪਿਆ ਹੁਣ ਤੁਹਾਡਾ, ਐਕਟੀਵਿਟੀਜ਼ ਦੀ ਕਿੱਥੇ ਕਿੱਥੇ ਐਕਟੀਵਿਟੀਜ਼ ਦੀ ਗੱਲ ਕੀਤੀ ਹੈ, 19 ਦੀ ਗੱਲ ਕੀਤੀ ਹੈ ਜੀ ਤੁਹਾਡੀ ਲਾਸਟ 2nd ਪੈਰਾਗ੍ਰਾਫ ਚ। ਓਕੇ, ਤੁਹਾਡੀ young was introduced into a elite society, attended the theater and learning to dance and play a flute। ਐਕਟੀਵਿਟੀਜ਼ ਹੋ ਗਈਆਂ ਦੇਖੋ, ਅਟੈਂਡ ਥੀਏਟਰ ਚ ਜਾਣਾ, ਹਨਾ, ਡਾਂਸ ਕਰਨਾ, ਪਲੇ ਆ ਫਲੂਟ ਖੇਡਣਾ, ਇਹ ਸਾਰੀਆਂ ਐਕਟੀਵਿਟੀਜ਼ ਨੇ। ਉਹ ਕੀ ਕਰਦਾ ਸੀ, ਇਹ ਚ ਪਾਰਟ ਲੈਂਦਾ ਸੀ, ਅਟੈਂਡ ਕਰਦਾ ਸੀ ਉਹਨਾਂ ਨੂੰ। ਤਾਂ ਆਪਾਂ ਨੂੰ ਇੱਧਰ ਵੀ ਉਹਨਾਂ ਨੇ ਕੀ ਕਿਹਾ ਸੀਗਾ, ਵੀ ਉਹ ਕਿਹਾ ਵੇਰੀਅਸ ਐਕਟੀਵਿਟੀਜ਼ ਚ ਪਾਸ ਟਾਈਮ ਐਕਟੀਵਿਟੀਜ਼ ਸੀ, ਪਾਸ ਟਾਈਮ ਸੀ ਉਹ ਸੋਸ਼ਲ, ਉਹਦੇ ਚ ਪਾਰਟ ਲੈਂਦਾ ਸੀ। ਫਿਰ ਆਪਣਾ ਕੀ ਆ ਗਿਆ ਇਹ, ਟਰੂ। ਹਾਂਜੀ, ਫਿਰ ਇਹ ਆਪਣਾ ਕੀ ਆ ਗਿਆ, ਟਰੂ ਆ ਗਿਆ। ਕਲੀਅਰ ਹੈ ਜੀ? ਯੈਸ। 20 ਦੇਖੋ, young suffered from a disease in his later years। ਆਪਾਂ ਨੂੰ ਦੇਖੋ ਉਹਦੇ ਇਹਦੀ ਗੱਲ ਹੀ ਨਹੀਂ ਕੀਤੀ ਗਈ ਵੀ ਉਹਨੇ ਕਿਸੇ ਡਿਜ਼ੀਜ਼ ਤੋਂ ਸਫਰ ਵੀ ਕੀਤਾ ਸੀਗਾ, ਠੀਕ ਹੈ ਜੀ। ਉਹਦੀ ਸਿੱਧਾ ਦੱਸਿਆ ਪਿਆ ਵੀ ਉਹਦੇ ਕਿਹਦੇ ਕਰਕੇ ਉਹਦੀ ਮੌਤ ਹੋ ਗਈ ਸੀ, ਜਾਂ ਕਿਵੇਂ ਹੋਈ ਸੀ, ਜਾਂ ਕਿਵੇਂ ਸੀ ਰਿਲੇਸ਼ਨਸ਼ਿਪ, ਉਹਦੀ ਗੱਲ ਕੀਤੀ ਗਿਆ। ਆਪਾਂ ਨੂੰ ਡਿਜ਼ੀਜ਼ ਦੀ ਗੱਲ ਨਹੀਂ ਕੀਤੀ ਗਈ ਵੀ ਉਹਨੇ ਅਗਲੇ ਸਾਲਾਂ ਚ ਉਹਨੂੰ ਡਿਜ਼ੀਜ਼ ਹੋਈ ਸੀ ਕੋਈ, ਠੀਕ ਹੈ ਜੀ। ਤਾਂ ਕਰਕੇ ਨੋਟ ਗਿਵਨ ਆ ਤੁਹਾਡਾ। ਹੁਣ ਤੁਸੀਂ 21 to 26 ਖੁਦ ਕਰੋਗੇ? ਹਾਂਜੀ ਮੈਮ ਕਰ ਲਾਂਗੀ। ਕਰੋ ਮੈਮ ਫਿਰ ਤੁਸੀਂ, ਤੁਹਾਡੇ ਹੋਮਵਰਕ ਨਹੀਂ, ਹੋਮਵਰਕ ਤੁਹਾਨੂੰ ਲਾਸਟ ਪੈਸੇਜ ਮਿਲੂਗਾ, ਇਹ ਤੁਸੀਂ ਹੁਣ ਕਰਕੇ ਦਿਖਾਓਗੇ ਮੈਨੂੰ।
ਤੁਹਾਡੇ ਕੋਲੇ 10 ਮਿੰਟ ਨੇ ਤੁਹਾਡੇ ਹੋ ਗਏ 43 ਹੋ ਗਏ ਤੇ ਤੁਹਾਡੇ ਕੋਲੇ 53 ਤੱਕ ਦਾ ਟਾਈਮ ਆ ਠੀਕ ਹੈ ਜੀ ਕਲੀਅਰ ਹੈ ਸਭ ਨੂੰ ਓਕੇ ਮੈਮ ਓਕੇ ਜੀ ਕਰੋ ਸਾਰੇ ਪੜ੍ਹ ਕੇ ਕਰੋ ਠੀਕ ਹੈ ਜਿਵੇਂ ਦੇਖੋ ਹਾਊ ਮੈਨੀ ਕਿੰਨੇ ਲਾਈਵ ਸਟੋਰੀਜ਼ ਠੀਕ ਹੈ ਜੀ what aspect of scientific research did focus on his first account ਕੀ ਕਿਹੜਾ aspect ਸੀਗਾ aspect ਦਾ ਦੱਸਣਾ what name ਕਿਸੇ ਦਾ name ਆ ਰਿਹਾ ਉਰੇ who inspire ਉਰੇ ਵੀ ਕਿਸੇ ਦਾ name ਆ ਰਿਹਾ ਵੀ ਕਿਹਨੇ inspire ਕੀਤਾ ਸੀ ਉਹਨੂੰ ਠੀਕ ਹੈ where ਕਿਤੇ ਜਗ੍ਹਾ ਦਾ name ਆਊਗਾ did young get teaching position ਕਿੱਥੋਂ ਲਈ ਸੀ ਉਹਨੇ what contribution did young make to London ਕੀ ਉਹਨੇ ਕੀਤਾ ਹੈ ਜਾਂ contribution ਜਿਹਦੇ ਕਰਕੇ ਲੰਡਨ ਚ ਠੀਕ ਹੈ ਜੀ ਚਲੋ ਕਰੋ ਹੁਣ
ਹੋ ਗਏ ਜੀ ਸਭ ਦੇ ਅਟੈਂਪਟ? ਯੈਸ ਮੈਮ। ਓਕੇ ਜੀ, ਚਲੋ ਫਿਰ ਆਪਾਂ ਆਨਸਰ ਮੈਚ ਕਰਦੇ ਹਾਂ ਹੁਣ। ਫਰਸਟ ਕੀ ਸੀ, ਹਾਊ ਮੈਨੀ ਲਾਈਫ ਸਟੋਰੀਜ਼ ਡਿਡ ਯੰਗ ਰਾਈਟ ਫॉर ਆ ਸਾਈਕੋਪੀਡੀਆ ਬ੍ਰਿਟਾਨਿਕਾ। ਠੀਕ ਹੈ ਜੀ, ਇਹਦਾ ਆਨਸਰ ਕੀ ਲਾਇਆ ਤੁਸੀਂ? ਮੈਮ 46। ਜੀ ਹਾਂ 46। 46 ਤੁਹਾਨੂੰ ਕਿੱਥੇ ਮਿਲਿਆ ਫਿਰ? ਹਾਊ ਮੈਨੀ ਦੇਖੋ, ਆਪਾਂ ਨੂੰ ਇੱਥੇ ਗਿਣਤੀ ਪਤਾ ਲੱਗ ਜਾਣੀ ਵੀ ਆਪਾਂ ਕਿੰਨੇ ਦੱਸਣੇ ਆਂਗੇ, ਕਿੰਨੀਆਂ ਲਾਈਫ ਮੈਮ ਸਟੋਰੀਜ਼ ਲਿਖੀਆਂ ਨੇ ਸਟਾਰਟਿੰਗ ਉਹਨੇ। ਵਿੱਚ ਹੀ ਹੈ। ਹਾਂਜੀ, ਤੁਹਾਡਾ 21 ਦਾ ਪਿਆ ਸੀਗਾ, ਫਰਸਟ ਪੈਰਾਗ੍ਰਾਫ 'ਚ ਹੀ ਪਿਆ ਸੀਗਾ ਇਹ। Contribute 33 articles and to the Encyclopedia Britannica including 46 biographical entries। ठीक है जी, आंसर कितना आ गया अपना 46। बायोग्राफिकल किन्हों ने कहता है लाइफ स्टोरीज। ठीक है जी, ओके नेक्स्ट देखते हैं हम। What aspect of scientific research did Young focus on in his first academic paper? ਕਾਦੇ ਐਸਪੈਕਟ ਤੇ ਜਿਹੜਾ ਸਾਇੰਟਿਫਿਕ ਐਸਪੈਕਟ ਸੀਗਾ ਰਿਸਰਚ ਦਾ ਜਿਤੇ ਯੰਗ ਨੇ ਫੋਕਸ ਕੀਤਾ ਸੀ ਆਪਦੇ ਪਹਿਲੇ ਅਕੈਡਮਿਕ ਸੌਰੀ ਪੇਪਰ ਚ। ਠੀਕ ਹੈ, ਕਾਦੇ ਤੇ ਕੀਤਾ ਸੀਗਾ ਉਹਨੇ, ਕਿਸ ਚੀਜ਼ ਤੇ ਕੀਤਾ ਸੀਗਾ? ਹਾਂਜੀ ਬੋਲੋ। ਮੈਮ ਹਿਊਮਨ ਆਈ। ਹਾਂਜੀ ਹਿਊਮਨ ਆਈ ਤੇ। ਠੀਕ ਹੈ ਜੀ, ਆ ਦੇਖੋ ਇਹਨਾਂ ਨੇ ਕਿੱਥੇ ਦਿੱਤਾ ਹੋਇਆ ਤੁਹਾਨੂੰ, ਇਨ ਦਾ ਪੇਪਰ ਯੰਗ ਐਕਸਪਲੇਨ ਦਾ ਪ੍ਰੋਸੈਸ ਆਫ ਅਕੋਮੋਡੇਸ਼ਨ ਇਨ ਹਿਊਮਨ ਆਈ। ਕਾਦੇ ਤੇ ਕੀਤਾ ਸੀ ਉਹਨਾਂ ਨੇ? ਹਿਊਮਨ ਆਈ ਤੇ। ਠੀਕ ਹੈ ਜੀ, ਹੁਣ ਨੈਕਸਟ ਦੇਖੋ, ਵਟ ਨੇਮ, ਆਪਾਂ ਕੀ ਕਰਨਾ ਸੀ ਉਰੇ ਦੇਖੋ, ਨੇਮ ਦੱਸਣਾ ਸੀ ਕਿਸੇ ਦਾ। ਤੁਸੀਂ ਆਈ ਚੱਕਿਆ ਕਰੋ ਕੀਵਰਡ ਮੂਰੋਂ, ਕਿਸੇ ਦਾ ਨੇਮ ਆਊਗਾ। ਹੁਣ ਡਿਡ ਯੰਗ ਇੰਟਰੋਡਿਊਸ ਟੂ ਰੈਫਰ ਟੂ ਅ ਗਰੁੱਪ ਆਫ ਲੈਂਗੁਏਜਸ, ਕਿਹਨੂੰ ਇੰਟਰੋਡਿਊਸ ਕਰਨ ਵਾਸਤੇ ਰੈਫਰ ਕੀਤਾ ਸੀ ਉਹਨੇ? ਗਰੁੱਪ ਆਫ ਲੈਂਗੁਏਜਸ। ਠੀਕ ਹੈ, ਨੇਮ ਕਿਸੇ ਦਾ ਆਪਾਂ ਲੱਭਣਾ ਸੀ, ਤੇ ਇਹਦਾ ਆਨਸਰ ਤੁਸੀਂ ਕੀ ਲਾਇਆ ਸੀਗਾ? ਇੰਡੋ ਯੂਰੋਪੀਅਨ। ਇੰਡੋ ਯੂਰੋਪੀਅਨ। ਹਾਂਜੀ ਇੰਡੋ ਯੂਰੋਪੀਅਨ। ਇਹ ਤੁਹਾਡਾ ਪਿਆ ਸੀਗਾ 23 ਦਾ ਆਨਸਰ, ਜਿਹੜਾ ਤੁਹਾਡਾ ਸੀਗਾ ਸੈਕੰਡ ਪੈਰਾਗ੍ਰਾਫ ਹੀ ਸੀਗਾ, ਉੱਥੇ ਹੀ ਪਿਆ ਸੀਗਾ। ਆ ਰਿਹਾ ਦੇਖੋ, he coined the term Indo-European to describe a family of languages spoken। ठीक है जी, क्लियर है ਤੁਹਾਨੂੰ? ਯੈਸ। ਓਕੇ ਜੀ, who inspired young to start his medical studies? ਦੇਖੋ who ਆਪਾਂ ਕਿਹਦੇ ਵਾਸਤੇ ਯੂਜ਼ ਕਰਦੇ ਹਾਂ? ਪਰਸਨ ਵਾਸਤੇ ਯੂਜ਼ ਕਰਦੇ ਹਾਂ। ਠੀਕ ਹੈ, ਤਾਂ ਆਪਾਂ ਨੂੰ ਉਰੇ ਪਤਾ ਲੱਗ ਗਿਆ ਵੀ ਆਪਾਂ ਨੂੰ ਕੀ ਕਿਸੇ ਪਰਸਨ ਦਾ ਨਾਮ ਦੱਸਣਾ ਹੈਗਾ। ਤਾਂ ਹੁਣ ਦੱਸੋ ਵੀ ਕਿਹਨੇ ਇਨਸਪਾਇਰ ਕੀਤਾ ਸੀ ਯੰਗ ਨੂੰ ਉਹਦੀਆਂ ਮੈਡੀਕਲ ਸਟੱਡੀ ਸਟਾਰਟ ਕਰਨ ਲਈ? ਕਿਹਨੇ ਕੀਤਾ ਸੀਗਾ? ਰਿਚਾਰਡ ਬ੍ਰੌਕਸਲੇ। ਹਾਂਜੀ, ਉਹ ਤੋਂ ਆਪਾਂ ਕੀ ਗੈਸ ਲਾਇਆ ਵੀ ਕਿਸੇ ਪਰਸਨ ਦਾ ਨੇਮ ਆਊਗਾ, ਤਾਂ ਇਹਦਾ ਤੁਹਾਡੀ ਲੋਕੇਸ਼ਨ ਪਈ ਸੀਗੀ 20 ਸੀਗਾ, ਇਹ ਤੁਹਾਡਾ 4। 24 ਦੀ ਲੋਕੇਸ਼ਨ ਪਈ ਹੈ ਜੀ ਤੁਹਾਡੀ ਉਹੀ ਪੈਰਾਗ੍ਰਾਫ ਚ ਜਿੱਤੋਂ ਆਪਾਂ ਪਹਿਲਾਂ ਕੀਤਾ ਸੀ। Mother's uncle, his mother's uncle ਆ ਰਿਹਾ Richard। ਉਹ, ਓਕੇ ਆ ਰਿਹਾ ਤੁਹਾਡਾ 46 ਦਾ ਆਨਸਰ। ਰਿਚਾਰਡ ਬ੍ਰੋਕਲੇਟਸਬੀ, physician and fellow of Royal Society, following Brockwast's lead, Young decided to pursue a career in medicine। Clear ਹੈ ਜੀ, ਕਿਹਨੂੰ ਫੋਲੋ ਕੀਤਾ ਸੀ ਉਹਨੇ? ਰਿਚਾਰਡ ਬ੍ਰੋਕਲੇਸਬੀ। ਠੀਕ ਹੈ ਜੀ, ਓਕੇ ਜੀ 25 ਦੇਖੋ, where did Young get a teaching position? ਕਿੱਥੋਂ ਆਪਾਂ ਨੂੰ ਪਤਾ ਲੱਗਿਆ, ਹੁਣ ਕਿਸੇ ਜਗ੍ਹਾ ਦਾ ਨਾਮ ਆਊਗਾ ਉਰੇ। ਕਲੀਅਰ ਹੈ ਜੀ, ਤਾਂ ਕਿੱਥੋਂ ਗੈਟ ਅ ਟੀਚਿੰਗ ਪੋਜੀਸ਼ਨ, ਕਿੱਥੋਂ ਉਹਨੇ ਟੀਚਿੰਗ ਪੋਜੀਸ਼ਨ ਗੈਟ ਕੀਤੀ ਸੀ, ਹਾਸਲ ਕੀਤੀ ਸੀ। ਤਾਂ ਉਰੇ ਆਪਾਂ ਕਿਸੇ ਲੋਕੇਸ਼ਨ ਦਾ ਨਾਮ ਦੱਸਣਾ ਹੈਗਾ। ਤੁਹਾਡਾ ਆਨਸਰ ਦੱਸੋ, ਤੁਹਾਨੂੰ ਕੀ ਆਇਆ? ਜਾਰਜ ਹਸਪੀਟਲ। ਨਹੀਂ ਰਾਇਲ ਦੱਸੋ ਮੈਮ ਆਨਸਰ ਦੱਸੋ ਤੁਹਾਡੇ। ਨਹੀਂ ਜੀ, ਹੋਰ ਮੈਮ ਦੱਸੋ ਆਨਸਰ। ਰਾਇਲ ਨੀਚੇ ਕਰਿਓ ਸਕਰੀਨ। ਹਾਂਜੀ ਰਾਇਲ ਇੰਸਟੀਟਿਊਸ਼ਨ ਤੋਂ।
ਤਾਂ ਇਹਦੀ ਲੋਕੇਸ਼ਨ ਇੱਥੇ ਤੱਕ ਤੁਹਾਨੂੰ ਕੀ ਦੱਸਿਆ ਗਿਆ ਸੀ ਉਰੇ ਕੀ ਪੁੱਛਿਆ ਗਿਆ ਸੀ ਵੇਅਰ ਡਿਡ ਯੰਗ ਟੀਚਿੰਗ ਪੋਜੀਸ਼ਨ ਉਹਨੇ ਕਿੱਥੇ ਮਤਲਬ ਟੀਚ ਕੀਤਾ ਕਹਿ ਸਕਦੇ ਆ ਠੀਕ ਹੈ ਜੀ ਕਿੱਥੇ ਟੀਚ ਕੀਤਾ ਸੀ ਉਹਨੇ 25 ਦੀ ਲੋਕੇਸ਼ਨ ਦੇਖੋ ਤੁਹਾਡੀ ਪਈ ਆ ਜਿਹੜਾ ਆਪਾਂ ਪੈਰਾਗ੍ਰਾਫ ਕੀਤਾ ਸੀ ਸੈਕਿੰਡ ਉਹਦੀ ਲਾਸਟ ਜੇ ਤੇ ਆ ਲਾਸਟ ਦੇਖੋ ਹੁਣ ਆ ਦੇਖੋ ਆ ਰਿਹਾ ਸੌਰੀ ਇਹ ਤੁਹਾਡਾ ਮਿਲ ਰਿਹਾਗਾ 181 ਕਿੱਥੇ ਆ 1801 ਦੀ ਲੋਕੇਸ਼ਨ ਕਿੱਥੇ ਪਈ ਆ ਤੁਹਾਡੀ ਆ ਪਈ ਆ ਓਕੇ ਆ ਦੇਖੋ in 80,001 sorry he had appointed to be a professional natural philosophy at a royal institution ਕਿੱਥੇ ਉਹਨਾਂ ਨੇ ਟੀਚ ਕੀਤਾ ਸੀਗਾ royal institutions where he delivered as a many as a 70 lecture in a year ਕਿੰਨੇ ਲੈਕਚਰ ਉਹਨੇ ਡਿਲੀਵਰ ਕੀਤੇ 60 years ਠੀਕ ਹੈ ਜੀ ਕਿੱਥੇ ਕੀਤਾ ਸੀ ਉਹਨੇ ਟੀਚ ਰਾਇਲ ਇੰਸਟੀਟਿਊਸ਼ਨਸ ਠੀਕ ਹੈ ਜੀ ਓਕੇ ਮੈਮ 26 ਦੇਖੋ ਹੁਣ what contribution did a young make to a London ਕਿਹੜਾ ਉਹਨੇ ਕੰਟਰੀਬਿਊਸ਼ਨ ਦਿੱਤਾਗਾ ਗੈਸ ਲਾਈਟਿੰਗ ਹਾਂਜੀ ਗੈਸ ਲਾਈਟਿੰਗ ਇਹ ਤੁਹਾਡਾ ਪਿਆ ਸੀਗਾ ਲਾਸਟ ਜਿਹੜਾ ਥਰਡ ਪੈਰਾਗ੍ਰਾਫ ਆ ਉਹਦੇ ਚ ਪਿਆਗਾ ਆ ਰਿਹਾ ਦੇਖੋ such as introduction of gas lighting to a London ਕੀ ਉਹਨੇ ਲੰਡਨ ਨੂੰ ਕੰਟਰੀਬਿਊਸ਼ਨ ਦਿੱਤਾ ਸੀਗਾ ਗੈਸ ਲਾਈਟਿੰਗ ਦਾ ਕਲੀਅਰ ਹੈ ਜੀ ਸਾਰਿਆਂ ਨੂੰ ਯੈਸ ਮੈਮ ਟਰੂ ਫਾਲਸ ਦੇਖੋ ਤੁਸੀਂ ਆਪਦੇ ਕੀਵਰਡ ਚੱਕ ਕੇ ਫਿਰ ਕਰਿਆ ਕਰੋ ਜਿਵੇਂ few ਹੋ ਗਿਆ many ਹੋ ਗਿਆ ਠੀਕ ਹੈ ਸਾਰੇ ਕੀਵਰਡ ਚੱਕ ਕੇ ਫਿਰ ਕਰਿਆ ਕਰੋ ਨੋਟ ਡਾਊਨ ਕਰਿਆ ਕਰੋ ਪਹਿਲਾਂ ਓਕੇ ਜੀ ਕੱਲ ਨੂੰ ਤੁਸੀਂ ਲਾਸਟ ਵਾਲਾ ਪੈਸੇਜ ਖੋਲੋ ਹੋਮਵਰਕ ਕਰਨਾ ਐਜ਼ ਅ ਹੋਮਵਰਕ ਠੀਕ ਹੈ ਓਕੇ ਮੈਮ ਹਾਂਜੀ ਟਾਸਕ 1 ਮੈਮ ਸ਼ੋ ਕਰ ਦੋ ਮੈਂ ਸਕਰੀਨਸ਼ਾਟ ਨਹੀਂ ਲੈ ਪਾਈ ਕਾਲ ਆ ਗਈ ਸੀ ਮੈਮ ਓਕੇ ਮੈਮ ਕੁਐਸਚਨ ਦਾ ਹੋ ਗਿਆ ਆਨਸਰ ਕਰ ਦੋ ਮੈਮ ਕਲੀਅਰ ਓਕੇ ਜੀ ਟਾਸਕ 1 ਦਾ ਸਕਰੀਨਸ਼ਾਟ ਲੈ ਲਓ ਤੇ ਕੱਲ ਨੂੰ ਤੁਸੀਂ ਰੀਡਿੰਗ ਦਾ ਲਾਸਟ ਪੈਸੇਜ ਕਰਨਾਗਾ ਆਪਣੇ ਆਪ ਠੀਕ ਹੈ ਜੀ ਓਕੇ ਜੀ ਤੁਹਾਡੀ ਜਿਹੜੀ ਰੀਡਿੰਗ ਦੀ ਕਲਾਸ ਆ ਉਹ ਇੱਥੇ ਐਂਡ ਹੁੰਦੀ ਆ ਇੱਕ ਵਾਰ ਇਹਨਾਂ ਸਕਰੀਨਸ਼ਾਟ ਕਰ ਲਓ ਫਿਰ ਕਲਾਸ ਸਟਾਪ ਹੁੰਦੀ ਆ ਠੀਕ ਹੈ ਜੀ ਹਾਂਜੀ ਲੀਵ ਕਰ ਸਕਦੇ ਹੋ ਤੁਸੀਂ ਥੈਂਕ ਯੂ ਮੈਮ ਐਂਡ ਮੀਟਿੰਗ